कृष्णा सोपती का नॉवल है मित्रों मर जानी। शाहमुखी तो गुरमुखी रूप दिता है जावेद बूटा ने। पहला अंक। गंदले जे आसमान का एक निक्का जिहा टोटा रोशनदान के चौरस शीशियां उत्ते आ टिकिया तां बेसुध डूंगी नींदरे सुते हुए गुरदास अचनचेत हड़बड़ा के उठ बैठे। हथ वधा के बारी च रखी ऐनक चुक के नक उत्ते टिकाई ते चौकस हो के कमरे की सियाण करन लग पए। आओ ऐ गुठे पई मेरी छतरी किली उत्ते टंगिया लम्मा कोट अपना ही घर है। हर शै आपो अपनी थाए मैं भी चंगा भला दुपहरी भोरा ठौंका ला ही लिया है। सराहना दूरा करके ढासना लाया ही सी कि मसूड़े च उठदी टीस पारों बेबस हो के फिर लम्मे पै गए। हाए ओए हाले उस दिन का दोधे दंद निकले सी अज इको हुजके नाल उखड़ भी गए। थोड़े चिर लई दंदा वाले डॉक्टर का चेहरा अखा मूहरे उगड़िया फिर अखा चो भोरा भोरा रिश्ते पानी च खुरदा होया गुआच गया। एडा लम्मा पेंडा इन्नी छेती बीत गया। अजे उस दिन तो अम्मा नूं अपना अगला हिलदा दंद विखाया सी। अम्मा ने ठोडी फड़ के समझाया सी मेरा सोहना पुत्तर दंद डिगण पिछों जीभ ना लाई बत्तीसी रुस जांदी है। अम्मा दी हल्दी ना लिबड़ी अध मैली चुन्नी दे निक्के जे कुंड वाला मुखड़ा वह लक्ष्मी दी ज्यौंदी जागदी मूरत वर्गी माँ खबरे किहड़े भुल्ले विसरे सुपनियां च जा लुकी। ओए किथे टुर गए उस सुहाणे दिन ते किथे टुर गए मेरे अम्मा ते बापू। स्वर्गां च जिन्हां दा वासा इहो जे अपने बापू नूं हाए इस सुभागे ने कदे याद ही नहीं कीता। एक एक पल एक एक साह नाल पाल पोस के जिन्हां वड्डा कीता उन्हां ने अखां मीटदियां ही उन्हां दी मोह ममता भी विसार दित्ती। नहीं नहीं पिछले वरे तां बापू ते पुरखां दी बरसी ते बामणां नूं सद्दिया सी कपड़ा लत्ता भी दान कीता सी सब कुछ कीता सी पूरे तौर तरीके नाल सब कुछ होया सी पर देवता समान उस बापू नूं घर च याद की नहीं कीता। धनवंती चुल्हे चौंके वड़ी रही नूहां कन्नी कतरा के अपने अपने कमी रुझियां रहीयां ते मुंडे उन्हां नूं अपने बापू दी नहीं तां बापू दे बापू दी की फिक्र। दिन भर बाहर आवारा गर्दी ते रात नूं मौज मस्ती दरिया वर्गी जवानी इन्हां नूं कोई अनोखी चढ़ी है। इन्हां कंडियां विच भी कदे हाड़ आया सी पर पानी जिवें चढ़िया उवें लह भी गया। धनवंती विचारी इस कबीलदारी च इहो जी फसी कि अणभोल नूं ना अपनी सुध ते ना इस बुढ़े गुरदास दी। दुपहरे दाड़ कढ़वा के आया सां पर भागवान मजा ले घड़ी पल लई भी कोल आ के बैठी होवे। कदे उह वेला वी सी कि इस मंजे दे दुआले दिन रात इक कर दिंदी सी। हुण इह वेला है कि सब कुछ भुल भुला के नूहां पुत्तरां च रुझी रहिंदी है। गुरदास फिर लम्मी पए पए उठ बैठे ते आवाजारी नाल धनवंती नूं हाक मारी बनवारी दी मां हथ दा काम उत्थे ही छड्ड। धनवंती उठ के अंदर आ गई बत्ती बाली ते कोल आ के पुछया भोरा पीड़ मठी होई है दो कु घुट कोसा कोसा दुध लियावां। चौंदी अखी गुरदास पहला रोसे नाल वेखदे रहे फिर हथ ला के तिखी वास्ट बोले तेरे बिना मर नहीं जावांगा। अंदरों अंदर धनवंती खावन की इस गल तो त्रप की पर झूठी मुठी दिया तिउड़ियां चढ़ा के आख्या शुभ शुभ बोलो मुंडे कुड़ियां सुणनगे तो की आखणगे। गुरदास ने खिज के सिर हिलाया मुंडियां दे होश वास टिकाणे नहीं जो सुणनगे। उच्चा बोल के अपना मगज़ ना खपाओ मुंडे तो वारी वारी तुहाडा हाल पुछ गए ने मेरे मूहरे गुंगलुआ तो मिट्टी ना झाड़ धनवंती मैं भी उन्हां दा बापू हाँ। धनवंती ने नेड़े होके लेफ ते हाथ फेरदिया बेनती नाल आख्या मेरी इन्नी गल तो मान लो कोसा कोसा दुध पीण नाल सिर नूं भोरा आराम मिलेगा। गुरदास जवाब च कुछ ना बोले तो धनवंती ने सुख का सह लिया। चौंके चा के दुध फेंट के झग मारन लगी सी कि निक्की नूं दहलीजां च आ खलोती। एक बार भरवीं घूरी वट के सस वल वेख्या ते फिर बुल्लां ते मुस्कान सजा के आख्या अम्मा दुध जमाण लगी है तो सजरा जाग लावी कल वाला दही खट्टा से। धनवंती दे दुध वाले हाथ उत्थे रुक गए जीता कीता कि परता के जवाब देवे पर अपने आप नूं वस्ट करके सोचिया इस होछी दे मूँह लग के आप क्यों होछी बनी। नूह राणीए तेरे बापू दा जी वल नहीं पीड़ दे मारे निडाल पए ने उहनां लई दुध लिजा रही हैं। धनवंती दी निक्की नूं फुल्लां दी अखां लिश धनवंती दी निक्की नूं फुल्लां दी अखां लिशक पईआं। अम्मा बापू दुख की दाड़ तो कढ़वा आए ने ना हुण तां पीड़ वल्लों कुछ आराम होएगा।
ਧਨਵੰਤੀ ਨੇ ਬਿਨਾਂ ਕੁਝ ਆਖੇ ਨੂੰਹ ਦੇ ਚਿਹਰੇ ਤੋਂ ਨਜ਼ਰਾਂ ਫੇਰੀਆਂ, ਚੁੰਨੀ ਦੇ ਪੱਲੇ ਨਾਲ ਦੁੱਧ ਦਾ ਗਲਾਸ ਢੱਕਿਆ ਅਤੇ ਚੌਂਕੇ 'ਚੋਂ ਬਾਹਰ ਨਿਕਲ ਗਈ। ਖਾਵੰਦ ਦੇ ਕੋਲ ਅੱਪੜਦਿਆਂ ਅੱਪੜਦਿਆਂ ਮਨ ਭਰ ਆਇਆ, ਘਰ ਦੇ ਮਾਲਕ ਲਈ ਭੋਰਕ ਦੁੱਧ ਤੋਂ ਵੀ ਅਤੇ ਵੀ ਨਜ਼ਰਾਂ। ਦੁੱਧ ਫੜਾ ਕੇ ਧਨਵੰਤੀ ਗੁਰਦਾਸ ਦੇ ਪਵੰਦੀ ਆ ਬੈਠੀ ਅਤੇ ਉਹਦੇ ਪੈਰ ਨੱਪਦਿਆਂ ਘੁੱਟਦਿਆਂ ਰੋ ਪਈ। ਗੁਰਦਾਸ ਨੇ ਧਨਵੰਤੀ ਨੂੰ ਵਾਰ ਵਾਰ ਚੁੰਨੀ ਅੱਖਾਂ ਨਾਲ ਲਾਉਂਦਿਆਂ ਵੇਖਿਆ ਤਾਂ ਇਹ ਲੱਖਣ ਆਇਆ ਕਿ ਧਨਵੰਤੀ ਉਹਦੇ ਵਢੇਪੇ ਵੱਲ ਧਿਆਨ ਕਰਕੇ ਰੋਂਦੀ ਪਈ ਹੈ। ਧਨਵੰਤੀਏ, ਤੇਰੇ ਜੇਠੇ ਪੁੱਤਰ ਦੇ ਵਾਲਾਂ ਵਿੱਚ ਸਫੈਦੀ ਲਿਸ਼ਕਾਰੇ ਮਾਰਨ ਲੱਗ ਪਈ ਹੈ ਅਤੇ ਕੀ ਮੈਂ ਹੁਣ ਬੁੱਢਾ ਨਹੀਂ ਹੋਵਾਂਗਾ? ਇੱਕ ਨਹੀਂ, ਬੇਅੰਤ ਬੀਤੀਆਂ ਮਿੱਠੀਆਂ ਗੱਲਾਂ ਅੱਖਾਂ ਮੂਹਰੇ ਚਮਕਾਰੇ ਮਾਰ ਗਈਆਂ। ਮੁੜ ਮੁੜ ਕੇ ਧਨਵੰਤੀ ਆਪਣੇ ਦੁੱਖ ਸੁੱਖ ਦੇ ਸਾਥੀ ਦੇ ਪੈਰਾਂ 'ਤੇ ਹੱਥ ਫੇਰਦੀ ਰਹੀ ਅਤੇ ਰੋਂਦੀ ਰਹੀ। ਗੁਰਦਾਸ ਨੇ ਪੈਰ ਚੁੱਕ ਕੇ ਘਰਵਾਲੀ ਦੀ ਗੋਦੀ 'ਚ ਰੱਖ ਦਿੱਤੇ, ਫਿਰ ਕਈ ਪਲ ਧਨਵੰਤੀ ਵੱਲ ਵੇਖਦੇ ਵੇਖਦੇ ਹੱਸ ਪਏ। ਭਾਗਵਾਨ ਨੇ, ਜ਼ਮਾਨੇ ਦਾ ਰੰਗ ਰੂਪ ਬਦਲ ਗਿਆ ਪਰ ਤੇਰਾ ਨੱਕ ਨਾਜ਼ ਨਖਰਾ ਨਹੀਂ। ਧਨਵੰਤੀ ਨੇ ਭਰੇ ਹੋਏ ਸੰਘ ਨਾਲ ਇੱਕ ਡੂੰਘਾ ਸਾਹ ਖਿੱਚਿਆ। ਤੁਹਾਡਾ ਢੇਰਾਂ ਦਿੱਤਾ ਇਸ ਝੋਲੀ 'ਚ, ਪਰ ਹੁਣ ਪਹਿਲਾਂ ਵਾਲਾ ਨੱਕ ਹੀ ਨਹੀਂ ਰਿਹਾ। ਗੁਰਦਾਸ ਇਹ ਨਹੀਂ ਸੁਣਨਾ ਚਾਹੁੰਦੇ ਸਨ, ਮਨ ਹੀ ਮਨ ਸੋਚਿਆ ਵੀ ਹੁਣ ਬੁੱਢੜੀ ਹੋ ਗਈ, ਕਿਹੜੇ ਨੱਕ ਦੀ ਗੱਲ ਉਹਨਾਂ ਕੀਤੀ ਅਤੇ ਕਿਹੜੇ ਨੱਕ ਦਾ ਰੋਣਾ ਉਹ ਲੈ ਬੈਠੀ। ਖਿੱਚ ਕੇ ਪੈਰ ਖਿੱਚਿਆ ਤਾਂ ਘਰਵਾਲੀ ਲਈ ਢੇਰਾਂ ਪਿਆਰ ਉੱਛਲ ਪਿਆ। ਸਿਰ ਹਿਲਾ ਹਿਲਾ ਆਖਿਆ, ਬੰਤੀਏ, ਜਿਵੇਂ ਤੂੰ ਨਿਭਾਈਏ ਕੋਈ ਹੋਰ ਨਹੀਂ ਸੀ ਨਿਭਾ ਸਕਦਾ, ਤੇਰੇ ਕਰਮਾਂ 'ਚ ਹੀ ਮੁਸ਼ੱਕਤ ਏ। ਭਾਗਵਾਨ ਨੇ ਆਪਣੇ ਮਾਲਕ ਦੀ ਹਮਦਰਦੀ ਪਾਰੋਂ ਧਨਵੰਤੀ ਨਿੱਕੀ ਜੀ ਟੋਟੜੀ ਬਣ ਗਈ। ਹੱਥ ਨਾਲ ਮੱਥੇ ਤੋਂ ਭੋਰਾ ਕੁ ਚੁੰਨੀ ਉੱਚੀ ਕਰਕੇ ਬੱਗੇ ਵਾਲ ਅੰਦਰ ਧੱਕ ਦਿੱਤੇ ਅਤੇ ਸ਼ਰਮਾਉਂਦਿਆਂ ਆਖਿਆ, ਮੈਂ ਆਕਾਸ਼ ਜੋਗੀ, ਭਲਾ ਹੋਵੇ ਆਪਣੀ ਪਿਆਰੀ ਸੱਸ ਦਾ, ਜਦ ਕਦੇ ਵੀ ਕੋਈ ਪੁੱਠ ਸਿੱਧ ਹੁੰਦੀ ਤਾਂ ਅਖਾਣ ਰਾਹੀਂ ਸਮਝਾਉਂਦੀ, ਧੀਏ ਇਸ ਦੇਹ ਤੋਂ ਜਿੰਨਾ ਵੀ ਰਸ ਲੈ ਲਓ ਉਹੀ ਖੱਟੀ ਕਮਾਈ ਏ। ਉਦਨ ਚਿਤਾਰਦਿਆਂ ਕਰਤਾਰ ਤੋਂ ਇੰਨਾ ਹੀ ਮੰਗਦੀਆਂ ਕਿ ਜਿਹੜੀ ਇਸ ਟੱਬਰ ਦੀ ਵੱਡੀ ਸਰਕਾਰ ਸੀ ਅੰਤਲੇ ਸਾਹ ਤਾਈਂ ਉਹਦੀ ਰੀਤ ਨਿਭਾਈ ਜਾਵਾਂ। ਇਹ ਸੁਣ ਕੇ ਗੁਰਦਾਸ ਧਨਵੰਤੀ ਨਾਲ ਇਹੋ ਜਿਹਾ ਇੱਕਮਿੱਕ ਹੋਏ ਜਿਵੇਂ ਦੋ ਹੋਵਣ ਹੀ ਨਾ। ਜਿਹੜੀ ਸਵਰਗਵਾਸਨ ਆਪਣੀ ਮਾਂ ਯਾਦ ਕਰਦਿਆਂ ਉਹ ਰੋਏ ਸਨ, ਉਹੀ ਮਾਂ ਧਨਵੰਤੀ ਨੂੰ ਵੀ ਯਾਦ ਆਈ ਏ। ਪਲ ਭਰ ਤਾਂ ਇੰਝ ਜਾਪਿਆ ਜਿਵੇਂ ਦੋਵੇਂ ਭੈਣ ਭਰਾ ਹੋਣ ਅਤੇ ਰਲ ਮਿਲ ਕੇ ਆਪਣੀ ਵਿਛੜ ਗਈ ਮਾਂ ਨੂੰ ਯਾਦ ਕਰ ਰਹੇ ਹੋਣ। ਬੰਤੀਏ, ਗੁਰਦਾਸ ਘਰਵਾਲੀ ਨੂੰ ਕੁਝ ਆਖਣਾ ਚਾਹੁੰਦਾ ਸੀ ਕਿ ਵਿਚਕਾਰਲੀ ਨੂੰ ਸੁਮਿੱਤਰਾ ਦੇ ਕਮਰੇ 'ਚੋਂ ਧੌਲ ਧੱਪੇ ਦੀ ਆਵਾਜ਼ ਸੁਣ ਕੇ ਠਠੰਬਰ ਗਏ। ਧਨਵੰਤੀ ਹੱਥ ਮੜਨ ਲੱਗ ਪਈ, ਫਿਰ ਉਹ ਮਾਰਕੁੱਟ। ਇਹਨਾਂ ਦੋਨਾਂ ਹੱਥੋਂ ਬੜੀ ਦੁਖੀ ਆ, ਇਹ ਤਾਂ ਪੁਰਾਣਾ ਜੋੜਾਂ ਦਾ ਤਾਪ ਏ। ਅੱਜ ਨਹੀਂ ਤਾਂ ਭਲਕੇ, ਭਲਕੇ ਨਹੀਂ ਤਾਂ ਪਰਸੋਂ, ਜਿਹੋ ਜਿਹਾ ਕਲਹਿਣਾ ਆਪਣਾ ਸਰਦਾਰੀ ਲਾਲ, ਉਹੋ ਜਿਹੀ ਖਪਾਉਣ ਕਲਪਾਉਣ ਵਾਲੀ ਵਹੁਟੀ ਮਿਲ ਗਈ। ਧਨਵੰਤੀ ਨੇ ਬਾਹਰ ਆ ਕੇ ਨੂੰਹ ਦੇ ਬੂਹਿਓਂ ਅੰਦਰ ਝਾਤੀ ਮਾਰੀ ਤਾਂ ਫਟੇ ਦੁੱਧ ਵਾਂਗ ਪਾਟ ਗਈ। ਸੱਚੇ ਸਾਈਂ, ਕਦੇ ਕਿਸੇ ਦਾ ਭੈੜਾ ਨਹੀਂ ਸੋਚਿਆ, ਫਿਰ ਇਹ ਕਿਹੜੇ ਪਾਪਾਂ ਦਾ ਫਲ ਏ। ਖਿਲ ਰਿਹਾ ਪੁੱਲ ਰਿਹਾ ਝਾਟਾ ਸ਼ੁਦੈਨ ਲੱਗਦੀ ਉਹਦੀ ਨੂੰਹ ਸਰਦਾਰੀ ਲਾਲ ਤੋਂ ਹੱਥ ਛੁਡਵਾ ਰਹੀ ਸੀ ਅਤੇ ਸਰਦਾਰੀ ਲਾਲ ਤਾੜ ਤਾੜ ਚਪੇੜਾ ਜੜੀ ਜਾ ਰਿਹਾ ਸੀ। ਹੱਕੀ ਬੱਕੀ ਧਨਵੰਤੀ ਇੱਕ ਦੋ ਪਲ ਵੇਖਦੀ ਰਹਿ ਗਈ, ਫਿਰ ਜਿਵੇਂ ਹੋਸ਼ ਆਉਂਦਿਆਂ ਹੀ ਉਹ ਚੀਕ ਪਈ, ਸਰਦਾਰੀ ਲਾਲਾ। ਸਰਦਾਰੀ ਲਾਲ ਨੇ ਨਾ ਸੁਣਿਆ, ਇੱਕ ਹੋਰ ਧਰਦਿਆਂ ਆਖਿਆ, ਅੱਖਾਂ ਨੀਵੀਆਂ ਕਰਦੀਆਂ ਕਿ ਨਹੀਂ? ਨੂੰਹ ਨੇ ਅੱਖਾਂ ਨੀਵੀਆਂ ਨਾ ਕੀਤੀਆਂ, ਮੋਟੀਆਂ ਮੋਟੀਆਂ ਭੂਰੀਆਂ ਅੱਖਾਂ ਟੱਡੀ ਘਰ ਵਾਲੇ ਵੱਲ ਤੱਕਦੀ ਅੱਕੜੀ ਖਲੋਤੀ ਰਹੀ, ਸਿਰ ਹਿਲਾਉਂਦਿਆਂ ਹਿਲਾਉਂਦਿਆਂ ਜਿਵੇਂ ਧਨਵੰਤੀ ਦੇ ਸੰਘ 'ਚੋਂ ਆਵਾਜ਼ ਨਾ ਨਿਕਲਦੀ ਹੋਵੇ। ਪਰਾਈ ਧੀ 'ਤੇ ਹੱਥ ਚੁੱਕਣਾ ਹੈ ਸਰਦਾਰੀ ਲਾਲਾ, ਮੇਰੇ ਲਈ ਡੁੱਬ ਮਰਨਾ ਚੰਗਾ, ਮੇਰੇ ਲਈ ਡੁੱਬ ਮਰਨਾ ਚੰਗਾ। ਮਾਂ ਦੀ ਇਹੋ ਜਿਹੀ ਥਰ ਥਰ ਕੰਬਦੀ ਆਵਾਜ਼ ਸੁਣ ਕੇ ਸਰਦਾਰੀ ਲਾਲ ਦੋਵੇਂ ਬਾਹਾਂ ਹਵਾ 'ਚੋਂ ਲਾਰ ਕੇ ਕੌੜੀ ਜਿਹੀ ਆਵਾਜ਼ 'ਚ ਬੋਲਿਆ, ਇਹ ਕੂੜਾ ਮੇਰੇ ਨਸੀਬ 'ਚ ਹੀ ਸੀ, ਇਹਦੇ ਨਾਲ ਤਾਂ ਰੰਡਾ ਹੀ ਚੰਗਾ ਸੀ। ਧਨਵੰਤੀ ਨੇ ਝੱਟ ਹੱਥ ਦੇ ਇਸ਼ਾਰੇ ਨਾਲ ਟੋਕ ਦਿੱਤਾ, ਚੁੱਪ ਬਦਬਖਤਾ, ਤੇਰੀ ਘਰਵਾਲੀ ਨਾ ਹੋਈ, ਕੋਈ ਵੈਰਨ ਹੋ ਗਈ ਤੇਰੀ। ਫਿਰ ਨੇੜੇ ਆ ਕੇ ਨੂੰਹ ਦੀ ਕੰਡ 'ਤੇ ਹੱਥ ਫੇਰ ਕੇ ਪੁਚਕਾਰਦਿਆਂ ਬੋਲੀ, ਸੁਮਿੱਤਰਾ ਬੰਤੀ, ਇਹ ਜਿੱਦੇ ਪਿਆ ਹੋਇਆ, ਤੂੰ ਤਾਂ ਅੱਖਾਂ ਨੀਵੀਆਂ ਕਰ ਲੈ ਧੀਏ, ਮਰਦ ਮਾਲਕ ਨਾਲ ਅੱਡਾ ਆਸਾਂ ਵਿਚਾਰੀਆਂ ਨੂੰ ਸੌਂਦਾ ਏ। ਨੂੰਹ ਨੂੰ ਤਿੜ ਕੇ ਧੌਣ ਨੂੰਹ ਨੇ ਤਿੜ ਕੇ ਹੋਰ ਧੌਣ ਕੜਾ ਲਈ ਅਤੇ ਪਹਿਲੇ ਵਾਂਗ ਹੀ ਉਹਦੇ ਸਾਹਮਣੇ ਡਟੀ ਰਹੀ। ਸੱਸ ਨੇ ਫਿਰ ਨੂੰਹ ਦੀ ਮਿੰਨਤ ਕੀਤੀ, ਧੀਏ ਮੇਰੇ ਵੱਸ 'ਚ ਹੋਵੇ ਤਾਂ ਇਹੋ ਜਿਹਾ ਨਲੈਕ ਪੁੱਤਰ ਦੇ ਮੱਥੇ ਨਾ ਲੱਗਾਂ, ਧੀਏ ਹੁਣ ਤੂੰ ਹੀ ਕੋਈ ਉਪਾਅ ਕਰ। ਨੂੰਹ ਦੀਆਂ ਕੱਜਲ ਖਿੱਚੀਆਂ ਭੂਰੀਆਂ ਅੱਖਾਂ ਹੋਰ ਲਿਸ਼ਕ ਪਈਆਂ, ਹੱਥ ਨਚਾਉਂਦਿਆਂ ਅਤੇ ਅੱਖਾਂ ਚਮਕਾਉਂਦਿਆਂ ਆਖਿਆ, ਮਾਂ ਜੀ, ਪੁੱਤਰ ਦੀ ਚਿੰਤਾ 'ਚ ਆਪਣੀ ਜਾਨ ਨਾ ਸੁਕਾਓ, ਇਹਦੀ ਕਰਨੀ ਆਪ ਹੀ ਇਹਨੂੰ ਕਾਲੇ ਪਾਣੀ ਪੜਾ ਦੇਗੀ। ਝਪੱਟਾ ਮਾਰ ਕੇ ਸਰਦਾਰੀ ਨੇ ਫਿਰ ਉਹਦਾ ਗੁੱਟ ਫੜ ਲਿਆ, ਪਹਿਲਾਂ ਤਾਂ ਮੈਂ ਤੈਨੂੰ ਉਸ ਦਰਗਾਹੇ ਪੜਾਉਣਾ,
ਮਾਂ ਨੇ ਪੁੱਤਰ ਨੂੰ ਪਰਾਂ ਧੱਕ ਕੇ ਨੂੰਹ ਦੀ ਬਾਂਹ ਖਿੱਚੀ ਤੇ ਬਾਹਰ ਜਾਂਦਿਆਂ ਆਖਿਆ। ਮਰੀ ਮਾਂ ਦਾ ਮੂੰਹ ਵੇਖੀ, ਸਰਦਾਰੀ ਲਾਲਾ, ਜੇ ਤੂੰ ਇਹ ਦਹਿਲੀਜ਼ਾਂ ਟੱਪ ਕੇ ਬਾਹਰ ਆਇਆ। ਫਿਰ ਵੱਡੇ ਪੁੱਤਰ ਨੂੰ ਹਾਕ ਮਾਰੀ, ਬਨਵਾਰੀ ਪੁੱਤਰਾ, ਭੋਰਾ ਬਾਹਰ ਤਾਂ ਆਵੇਂ। ਮਾਂ ਦੇ ਨਾਲ ਸੁਮਿੱਤਰਾ ਨੂੰ ਵੇਖ ਕੇ ਉਹਨੂੰ ਕੁਝ ਉਹਦਾ ਮੱਥਾ ਛਣਕਿਆ। ਕੀ ਹੈ ਅੰਮਾ? ਬਨਵਾਰੀ ਪੁੱਤਰਾ, ਤੇਰਾ ਭਰਾ ਗੁੱਸੇ 'ਚ ਸ਼ੁਦਾਈ ਹੋਇਆ ਬੈਠਾ ਏ, ਜਾ ਕੇ ਉਹਨੂੰ ਠੰਡਾ ਤਾਂ ਕਰ ਪੁੱਤਰ। ਜੇਠੇ ਬਨਵਾਰੀ ਲਾਲ ਨੇ ਇੱਕ ਨਜ਼ਰ ਸੁਮਿੱਤਰਾ ਨੂੰ ਵੇਖਿਆ ਤੇ ਫਿਰ ਰੋਪਦਾਰ ਆਵਾਜ਼ 'ਚ ਆਪਣੀ ਘਰਵਾਲੀ ਨੂੰ ਆਖਿਆ, ਸੁਹਾਗਵੰਤੀਏ, ਆਪਣੀ ਦਰਾਣੀ ਨੂੰ ਅੰਦਰ ਲੈ ਜਾ, ਅਤੇ ਆਪ ਸਰਦਾਰੀ ਦੇ ਕਮਰੇ ਵੱਲ ਮੁੜ ਗਿਆ। ਸੁਹਾਗਵੰਤੀ ਨੇ ਸੱਸ ਨੂੰ ਪਲੰਘ 'ਤੇ ਬਿਠਾ ਕੇ ਦੋ ਪੀੜੀਆਂ ਖਿੱਚ ਲਈਆਂ ਅਤੇ ਦਰਾਣੀ ਦਾ ਹੱਥ ਫੜ ਕੇ ਲਾਡ ਨਾਲ ਆਖਿਆ, ਭੈਣ ਮਿੱਤਰੋ, ਸ਼ਾਮ ਤਾਈਂ ਤਾਂ ਤੁਸੀਂ ਚੰਗੇ ਭਲੇ ਹੱਸਦੇ ਖੇਡਦੇ ਪਏ ਸੋ। ਧਨਵੰਤੀ ਨੇ ਹੱਥ ਦੀ ਸਹਿਣਤ ਨਾਲ ਨੂੰਹ ਨੂੰ ਵਰਜ ਦਿੱਤਾ, ਹੈ ਇਹ ਕੋਈ ਗੱਲ ਕਰਨ ਵਾਲੀ ਹੈ ਕਿ ਨਹੀਂ ਮਿੱਤਰੋ? ਬਹੂ, ਆਪਣੇ ਘਰ ਦੇ ਭਾਂਡੇ ਹੀ ਭੈੜੇ ਨੇ। ਸੁਮਿੱਤਰਾ ਨੇ ਇੱਕ ਵਾਰ ਅੱਖਾਂ ਢੱਡ ਕੇ ਜਠਾਣੀ ਵੱਲ ਵੇਖਿਆ, ਫਿਰ ਗੁੱਤ ਖੋਲ੍ਹ ਕੇ ਵਾਲਾਂ 'ਚੋਂ ਸੂਈਆਂ ਅਤੇ ਕਲਿੱਪ ਕੱਢ ਕੱਢ ਥੱਲੇ ਸੁੱਟਣ ਲੱਗ ਪਈ। ਸੁਹਾਗਵੰਤੀ ਤਾਕੀ 'ਚੋਂ ਕੰਘੀ ਚੁੱਕ ਕੇ ਸੁਮਿੱਤਰਾ ਦੇ ਪਿੱਛੇ ਆ ਬੈਠੀ ਅਤੇ ਕੰਘੀ ਨਾਲ ਅਟਕਾਂ ਅਤੇ ਗੁੰਝਲਾਂ ਖੋਲ੍ਹ ਕੇ ਗੁੱਤ ਕਰਨ ਲੱਗ ਪਈ। ਧਨਵੰਤੀ ਦੀ ਹਿੱਕ ਉੱਤੋਂ ਭੋਰਾ ਕੋ ਭਾਰ ਹੌਲਾ ਹੋ ਗਿਆ। ਬਨਵਾਰੀ ਦੀ ਭਲੇ ਮਾਨਸ ਵਹੁਟੀ ਸੱਚਮੁੱਚ ਅਕਲਮਤ ਵਾਲੀ ਏ। ਧਨਵੰਤੀ ਬਾਹਰ ਆਈ, ਦੋਵਾਂ ਭਰਾਵਾਂ ਨੂੰ ਇਕੱਠਿਆਂ ਵੇਖ ਕੇ ਨਜ਼ਰਾਂ ਨੀਵੀਆਂ ਕਰ ਲਈਆਂ। ਪਤਾ ਨਹੀਂ ਇਹਨਾਂ ਦੀ ਕੱਲ ਕੱਲ ਕਦੋਂ ਮੁੱਕੂ, ਬੁੱਢੀ ਬੁੜਬੁੜਾਈ। ਬਨਵਾਰੀ ਲਾਲ, ਤੂੰ ਆਪ ਸਿਆਣਾ ਬਿਆਣਾ ਹੈ, ਇਹ ਭਲੇ ਘਰਾਂ ਦੇ ਚਾਲੇ ਨਹੀਂ, ਮੂਹਰੇ ਖਲੋਤਾ ਹੈ, ਸਾਫ਼ ਸਾਫ਼ ਪੁੱਛ ਇਹਨੂੰ, ਇਹ ਰੋਜ਼ ਦਿਹਾੜੇ ਦੀ ਜੂਤ ਪਤਾ ਹੁਣ ਕਦੋਂ ਮੁੱਕੂ। ਸਰਦਾਰੀ ਨੇ ਅੱਖ ਚੁੱਕ ਕੇ ਮਾਂ ਵੱਲ ਨਾ ਵੇਖਿਆ, ਛੱਤ ਵੱਲ ਤੱਕਦਿਆਂ ਬੁੱਲ ਭੀਚ ਲਏ। ਬਰਖੁਰਦਾਰ, ਮੈਂ ਵੀ ਇੱਕ ਨਹੀਂ ਦੋ ਦੋ ਵਿਆਹੀਆਂ ਨੇ, ਪਰ ਕਦੇ ਵੀ ਇਹੋ ਜਿਹੀ ਨੌਬਤ ਨਹੀਂ ਆਈ, ਤੇਰੀ ਘਰਵਾਲੀ ਆਏ ਦਿਨ ਕਿਉਂ ਵਿਫਰਦੀ ਏ? ਇਸ ਵਾਰ ਸਰਦਾਰੀ ਨੇ ਬੇਵਸੀ ਨਾਲ ਹੱਥ ਲਾਏ, ਕੀ ਦੱਸਾਂ ਭਾਊ, ਇਹਦੇ ਮਰਾਸੀਆਂ ਅਰਗੇ ਚਾਲੇ। ਬਨਵਾਰੀ ਲਾਲਾ, ਇਹ ਪੁੱਠੀ ਖੋਪੜੀ ਵਾਲਾ ਕੀ ਬਕਦਾ ਹੈ ਮੇਰੀ ਨੂੰਹ ਦੀ ਤੁਲਨਾ ਕਿਸੇ ਜਾਤ ਕੁਜਾਤ ਨਾਲ? ਸਰਦਾਰੀ ਨੇ ਆਪਣੀਆਂ ਕੌਡੀਆਂ ਵਰਗੀਆਂ ਅੱਖਾਂ ਮਾਂ ਵੱਲ ਫੇਰੀਆਂ। ਅੰਮਾ, ਮੇਰੀ ਗੱਲ ਪੱਲੇ ਬੰਨ ਲੈ, ਇਹ ਨੂਰ ਮਹਿਲਣ ਇਸ ਘਰ 'ਚ ਘਰ ਦਾ ਨਾਂ ਆਦਰ ਮਾਣ ਸਭ ਲੈ ਡੁੱਬੇਗੀ, ਜਾਂ ਫਿਰ ਮੈਨੂੰ ਕਾਲੇ ਪਾਣੀ ਅਪੜਾਏਗੀ। ਵੱਡੇ ਭਰਾ ਦੇ ਕੀ ਪੱਲੇ ਪਿਆ ਉਹ ਹੀ ਜਾਣੇ, ਪਰ ਉਹਦੇ ਮੱਥੇ ਦੀਆਂ ਨਾੜਾਂ ਫੜਕਣ ਲੱਗ ਪਈਆਂ। ਸੁੱਕੇ ਸੰਘ ਨਾਲ ਮਾਂ ਨੂੰ ਆਖਿਆ, ਮਾਂ ਤੂੰ ਬਾਪੂ ਦੇ ਕੋਲ ਜਾ ਕੇ ਬੈਠ। ਫਰਮਾ ਬਰਦਾਰ ਵਾਂਗ ਧਨਵੰਤੀ ਝੱਬਦੇ ਉੱਠ ਤੁਰੀ, ਜਿਵੇਂ ਮਾਂ ਨਹੀਂ ਪੁੱਤਰ ਦੀ ਧੀ ਹੋਵੇ। ਬੂਹੇ ਨੇੜੇ ਜਾ ਕੇ ਪਰਤੀ ਅਤੇ ਮਿਹਨਤ ਭਰੀ ਆਵਾਜ਼ 'ਚ ਬੋਲੀ, ਨਿੱਕੇ ਭਰਾ ਨੂੰ ਕੋਈ ਚੰਗੀ ਮੱਤ ਦੇਈਂ ਪੁੱਤਰਾ। ਧਨਵੰਤੀ ਅੰਦਰ ਆਈ ਤਾਂ ਗੁਰਦਾਸ ਦੀ ਅੱਖ ਲੱਗ ਗਈ ਸੀ, ਹੱਥ ਨਾਲ ਪਿੰਡਾ ਛੋਹ ਕੇ ਵੇਖਿਆ, ਫਿਰ ਬੱਤੀ ਬੁਝਾਈ, ਬਿਸਤਰੇ 'ਚ ਬੈਠ ਫਿਕਰਾਂ 'ਚ ਗੋਤੇ ਖਾਣ ਲੱਗ ਪਈ। ਇਸ ਪੱਕੀ ਦੇਹ ਦਾ ਕੀ ਭਰੋਸਾ, ਅੱਜ ਹੈ ਭਲਕੇ ਨਹੀਂ, ਪਿੱਛੇ ਕੱਲ੍ਹ ਕੱਲ੍ਹ 'ਤੇ ਲੜਦੀ ਝਗੜਦੀ ਗ੍ਰਸਤੀ ਛੱਡ ਜਾਏਗੀ, ਜੱਗ ਥੂਹ ਥੂਹ ਕਰੇਗਾ ਧਨਵੰਤੀ 'ਤੇ ਅਤੇ ਦੇਵਤਾ ਵਰਗੇ ਸਿੱਧੇ ਸਾਦੇ ਮੇਰੇ ਮਾਲਕ 'ਤੇ। ਬੈਠੇ ਬੈਠੇ ਉਂਘ ਦੇ ਅੱਖ ਖੁੱਲ੍ਹੀ ਤਾਂ ਵੇਖਿਆ, ਵੱਡੀ ਸੁਹਾਗਵੰਤੀ ਪਵਾਉਂਦੀ ਬੈਠੀ ਏ। ਖੈਰ ਤਾਂ ਹੈ ਸੁਹਾਗਵੰਤੀਏ? ਸੱਸ ਦੇ ਨੇੜੇ ਹੋ ਕੇ ਬੁਸਕਣ ਲੱਗ ਪਈ, ਤੁਹਾਡੇ ਵੱਡੇ ਪੁੱਤਰ ਨੇ ਸੁਮਿੱਤਰਾ ਭੈਣ ਨੂੰ ਆਪਣੇ ਕੋਲ ਸੱਦ ਕੇ ਮੈਨੂੰ ਬਾਹਰ ਕੱਢ ਦਿੱਤਾ ਹੈ, ਰੱਬ ਖੈਰ ਕਰੇ। ਬਹੂ, ਵੱਡਾ ਪੁੱਤਰ ਮੇਰਾ ਬੜਾ ਪਾਰਖੀ ਏ, ਪਰ ਇਹ ਤੱਥੜੀ ਉਹਦਾ ਵੀ ਕੋਈ ਲਿਹਾਜ਼ ਨਹੀਂ ਕਰਦੀ। ਸੁਹਾਗਵੰਤੀ ਬੈਠੀ ਬੈਠੀ ਸੱਸ ਦੇ ਪੈਰ ਘੁੱਟਣ ਲੱਗੀ ਤਾਂ ਸੱਸ ਨੇ ਸਿਰ ਹਿਲਾਉਂਦਿਆਂ ਆਖਿਆ, ਸ਼ਾਬਾਸ਼ ਧੀਏ, ਸ਼ਾਬਾਸ਼, ਬਨਵਾਰੀ ਵੱਲੋਂ ਤਾਂ ਮੈਂ ਬੜੀ ਸੁਖੀ ਹਾਂ। ਧੰਨ ਏ ਤੇਰੀ ਮਾਂ ਜੰਮਣ ਵਾਲੀ, ਜਿਹਨੇ ਤੈਨੂੰ ਜੰਮ ਕੇ ਇਸ ਘਰ ਲਈ ਧਰਮ ਕਮਾਇਆ। ਫਿਰ ਨੂੰਹ ਦਾ ਹੱਥ ਛੋਹ ਕੇ ਬੋਲੀ, ਸੁਹਾਗਵੰਤੀਏ, ਤੇਰੀ ਦਰਾਣੀ ਦੇ ਕੀ ਰੰਗ ਢੰਗ ਨੇ, ਅੰਦਰੋਂ ਅੰਦਰ ਝੂਰਨੀਆਂ, ਸਾਰਾ ਜੱਗ ਛੱਡ ਕੇ ਕਿੱਥੇ ਜਾ ਮੱਥਾ ਮਾਰਿਆ? ਸਕੇ ਸੰਬੰਧੀ ਦਬੇ ਦਬੇ ਆਖਦੇ ਸਨ, ਇਸ ਦੇਸ਼ ਦਿਸ਼ਾ ਦਾ ਪਾਣੀ ਚੰਗਾ ਨਹੀਂ, ਪਰ ਮੈਂ ਹੀ ਘਰ ਦੀ ਦਾਤ ਵੇਖ ਕੇ ਭਰਮਾ ਗਈ। ਸੁਹਾਗਵੰਤੀ ਉੱਠ ਕੇ ਘੜੀ ਪਲ ਲਈ ਬਾਹਰ ਟੁਰ ਗਈ, ਪਰਤ ਕੇ ਆ ਸੱਸ ਨੂੰ ਆਖਿਆ, ਅੰਦਰੋਂ ਸੁਮਿੱਤਰਾ ਦੇ ਹੱਸਣ ਦੀ ਆਵਾਜ਼ ਆਉਂਦੀ ਏ, ਮਾਂ ਜੀ। ਧਨਵੰਤੀ ਨੇ ਹੋਰ ਅੱਗੇ ਸੁਣਨ ਤੋਂ ਪਹਿਲਾਂ ਹੀ ਨੂੰਹ ਦਾ ਹੱਥ ਝਟਕ ਪਤੀ ਨੂੰ ਝੰਝੋੜ ਕੇ ਜਗਾਇਆ, ਉੱਠੋ ਜੀ, ਅੱਜ ਇਹਨਾਂ ਮੁੰਡਿਆਂ ਦੇ ਹੱਥੋਂ ਨੂੰਹ ਦੀ ਖੈਰ ਨਹੀਂ। ਗੁਰਦਾਸ ਹੜਬੜਾ ਕੇ ਜਾਗੇ, ਹੈਂ, ਅੱਧੀ ਰਾਤੀ ਇਹ ਕੀ ਰੌਲਾ ਹੈ, ਕੋਈ ਦੱਸੇਂਗੀ ਵੀ? ਧਨਵੰਤੀ ਨੇ ਗੁਰਦਾਸ ਨੂੰ ਆਸਰਾ ਦੇ ਕੇ ਬਿਸਤਰੇ ਤੋਂ ਉਠਾਇਆ ਅਤੇ ਸਰਦਾਰੀ ਦੇ ਬੂਹੇ ਮੂਹਰੇ ਲੈ ਗਈ। ਓਏ ਧਨਵੰਤੀ ਦੇ ਪੁੱਤਰੋ, ਜੱਗ ਜਾਨ ਸੌਂ ਗਿਆ, ਤੁਸੀਂ ਕਿਹੜੇ ਟੰਟਿਆਂ 'ਚੋਂ? ਭੇੜਿਆ ਬੂਹਾ ਖੁੱਲ੍ਹਾ ਤਾਂ ਗੁਰਦਾਸ ਦੇਖਦੇ ਹੀ ਰਹਿ ਗਏ। ਵਿਚਕਾਰਲੀ ਨੂੰ ਨੰਗੇ ਸਿਰ ਮੰਜੀ ਉੱਤੇ ਬੈਠੀ ਖੀ ਖੀ ਹੱਸ ਰਹੀ ਸੀ ਅਤੇ ਵੱਡਾ ਮੁੰਡਾ ਬਨਵਾਰੀ ਹਿੱਕ ਉੱਤੇ ਹੱਥ ਮਾਰਦਾ ਕਚੀਚੀਆਂ ਵੱਟ ਰਿਹਾ ਸੀ।
ਬੁੱਢਾ ਗਰਜਿਆ, ਸਰਦਾਰੀ ਲਾਲਾ ਤੇਰੇ ਹੋਸ਼ ਟਿਕਾਣੇ ਨੇ, ਬਹੂ ਨੂੰ ਆਖ ਸਿਰ 'ਤੇ ਕੱਪੜਾ ਲਵੇ। ਚੀਤੇ ਅਰਗੀ ਫੁਰਤੀ ਨਾਲ ਸਰਦਾਰੀ ਲਾਲ ਘਰ ਵਾਲੀ ਵੱਲ ਝਪਟਿਆ ਹੀ ਸੀ ਕਿ ਬਨਵਾਰੀ ਨੇ ਬਾਂਹ ਅੱਗੇ ਕਰਕੇ ਉਹਨੂੰ ਡੱਕ ਦਿੱਤਾ। ਗੁੱਸੇ ਮਾਰੇ ਗੁਰਦਾਸ ਥਰ ਥਰ ਕੰਬਣ ਲੱਗ ਪਏ। ਤੇਰੇ ਨਲੈਕਾਂ ਨਾਲ ਤਾਂ ਮੈਂ ਬਾਅਦ 'ਚ ਨਿਬੜਾਂਗਾ ਧਨਵੰਤੀ, ਪਰ ਇਹ ਦੱਸ ਨੰਗੇ ਸਿਰ ਨਾਲ ਜਲਾਦਾਂ ਵਿੱਚ ਬੈਠੀ ਤੇਰੀ ਨੂੰਹ ਇੱਥੇ ਕੀ ਕਰ ਰਹੀ ਹੈ? ਵੱਡੇ ਪੁੱਤਰ ਨੇ ਆਜਜ਼ੀ ਨਾਲ ਮਾਂ ਵੱਲ ਵੇਖਿਆ ਅਤੇ ਹੱਥ ਨਾਲ ਰੋਕਦਿਆਂ ਆਖਿਆ, ਕੁਛ ਨਾ ਪੁੱਛੋ ਅੰਮਾ, ਇਹਦੇ ਤਾਂ ਕੁਛ ਨਾ ਪੁੱਛੋ। ਇਹਦੇ ਮੂੰਹੋਂ ਨਿਕਲਿਆ ਇੱਕ ਬੋਲ ਵੀ ਬਾਪੂ ਨੇ ਸੁਣ ਲਿਆ ਨਾ ਤਾਂ ਇਸ ਘਰ 'ਚ ਦਿਨ ਨਹੀਂ ਚੜੇਗਾ। ਹਰੇ ਰਾਮ ਬਨਵਾਰੀ ਲਾਲ, ਇਹੋ ਜਿਹਾ ਵੀ ਕੀ ਨੇਰ ਤੇਰਾ ਬਾਪੂ ਨਹੀਂ ਸੁਣ ਸਕਦੇ? ਇਹ ਸੁਣਨ ਲਈ ਮੈਂ ਭਾਗਣੀ ਜਿਉਂਦੀ ਰਹਿ ਗਈ ਹਾਂ। ਵੱਡੀ ਨੂੰਹ ਨੇ ਸੱਸ ਅੱਗੇ ਬੇਨਤੀ ਕੀਤੀ, ਅੰਮਾ ਬਾਪੂ ਨੂੰ ਕਮਰੇ 'ਚ ਲੈ ਜਾਏ, ਨਹਿਲੇ ਦਹਿਲੇ ਇਹਨਾਂ ਦੇ ਵੱਸਦੇ ਨਹੀਂ। ਧਨਵੰਤੀ ਨੇ ਪਤੀ ਦੀ ਬਾਂਹ ਫੜੀ ਤਾਂ ਗੁਰਦਾਸ ਨੇ ਸਿਰ ਹਿਲਾ ਹਿਲਾ ਕੇ ਆਖਿਆ, ਇਹ ਕਲਯੁਗ ਅੱਖਾਂ ਦਾ ਪਾਣੀ ਮਰ ਗਿਆ ਤਾਂ ਫਿਰ ਕੀ, ਘਰ ਟੱਬਰ ਦੀ ਇੱਜ਼ਤ ਅਤੇ ਕੀ ਲੋਕ ਮਰਿਆਦਾ। ਸੱਸ ਸਹੁਰੇ ਨੂੰ ਸਮਝਾ ਬੁਝਾ ਕੇ ਸੁਹਾਗਵੰਤੀ ਬਾਹਰ ਆਈ ਤਾਂ ਬੂਹੇ 'ਚ ਦੋਨਾਂ ਭਰਾਵਾਂ ਨੂੰ ਗੁੰਮ ਸੁੰਮ ਖਲੋਤਿਆਂ ਵੇਖ ਕੇ ਘਾਬਰ ਗਈ। ਅੰਦਰ ਜਾ ਕੇ ਸੁਮਿੱਤਰਾ ਨੂੰ ਪੁੱਛਿਆ, ਮਿੱਤਰੋ ਭੈਣ, ਕਾਸ ਲਈਏ ਰੱਫੜ ਰੌਲਾ, ਦਿਓਰ ਜੋ ਕਹਿੰਦਾ ਮੰਨ ਲੈ। ਸੁਮਿੱਤਰਾ ਨੇ ਪਹਿਲਾਂ ਸਰਦਾਰੀ ਵੱਲ ਵੇਖਿਆ ਫਿਰ ਬਨਵਾਰੀ ਵੱਲ, ਅੱਖਾਂ ਲਿਸ਼ਕਾਈਆਂ, ਹਾਏ ਨਹੀਂ ਮੇਰੀ ਇਹ ਸਿਆਣੀਏ ਜਠਾਣੀਏ, ਤੂੰ ਕੀ ਜਾਣੇ ਕਿਸੇ ਪ੍ਰੇਮ ਪਿਆਰ ਦੇ। ਬਨਵਾਰੀ ਤੋਂ ਸੁਣ ਨਾ ਹੋਇਆ, ਭਰਾ ਦਾ ਹੱਥ ਫੜ ਬਾਹਰ ਵੱਲ ਖਿੱਚਦੇ ਹੋਇਆ ਉਹ ਆਪਣੀ ਪਤਨੀ ਨੂੰ ਬੋਲਿਆ, ਸੁਮਿੱਤਰਾ ਨੂੰ ਆਪਣੇ ਕਮਰੇ 'ਚ ਸਵਾ ਲੈ ਸੁਹਾਗਵੰਤੀਏ। ਦੋਨਾਂ ਭਰਾਵਾਂ ਦੇ ਨਾਲ ਵਾਲੇ ਕਮਰੇ 'ਚ ਜਾ ਕੇ ਬੂਹਾ ਬੰਦ ਕੀਤਾ ਅਤੇ ਸੁਮਿੱਤਰਾ ਮੱਥੇ 'ਤੇ ਹੱਥ ਮਾਰ ਕੇ ਹੱਸ ਪਈ। ਭੈੜੇ ਨਸੀਬਾਂ ਵਾਲੇ, ਮਰਦ ਦੀ ਔਲਾਦ ਹੁੰਦੇ ਤਾਂ ਜਾਂ ਮੈਨੂੰ ਝਟਕਾਰੇ ਲੈ ਲੈ ਚੱਟਦੇ ਜਾਂ ਫਿਰ ਸ਼ੇਰ ਵਾਂਗ ਕੱਚਿਆਂ ਚੱਬ ਜਾਂਦੇ। ਸੁਹਾਗਵੰਤੀ ਨੇ ਦਰਾਣੀ ਵੱਲ ਵੇਖਿਆ, ਮੰਜੀ ਖਿੱਚ ਕੇ ਡਾਈ, ਬਿਸਤਰਾ ਵਿਛਾ ਕੇ ਲੇਫ ਉੱਤੇ ਰੱਖਦਿਆਂ ਆਖਿਆ, ਮਿੱਤਰੋ ਭੈਣ ਰਾਤ ਅੱਧੀਓਂ ਵੱਧ ਲੰਘ ਗਈ, ਹੁਣ ਇਹ ਫਿਕਰ ਫਾਕਾ ਛੱਡ ਕੇ ਹੀ ਭੋਰਾ ਆਰਾਮ ਕਰ ਲੈ। ਮਿੱਤਰੋ ਨੇ ਬੁੱਲ ਪਿਚਕਾਏ, ਫਿਕਰ ਫਾਕਾ ਕਿਹਨੂੰ ਹੈ, ਮੈਂ ਤਾਂ ਚਿੰਤਾ ਕਰਨ ਵਾਲੀ ਦੀ ਕੁੱਖ ਹੀ ਨਹੀਂ ਪਲੀ। ਸੁਣ ਕੇ ਸੁਹਾਗਵੰਤੀ ਦੇ ਕੰਨ ਸੜਨ ਲੱਗ ਪਏ। ਸੁਮਿੱਤਰਾ ਉੱਠ ਕੇ ਮੰਜੀ ਕੋਲ ਆ ਗਈ, ਪਹਿਲਾਂ ਲੇਫ ਚੁੱਕ ਕੇ ਟੋਇਆ, ਫਿਰ ਸਰਾਣਾ ਪੁੱਠਾ ਸਿੱਧਾ ਕਰਕੇ ਵੇਖਦਿਆਂ ਆਖਿਆ, ਜਠਾਣੀਏ ਤੇਰੇ ਦਿਓਰ ਵਰਗਾ ਬਗਲੋਲ ਹੋਰ ਕੋਈ ਨਹੀਂ ਹੋ ਸਕਦਾ, ਨਾ ਦੁੱਖ ਸੁੱਖ, ਨਾ ਪ੍ਰੇਮ ਪਿਆਰ, ਨਾ ਭੁੱਖ ਪਿਆਸ, ਬਸ ਆਏ ਦਿਨ ਧੌਲ ਤਫਾ ਤਾਨੇ ਮਿਹਣੇ। ਫਿਰ ਅਚਨਚੇਤ ਜਿਵੇਂ ਉਹਨੂੰ ਨਸ਼ਾ ਚੜ ਗਿਆ ਹੋਵੇ, ਗਲ 'ਚੋਂ ਚੁੰਨੀ ਖਿੱਚ ਕੇ ਵਗਾ ਮਾਰੀ, ਕੁੜਤਾ ਸਲਵਾਰ ਲਾ ਕੇ ਵਗਾ ਮਾਰੇ ਅਤੇ ਹੱਸ ਹੱਸ ਕੇ ਆਖਿਆ, ਬਨਵਾਰੀ ਕਹਿੰਦਾ, ਮਿੱਤਰੋ ਤੇਰੀ ਦੇਹ ਕੀ ਹੈ, ਸ਼ੀਰਾ ਹੈ ਸ਼ੀਰਾ, ਉਸ ਨਾਸ ਪੁੱਟੇ ਨੂੰ ਕਹਿੰਦੀ ਆ, ਉਹ ਇਸ ਸ਼ੀਰੇ 'ਚ ਤੇਰੀ ਜਾਨ ਨੂੰ ਡੰਗ ਦੇ ਸੱਪਾਂ ਦੀਆਂ ਫੌਜਾਂ ਪਲਦੀਆਂ ਨੇ। ਇਹ ਸੁਣ ਕੇ ਸੁਹਾਗਵੰਤੀ ਦਾ ਚਿਹਰਾ ਪੀਲਾ ਫੱਕ ਹੋ ਗਿਆ, ਕੰਨਾਂ 'ਤੇ ਹੱਥ ਰੱਖ ਕੇ ਆਖਿਆ, ਹੱਥ ਜੋੜਨੀਆਂ ਦਰਾਣੀਏ, ਮੇਰੇ ਸਿਰੇ ਪਾਪ ਨਾ ਮੜ। ਸੁਮਿੱਤਰਾ ਪਟੱਕ ਮੰਜੀ ਉੱਤੇ ਸਿੱਧੀ ਲੰਮੀ ਪੈ ਗਈ, ਆਪਣੇ ਆਪ ਨੂੰ ਨਾ ਢੱਕਿਆ, ਉਹਨੂੰ ਵੇਖ ਸੁਹਾਗਵੰਤੀ ਦੇ ਪਿੰਡੇ ਸੂਈਆਂ ਚੁੱਭਣ ਲੱਗ ਪਈਆਂ ਅਤੇ ਉਹਨੇ ਲੇਪ ਖਿੱਚ ਕੇ ਮੂੰਹ ਸਿਰ ਢੱਕ ਲਿਆ। ਮਿੱਤਰੋ ਨੇ ਹਾਕ ਮਾਰੀ, ਪੂਰਾ ਅੱਖਾਂ ਤਾਂ ਖੋਲ੍ਹ ਜਠਾਣੀਏ, ਇੱਧਰ ਤਾਂ ਝਾਤੀ ਮਾਰ। ਸੁਹਾਗਵੰਤੀ ਨੇ ਮੂੰਹ ਢਕੇ ਢਕੇ ਝਾੜ ਪਾਈ, ਨੀ ਇਹਨਾਂ ਭਰਾਵਾਂ ਦੇ ਕੰਨ ਬੜੇ ਤੇਜ਼ ਨੇ, ਜੇ ਇਹਨਾਂ ਸੁਣ ਲਿਆ। ਮਿੱਤਰੋ ਲੰਮੇ ਪਿਆਂ ਪਿਆਂ ਚਾਂਬਲੀ, ਸੁਣ ਲੈਣ, ਮੈਂ ਕੋਈ ਡਰਦੀ ਹਾਂ? ਫਿਰ ਜਠਾਣੀ ਨੂੰ ਆਖਿਆ, ਮੇਰੀ ਇਹ ਭੈਣੇ, ਮੇਰੀ ਇੰਨੀ ਕੋਈ ਗੱਲ ਮੰਨ ਲੈ ਬਸ। ਸੁਹਾਗਵੰਤੀ ਨੇ ਖਿੱਚ ਕੇ ਅੱਖਾਂ ਖੋਲ੍ਹੀਆਂ, ਸਿਰ ਉਤਾਂਹ ਚੁੱਕ ਕੇ ਪੁੱਛਿਆ, ਕੀ ਗੱਲ ਇਹਨੀ? ਮਿੱਤਰੋ ਉੱਠ ਕੇ ਬੈਠ ਗਈ, ਮਸਤੀ ਦੀ ਲੋੜ ਲੈਂਦਿਆਂ ਬੋਲੀ, ਸੱਚ ਦੱਸੀ ਜਠਾਣੀ, ਕੀ ਮੇਰੇ ਵਰਗਾ ਸਰੀਰ ਕਿਸੇ ਹੋਰ ਦਾ ਵੀ ਹੈ? ਸੁਹਾਗਵੰਤੀ ਦਾ ਪਿੰਡਾ ਭਖਣ ਲੱਗ ਪਿਆ। ਮੰਜੀ ਤੋਂ ਉੱਠ ਕੇ ਉਹਦੇ ਕੋਲ ਆਈ, ਆਪਣੇ ਮੱਥੇ 'ਤੇ ਦੁਹਾਥੜ ਮਾਰ ਕੇ ਬੋਲੀ, ਕਲਯੁਗਣੇ, ਮਰਨ ਵਾਧੋਂ ਕਿਸੇ ਨੂੰ ਚੇਤਾ ਵੀ ਨਹੀਂ ਰਹੇਗਾ ਤੂੰ ਕਦੇ ਹੁੰਦੀ ਵੀ ਸੀ। ਦਿਨ ਰਾਤ ਖੁਰਦੀ ਜਵਾਨੀ ਦੀ ਇਸ ਦੇਹ 'ਤੇ ਤੈਨੂੰ ਇੰਨਾ ਘਮੰਡ, ਨੀਲਾਂ ਅਤੇ ਤੇਰੇ 'ਤੇ ਘਰ ਘਰ ਤੇਰੇ ਵਰਗੀਆਂ ਬਥੇਰੀਆਂ ਜਨਾਨੀਆਂ ਨੇ, ਉਹਨਾਂ ਦੇ ਵੀ ਤੇਰੇ ਵਰਗੇ ਦੋ ਦੋ ਹੱਥ ਨੇ, ਦੋ ਦੋ ਪੈਰ ਨੇ, ਅੱਖਾਂ ਨੇ, ਤੇਰੇ ਵਰਗੀ ਸਰੀਰ, ਤੂੰ ਕੋਈ ਅਨੋਖੀ ਇਸ ਜੂਨ 'ਚ ਤਾਂ ਨਹੀਂ ਜੰਮੀ? ਮਿੱਤਰੋ ਨੇ ਬੇਹਿਆਈ ਨਾਲ ਬਾਹਾਂ ਖਿਲਾਰ ਦਿੱਤੀਆਂ, ਮੈਂ ਸਦਕੇ ਮੈਂ ਵਾਰੀ ਆਪਣੇ ਜੇਠ ਦੀ ਵਫ਼ਾਦਾਰ ਸਿੱਧੀ ਸਾਦੀ ਇਸ ਨਾਰ ਉੱਤੇ, ਜਠਾਣੀਏ ਮੇਰੇ ਜੇਠ ਨੂੰ ਇਹ ਦੱਸ ਦਈ, ਜਦ ਤਾਈਂ ਮਿੱਤਰੋ ਕੋਲ ਇਹ ਰੱਬੀ ਤਾਕਤ ਹੈ, ਮਿੱਤਰੋ ਮਰਦੀ ਨਹੀਂ। ਬਨਵਾਰੀ ਦੀ ਭਲੇ ਸੁਭਾਅ ਵਾਲੀ ਵਹੁਟੀ ਅਚਨਚੇਤ ਰਣ ਚੰਡੀ ਬਣ ਗਈ, ਕੜਕੇ ਬੋਲੇ, ਚੁੱਪ ਨਹੀਂ ਧਰਮ ਪਿੱਟੀਏ, ਲੀੜੇ ਪਾ, ਨਹੀਂ ਤਾਂ ਮੇਰੇ ਨਾਲੋਂ ਬੁਰਾ ਕੋਈ ਨਹੀਂ ਹੋਏਗਾ। ਜਠਾਣੀ ਦਾ ਗੁੱਸਾ ਵੇਖ ਮਿੱਤਰੋ ਨੇ ਹੱਸਦਿਆਂ ਹੱਸਦਿਆਂ ਲੀੜੇ ਪਾ ਲਏ ਤਾਂ ਸਿਰ ਹਿਲਾ ਕੇ ਸੁਹਾਗਵੰਤੀ ਜਿਵੇਂ ਆਪਣੇ ਆਪ ਨੂੰ ਆਖਣ ਲੱਗ ਪਈ, ਹੈ
ਇਹ ਕਿਹੋ ਜਿਹਾ ਪਾਪ ਵਰਤ ਗਿਆ ਹੈ ਕਿ ਵਿਆਹ ਕੇ ਡੋਲੇ 'ਚ ਲਿਆਂਦੀ ਨੂੰਹ ਦਾ ਇਹ ਹਾਲ। ਇਹ ਕਰਤੂਤਾਂ ਇਹ ਜੋਤਾਂ ਵਾਲੀਏ, ਇਸ ਘਰ ਦੀ ਲਾਜਪਤ ਰੱਖੀ। ਫਿਰ ਅੱਖਾਂ ਅੱਡ ਕੇ ਮਿੱਤਰ ਨੂੰ ਆਖਿਆ, ਦਰਾਣੀਏ ਤੇਰੇ ਚੰਗੇ ਨਸੀਬ ਜਿਹੜੇ ਤੂੰ ਅੱਜ ਨਾ ਬਘਿਆੜਾਂ ਹੱਥੋਂ ਬਚ ਗਈ। ਮਰ ਖੱਪ ਜਾਂਦੀ ਤਾਂ ਤੈਨੂੰ ਵੀ ਇਸ ਬਖੇੜੇ ਤੋਂ ਛੁਟਕਾਰਾ ਮਿਲਦਾ ਅਤੇ ਉਹ ਵੀ ਸੁਰਖਰੂ ਹੁੰਦੇ। ਫਿਰ ਠੋਡੀ 'ਤੇ ਹੱਥ ਰੱਖ ਭੈੜਾ ਜਿਹਾ ਮੂੰਹ ਬਣਾ ਕੇ ਪੁੱਛਿਆ, ਸੱਚੋ ਸੱਚ ਦੱਸ ਦਰਾਣੀਏ, ਤੂੰ ਇਸ ਰਾਹ ਕੁਰਾਹ ਕਿਵੇਂ ਪਈ? ਮਿੱਤਰੋ ਨਾ ਝੱਕੀ ਨਾ ਸ਼ਰਮਾਈ, ਬੈਠਿਆਂ ਬੈਠਿਆਂ ਹੀ ਆਖਿਆ, ਸੱਤ ਪੱਤਣਾਂ ਦੀ ਤਾਰੂ, ਪੁੱਠੇ ਤਵੇ ਅਰਗੀ ਕਾਲੀ ਮੇਰੀ ਮਾਂ ਅਤੇ ਮੈਂ ਗੋਰੀ ਚਿੱਟੀ ਉਹਦੀ ਕੁੱਖ ਪਈ। ਕਹਿੰਦੀ, ਤੂੰ ਇਲਾਕੇ ਦੇ ਖਾਂਦੇ ਪੀਂਦੇ ਤਹਿਸੀਲਦਾਰ ਦਾ ਮੁਹਾਂਦਰਾ ਹੈ ਮਿੱਤਰੋ, ਹੁਣ ਤੂੰ ਹੀ ਦੱਸ ਜਠਾਣੀਏ, ਤੇਰੇ ਵਰਗਾ ਸੱਤ ਬਲ ਕਿੱਥੋਂ ਲਿਆਵਾਂ, ਕਿੱਥੋਂ ਲੱਭਾਂ? ਤੇਰਾ ਦਿਓਰ ਮੇਰਾ ਰੋਗ ਨਹੀਂ ਸਮਝਦਾ। ਬਹੁਤ ਹੋਇਆ ਹਫ਼ਤੇ ਪੰਦਰਵਾੜੇ ਅਤੇ ਮੇਰੀ ਇਹ ਅੱਤ ਤਿਹਾਈ ਦੇ ਇੰਨੀ ਤੇ ਕਿ ਮੱਛਲੀ ਵਾਂਗ ਤੜਫਦੀ ਹਾਂ। ਸੁਹਾਗਵੰਤੀ ਫਟੀਆਂ ਅੱਖਾਂ ਨਾਲ ਦਰਾਣੀ ਨੂੰ ਇੰਝ ਵੇਖਦੀ ਰਹੀ ਜਿਵੇਂ ਪਹਿਲੀ ਵਾਰ ਵੇਖ ਰਹੀ ਹੋਵੇ ਅਤੇ ਮੂੰਹ ਮੁਹਾਂਦਰਾ ਸਿਆਣ ਵਿੱਚ ਨਾ ਆ ਰਿਹਾ ਹੋਵੇ। ਸਿਰ ਹਿਲਾਉਂਦਿਆਂ ਫੋਕੀ ਜਿਹੀ ਆਵਾਜ਼ ਨਾਲ ਬੋਲੀ, ਦਰਾਣੀਏ, ਤੇਰੀ ਮਾਂ ਨੇ ਇਹਨਾਂ ਭਲੇ ਮਾਨਸਾਂ ਨੂੰ ਸੱਦਾ ਦੇ ਕੇ ਚੰਗਾ ਨਹੀਂ ਕੀਤਾ। ਫਿਰ ਅਚਨਚੇਤ ਉਹਦਾ ਮੂੰਹ ਜੋਸ਼ ਨਾਲ ਰੱਤਾ ਹੋ ਗਿਆ, ਦਰਾਣੀਏ, ਨੂੰਹਾਂ ਧੀਆਂ ਲਈ ਤਾਂ ਘਰ ਗ੍ਰਸਤੀ ਦੀ ਰੀਤ ਰਿਵਾਜ਼ ਹੀ ਲਛਮਣ ਰੇਖਾ ਹੁੰਦੀ ਹੈ, ਜੇ ਭੁੱਲ ਭੁਲੇਖੇ ਵੀ ਉਲੰਘ ਗਈ ਤਾਂ? ਮਿੱਤਰੋ ਨੇ ਕੰਨਾਂ ਉੱਤੇ ਹੱਥ ਰੱਖ ਕੇ ਅੱਖਾਂ ਮਟਕਾਈਆਂ, ਜੇ ਧੱਕੋ ਜ਼ੋਰੀ ਆਪਣੇ ਸਬਕ ਮੈਨੂੰ ਪੜ੍ਹਾਈ ਗਈ ਤਾਂ ਫਿਰ ਮੇਰਾ ਵੀ ਸਿਰ ਭੌਂ ਜਾਏਗਾ ਜਠਾਣੀਏ, ਪਰ ਇਹ ਮੇਰਾ ਹੀ ਹੌਸਲਾ ਹੈ। ਸੁਹਾਗਵੰਤੀ ਤੋਂ ਇਹ ਸੁਣ ਨਾ ਹੋਇਆ ਤਾਂ ਉਹਨੇ ਹੱਥ ਨਾਲ ਟੋਕ ਦਿੱਤਾ, ਬਸ ਚੁੱਪ ਚੁੱਪ ਕਰ ਜਾ। ਮਿੱਤਰੋ ਨੇ ਸਿਰਹਾਣੇ ਉੱਤੇ ਸਿਰ ਸੁੱਟਿਆ ਅਤੇ ਅੱਖਾਂ ਮੀਟ ਕੇ ਆਪਣੇ ਆਪ ਨੂੰ ਸਮਝਾਇਆ, ਮਿੱਤਰੋ ਰਾਣੀ, ਚਿੰਤਾ ਫਿਕਰ ਕਰਨ ਤੇਰੇ ਵੈਰੀ ਜਿਹੜੇ ਘੜਨ ਵਾਲੇ ਨੇ ਤੈਨੂੰ ਘੜ ਕੇ ਮੌਜਾਂ ਲੁੱਟਣ ਲਈ ਜੱਗ 'ਤੇ ਟੋਰਿਆ, ਉਹੀ ਦੁਨੀਆ ਜਹਾਨ ਦਾ ਵਾਲੀ ਤੇਰੀ ਫਿਕਰ ਵੀ ਕਰੇਗਾ। ਅੱਖਾਂ ਮੀਟਦਿਆਂ ਬਨਾਰਸੀ ਦਾ ਯਾਰ ਨਿਆਮਤ ਥਾਣੇਦਾਰ ਵਿਖਾਈ ਦਿੱਤਾ, ਉੱਚਾ ਲੰਮਾ ਮੁੱਛੜ। ਪਹਿਲਾਂ ਕੋਲ ਖਲੋਤਾ ਹੱਸਦਾ ਰਿਹਾ, ਫਿਰ ਕੜਕ ਕੇ ਬੋਲਿਆ, ਉਹ ਸੁਭਾਨ ਕੌਰ, ਉੱਠ ਕੇ ਬੈਠ, ਵੇਖਦੀ ਨਹੀਂ ਕੌਣ ਆਇਆ? ਮੇਰੇ ਵੱਲੋਂ ਭਾਵੇਂ ਕਾਲਾ ਚੋਰ ਹੋਵੇ, ਭੋਰਾ ਸੰਭਲ ਕੇ, ਨਿਆਮਤ ਰਾਏ, ਇਹ ਤੇਰਾ ਥਾਣਾ ਨਹੀਂ, ਮੇਰੀ ਚੌਂਕੀ ਹੈ। ਨਿਆਮਤ ਨੇ ਬਾਂਹ ਵਧਾ ਕੇ ਚੁੰਨੀ ਖਿੱਚ ਲਈ, ਬਸ ਬਸ ਬਹੁਤ ਹੋ ਗਿਆ, ਪਈ ਰਹੇਗੀ ਤਾਂ ਚੌਂਕੀ ਲੁੱਟੀ ਜਾਏਗੀ। ਮਿੱਤਰੋ ਨੇ ਖੁਸ਼ ਹੋ ਕੇ ਬਾਹਾਂ ਖੋਲ੍ਹ ਦਿੱਤੀਆਂ, ਵਾਹ ਵੇ ਕਮਜ਼ਾਤ ਬਿੱਲੇ, ਮਲਾਈ ਵੇਖ ਕੇ ਮੂੰਹ ਮਾਰਨ ਆ ਗਿਆ। ਰਜ਼ਾਈ ਪਰੇ ਜਾ ਡਿੱਗੀ ਤਾਂ ਸੁਹਾਗਵੰਤੀ ਨੇ ਝਿੜਕਿਆ, ਹਵਾਈ ਘੋੜੇ ਨਾਲ ਦੌੜਾ ਦਰਾਣੀਏ, ਸਿੱਧੀ ਹੋ ਕੇ ਸੌਂ ਜਾ, ਜੇ ਹੁਣ ਹਿਲਦਿਆਂ ਵੇਖਿਆ ਤਾਂ। ਮਿੱਤਰੋ ਨੇ ਉਸਲ ਵੱਟ ਭੰਨਿਆ, ਮਨ ਤਾਂ ਕੀਤਾ ਜਠਾਣੀ ਨੂੰ ਆਖੇ, ਜਿਹੜੇ ਦੀ ਸੂਰਤ ਮੂਰਤ ਮੇਰੇ ਤਨ ਮਨ ਵਸਦੀ ਏ, ਉਹਦੇ ਉੱਤੇ ਤੇਰਾ ਕੀ ਵਸ? ਫਿਰ ਸੋਚਿਆ, ਜਠਾਣੀ ਮੇਰੀ ਧਰਮ ਸੱਤ ਵਾਲੀ ਏ, ਨਹੀਂ ਤਾਂ ਇਹਨੂੰ ਕਿਵੇਂ ਪਤਾ ਲੱਗਦਾ ਕਿ ਮੈਂ ਲੰਮੀ ਪਈ ਨਿਆਮਤ ਨਾਲ ਜਵਾਬ ਸਵਾਲ ਕਰਦੀ ਪਈ ਹਾਂ। ਮਿੱਤਰੋ ਨੇ ਸਵੇਰੇ ਅੱਖਾਂ ਖੋਲ੍ਹੀਆਂ ਤਾਂ ਜਠਾਣੀ ਦੀ ਥਾਂ ਸੱਸ ਨੂੰ ਕੋਲ ਬੈਠੇ ਵੇਖਦਿਆਂ ਹੀ ਰਾਤ ਵਾਲਾ ਸਾਰਾ ਕਿੱਸਾ ਕਹਾਣੀ ਚੇਤੇ ਆ ਗਿਆ। ਝੱਬਦੇ ਬਾਹਾਂ ਖਿਲਾਰ ਕੇ ਅਲਸਾਈ ਜਿਹੀ ਆਕੜੀ ਲਈ ਅਤੇ ਸੱਸ ਨੂੰ ਇੰਝ ਘੂਰੀ ਵੱਟੀ ਕਿ ਵੇਖਿਆ ਜਿਵੇਂ ਅੱਖਾਂ ਅੱਖਾਂ 'ਚ ਹੱਸ ਹੱਸ ਕੇ ਆਖ ਰਹੀ ਹੋਵੇ, ਸਾਸੂ ਜੀ, ਜਵਾਨੀ ਕਿੱਧਰੋਂ ਮੰਗ ਕੇ ਤਾਂ ਨਹੀਂ ਲਿਆਂਦੀ? ਅੱਖਾਂ 'ਚ ਢੀਠਿਆਈ ਭਰ ਕੇ ਕਿਹਾ, ਮੂੰਹ ਹਨੇਰੇ ਇੱਧਰ ਕਿਵੇਂ ਮਾਂ ਜੀ? ਮਿੱਤਰੋ ਵਿਚਾਰੀ ਅਗਲੇ ਜਹਾਨ ਤਾਂ ਨਹੀਂ ਟੁਰ ਪਈ ਸੀ ਜੋ ਉਹਦਾ ਦੀਵਾ ਬੱਤੀ ਕਰਵਾਉਣ ਆ ਗਏ ਹੋ? ਧਰਮਾਂਤੀ ਕੁਝ ਪਲ ਨੂੰਹ ਵੱਲ ਵੇਖਦੀ ਰਹੀ, ਫਿਰ ਸਿਰ ਹਿਲਾਉਂਦਿਆਂ ਬੋਲੀ, ਧੀਏ, ਮੈਂ ਕਰਮਾਂ ਮਾਰੀ ਦੇ ਇਹੋ ਜਿਹੇ ਨਸੀਬ ਕਿੱਥੇ? ਆਦਰ ਮਾਣ ਨਾਲ ਤੇਰਾ ਸਾਈਂ ਤੈਨੂੰ ਭੋਏ 'ਤੇ ਲਾਵੇ ਤਾਂ ਮੈਂ ਵੀ ਆਪਣੀ ਸੁਮਿੱਤਰਾ ਰਾਣੀ ਨੂੰ ਖੁੱਲ੍ਹੇ ਦਿਲ ਲਈ ਰੱਜ ਕੇ ਰੋਵਾਂ, ਪਰ ਭੈੜੇ ਮੇਰੇ ਲੇਖ ਉਹ ਦਿਹਾੜਾ ਵੇਖਣਾ ਮੇਰੇ ਲਈ ਚੜ੍ਹਨਾ ਹੀ ਨਹੀਂ ਸੀ। ਦਿਨ ਦਿਹਾੜੇ ਹਾਲੇ ਬਥੇਰੇ ਆਉਣਗੇ ਮਾਂ ਜੀ, ਸਾਰੀ ਚਿੰਤਾ ਸੋਗ ਅੱਜ ਹੀ ਨਾ ਨਿਬੇੜ ਲਓ। ਚੌਂਕੇ 'ਚੋਂ ਸੁਹਾਗਵੰਤੀ ਦੀ ਹਾਕ ਸੁਣ ਕੇ ਧਨਵੰਤੀ ਉੱਠ ਖਲੋਤੀ ਅਤੇ ਜਾਂਦਿਆਂ ਜਾਂਦਿਆਂ ਮੱਥੇ 'ਤੇ ਹੱਥ ਮਾਰ ਕੇ ਬੋਲੀ, ਲੱਖ ਲਾਹਣ ਅਤੇ ਬੀਬੀ ਮੇਰੇ ਉੱਤੇ ਜਿਹਨੇ ਤੇਰੀ ਮਾਂ ਨਾਲ ਮੱਥਾ ਜੋੜਿਆ ਸੀ। ਮਿੱਤਰੋ ਕੁਝ ਆਖਣ ਹੀ ਲੱਗੀ ਸੀ ਕਿ ਬੂਹੇ 'ਚ ਜੇਠ ਦਾ ਉੱਚਾ ਲੰਮਾ ਪਰਛਾਵਾਂ ਵੇਖ ਕੇ ਤਰਬਕ ਗਈ। ਕੱਲ੍ਹ ਰਾਤ ਦੀ ਗੱਲ ਚੇਤੇ ਆਉਂਦੀ ਹੈ, ਮਸ਼ਕਰੀ ਕਰਦਿਆਂ ਨਿੱਕਾ ਜਿਹਾ ਘੁੰਡ ਕੱਢ ਕੇ ਆਖਿਆ, ਜੇਠ ਜੀ, ਆਪਣੀ ਜਠਾਣੀ ਦੇ ਤੁਲ ਮੈਂ ਕਿੱਥੇ, ਪਰ ਇੱਕ ਨਜ਼ਰ ਇੱਧਰ ਵੀ। ਸੁਣੀ ਅਣਸੁਣੀ ਕਰਕੇ ਬਨਵਾਰੀ ਲਾਲ ਪਰਤ ਗਏ ਕਿ ਸੁਹਾਗਵੰਤੀ ਨੇ ਆ ਕੇ ਦਰਾਣੀ ਨੂੰ ਆਖਿਆ, ਛੇਤੀ ਛੇਤੀ ਨਹਾ ਧੋ ਲੈ ਮਿੱਤਰੋ, ਨਿੱਕੀ ਦਾ ਜੀ ਵੱਲ ਨਹੀਂ, ਮੈਂ ਅੰਦਰ ਬਾਹਰ ਬੋਕਰ ਬੁਹਾਰੀ ਕਰ ਲਵਾਂ, ਤੂੰ ਚੁੱਲ੍ਹੇ ਚੌਂਕੇ ਨੂੰ ਵੇਖ ਲੈ। ਹਾਏ, ਮੈਂ ਮਰ ਗਈ ਜਠਾਣੀਏ, ਇਹ ਪਾਪੜ ਗਿਰਾਂ ਦੀ ਫੁੱਲਾਂ ਆਏ ਦਿਨ ਇਹ ਕੀ ਸਾਂਗ ਰਚਾਉਂਦੀ ਰਹਿੰਦੀ ਹੈ? ਖਾਣ ਲਈ ਦਿਨ 'ਚ ਚਾਰ ਡੂਨੇ ਮਠਿਆਈ ਅਤੇ ਰਾਤ ਨੂੰ ਅੱਧ ਸਿਰ ਪੱਕੇ ਦੁੱਧ 'ਚ ਜਲੇਬੀਆਂ। ਨਾ ਨਾ ਦਰਾਣੀਏ, ਉਹਨੂੰ ਝੂਠਾ ਦੋਸ਼ ਨਾ ਦੇ, ਉਹ ਸੱਚਮੁੱਚ ਵੱਲ ਨਹੀਂ।
ਮਿੱਤਰ ਨੇ ਅੱਖਾਂ ਨਚਾਈਆਂ। ਅੱਜ ਹੱਡ ਪੈਰ ਟੁੱਟਦੇ ਨੇ, ਅੱਜ ਸਿਰ ਦੁਖਦਾ, ਅੱਜ ਲੱਕ ਪੀੜ ਹੁੰਦੀ, ਅੱਜ ਦਿਲ ਡੁੱਬਦਾ। ਸੁਹਾਗਵੰਤੀ ਨੇ ਟੋਕਿਆ, ਫੁੱਲਾਵੰਤੀ ਬੱਤੀ ਨੂੰ ਅੱਜ ਸੱਚਮੁੱਚ ਦੰਦਲ ਪਈ ਹੈ ਦਰਾਣੀਏ, ਪਿੰਡਾ ਉਹਦਾ ਲੱਕੜ ਵਾਂਗ ਆਕੜਿਆ ਪਿਆ। ਲਾਡੋ ਦੇ ਵੀ ਕੀ ਦਿਨ ਆਏ ਨੇ, ਫੁੱਲਾਵੰਤੀ ਦਾ ਜੀ ਵੱਲ ਰਹੇ ਤਾਂ ਭੈਣ ਮੇਰੀ ਉਹ ਪਾਪੜ ਗਿਰਾਂ ਦੀ ਕੁੜੀ ਕਿਵੇਂ ਹੋਈ? ਮੁਟਿਆਰ ਤਾਂ ਇਹੋ ਜਿਹੀ ਪੱਕੀ ਏ, ਇਹੋ ਜਿਹੇ ਪਾਪੜ ਵੇਲਦੀ ਹੈ ਕਿ ਖਸਮ ਨੂੰ ਸੂਈ ਨਹੀਂ ਲੱਗਣ ਦੇ। ਕਦੋਂ ਕੱਪੜੇ ਆਏ ਹੁੰਦੇ ਨੇ। ਸੁਹਾਗਵੰਤੀ ਦਾ ਮਨ ਤਾਂ ਕੀਤਾ ਕਿ ਖੁੱਲ੍ਹ ਕੇ ਹੱਸੇ, ਪਰ ਗੰਭੀਰ ਹੀ ਰਹੀ। ਪੁਚਕਾਰ ਕੇ ਆਖਿਆ, ਉੱਠ ਭੈਣ ਮੇਰੀ, ਛੇਤੀ ਨਾਲ ਨਹਾ ਧੋਆ। ਮਿੱਤਰ ਇੰਝ ਫੜਕ ਕੇ ਉੱਠੀ ਜਿਵੇਂ ਸੋਲਵਾਂ ਚੜਿਆ ਹੋਵੇ। ਵਿਹੜੇ 'ਚ ਘਰ ਵਾਲੇ ਨੂੰ ਵੇਖ ਹੋਰ ਚੰਭਲ ਗਈ। ਮੈਂ ਹਾਲੇ ਮਰੀ ਨਹੀਂ ਚੰਨ ਜੀ, ਜਿਉਂਦੀ ਹਾਂ। ਜਵਾਬ 'ਚ ਸਰਦਾਰੀ ਨੇ ਖਿਜੇ ਹੋਏ ਚਿਹਰੇ ਨਾਲ ਘੂਰ ਕੇ ਵੇਖਿਆ। ਮਿੱਤਰੋ ਨੇ ਬੇਪਰਵਾਹੀ ਨਾਲ ਮੂੰਹ ਚੜਾ ਕੇ ਆਖਿਆ, ਮੇਰੀ ਵੀ ਬਲਾ ਗੱਲ ਕਰਦੀ ਅਤੇ ਗੁਸਲਖਾਨੇ 'ਚ ਜਾ ਵੜੀ। ਨਹਾ ਧੋ ਕੇ ਆਈ ਤਾਂ ਜਠਾਣੀ ਚੌਂਕੇ 'ਚ ਬੈਠੀ ਪਰਾਂਠੇ ਬਣਾ ਰਹੀ ਸੀ। ਸੱਸ ਰਾਣੀ ਪੁੱਤਰਾਂ ਸੰਗ ਬਾਪੂ ਦੇ ਕਮਰੇ 'ਚ ਬੈਠੀ ਖਿਚੜੀ ਪਕਾ ਰਹੀ ਸੀ। ਬੜੇ ਨਖਰੇ ਨਾਲ ਠੁਮਕ ਠੁਮਕ ਟਹਿਲਦੀ ਮਿੱਤਰੋ ਫੁੱਲਾਵਤੀ ਦੇ ਕਮਰੇ 'ਚ ਆਈ ਤਾਂ ਦਰਾਣੀ ਦੀ ਦੰਦਲ ਖੁੱਲ੍ਹ ਚੁੱਕੀ ਸੀ। ਕੋਲ ਬੈਠਾ ਦਿਓਰ ਗੁਲਜ਼ਾਰੀ ਲਾਲ ਫੁੱਲਾਂ ਦੇ ਹੱਥਾਂ ਦੀਆਂ ਤਲੀਆਂ ਝੱਸ ਰਿਹਾ ਸੀ। ਮਿੱਤਰੋ ਮਨ ਹੀ ਮਨ 'ਚ ਹੱਸ ਪਈ। ਉੱਤੋਂ ਉੱਤੋਂ ਦਰਾਣੀ ਨੂੰ ਮਸਕਾ ਲਾਉਂਦਿਆਂ ਬੋਲੀ, ਆਏ ਹਾਏ ਫੁੱਲਾਵਤੀ, ਇਸ ਕੱਚੀ ਉਮਰ ਨੂੰ ਤੂੰ ਕਿਹੜੇ ਕਿਹੜੇ ਰੋਗ ਪਾਲੀ ਬੈਠੀ ਹੈ? ਇਹ ਬੇਹੋਸ਼ੀ ਨਾਸ ਪਿੱਟੀ ਤਾਂ ਦੇਹ ਦਾ ਸਾਰਾ ਸਾਹ ਸੱਤ ਚੂਸ ਲੈਂਦੀ ਹੈ। ਫੁੱਲਾਂ ਨੇ ਟੀਰੀ ਅੱਖੀ ਗੁਲਜ਼ਾਰੀ ਵੱਲ ਵੇਖਿਆ ਅਤੇ ਨਿਡਾਲ ਜੀ ਬਾਂਹ ਖਿਲਾਰ ਕੇ ਆਖਿਆ, ਭੈਣੇ ਕੋਈ ਸੁਣਦਾ ਹੀ ਨਹੀਂ, ਕਹਿ ਕੇ ਹਾਰ ਗਈਆਂ, ਮੇਰੇ ਵਿੱਚ ਕੋਈ ਸਾਹ ਸੱਤ ਨਹੀਂ, ਪਰ ਘਰ ਵਾਲੇ ਸਮਝਦੇ ਨੇ ਮੈਂ ਮੱਚਲ ਮਾਰੀ ਲੰਮੀ ਪਈ ਹਾਂ। ਕਿਵੇਂ ਦੱਸਾਂ ਕਿ ਮੈਨੂੰ ਧੜਕੀ ਦਾ ਰੋਗ ਲੱਗਾ ਹੈ? ਧੜਕੀ ਕੀ ਆਖਦੀਆਂ ਦਰਾਣੀਏ, ਇਹ ਨਾਮੁਰਾਦ ਤਾਂ ਰਾਜ ਰੋਗ ਏ। ਫਿਰ ਦਿਓਰ ਵੱਲ ਵੇਖਿਆ, ਗੁਲਜ਼ਾਰੀ ਲਾਲਾ ਕੰਮ ਧੰਦਾ ਛੱਡ, ਮੇਰੀ ਦਰਾਣੀ ਦਾ ਕੋਈ ਦਵਾ ਦਾਰੂ ਕਰਵਾ, ਨਹੀਂ ਤਾਂ ਬਾਕੀ ਨਾਰ ਹੱਥੋਂ ਨਿਕਲ ਜਾਏਗੀ। ਭਰਜਾਈ ਨਸੀਹਤ ਕਰਦੀ ਏ ਜਾਂ ਬੋਲੀ ਮਾਰਦੀ ਏ? ਗੁਲਜ਼ਾਰੀ ਲਾਲ ਦੇ ਕੁਝ ਪੱਲੇ ਨਾ ਪਿਆ, ਬਿਟ ਪਿਟ ਵੇਖਦਾ ਰਿਹਾ। ਫੁੱਲਾਂ ਨੇ ਲੰਮੇ ਪਿਆਂ ਖਸਮ ਨੂੰ ਚੋਬ ਲਾਈ, ਮੇਰੇ ਮਰਨ ਜੀਣ ਦੀ ਕਿਸੇ ਨੂੰ ਕੀ ਪਰਵਾਹ? ਮਿੱਤਰੋ ਨੇ ਨੇੜੇ ਆ ਕੇ ਫੁੱਲਾਂ ਦੀ ਹਿੱਕ 'ਤੇ ਹੱਥ ਰੱਖਿਆ ਅਤੇ ਸਿਰ ਹਿਲਾ ਕੇ ਆਖਿਆ, ਗਜ਼ਬ ਸਾਈਂ ਦਾ ਦਿਓਰ ਜੀ, ਗਜ਼ਬ ਏ, ਵਿਚਾਰੀ ਦਾ ਕਲੇਜਾ ਕਿਵੇਂ ਪਿਆ ਫੜਕਦਾ ਏ, ਅਸਮਾਨੀ ਛਾਲਾਂ ਪਿਆ ਮਾਰਦਾ, ਫੜਕ ਫੜਕ। ਗੁਲਜ਼ਾਰੀ ਦਾ ਮੂੰਹ ਪੀਲਾ ਫੱਕ ਹੋ ਗਿਆ, ਹੱਕ ਲਾਉਂਦਿਆਂ ਪੁੱਛਿਆ, ਡਰ ਵਾਲੀ ਕੋਈ ਗੱਲ ਤਾਂ ਨਹੀਂ ਭਰਜਾਈ? ਡਰ ਵਾਲੀ? ਗੁਲਜ਼ਾਰੀ ਲਾਲਾ, ਇਸ ਧੜਕ ਫੜਕ 'ਤੇ ਕਦੇ ਕੋਈ ਬਚਿਆ ਹੈ? ਇਹ ਮਾਰੂ ਬਿਮਾਰੀ ਤਾਂ ਜਾਨ ਲੈ ਕੇ ਹੀ ਛੱਡਦੀ ਹੈ। ਫੁੱਲਾਂ ਰਾਣੀ ਨੂੰ ਤਾਂ ਮੋਤੀਆਂ ਦਾ ਮੁਰੱਬਾ ਖਵਾਓ ਅਤੇ ਦਿਓਰ ਜੀ ਇਹਦਾ ਇਲਾਜ ਕਰਾਓ ਹਕੀਮ ਨਾਦਰ ਸ਼ਾਹ ਤੋਂ। ਗੁਲਜ਼ਾਰੀ ਨੇ ਹੱਥ ਵਧਾ ਕੇ ਫੁੱਲਾਂ ਦੀ ਬਾਂਹ ਛੋਈ ਤਾਂ ਵਿਚਾਰੀ ਡੁਸਕਣ ਲੱਗ ਪਈ, ਇਸ ਰੋਗ ਤੋਂ ਮੈਂ ਨਹੀਂ ਬਚਣਾ, ਹਾਏ ਕਿਸੇ ਵੈਦ ਹਕੀਮ ਨੂੰ ਸੱਦੋ। ਮਿੱਤਰੋ ਪਹਿਲਾਂ ਖਲੋਤੀ ਵੇਖਦੀ ਰਹੀ, ਫਿਰ ਦਿਓਰ ਨੂੰ ਅੱਖ ਮਾਰ ਕੇ ਤਾੜੀ ਵਜਾਈ, ਮੰਨ ਗਏ ਫੁੱਲਾਂ ਰਾਣੀ, ਮੰਨ ਗਏ ਗੁਲਜ਼ਾਰੀ, ਤੇਰੀ ਇਸ ਲਾਡੋ ਨੂੰ ਨਾ ਧੜਕੀ ਭੜਕੀ ਏ, ਨਾ ਕੋਈ ਪੀੜ ਨਾ ਕਮਜ਼ੋਰੀ, ਇਹ ਤਾਂ ਲੱਕ ਲੱਕ ਡੂੰਘੇ 'ਚ ਲਿੱਤਰ ਨੇ। ਗੁਲਜ਼ਾਰੀ ਦਿਓਰਾ, ਤੂੰ ਮਿੱਟੀ ਦਾ ਮਾਧੋ ਬਣਿਆ ਰਿਹਾ ਨਾ, ਤਾਂ ਇੱਕ ਦਿਨ ਤੇਰੀ ਅਕਲ ਮਤ ਸਭ ਚੁਰਾ ਕੇ ਲੈ ਜਾਏਗੀ ਇਹ ਝੋਟੀ। ਫੱਟੜ ਸ਼ੇਰਨੀ ਵਾਂਗ ਫੁੱਲਾਂ ਸੰਘ ਪਾੜ ਪਾੜ ਰੋਣ ਲੱਗ ਪਈ, ਜਿਹੜਾ ਮੇਰੇ ਰੋਗ ਜਾਂ ਬਿਮਾਰੀ ਨੂੰ ਸਾਂਗ ਸਮਝੇ ਉਹਦੇ ਆਪਣੇ ਨੈਣੀ ਪੁਰਾਣੀ ਸੂਲਾਂ ਉੱਠਣ, ਪੀੜਾਂ ਨਾਲ ਕਲੇਜਾ ਪਾਟੇ। ਮਿੱਤਰੋ ਨੇ ਝਿੜਕਿਆ, ਚੁੱਪ ਕਰਨੀ ਫੁੱਲਾਂ, ਇਹ ਝੂਠੀ ਮੁੱਠੀ ਦੇ ਰੋਗ ਸ਼ੋਗ ਛੱਡ, ਆਪਣੇ ਮਰਦ ਦਾ ਬੱਚਾ ਜਾਣ ਦਾ ਪੇਚ ਤਾਨੇ ਮਿਹਣੇ ਨਾ ਮੁੱਕਦਿਆਂ ਵੇਖ ਧਨਵੰਤੀ ਅੰਦਰ ਆਈ, ਤਿਉੜੀਆਂ ਚੜ੍ਹਾ ਨੂੰਹਾਂ ਨੂੰ ਘੂਰਿਆ ਅਤੇ ਪੁੱਤਰ ਨੂੰ ਉਲਾਂਭਾ ਦਿੱਤਾ, ਪੁੱਤਰਾ ਕੋਲ ਬਿਠਾ ਕੇ ਇਹਨਾਂ ਦੀ ਕੀ ਬਕ ਬਕ ਸੁਣ ਰਿਹਾ ਹੈ? ਮਿੱਤਰੋ ਤਾਂ ਮੂੰਹ ਫਾਟੇ, ਤੂੰ ਹੀ ਆਪਣੀ ਨੂੰ ਸਮਝਾ। ਗੁਲਜ਼ਾਰੀ ਨੇ ਬੇਬਸੀ ਨਾਲ ਸਿਰ ਹਿਲਾਉਂਦਿਆਂ ਸੜ ਭੁੱਜ ਕੇ ਆਖਿਆ, ਫੁੱਲਾਂ ਦਾ ਕੋਈ ਦੋਸ਼ ਹੋਵੇ ਤਾਂ ਇਹਨੂੰ ਸਮਝਾਵਾਂ, ਜੇ ਭਰਜਾਈ ਆਪ ਹੀ ਆ ਕੇ ਮੂੰਹ ਲੱਗੇ ਆਪ ਹੀ ਗਲੇ ਪਵੇ ਤਾਂ ਫੇਰ? ਮਿੱਤਰੋ ਬੁੱਲ ਮਰੋੜ ਕੇ ਹੱਸ ਪਈ, ਵਾਹ ਓਏ ਚੁਗਲਖੋਰਾ ਗੁਲਜ਼ਾਰੀ ਲਾਲਾ, ਮੈਂ ਤਾਂ ਸਮਝੀ ਸਾਂ ਜਨਾਨੀ ਦੇ ਨਾਲ ਰਹਿ ਕੇ ਤੂੰ ਹੁਣ ਤਾਂ ਇਹ ਮਰਦ ਬਣ ਗਿਆ ਹੋਏਗਾ। ਧਨਵੰਤੀ ਨੇ ਵਿੱਚੋਂ ਹੀ ਟੋਕ ਦਿੱਤਾ, ਚੁੱਪ ਕਰ ਬਹੂ ਰਾਣੀਏ, ਕੰਜਰਾਂ ਵਾਲੇ ਫੱਕੜ ਨਾ ਤੋਲ, ਜੀਭ ਨੂੰ ਲਗਾਮ ਦੇ। ਮਿੱਤਰੋ ਨੇ ਅੱਖਾਂ ਹੀ ਅੱਖਾਂ ਵਿੱਚ ਦਿਓਰ ਨੂੰ ਨੰਗਾ ਕਰ ਦਿੱਤਾ ਅਤੇ ਸਿਰ ਹਿਲਾਉਂਦਿਆਂ ਆਖਿਆ, ਕਾਕਾ ਗੁਲਜ਼ਾਰੀ, ਮਾਂ ਦੀ ਇੰਨੀ ਜਿੰਨੀ ਘੁਰਕੀ ਤੋਂ ਡਰ ਗਿਆ, ਤੂੰ ਤਾਂ ਚੰਗਾ ਭਲਾ ਗੱਭਰੂ ਜਵਾਨ ਹੈ, ਕੀ ਫੁੱਲਾਵੰਤੀ ਤੇਰੇ ਨਾਲ? ਧਨਵੰਤੀ ਦੇ ਲੂ ਕੰਡੇ ਖੜ੍ਹੇ ਹੋ ਗਏ, ਮੇਰੀਆਂ ਅੱਖਾਂ ਤੋਂ ਦੂਰ ਹੋ ਮਿੱਤਰੋ, ਆਖ ਕੇ ਧਨਵੰਤੀ ਨੇ ਆਪਣੀਆਂ ਅੱਖਾਂ ਉੱਤੇ ਹੱਥ ਰੱਖ ਲਏ।
ਮਿੱਤਰੋ ਭੋਰਾ ਹੋਰ ਚੌੜੀ ਹੋ ਖਲੋਤੀ। ਸੱਸ ਨੂੰ ਅੱਖਾਂ ਮਿੱਟੀ ਵੇਖ ਕੇ ਆਖਿਆ, ਖੋਲ ਲਓ ਮਾਂ ਜੀ ਅੱਖਾਂ ਖੋਲ ਲਓ, ਝਿੜਕਾਂ ਸੁਣ ਕੇ ਮੈਂ ਇੱਥੋਂ ਟਲਣ ਵਾਲੀ ਨਹੀਂ। ਧਨਵੰਤੀ ਨੇ ਫੁੱਲਾਂ ਵੱਲ ਮੂੰਹ ਪਰਤਾਇਆ। ਫੁੱਲਾਵੰਤੀ ਜੀ ਭੋਰਾ ਟਿਕਿਆ ਏ, ਕੁਝ ਖਾਧਾ ਪੀਤਾ ਹੈ? ਮੈਂ ਤਾਂ ਚੰਗੀ ਭਲੀ ਹਾਂ ਮਾਂ ਜੀ, ਮੈਨੂੰ ਕੋਈ ਦੁੱਖ ਤਕਲੀਫ ਨਹੀਂ, ਮੈਂ ਤਾਂ ਲੰਮੀ ਪਈ ਸਾਂਗ ਕਰਦੀ ਹਾਂ। ਧਨਵੰਤੀ ਸਮਝ ਗਈ ਨਿੱਕੀ ਨੂੰ ਮਿੱਤਰੋ ਦਾ ਆਖਿਆ ਦੁਹਰਾਉਂਦੀ ਪਈ ਏ। ਫੁੱਲਾਵੰਤੀ ਏ, ਜਿਹਨੂੰ ਬੋਲੀਆਂ ਮਾਰਨ ਦਾ ਝੱਸ ਹੋਵੇ, ਬੋਲ ਕਬੂਲ ਦਾ ਝਾਕਾ ਨਾ ਹੋਵੇ, ਉਹਦੇ ਆਖੇ ਦੀ ਤੂੰ ਪਰਵਾਹ ਕਰੇਂਗੀ? ਫੁੱਲਾਵੰਤੀ ਗੁੱਸੇ ਨਾਲ ਤਪ ਕੇ ਉੱਠ ਬੈਠੀ। ਮੇਰੀ ਜਠਾਣੀ ਨੂੰ ਜਿਹਨੇ ਸਿਰ ਚੜਾਇਆ ਹੈ, ਮੈਨੂੰ ਸਾਰਾ ਪਤਾ ਹੈ ਮਾਂ ਜੀ, ਜੋ ਮੂੰਹ 'ਚ ਆਉਂਦਾ ਹੈ ਕੱਢ ਮਾਰਦੀ ਹੈ, ਕਿਸੇ ਦੀ ਸ਼ਹਿ 'ਤੇ ਹੀ ਨਾ। ਮਿੱਤਰੋ ਨੇ ਦਰਾਣੀ ਨਾਲ ਹੋਰ ਮਖੌਲ ਠੱਠਾ ਕੀਤਾ। ਫੁੱਲਾਂ ਰਾਣੀਏ, ਆਪਣੀ ਗਊ ਵਰਗੀ ਸੱਸ ਮੂਹਰੇ ਜ਼ਹਿਰ ਭਰੀਆਂ ਸ਼ੂਕਰਾਂ ਨਾ ਮਾਰ, ਰਾਤ ਨੂੰ ਤੂੰ ਮਾਰੇ ਮੌਜਾਂ ਅਤੇ ਦਿਨ ਵੇਲੇ ਛੇੜੇ ਮਹਾਂਭਾਰਤ। ਧਨਵੰਤੀ ਨੇ ਫੁੱਲਾਂ ਨੂੰ ਸਮਝਾਇਆ, ਧੀਏ ਜਠਾਣੀ ਦੇ ਮੂੰਹ ਨਾ ਲੱਗ, ਭੋਰਾ ਖਾ ਪੀ ਕੇ ਆਰਾਮ ਕਰ। ਫੁੱਲਾਵੰਤੀ ਬਿਨਾਂ ਡੰਗਿਆਂ ਹੀ ਤੜਫ ਉੱਠੀ। ਇਹ ਮਿੱਠੀਆਂ ਚੋਪੜੀਆਂ ਗੱਲਾਂ ਰਹਿਣ ਦਿਓ ਮਾਂ ਜੀ, ਜਿਸ ਦਿਨ ਦਾ ਇਸ ਘਰ 'ਚ ਪੈਰ ਧਰਿਆ ਮੇਰੀ ਜਾਨ 'ਤੇ ਬਣੀ ਹੋਈ ਹੈ। ਮੇਰੇ ਤੋਂ ਸਾਰੇ ਸੜਦੇ ਭੁੱਜਦੇ ਨੇ, ਮੇਰਾ ਪਿਓ ਮੇਰੇ ਭਰਾ ਖਾਂਦੇ ਪੀਂਦੇ ਸੌਖੇ ਸ਼ਾਹੂਕਾਰ ਨੇ। ਮਿੱਤਰੋ ਨੇ ਦਿਓਰ ਨੂੰ ਅੱਖ ਮਾਰੀ, ਹੋਏ ਹੋਏ ਸੌਖੇ ਸ਼ਾਹੂਕਾਰ ਕਿਉਂ ਤੈਨੂੰ ਕਿਉਂ ਫੁੱਲਾਵੰਤੀ, ਇਹ ਕਿਉਂ ਨਹੀਂ ਕਹਿੰਦੀ ਕਿ ਰਾਜੇ ਮਹਾਰਾਜੇ ਨੇ? ਫਿਰ ਦੰਦੀਆਂ ਕੱਢ ਕੇ ਸਿਰ ਲਾਇਆ, ਮੂੰਹ ਵਿੰਗਾ ਚਿੱਬਾ ਕੀਤਾ। ਦਰਾਣੀਆਂ, ਚਾਰ ਛੱਜ ਵੜੀਆਂ ਅਤੇ ਚਾਰ ਛੱਜ ਪਾਪੜ, ਇਹੋ ਹੀ ਆ ਨਾ ਤੇਰੇ ਪੇਕਿਆਂ ਦੀ ਸ਼ਾਹੂਕਾਰੀ? ਫੁੱਲਾਵੰਤੀ ਟੱਪ ਕੇ ਮੰਜੀ ਤੋਂ ਥੱਲੇ ਲੱਥ ਆਈ। ਇੱਕ ਵਾਰੀ ਭਖਦੀਆਂ ਅੱਖੀਂ ਘਰ ਵਾਲੇ ਵੱਲ ਦੇਖਿਆ, ਫਿਰ ਮੰਜੀ ਦੀ ਹੀ 'ਤੇ ਠਾਹ ਠਾਹ ਮੱਥਾ ਮਾਰਦੀ ਉੱਚੀ ਉੱਚੀ ਰੋਣ ਲੱਗ ਪਈ। ਮੈਂ ਸਭ ਜਾਣਨੀ ਹਾਂ, ਵੈਰੀ ਮੈਨੂੰ ਇਸ ਘਰ ਨਹੀਂ ਵਸਣ ਦਿੰਦੇ, ਮੇਰੇ ਟੂਮ ਛੱਲੇ ਅਤੇ ਜੋ ਅੱਖਾਂ ਨੇ। ਧਨਵੰਤੀ ਗੁੱਸੇ ਅਤੇ ਬੇਇੱਜ਼ਤੀ ਨਾਲ ਥਰਥਰ ਕੰਬਣ ਲੱਗ ਪਈ। ਬਹੂ, ਤੇਰੀ ਅਕਲ ਮੱਤ ਤਾਂ ਟਿਕਾਣੇ ਹੈ। ਫੁੱਲਾਂ ਨੇ ਗੁਲਜ਼ਾਰੀ ਅਤੇ ਦਰਬਾਰ 'ਚ ਫਰਿਆਦ ਕੀਤੀ, ਹੁਣ ਆਪਣੀਆਂ ਅੱਖਾਂ ਨਾਲ ਵੇਖ ਲੈ ਤੇਰੀ ਮਾਂ ਅਤੇ ਭਰਜਾਈ ਮੈਨੂੰ ਕਿਵੇਂ ਮਿਹਣੇ ਦਿੰਦੀਆਂ ਨੇ। ਮੈਂ ਅੱਜ ਤਾਂ ਇਹ ਬੜਾ ਸਬਰ ਕੀਤਾ, ਪਰ ਕੰਨ ਖੋਲ੍ਹ ਕੇ ਸੁਣ ਲੈ, ਮੈਂ ਆਪਣੀ ਸ਼ਿੰਗਾਰ ਪੱਟੀ ਨਹੀਂ ਛੱਡਾਂਗੀ। ਧਨਵੰਤੀ ਦੀ ਜੀਭ ਥਥਲਾਉਣ ਲੱਗ ਪਈ, ਬਹੂ ਤੇਰੇ ਮਨ 'ਚ ਇਹੋ ਜਿਹੀ ਬੇਤਬਾਰੀ, ਮੈਂ ਤਾਂ ਜਿਉਂਦੇ ਜੀ ਮਰ ਗਈ, ਘਰ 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 ਤਾਂ ਸਭ ਦਾ ਸਾਂਝਾ ਏ, ਇਹ ਤੇਰ ਮੇਰ ਕਿੱਥੋਂ ਆ ਗਈ? ਫੁੱਲਾਵੰਤੀ, ਮੈਂ ਕੀ ਤੇਰੇ ਲਈ ਪਰਾਈ ਹਾਂ? ਆਪਣੇ ਪਰਾਏ ਦੀ ਗੱਲ ਨਹੀਂ ਮਾਂ ਜੀ, ਮੇਰੇ ਗਹਿਣਿਆਂ ਦੀ ਗੱਲ ਕਰੋ। ਧਨਵੰਤੀ ਨੇ ਬੇਬਸੀ ਨਾਲ ਹਮਦਰਦੀ ਲਈ ਪੁੱਤਰ ਵੱਲ ਵੇਖਿਆ। ਪੁੱਤਰ, ਤੇਰੇ ਸਾਹਮਣੇ ਇਹ ਬੇਹੁਰਮਤੀ, ਇਹਨੂੰ ਸਮਝਾਏਗਾ ਨਹੀਂ? ਗੁਲਜ਼ਾਰੀ ਨੇ ਮਾਂ ਨਾਲ ਅੱਖਾਂ ਨਾ ਮਿਲੀਆਂ ਅਤੇ ਬਿਨਾਂ ਕੁਝ ਆਖੇ ਬਾਹਰ ਨਿਕਲ ਗਿਆ। ਪੁੱਤਰ ਦਾ ਰੁੱਖਾ ਵਤੀਰਾ ਵੇਖ ਧਨਵੰਤੀ ਅੰਦਰੋਂ ਅੰਦਰ ਡਾਢੀ ਪੱਛੀ ਗਈ। ਕੌੜ ਨੂੰ ਵੱਸ ਕਰਕੇ ਸਿਆਣਿਆਂ ਵਾਂਗ ਸੰਭਲ ਕੇ ਬੋਲੀ, ਧੀਏ ਬਨਵਾਰੀ ਦੀ ਪਹਿਲੀ ਵੋਟੀ ਦੀਆਂ ਪਹੁੰਚੀਆਂ ਤੇਰੀ ਵਰੀ 'ਚ ਢੋਈਆਂ ਸੀ, ਫਿਰ ਤੇਰੀ ਸ਼ਿੰਗਾਰ ਪੱਟੀ ਸੁਹਾਗਵੰਤੀ ਨੂੰ ਦੇ ਕੇ ਮੈਂ ਕਿਹੜਾ ਜ਼ੁਲਮ ਕਮਾਇਆ? ਫੁੱਲਾਵੰਤੀ, ਇਹ ਘਰ ਗ੍ਰਹਿਸਤੀ 'ਤੇ ਤਾਂ ਸਾਰੇ ਹੀ ਜੋੜ ਬੰਦ ਨੇ, ਇਹੋ ਜਿਹਾ ਵੈਰ ਵਿਰੋਧ ਦੀਆਂ ਗੱਲਾਂ ਨੂੰਹਾਂ ਨੂੰ ਨਹੀਂ ਸੌਂਦੀਆਂ। ਤੇਜ਼ ਤਰਾਰ ਫੁੱਲਾਵੰਤੀ ਲੜਨ ਮਰਨ ਲਈ ਉਤਾਵਲੀ ਹੋ ਗਈ। ਮੇਰੀ ਮਾਂ ਦੇ ਦਿੱਤੇ ਗਹਿਣੇ ਲੀੜੇ ਕੋਈ ਹੋਰ ਕਿਉਂ ਵਰਤੇ? ਉਹਨਾਂ 'ਚ ਕਾਹਦੀ ਸਾਂਝੇਦਾਰੀ? ਕੋਈ ਲੁੱਟਦਾ ਮਾਲ ਏ? ਧਨਵੰਤੀ ਹੱਕੀ ਬੱਕੀ ਰਹਿ ਗਈ, ਸਿਰ ਹਿਲਾ ਕੇ ਕਿਹਾ, ਬਹੂਏ ਕੁਛ ਤਾਂ ਸ਼ਰਮ ਹਿਆ ਕਰ, ਵੇਖਣ ਸੁਣਨ ਵਾਲੇ ਕੀ ਆਖਣਗੇ? ਮੇਰੇ ਵੱਲੋਂ ਸਾਰਾ ਜੱਗ ਸੁਣੇ, ਜਿਹੜੀ ਕਰਮਾ ਮਾਰੀ ਦਾ ਟੂਮ ਛੱਲਾ ਲੁੱਟਿਆ ਜਾਏ ਉਹ ਮੂੰਹ 'ਤੇ ਜੰਦਰਾ ਮਾਰ ਲਏ। ਮਿੱਤਰੋ ਨੇ ਝੂਮ ਝੂਮ ਕੇ ਰੱਜ ਕੇ ਸਵਾਦ ਲਿਆ। ਫੁੱਲਾਵੰਤੀ ਦੀ ਕੰਢ 'ਤੇ ਥਾਪੜਾ ਮਾਰ ਕੇ ਬੋਲੀ, ਸ਼ਾਬਾਸ਼ ਦਰਾਣੀਏ, ਸ਼ਾਬਾਸ਼ ਏ, ਇਸ ਚਿੱਟੇ ਝਾਟੇ ਵਾਲੀ ਦੀ ਤੂੰ ਚੰਗੀ ਵਾਤ ਲਈ ਏ, ਪਰ ਇਹ ਵੀ ਚੇਤੇ ਰੱਖ ਦਰਾਣੀਏ, ਮੈਂ ਜੇ ਤੇਰੇ ਮਰਦ ਦੀ ਮਾਂ ਹੁੰਦੀ ਨਾ ਰਾਣੋ, ਤੇਰੇ ਇਸ ਪਦਕਣੇ ਜੇ ਸਿਰ 'ਤੇ ਇੱਕ ਵੀ ਵਾਲ ਨਾ ਰਹਿਣ ਦਿੰਦੀ। ਫੁੱਲਾਵੰਤੀ ਦੇ ਅੰਦਰ ਇਹੋ ਜਿਹਾ ਉਬਾਲ ਉੱਠਿਆ ਕਿ ਜਠਾਣੀ ਦਾ ਝਾਟਾ ਖੋਲ੍ਹੇ, ਪਰ ਕੁਝ ਸੋਚ ਕੇ ਦੁਖੀ ਜਿਹੀ ਹੋ ਗਈ। ਧੜੰਮ ਆਪਣੀ ਮੰਜੀ 'ਤੇ ਬੈਠ ਕੇ ਬੋਲੀ, ਜਿਹਨੂੰ ਆਪਣੀ ਲਾਜਪਤ ਪਿਆਰੀ ਏ ਉਹ ਸਿੱਧੇ ਆਪਣੇ ਰਾਹ ਫੜੇ, ਨਾ ਮੈਂ ਕਿਸੇ ਨਾਲ ਪੰਗਾ ਲਵਾਂਗੀ, ਨਾ ਕੋਈ ਮੇਰੇ ਨਾਲ ਖੈਬੜੇ। ਮਿੱਤਰੋ ਤਮਾਸ਼ਬੀਨ ਬਣੀ ਵਾਰੀ ਵਾਰੀ ਨੂੰਹ ਸੱਸ ਵੱਲ ਵੇਖ ਹੱਸ ਪਈ। ਫੁੱਲਾ ਰਾਣੀ, ਮੈਂ ਬੁਰੀਆਂ ਤੋਂ ਬੁਰੀ ਮਸ਼ਹੂਰ ਸਾਂ, ਪਰ ਲਾਡੂ ਤੂੰ ਵੀ ਚੋਖਾ ਨਾ ਕਮਾਏਂਗੀ। ਧਨਵੰਤੀ ਦਾ ਜੀ ਭਰ ਆਇਆ, ਸਦਾ ਜੀ ਨੂੰ ਗਾਲ ਮੰਦਾ ਕੱਢ ਕੇ ਫਿਟਕਾਰਨੀ ਆ, ਉਹਨੇ ਸੱਸ ਦਾ ਸਾਥ ਦਿੱਤਾ। ਸਿਰ ਹਿਲਾ ਕੇ ਬੋਲੀ, ਵੋਟੀਓ ਮੇਰਾ ਆਖਿਆ ਸੁਣਿਆ ਮੈਨੂੰ ਮਾਫ਼ ਕਰ ਦਿਓ, ਮੈਨੂੰ ਨਹੀਂ ਸੀ ਪਤਾ ਕਿ ਮੈਂ ਇਸ ਘਰ ਦੀ ਮਾਂ ਨਹੀਂ ਸੇਵਕ ਹਾਂ। ਮਿੱਤਰੋ ਨੂੰ ਸੱਚਮੁੱਚ ਸੱਸ 'ਤੇ ਤਰਸ ਆਇਆ, ਪਰ ਉੱਤੋਂ ਬਖੇੜਾ ਕਰਦਿਆਂ ਬੋਲੀ, ਮਾਂ ਜੀ ਮਾਵਾਂ ਤਾਂ ਜਨਮ ਤੋਂ ਨਿਆਣਿਆਂ ਦੀਆਂ ਟਹਿਲਣਾਂ ਹੁੰਦੀਆਂ ਨੇ,
ਪਰ ਆਪਣੀ ਇਸ ਬੱਚੜੀ ਨੂੰ ਨੂੰਹ ਦੀ ਪੂਜਾ ਕਿਹੜੇ ਨਾਂ ਨਾਲ ਕਰੇਂਗੀ? ਮੇਰੇ ਵਸਤ ਹੋਵੇ ਤਾਂ ਦਰਾਣੀਏ, ਬਾਂਕੇ ਬਿਹਾਰੀ ਦੀ ਥਾਂ ਫੁੱਲਾਂ ਪਿਆਰੀ ਦਾ ਮੰਦਰ ਬਣਾ ਕੇ ਤੇਰੀ ਪੂਜਾ ਸ਼ੁਰੂ ਕਰਦੇ ਹਾਂ। ਸੁਹਾਗਵੰਤੀ, ਜਿਹੜੀ ਦੂਰ ਬੈਠੀ ਗੱਲਾਂ ਦਾ ਯੁੱਧ ਵੇਖ ਸੁਣ ਰਹੀ ਸੀ, ਹਾਰ ਕੇ ਕੋਲ ਆ ਗਈ ਅਤੇ ਸੱਸ ਨੂੰ ਗੁੱਸੇ ਨਾਲ ਬੋਲੀ, ਮਾਂ ਜੀ, ਇਹ ਟਕੇ ਟਕੇ ਦੀਆਂ ਗੱਲਾਂ ਸੁਣੇ ਬਿਨਾਂ ਕੀ ਜਨਮ ਬੇਕਾਰ ਹੋ ਜਾਏਗਾ? ਜੇਠਾਣੀ ਦੇ ਨਾਲ ਸੱਸ ਨੂੰ ਬਾਹਰ ਜਾਂਦਿਆਂ ਵੇਖ ਫੁੱਲਾਂ ਨੇ ਪਿੱਛੋਂ ਆਵਾਜ਼ ਮਾਰੀ, ਭਾਵੇਂ ਨਾਲ ਲੈ ਜਾ ਸਾਸੂ ਜੀ ਨੂੰ, ਜੇਠਾਣੀਏ ਸਾਰਾ ਮਾਲ ਮੱਤਾ ਜੋ ਤੈਨੂੰ ਹੀ ਮਿਲਣਾ, ਪਰ ਮੇਰੇ ਸਿਰ ਦੇ ਗਹਿਣੇ ਮਿਹਰਬਾਨੀ ਕਰਕੇ ਮੈਨੂੰ ਪਰਤਾ ਦਿਓ। ਸੁਹਾਗਵੰਤੀ ਪਰਤ ਕੇ ਦਰਾਣੀ ਦੇ ਨੇੜੇ ਆ ਗਈ ਅਤੇ ਬੜੀ ਗੰਭੀਰ ਆਵਾਜ਼ 'ਚ ਬੋਲੀ, ਦਰਾਣੀਏ, ਤਾਨੇ ਮਿਹਣੇ ਇੱਕ ਪਾਸੇ, ਮੇਰੀ ਕੀ ਤੂੰ ਸਹੁੰ ਖਾ ਕੇ ਬੈਠੀ ਹੈ ਕਿ ਘਰ 'ਚ ਕਿਸੇ ਦਾ ਪਰਦਾ ਨਹੀਂ ਰਹਿਣ ਦੇਣਾ? ਫੁੱਲਾਵੰਤੀ ਬੁਰੀ ਤਰ੍ਹਾਂ ਬੇਫਰੀ, ਜਿਨ੍ਹਾਂ ਦੀ ਨੀਤ ਭੈੜੀ ਉਹਨਾਂ ਦਾ ਪਰਦਾ ਮੈਂ ਕਿਉਂ ਰੱਖਾਂ? ਮੇਰੇ ਦਾਜ ਦੇ ਰੱਖੇ 3 ਜੋੜੇ ਭਾਰੀ ਬਨਾਰਸੀ ਸਾੜੀ, ਸ਼ਿੰਗਾਰ ਪੱਟੀ ਅਤੇ ਮੱਥੇ ਦਾ ਟਿੱਕਾ ਮੈਨੂੰ ਪਰਤਾ ਦਿਓ, ਤਾਂ ਮੇਰਾ ਨਾਂ ਕਿਸੇ ਨਾਲ ਵੈਰ ਨਾ ਵਿਰੋਧ। ਫੁੱਲਾਵੰਤੀਏ, ਫਿਰ ਵੈਰ ਵਿਰੋਧ ਤਾਂ ਆਪਣੇ ਮਨ ਦਾ, ਤੇਰੇ ਲੀੜੇ ਗਹਿਣੇ ਰੱਖ ਕੇ ਮੈਂ ਕੋਈ ਰਾਜਪਾਟ ਵਾਲੀ ਤਾਂ ਨਹੀਂ ਹੋ ਜਾਵਾਂਗੀ। ਦਰਾਣੀਏ, ਤਾਂ ਕੁਟੰਬ ਕਬੀਲੇ ਦਾ ਵਿਹਾਰ ਸਮਝ। ਫੁੱਲਾਂ ਨੇ ਕੱਸ ਕੇ ਬੋਲੀ ਮਾਰੀ, ਵਾਹ, ਬੜਾ ਵਧੀਆ ਆਖਿਆ ਜੀ ਜੇਠਾਣੀਏ, ਜਿਹੜਾ ਬੈਠੇ ਬਿਠਾਏ ਦੂਸਰਿਆਂ ਦਾ ਮਾਲ ਹੜੱਪ ਕਰ ਲਏ ਉਹਦੇ ਲਈ ਤਾਂ ਇਹ ਹੋਇਆ ਵਿਹਾਰ, ਅਤੇ ਜਿਹੜਾ ਵਿਚਾਰਾ ਗਵਾ ਬੈਠੇ ਉਹਦੇ ਲਈ ਲੁੱਟ ਮਾਰ। ਸੁਹਾਗਵੰਤੀ ਨੂੰ ਸੱਚਮੁੱਚ ਡਾਢਾ ਦੁੱਖ ਲੱਗਿਆ, ਹੱਥ ਨਾਲ ਡੱਕਦਿਆਂ ਬੋਲੀ, ਨਾ ਨਾ ਨਿੱਕੀਏ, ਇਹ ਧੱਕੜਵਾ ਤੇਰੇ ਲਈ ਠੀਕ ਨਹੀਂ, ਜਾਇਜ਼ ਨਾਜਾਇਜ਼ ਦੀ ਭਲੀ ਪੁੱਛਣੀ ਹੈ ਜੇਠਾਣੀਏ, ਕਿਹੜਾ ਕੋਈ ਧਰਮ ਲਕੀਰ ਖਿੱਚੀਏ? ਜਿਹੜਾ ਮਾਲ ਮਤਾ ਤੇਰੀ ਮਾਂ ਮੇਰੀ ਮਾਂ ਨੇ ਤੈਨੂੰ ਦਿੱਤਾ, ਉਹ ਕਾਇਦੇ ਕਾਨੂੰਨ ਨਾਲ ਕਿਹਦਾ ਹੈ, ਉਹ ਵੀ ਦੱਸਦੀ ਜਾ। ਸੁਹਾਗਵੰਤੀ ਖਲੋਤੀ ਨਾ ਗਈ ਅਤੇ ਹੱਥ 'ਚ ਦੋਵੇਂ ਗਹਿਣੇ ਫੜੀ ਪਰਤ ਆਈ। ਦਰਾਣੀ ਦੇ ਮੂਹਰੇ ਰੱਖਦਿਆਂ ਬੋਲੀ, ਲੈ ਫੁੱਲਾਵੰਤੀ, ਆਪਣੀ ਵਸਤ ਸੰਭਾਲ। ਫੁੱਲਾਂ ਨੇ ਮਨ ਦੀ ਖੁਸ਼ੀ ਮਨ 'ਚ ਹੀ ਲੁਕੀ ਰਹਿਣਤੀ, ਟਿੱਕਾ ਅਤੇ ਸ਼ਿੰਗਾਰ ਪੱਟੀ ਨੂੰ ਹੱਥ 'ਚ ਉਲਟਾ ਪੁਲਟਾ ਕੇ ਵੇਖਦਿਆਂ ਜੇਠਾਣੀ ਨੂੰ ਆਖਿਆ, ਭੈਣਾ, ਜੇ ਹੁਣ ਇੰਨੀ ਸਿੱਧ ਪੁੱਟ ਹੋ ਹੀ ਗਈ ਹੈ ਤਾਂ ਮੇਰੇ ਲੀੜੇ ਵੀ ਪਰਤਵਾ ਦੇ, ਸਿਆਮਾ ਸਿਆਪਾ ਮੁੱਕੇ। ਮਿੱਤਰੋਂ ਨੇ ਫੁੱਲ ਵਰਾਏ, ਫੁੱਲਾਵੰਤੀਏ, ਤੇਰੇ ਇਸ ਗੰਦ ਖਾਨੇ ਦਾ ਟੰਟਾ ਕਦੇ ਮੁੱਕਣ ਵਾਲਾ ਹੈ? ਨਹੀਂ, ਮੇਰੀ ਗੱਲ ਸੁਣ, ਜਦ ਤਾਈਂ ਇਹ ਤੇਰਾ ਦਿਲ ਕੰਗਲਾ ਏ ਉਦੋਂ ਤਾਈਂ ਇਹਨਾਂ ਰੱਫੜਾਂ ਬਖੇੜਿਆਂ ਵਿੱਚ ਕੀ ਏੜੀ ਥੋੜ੍ਹੀ ਏ ਅਤੇ ਐਵੇਂ ਕਲਪਦੀ ਰਹੇਂਗੀ ਰਾਣੀਏ। ਸੁਹਾਗਵੰਤੀ ਖੜ੍ਹੇ ਪੈਰੀਂ ਪਰਤ ਗਈ ਤਾਂ ਮਿੱਤਰੋਂ ਨੇ ਅੱਖ ਮਾਰ ਕੇ ਦਰਾਣੀ ਨੂੰ ਆਖਿਆ, ਫੁੱਲਾਵੰਤੀਏ, ਵਧਾਈਆਂ, ਅੱਜ ਦੇ ਮਾਰਕੇ ਦਾ ਸਿਹਰਾ ਤੇਰੇ ਮੱਥੇ ਨਿਕਲੀਏ, ਢੋਲ ਛੈਣੇ ਖੜਕਵਾ ਕੇ ਅਤੇ ਆਪਣੇ ਹੱਥੀਂ ਹਲਵਾ ਪੂੜੀ ਵੰਡ। ਫੁੱਲਾਵੰਤੀ ਮਿੱਤਰੋ ਦੀਆਂ ਟਿਟਕਰਾਂ ਸਭ ਘੋਲ ਘਾਲ ਕੇ ਪੀ ਗਈ ਅਤੇ ਸੁਹਾਗਵੰਤੀ ਦੇ ਪਰਤ ਆਉਣ ਦੀ ਆਸ 'ਚ ਉਡੀਕਣ ਲੱਗ ਪਈ। ਸੁਹਾਗਵੰਤੀ ਦੀ ਬਾਂਹ ਉੱਤੇ ਰੱਖੇ ਆਪਣੇ ਲੀੜੇ ਵੇਖ ਕੇ ਫੁੱਲਾਵੰਤੀ ਦਾ ਜੀ ਉਂਝ ਨਿਹਾਲ ਹੋਇਆ ਜਿਵੇਂ ਉਹ 7 ਤੀਰਥ ਨਹਾ ਆਈ ਹੋਵੇ। ਮਿੱਤਰੋ ਨੇ ਸੁਹਾਗਵੰਤੀ ਨੂੰ ਉੱਥੇ ਡੱਕਦਿਆਂ ਜੇਠਾਣੀ ਹੱਥੋਂ ਕੱਪੜੇ ਖੋਹ ਲਏ, ਜੇਠਾਣੀ, ਹੁਣ ਇਹਨਾਂ ਕੱਪੜਿਆਂ ਦਾ ਲੇਖਾ ਮੇਰੇ 'ਤੇ ਨਿਕੜੀ ਦੇ ਵਿਚਾਲੇ। ਸੁਹਾਗਵੰਤੀ ਨੇ ਝਾੜਿਆ, ਮੁੱਕਣ ਦੇ ਝਗੜਾ ਮਿੱਤਰੋ, ਹੁਣ ਕਿਹੜਾ ਯੁੱਧ ਛੇੜੇਂਗੀ? ਮਿੱਤਰੋ ਨੇ ਸਿਰ ਹਿਲਾਇਆ, ਇੱਕ ਵਾਰ ਨਹੀਂ ਹਜ਼ਾਰ ਵਾਰ, ਇਸ ਭੁੱਖੀ ਦਾ ਮਗਜ਼ ਘੁੰਮ ਗਿਆ ਜੇਠਾਣੀਏ, ਜਿਵੇਂ ਇਹਨਾਂ ਜੋੜਿਆਂ ਬਿਨਾਂ ਇਹਦੇ ਪੁਰਖਿਆਂ ਦੀ ਗਤੀ ਨਾ ਹੋਵੇ। ਫਿਰ ਅੱਖਾਂ ਮਟਕਾ ਕੇ ਫੁੱਲਾਵੰਤੀ ਨੂੰ ਆਖਿਆ, ਹੁਣ ਭੁੱਲ ਜਾ ਦਰਾਣੀਏ, ਇਹਨਾਂ ਨੂੰ ਅਗਲੇ ਜਹਾਂ ਨਹੀਂ ਮਿਲਣਗੇ। ਫੁੱਲਾਵੰਤੀ ਨੇ ਤਿਉੜੀਆਂ ਚਾੜ੍ਹ ਕੇ ਅੱਖਾਂ ਅੱਖਾਂ ਵਿੱਚ ਹੀ ਤੜੀ ਲਾਈ, ਫੜਾਉਣੀ ਹੈ ਕਿ ਨਹੀਂ ਮੈਨੂੰ? ਅੱਖਾਂ ਅੱਖਾਂ 'ਚ ਮਿੱਤਰੋ ਨੇ ਵੀ ਆਖਿਆ, ਨਹੀਂ ਨਹੀਂ, ਕਦੀ ਨਹੀਂ। ਫੁੱਲਾਵੰਤੀ ਨੇ ਮਿੱਤਰੋ ਨੂੰ ਪਰਖਿਆ, ਤੋਲਿਆ, ਫਿਰ ਨਿਰਮਾਣਤਾ ਨਾਲ ਬੇਨਤੀ ਕੀਤੀ, ਭੈਣਾ, ਜਦ ਪਰਤਾਉਣ ਵਾਲੀ ਪਰਤਾ ਰਹੀ ਹੈ ਤਾਂ ਫਿਰ ਵਿੱਚ ਵਿਚੋਲਣ ਤੂੰ ਕੌਣ ਹੈ? ਮਿੱਤਰੋ ਨੇ ਹੱਥ ਨਚਾਏ, ਮੈਂ ਤੇਰੀ ਮੌਤ ਦੀ ਫਰਿਸ਼ਤੀ, ਬਸ ਤੂੰ ਸੱਸ ਨਾਲ ਟੱਕਰ ਲਈ, ਮੈਂ ਚੁੱਪ। ਪਰ ਜਿਹਦੀ ਤੂੰ ਜੁੱਤੀ ਬਰਾਬਰ ਵੀ ਨਹੀਂ ਸੀ, ਹੁਣ ਉਹਦੀ ਇੱਜ਼ਤ ਖਰਾਬ ਕਰਨ ਲੱਗੀ ਹੈ, ਨਹੀਂ ਇਹ ਗਹਿਣੇ ਚੁੱਪ ਕਰਕੇ ਸਾਂਭ ਲੈ, ਨਹੀਂ ਤਾਂ ਇਹਨਾਂ ਤੂੰ ਵੀ ਜਾਏਂਗੀ। ਫੁੱਲਾਵੰਤੀ ਜਵਾਬ 'ਚ ਕੁਝ ਆਖਣਾ ਚਾਹੁੰਦੀ ਸੀ ਪਰ ਜੇਠਾਣੀ ਦਾ ਖੜਾਕ ਸੁਣ ਕੇ ਠੰਡੀ ਹੋ ਗਈ ਅਤੇ ਚੁੱਪ ਕਰਕੇ ਸ਼ਿੰਗਾਰ ਪੱਟੀ ਅਤੇ ਟਿੱਕਾ ਚੁੰਨੀ ਦੇ ਪੱਲੇ 'ਚ ਲਪੇਟ ਕੇ ਆਰਾਮ ਨਾਲ ਮੰਜੀ 'ਤੇ ਜਾ ਬੈਠੀ। ਮਿੱਤਰੋ ਨੇ ਲੀੜੇ ਜੇਠਾਣੀ ਦੀ ਝੋਲੀ 'ਚ ਰੱਖਤੇ, ਤੈਨੂੰ ਸਹੁੰ ਗੁਰੂਆਂ ਦੀ ਜੇਠਾਣੀਏ, ਜੇ ਤੂੰ ਫੁੱਲਾਂ ਨੂੰ ਪਰਤਾਏ ਇਸ ਨਾਮਰਾਦ ਨਾਲੋਂ ਤਾਂ ਕਿਸੇ ਕੰਗਲੇ ਨੂੰ ਦੇ ਦੇ। ਲੜਾਈ ਝਗੜੇ ਤੋਂ ਵਿਹਲੀ ਹੋ ਕੇ ਮਿੱਤਰੋ ਆਪਣੇ ਕਮਰੇ 'ਚ ਆਈ ਤਾਂ ਸਰਦਾਰੀ ਲਾਲ ਦਾ ਗੁੱਛੂ ਮੁੱਛੂ ਬਿਸਤਰਾ ਵੇਖਦੀ ਖਲੋਤੀ ਖਲੋਤੀ ਚਿਰਾਂ ਤਾਈਂ ਭੰਬਲ ਭੂਸਿਆਂ 'ਚ ਦਲੀਲੀ ਪਈ ਰਹੀ। ਦੁੱਖ ਦੀਆਂ ਹੱਡੀਆਂ 'ਤੇ ਇੱਕ ਦੋ ਵਾਰ ਹੱਥ ਫੇਰਦਿਆਂ ਨੱਪਿਆ ਘੁੱਟਿਆ, ਫਿਰ ਆਲੇ 'ਚ ਰੱਖੇ ਸ਼ੀਸ਼ੇ 'ਚ ਆਪਣਾ ਮੁੱਖ ਵੇਖ ਕੇ ਹੱਸ ਪਈ।
ਮੇਰਾ ਇਹ ਬੇਅਕਲ ਮਰਦ ਇਹ ਵੀ ਨਹੀਂ ਸਮਝਦਾ ਕਿ ਮੇਰੇ ਵਰਗੀ ਦਰਿਆਈ ਨਾਰ ਕਿਹੜੇ ਗੁਰੀ ਕਾਬੂ ਆਉਂਦੀ ਹੈ। ਮੈਂ ਕਮਲੀ ਬਣ ਠਣ ਕੇ ਬੈਠਣੀ ਹਾਂ ਤਾਂ ਮੇਰਾ ਗੱਭਰੂ ਸੌਦਾ ਸੁਲਫ ਲੈਣ ਉੱਠ ਟੁਰਦਾ ਹੈ। ਉਹ ਜਿਹਨੇ ਨਾਰ ਮੁਟਿਆਰ ਨੂੰ ਰਾਸ ਕਰਨ ਦੀ ਪੜ੍ਹਾਈ ਨਹੀਂ ਪੜ੍ਹੀ, ਉਹ ਬਾਲੋ ਦੀ ਇਸ ਬਲੂੰਗੜੀ ਨੂੰ ਕੀ ਰਾਸ ਕਰੇਗਾ। ਬੂਹੇ 'ਤੇ ਆ ਕੇ ਸੁਹਾਗਵੰਤੀ ਨੇ ਹਾਕ ਮਾਰੀ, ਮਿੱਤਰੋ ਭੈਣੇ ਭੁਰਾ ਚੌਕਸ ਹੋ, ਤੈਨੂੰ ਬਾਪੂ ਨੇ ਸੱਦਿਆ। ਮਿੱਤਰੋ ਪਲਕੂ ਸੋਚਦੀ ਜਠਾਣੀ ਨੂੰ ਵੇਖਦੀ ਰਹੀ, ਫਿਰ ਉਹ ਆਪਣੇ ਆਪ ਵਿੱਚ ਪਰਤ ਆਈ, ਭਾਵੇਂ ਬੁਲਾਏ ਬਾਪੂ ਵੀ, ਮੈਂ ਕਿਸ ਤੋਂ ਡਰਨੀ ਹਾਂ। ਫਿਰ ਠੋਡੀ 'ਤੇ ਉਂਗਲਾਂ ਰੱਖ ਕੇ ਮਖੌਲ ਨਾਲ ਆਖਿਆ, ਬੜਾ ਭਲਾ ਲੋਕ ਇਹ ਸਹੁਰਾ ਸਾਡਾ, ਪਰ ਇਹ ਤਾਂ ਦੱਸ ਜਠਾਣੀ ਹੈ ਅੱਜ ਇਸ ਕਚਹਿਰੀ ਮੇਰੀ ਹਾਜ਼ਰੀ ਕਿਵੇਂ। ਸੁਹਾਗਵੰਤੀ ਨੇ ਦਰਾਣੀ ਦੀ ਅੱਖ ਨਾਲ ਅੱਖ ਮਿਲੀ, ਭੈਣਾ ਤੇਰਾ ਜੇਠ ਸਹੁਰਾ ਸਾਰੇ ਗੁੱਸੇ 'ਚ ਨੇ, ਕੁਛ ਪੁੱਛ ਗਿੱਛ ਕਰਨ ਤਾਂ ਠੰਡੇ ਸੁਭਾਅ ਸੁਣ ਲਈ ਦਰਾਣੀ। ਜੇਠ ਦਾ ਨਾਂ ਸੁਣ ਕੇ ਮਿੱਤਰੋ ਖਿੜ ਪਈ, ਅੱਖਾਂ ਮਟਕਾ ਕੇ ਸੁਹਾਗਵੰਤੀ ਨੂੰ ਹੁੱਜ ਮਾਰ ਕੇ ਆਖਿਆ, ਜਠਾਣੀਏ ਤੇਰੇ ਚਿੱਤ ਵੱਸਦਾ ਹੈ ਉਹ ਰਾਜਾ, ਨਹੀਂ ਤਾਂ ਉਹਦਾ ਜ਼ੋਰ ਬਲ ਤੇਵਰ ਤਿਊੜੀਆਂ ਸਭ ਵੇਖ ਲੈਂਦੀ। ਸੁਹਾਗਵੰਤੀ ਨੇ ਹਮਦਰਦੀ ਨਾਲ ਆਖਿਆ, ਰੱਬ ਦੇ ਵਾਸਤੇ ਉੱਥੇ ਪੁੱਠੀ ਸਿੱਧੀ ਬਕਵਾਸ ਨਾ ਕਰੀ ਮਿੱਤਰੋ, ਵੱਡ ਵਡੇਰੇ ਜੋ ਆਖਣ ਸੁਣ ਲਈ। ਮਿੱਤਰੋ ਨੇ ਸਿਰ ਹਿਲਾਇਆ, ਜੋ ਹੋਇਆ ਜਠਾਣੀਏ ਸੋ ਹੋਇਆ, ਮੇਰੇ ਜੇਠ ਨਾਲ ਦੂਸਰੀ ਥਾਂ ਵਿਆਹੀ ਹੈ ਤਾਂ ਕੀ ਇਸੇ ਪਾਰੋਂ ਤੂੰ ਮੇਰੀ ਮਾਂ ਬਣ ਕੇ ਮੈਨੂੰ ਨਸੀਹਤਾਂ ਕਰਦੀ ਜਾਏਂਗੀ। ਖੜ੍ਹੇ ਖੜ੍ਹੇ ਫਿਰ ਸ਼ੀਸ਼ੇ ਵਿੱਚ ਮੁਖੜਾ ਵੇਖਿਆ ਅਤੇ ਸੁਹਾਗਵੰਤੀ ਨੂੰ ਗਲਵੱਕੜੀ ਪਾ ਕੇ ਬੋਲੀ, ਚੱਲ ਆ ਮੇਰੇ ਜੇਠ ਦੀ ਇਹ ਪਿਆਰੀਏ, ਹੁਣ ਹੋ ਜਾਏ ਪੇਸ਼ੀ ਆਪਣੇ ਬੁੱਢੜੇ ਸਹੁਰੇ ਦੇ ਦਰਬਾਰ। ਦੋਵੇਂ ਦਰਾਣੀ ਜਠਾਣੀ ਸਹੁਰੇ ਦੇ ਕਮਰੇ 'ਚ ਆਈਆਂ ਤਾਂ ਧਨਵੰਤੀ ਦੋਨਾਂ ਪੁੱਤਰਾਂ ਨਾਲ ਖਾਵੰਦ ਦੇ ਕਮਰੇ 'ਚ ਬਿਰਾਜਮਾਨ ਸੀ। ਸੁਹਾਗਵੰਤੀ ਸੱਸ ਨਾਲ ਜਾ ਕੇ ਟੁੱਕ ਬੈਠੀ ਤਾਂ ਮਿੱਤਰੋ ਬੁੱਲਾਂ 'ਚ ਹੱਸਦੀ ਹੋਈ ਘਰ ਵਾਲੇ ਦੇ ਨਾਲ ਟੁੱਕ ਕੇ ਬੈਠ ਗਈ। ਧਨਵੰਤੀ ਨੇ ਵਾਰੀ ਵਾਰੀ ਸਾਰਿਆਂ ਵੱਲ ਵੇਖਿਆ ਅਤੇ ਗੱਲ ਛੇੜਨ ਲਈ ਆਖਿਆ, ਸੁਮਿੱਤਰਾ ਰਾਣੀ ਸਿਰ ਦਾ ਕੱਪੜਾ ਭੋਰਾ ਨੀਵਾਂ ਕਰ ਲੈਤੀ ਹੈ, ਤੇਰਾ ਜੇਠ ਸਹੁਰਾ ਬੈਠੇ ਨੇ। ਮਿੱਤਰੋ ਨੇ ਨਵੀਂ ਵਿਆਹੀ ਵਾਂਗ ਨਖਰੇ ਨਾਲ ਮੱਥੇ ਤੋਂ ਚੁੰਨੀ ਭੋਰਾ ਨੀਵੀਂ ਕਰ ਲਈ ਅਤੇ ਘੁੰਡ ਦੀ ਅੱਖ ਜੀ ਬਣਾ ਕੇ ਘਮੰਡ ਨਾਲ ਮੁਸਕਾਉਣ ਲੱਗ ਪਈ। ਗੁਰਦਾਸ ਨੇ ਕੁਝ ਆਖਣ ਦਾ ਯਤਨ ਕਰਦਿਆਂ ਖੰਘ ਕੇ ਸੰਘ ਸਾਫ਼ ਕੀਤਾ ਜਿਵੇਂ ਕੁਝ ਫਸਿਆ ਹੋਵੇ। ਵੱਡੇ ਪੁੱਤਰ ਨੇ ਉੱਠ ਕੇ ਪਾਣੀ ਦਾ ਗਲਾਸ ਮੂਹਰੇ ਕੀਤਾ, ਪਾਣੀ ਦਾ ਘੁੱਟ ਭਰ ਕੇ ਗੁਰਦਾਸ ਭੋਰਾ ਸੰਭਲੇ, ਪਹਿਲਾਂ ਧਨਵੰਤੀ ਵੱਲ ਵੇਖਿਆ ਫਿਰ ਬਨਵਾਰੀ ਲਾਲ ਵੱਲ, ਬੇਵਸੀ ਨਾਲ ਸਿਰ ਹਿਲਾ ਕੇ ਆਖਿਆ, ਨਾ ਲਵੋ ਬੁਢੇਰੀ ਉਮਰੇ ਇਸ ਬੁੜੇ ਦਾ ਇਮਤਿਹਾਨ, ਨਾ ਲਓ ਮੈਂ ਬੁੱਢਾ ਠੇਰਾ, ਮੈਨੂੰ ਛੁੱਟੀ ਦਿਓ ਇਹਨਾਂ ਲੜਾਈਆਂ ਝਗੜਿਆਂ। ਵੱਡਾ ਪੁੱਤਰ ਬਨਵਾਰੀ ਪਹਿਲਾਂ ਚੁੱਪਚਾਪ ਬਾਪੂ ਵੱਲ ਵੇਖਦਾ ਰਿਹਾ, ਫਿਰ ਉਹਨੇ ਬਾਪੂ ਦੀ ਬਾਂਹ ਫੜ ਕੇ ਉਹਦੀ ਹਿੰਮਤ ਵਧਾਈ, ਬਾਪੂ ਸਰਦਾਰੀ ਆਪਣੇ ਘਰ ਵਾਲੇ ਦਾ ਵੈਰੀ ਨਹੀਂ ਕਿ ਉਹਦੇ ਉੱਤੇ ਝੂਠੀ ਤੋਹਮਤ ਲਾਏ। ਗੁਰਦਾਸ ਨੇ ਪੁੱਤਰ ਦਾ ਹੱਥ ਝਟਕ ਦਿੱਤਾ, ਕੀ ਬਕਵਾਸ ਏ, ਕੁਛ ਤਾਂ ਸੋਚ ਸਮਝ ਕੇ ਗੱਲ ਕਰ, ਆਪਣਾ ਝੱਗਾ ਚੱਕੋਗੇ ਤਾਂ ਆਪ ਹੀ ਨੰਗੇ ਹੋਵੋਗੇ। ਗੁਰਦਾਸ ਨੇ ਆਪਣੀ ਨੂੰਹ ਮਿੱਤਰੋ ਵੱਲ ਵੇਖਿਆ ਤਾਂ ਉਹਨਾਂ ਨੂੰ ਨਿੱਕੇ ਜਿਹੇ ਘੁੰਡ ਵਾਲੀ ਕੋਈ ਨਿੱਕੀ ਜਿਹੀ ਗੁੱਡੀ ਜਾਪੀ, ਸਿਰ ਹਿਲਾ ਕੇ ਆਖਿਆ, ਨਿੱਕੀ ਜਿਹੀ ਗੱਲ ਦਾ ਗਲੈੜ ਨਾ ਬਣਾ। ਸਰਦਾਰੀ ਨੇ ਉੱਬਲਦੀਆਂ ਨਜ਼ਰਾਂ ਨਾਲ ਬਾਪੂ ਨੂੰ ਕੁਝ ਆਖਣ ਦਾ ਯਤਨ ਕੀਤਾ ਤਾਂ ਬਾਪੂ ਨੇ ਹੱਥ ਨਾਲ ਡੱਕ ਦਿੱਤਾ, ਨਾ ਨਾ ਸਰਦਾਰੀ ਲਾਲ, ਮੈਂ ਕੋਈ ਇੰਨਾ ਨਹੀਂ ਕਿ ਵੇਖ ਨਾ ਸਕਾਂ। ਗੱਲ ਵਿਗੜਦੀ ਵੇਖਦਿਆਂ ਬਨਵਾਰੀ ਲਾਲ ਬਾਪੂ ਦੇ ਨੇੜੇ ਹੋ ਕੇ ਬੋਲਿਆ, ਦਿਲ ਦਿਮਾਗ ਨੂੰ ਵਸ 'ਚ ਰੱਖ ਬਾਪੂ, ਇਹ ਵੇਲਾ ਗੱਲ ਇੱਧਰ ਉੱਧਰ ਕਰਨ ਦਾ ਨਹੀਂ, ਜਿਹਨੂੰ ਸਮਝਾਉਣਾ ਉਹਨੂੰ ਸਮਝਾਓ, ਜਿਹਨੂੰ ਡਾਂਟਣਾ ਉਹਨੂੰ ਡਾਂਟੋ। ਗੁਰਦਾਸ ਪੁੱਤਰ ਦੀ ਘੁਰਕੀ ਪਾਰੋਂ ਹਫਣ ਲੱਗ ਪਿਆ ਅਤੇ ਹਫ਼ਤੇ ਹਫ਼ਤੇ ਲੰਮਾ ਪੈ ਗਿਆ। ਧਨਵੰਤੀ ਦੇ ਮਨ ਨੂੰ ਬੜਾ ਧੱਕਾ ਵੱਜਾ, ਜਿਹੜਾ ਘਰ ਦਾ ਮੋਹਰੀ ਏ, ਜੇ ਉਹੀ ਘਰ ਦੀ ਲਾਜਪਤ ਸੰਭਾਲਣ ਦਾ ਯਤਨ ਨਹੀਂ ਕਰੇਗਾ ਤਾਂ ਫਿਰ ਭਲਾ ਦੂਜਾ ਕਿਹੜਾ ਇਹਨੂੰ ਸਿਰ 'ਤੇ ਚੱਕੀ ਫਿਰੇਗਾ। ਧਨਵੰਤੀ ਗੰਭੀਰਤਾ ਨਾਲ ਸਮਝਾਉਣ ਲੱਗੀ, ਪੁੱਤਰੋ ਤੁਹਾਡੇ ਪਿਓ ਦਾ ਜੀ ਵੱਲ ਨਹੀਂ, ਇਹਨਾਂ ਦੇ ਆਖਣ ਦਾ ਬੁਰਾ ਨਾ ਮਨਾਉਣਾ, ਬਨਵਾਰੀ ਲਾਲ ਤੂੰ ਭਰਾਵਾਂ 'ਚ ਸਭ ਤੋਂ ਵੱਡਾ ਹੈ, ਤੂੰ ਹੀ ਪੁੱਛ ਲੈ ਆਪਣੇ ਭਰਾ ਭਰਜਾਈ ਤੋਂ। ਸਰਦਾਰੀ ਦਾ ਆਖਿਆ ਸੁਣਿਆ ਚੇਤੇ ਆਉਂਦਿਆਂ ਹੀ ਬਨਵਾਰੀ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਪੁੱਛ ਪੜਤਾਲ ਕਰਨ ਲਈ ਮਨ ਹੀ ਮਨ 'ਚ ਗੱਲਬਾਤ ਦਾ ਜੋੜ ਤੋੜ ਕੀਤਾ, ਭਾਰੀ ਰੋਬਦਾਰ ਆਵਾਜ਼ 'ਚ ਬੋਲਿਆ, ਸਰਦਾਰੀ ਦੀ ਇਹ ਵਹੁਟੀਏ ਮਾਲਕ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਖ ਕੇ ਤੇਰੇ ਘਰ ਵਾਲੇ ਨੇ ਜੋ ਕੁਝ ਵੇਖਿਆ ਸੁਣਿਆ ਸਭ ਝੂਠ ਹੈ। ਮਿੱਤਰੋ ਘੁੰਡ 'ਚੋਂ ਵੇਖ ਵੇਖ ਨਖਰੇ ਕਰਦੀ ਰਹੀ। ਬਨਵਾਰੀ ਲਾਲ ਨੇ ਫਿਰ ਝੂਠ ਸੱਚ ਦਾ ਨਿਤਾਰਾ ਕਰਨ ਲਈ ਭਰਾ ਤੋਂ ਪੁੱਛਿਆ, ਸਰਦਾਰੀ ਲਾਲਾ ਇਹ ਤੇਰੀ ਵਿਆਹੀ ਪ੍ਰਣਾਈ ਹੈ, ਤੂੰ ਹੀ ਹਿੱਕ 'ਤੇ ਹੱਥ ਰੱਖ ਕੇ ਆਖਦੇ ਵੀ ਸਭ ਝੂਠ ਹੈ। ਸਰਦਾਰੀ ਲਾਲ ਨੇ ਸਿਰ ਨਵਾ ਲਿਆ, ਜਿਉਂਦੇ ਜੀ ਕਿਹੜਾ ਭੜੂਆ ਆਖੇਗਾ ਕਿ ਉਹਦੀ ਵਹੁਟੀ ਉਹਦੇ ਵਹਿੰਦਿਆਂ ਵਹਿੰਦਿਆਂ ਬਗਾਨੀਆਂ ਖੁਰਲੀਆਂ 'ਚ ਮੂੰਹ ਮਾਰਦੀ ਫਿਰਦੀ ਹੈ। ਪੁੱਤਰ ਨੂੰ ਚੁੱਪ ਵੇਖ ਕੇ ਧਨਵੰਤੀ ਨੇ ਗੱਲ ਅਗਾਂਹ ਵਧਾਈ, ਬਨਵਾਰੀ ਲਾਲ ਤੇਰਾ ਭਰਾ ਕੀ ਆਖਦਾ, ਹੈ ਕੋਈ ਜਵਾਨ ਮਰਦ ਜਿਹੜਾ ਆਪਣੀ ਵਿਆਹੀ ਦੀਆਂ ਇਹੋ ਜਿਹੀਆਂ ਕਰਤੂਤਾਂ ਵੇਖ ਸਕੇ।
ਬਨਵਾਰੀ ਲਾਲ ਨੇ ਇਸ ਵਾਰ ਭੋਰਾ ਕੜਕਦੀ ਆਵਾਜ਼ 'ਚ ਛੋਟੀ ਭਰਜਾਈ ਨੂੰ ਪੁੱਛਿਆ, ਸੁਮਿਤਰਾ ਬੰਤੀਏ, ਸਰਦਾਰੀ ਲਾਲ ਜਿਹਨੂੰ ਸੱਚ ਆਖਦਾ ਹੈ ਤੂੰ ਆਪਣੇ ਮੂੰਹ ਆਖਦੇ ਕਿ ਝੂਠ ਹੈ? ਮਿੱਤਰੋ ਨੇ ਛਣਕਦੀਆਂ ਵੰਗਾਂ ਵਾਲੀ ਬਾਂਹ ਨਾਲ ਮੱਥੇ ਤੋਂ ਘੁੰਡ ਉੱਪਰ ਸਰਕਾਇਆ, ਅੱਖ ਭਰ ਕੇ ਜੇਠ ਵੱਲ ਵੇਖਿਆ, ਫਿਰ ਪਰਤ ਕੇ ਜਠਾਣੀ ਵੱਲ ਅੱਖਾਂ ਮਟਕਾ ਕੇ ਮਿਜਾਜ਼ ਨਾਲ ਬੋਲੀ, ਇਹ ਸੱਚ ਵੀ ਹੈ ਅਤੇ ਝੂਠ ਵੀ ਹੈ। ਸੁਣ ਕੇ ਗੁਰਦਾਸ ਨੂੰ ਜਿਵੇਂ ਲਕਵਾ ਮਾਰ ਗਿਆ। ਬਨਵਾਰੀ ਨੇ ਅੱਖਾਂ ਨਿਵਾ ਲਈਆਂ, ਸਰਦਾਰੀ ਨੇ ਮੁੱਠ ਬੰਦ ਕਰਕੇ ਹਿੱਕ ਉੱਤੇ ਰੱਖ ਲਈ, ਸਿਰ ਮਾਰ ਮਾਰ ਕੇ ਸੱਸ ਨੇ ਨੂੰਹ ਨੂੰ ਲਾਹਣਤਾਂ ਪਾਈਆਂ, ਆਈ ਸ਼ਾਬਾਸ਼ੇ, ਆਈ ਸ਼ਾਬਾਸ਼ੇ ਸੁਮਿਤਰਾ ਭੰਤੀਏ, ਦੀਨ ਦੁਨੀਆ ਦੀਆਂ ਅੱਖਾਂ 'ਚ ਹੋਰ ਘੱਟਾ ਪਾ, ਨੀ ਠਗਣੀਏ, ਝੂਠ ਅਤੇ ਸੱਚ ਤੇਰਾ ਇੱਕ ਅਤੇ ਆਸ਼ਨਾਈ ਅੱਖਾਂ ਤੇਰੀਆਂ ਦੋ, ਨੀ ਬਕਵਾਸਣੇ ਕਿਉਂ ਨਹੀਂ ਆਖਦੀ ਮਾਂ ਜੰਮਣ ਵਾਲੀ ਨੇ ਤੈਨੂੰ ਇੱਕ ਥਣ ਤੋਂ ਸੱਚਾ ਦੁੱਧ ਚੁੰਘਾਇਆ, ਦੂਜੇ ਤੋਂ ਜੂਠਾ? ਸੁਹਾਗਵੰਤੀ ਨੇ ਸੁਣਦਿਆਂ ਦੰਦਾਂ ਥੱਲੇ ਜੀਭ ਦੇ ਦਿੱਤੀ, ਗਮ ਖਾਣ ਨੂੰ ਤਾਂ ਮਿੱਤਰੋ ਦੂਜੀ ਵਾਰ ਜੰਮੇਗੀ। ਮਿੱਤਰੋ ਨੇ ਰੁੱਕ ਰੁੱਕ ਕੇ ਸਾਰਿਆਂ ਵੱਲ ਵੇਖਿਆ, ਫਿਰ ਜਠਾਣੀ ਨੂੰ ਬੋਲੀ ਮਾਰੀ, ਨਹੀਂ ਸੱਸ ਦੀ ਕੁਛ ਲੱਗਦੀ ਏ, ਮੈਨੂੰ ਤਾਂ ਤੋਤੇ ਆਂਗ ਰਟਾ ਕੇ ਲਿਆਈ ਸੀ, ਹੁਣ ਦੱਸ ਉਹ ਅੱਖਾਂ ਜਾਂ ਮਾਂ ਦੇ ਦੁੱਧ ਵਾਲੀ ਪੋਥੀ ਖੋਲ੍ਹਾਂ? ਸੁਹਾਗਵੰਤੀ ਨੇ ਮਿੱਤਰੋ ਦੇ ਕੰਨ 'ਚ ਆਖਿਆ, ਭੈਣ ਮੇਰੀਏ, ਇਸ ਵੇਲੇ ਸੁਲਾ ਸਫਾਈ ਹੋਣ ਦੇ, ਕੱਲ੍ਹ ਦਾ ਲੇਖਾ ਕੱਲ੍ਹ 'ਤੇ ਛੱਡ ਦੇ, ਇਹਨਾਂ ਵੱਡ ਵਡੇਰਿਆਂ ਨੂੰ ਹੋਰ ਨਾ ਖਪਾ ਕਲਪਾ। ਪਲ ਭਰ ਲਈ ਮਿੱਤਰੋ ਦੇ ਮੱਥੇ ਤਿਉੜੀਆਂ ਉਗੜੀਆਂ ਅਤੇ ਗਾਇਬ ਹੋ ਗਈਆਂ, ਚਿਹਰੇ 'ਤੇ ਆਪਣੀ ਪਿਆਰੀ ਮਾਂ ਬਾਲੋ ਵਰਗੀ ਖੱਤਰੀ ਮੁਸਕਾਨ ਖਿੰਡ ਗਈ। ਨੇ ਡਰ ਹੋ ਕੇ ਵੇਖਿਆ ਤਾਂ ਉੱਚੀ ਆਵਾਜ਼ 'ਚ ਬੋਲੀ, ਜਿਹਨੇ ਜੋ ਪੁੱਛਣਾ ਨਿਧੜਕ ਹੋ ਕੇ ਪੁੱਛੇ, ਸੱਤ ਗੁਨਾਹ ਮਿੱਤਰੋ ਦੇ, ਪਰ ਝੂਠ ਦੀ ਉਹਨੂੰ ਸਹੁੰ। ਬਨਵਾਰੀ ਨੇ ਇੱਕ ਹੋਰ ਛੱਡੀ, ਜਿਹੜਾ ਸੱਚ ਵੀ ਹੈ ਅਤੇ ਝੂਠ ਵੀ, ਭਈ ਕੁੜੀਏ ਕੋਰਟ ਕਚਹਿਰੀ ਦੇ ਮੁਕੱਦਮਿਆਂ ਵਾਲੀ ਤੇਰੀ ਇਹ ਕੀ ਮਿਸਾਲ ਹੈ? ਸਰਦਾਰੀ ਦੀ ਵਹੁਟੀ ਨੂੰ ਮੂੰਹ ਮੰਗੀ ਮੁਰਾਦ ਮਿਲ ਗਈ, ਕੁੱਜੀ ਅਰਗੀਆਂ ਦੋਵੇਂ ਅੱਖਾਂ ਮਟਕਾ ਕੇ ਬੋਲੀ, ਸੋਨੇ ਅਰਗੀ ਆਪਣੀ ਇਹ ਦੇਹ ਝੁਰ ਝੁਰ ਕੇ ਸਾੜ ਲਵਾਂ ਜਾਂ ਗੁਲਜ਼ਾਰੀ ਦਿਓਰ ਦੀ ਘਰਵਾਲੀ ਵਾਂਗ ਕੱਪੜੇ ਲੱਤੇ ਦੀ ਖਿੱਚ ਧਰੂ ਪਿੱਛੇ ਜਾਨ ਖਪਾ ਲਵਾਂ? ਸੱਚ ਇਸ ਪਾਰੋਂ ਜੇਠ ਜੀ ਕਿ ਦੀਨ ਦੁਨੀਆ ਵਿਸਾਰ ਕੇ ਬੰਦੇ ਦੀ ਹੈਸੀਅਤ ਨਾਲ ਹੱਸ ਖੇਡ ਲੈਂਦੀ ਹਾਂ, ਝੂਠ ਇਸ ਤਰ੍ਹਾਂ ਕਿ ਖਸਮ ਦਾ ਦਿੱਤਾ ਰਾਜ ਪਾਠ ਛੱਡ ਮੈਂ ਕੋਠੇ ਉੱਤੇ ਤਾਂ ਜਾ ਨਹੀਂ ਬੈਠੀ। ਲੰਮੇ ਪਏ ਗੁਰਦਾਸ ਉੱਠ ਬੈਠੇ, ਨੂੰਹ ਦੀ ਥਾਂ ਪੁੱਤਰਾਂ ਨੂੰ ਡਾਂਟ ਕੇ ਆਖਿਆ, ਬੁੱਧੂ ਕਿਸੇ ਥਾਂ ਦੇ ਰਾਈ ਦਾ ਪਹਾੜ ਬਣਾ ਕੇ ਜਨਾਨੀ ਨਾਲ ਪੰਗਾ ਲੈਂਦੇ ਹੋ, ਕਦੇ ਦਮ ਖੰਮ ਅਜਮਾਉਣਾ ਹੋਵੇ ਤਾਂ ਗਲੀ ਮੁਹੱਲੇ 'ਚ ਕਿਸੇ ਨਾਲ ਜੂਤ ਪਤਾਣ ਕਰ ਲਿਆ ਕਰੋ। ਨੱਕ ਰਾਹੀਂ ਸ਼ੂਕਰਾ ਮਾਰਦਾ ਸਰਦਾਰੀ ਲਾਲ ਉੱਠ ਖਲੋਤਾ ਅਤੇ ਚੀਕ ਕੇ ਆਖਿਆ, ਤੂੰ ਬੇਹਿਆ ਏ ਫਫੇ ਕੁੱਟਣਾ ਦੀ ਫਫੇ ਕੁੱਟਣੀ, ਇੱਕ ਦਿਨ ਇਹਦੇ ਯਾਰ ਅਤੇ ਯਾਰਾਂ ਨੇ? ਮਿੱਤਰੋ ਨੇ ਵੱਖੀ ਅਤੇ ਹੱਥ ਟਿਕਾ ਉਲਾਮੇ ਵਰਗੀਆਂ ਨਜ਼ਰਾਂ ਨਾਲ ਸਹੁਰੇ ਵੱਲ ਵੇਖਿਆ ਅਤੇ ਬੜੀ ਆਦਰ ਭਰੀ ਨਿਰਮਾਣਤਾ ਨਾਲ ਬੋਲੀ, ਸੁਣ ਲਿਆ ਨਾ ਬਾਪੂ, ਕਿਹੜੀ ਮਾਂ ਜਾਈ ਇਹੋ ਜਿਹੀਆਂ ਗਾਲਾਂ ਸੁਣ ਕੇ ਚੁੱਪ ਰਹੇਗੀ? ਗੁਰਦਾਸ ਆਪਣੇ ਪੁੱਤਰ ਉੱਤੇ ਵਰਨ ਲੱਗ ਪਏ, ਸਰਦਾਰੀ ਲਾਲ ਲਾਹਣ ਅਤੇ ਜਨਾਨੀ ਨੂੰ ਰਾਸ ਕਰਨ ਦਾ ਢੰਗ ਮਤ ਨਹੀਂ ਅਤੇ ਉਹ ਤੋਏ ਗੁਨਾਹਗਾਰੀ, ਇਹ ਜਾਣਦਿਆਂ ਕਿ ਬਾਜੀ ਉਹਦੇ ਹੱਥ ਰਹੀ ਏ। ਮਿੱਤਰੋ ਨੇ ਝੁੱਕ ਕੇ ਸਹੁਰੇ ਦੇ ਪੈਰੀਂ ਹੱਥ ਲਾਉਂਦਿਆਂ ਲਾਡ ਨਾਲ ਆਖਿਆ, ਬਾਪੂ ਜੀ ਪੈਰੀ ਪੈਣੀ ਆ, ਅੱਜ ਜਿਹੜੀ ਹਮਦਰਦੀ ਤੁਹਾਡੇ ਵੱਲੋਂ ਮਿਲੀ ਹੈ ਨਾ, ਉਹ ਮਿੱਤਰੋ ਲਈ ਸਵਰਗਾਂ ਤੋਂ ਵੀ ਵੱਧ ਕੇ। ਬੁੱਢੜੇ ਸਹੁਰੇ ਦੀਆਂ ਅੱਖਾਂ 'ਚ ਧੂੜ ਪਾ ਕੇ ਹਰਮਨ ਪਿਆਰੀ ਬਾਲੋ ਦੀ ਧੀ ਅੰਦਰੋਂ ਅੰਦਰ ਹੱਸ ਪਈ, ਫਿਰ ਸੱਸ ਜਠਾਣੀ ਜੇਠ ਅਤੇ ਘਰ ਵਾਲੇ ਅਤੇ ਕਟਾਰੀ ਅੱਖਾਂ ਨਾਲ ਪੱਛ ਲਾਉਂਦੀ ਕਮਰਿਓਂ ਬਾਹਰ ਨਿਕਲ ਗਈ। ਭਾਗ ਦੂਸਰਾ। ਦਿਨ ਭਰ ਮੰਡੀ 'ਚ ਖੱਜਰ ਖੁਆਲ ਹੁੰਦਾ ਬਨਵਾਰੀ ਲਾਲ ਘਰ ਆਇਆ ਤਾਂ ਸੁਹਾਗਵੰਤੀ ਛੰਨੇ 'ਚ ਦਲੀਆ ਲਈ ਸਹੁਰੇ ਨੂੰ ਦੇਣ ਜਾ ਰਹੀ ਸੀ, ਮੱਥੇ ਉੱਤੋਂ ਚੁੰਨੀ ਖਿੱਚ ਕੇ ਅੱਖਾਂ ਤੋਂ ਨੀਵੀਂ ਕਰ ਲਈ ਅਤੇ ਕੋਲ ਖਲੋ ਕੇ ਬਾਪੂ ਨੂੰ ਖੁਆ ਪਿਆ ਭਾਂਡੇ ਚੁੱਕੇ ਹੱਥ ਧੁਆਏ, ਕੁਰਲੀ ਕਰਾਈ, ਫਿਰ ਚੁੰਨੀ ਦੇ ਪੱਲਿਓਂ ਕਿਸ਼ਮਿਸ਼ ਅਤੇ ਮਣੱਕੇ ਦੇ ਦਾਣੇ ਖੋਲ੍ਹ ਕੇ ਸਹੁਰੇ ਮੂਹਰੇ ਰੱਖਤੇ। ਗੁਰਦਾਸ ਨੇ ਅਸੀਸਾਂ ਦਿੱਤੀਆਂ, ਜਿਉਂਦੀ ਰਹੋ ਧੀਏ, ਸੁਖੀ ਰਹੋ। ਨੂੰਹ ਦਹਿਲੀਜ਼ ਤਾਂ ਅੱਪੜੀ ਸੀ ਕਿ ਫਿਰ ਜ਼ੋਰ ਦੇ ਕੇ ਆਖਿਆ, ਸੁਹਾਗਵੰਤੀਏ, ਧੀ ਰਾਣੀਏ, ਤੇਰੀ ਸਿਆਣਪਾਂ ਦਾ ਕੋਈ ਮੁੱਲ ਨਹੀਂ, ਤੇਰੇ ਸੱਸ ਸਹੁਰੇ ਨੇ ਤੈਨੂੰ ਹਾਸਲ ਕਰਨ ਲਈ ਲਾਜ਼ਮੀ ਪਿਛਲੇ ਜਨਮ ਕੋਈ ਚੰਗਾ ਕਰਮ ਕਮਾਇਆ ਹੋਏਗਾ। ਸਹੁਰੇ ਤੋਂ ਆਪਣੀ ਵਡਿਆਈ ਦੀਆਂ ਗੱਲਾਂ ਸੁਣ ਹਲਕੇ ਫੁੱਲ ਹੋਈ ਸੁਹਾਗਵੰਤੀ ਚੌਂਕੇ ਵੱਲ ਤੁਰ ਪਈ, ਤਾਂ ਫਿਰ ਵੀ ਬੈਠੇ ਬੈਠੇ ਗੁਰਦਾਸ ਸੋਚ ਹੀ ਪਏ ਰਹੇ, ਘਰ ਗ੍ਰਹਿਸਤੀ ਦੇ ਰੱਫੜ 'ਚ ਵੀ ਬੰਦਾ ਘਾਟੇ 'ਚ ਨਹੀਂ ਰਹਿੰਦਾ, ਇਸ ਮਾਇਆ 'ਚ ਲੱਖਾਂ ਦੁੱਖ ਸੁੱਖ ਪਰ ਫਿਰ ਉਹਦੀ ਖੱਟੀ ਕਮਾਈ ਬੁੱਢੇ ਬਾਰੇ ਕੰਮ ਆਉਂਦੀ ਹੈ। ਬਹੂ ਵਾਲੀ ਵੇਖੋ, ਕਿਹਨਾਂ ਦੀ ਧੀ ਕਿੱਥੇ ਜੰਮੀ ਪਲੀ ਵਿਆਹ ਕੇ ਕਿਹੜੇ ਬੁੱਢੜਿਆਂ ਦੀ ਸੇਵਾ 'ਚ ਜੁੱਟੀ ਹੋਈ ਹੈ। ਅਚਨਚੇਤ ਧੀ ਜਨਕੋ ਦੀ ਸ਼ਕਲ ਅੱਖਾਂ ਮੂਹਰੇ ਆ ਖਲੋਤੀ, ਕੱਲ੍ਹ ਇਸ ਵਿਹੜੇ 'ਚ ਖੇਡਦੀ ਫਿਰਦੀ ਸੀ, ਅੱਜ ਕਿਸੇ ਦੂਸਰੇ ਘਰ ਦਾ ਚਾਨਣ ਹੈ।
ਗੁਰਦਾਸ ਦੇ ਮਨ 'ਚ ਇਹੋ ਜਿਹਾ ਹੜ ਆਇਆ ਕਿ ਉਹ ਡਾਰੀ ਮਾਰ ਕੇ ਹੁਣੇ ਆਪਣੀ ਲਾਡਲੀ ਦੇ ਘਰ ਜਾਵੇ ਅਤੇ ਉਹਦੀ ਘਰ ਗ੍ਰਹਿਸਤੀ ਵੇਖ ਆਏ। ਪਰ ਸਿਆਲ ਪਿੱਛੋਂ ਤਾਂ ਉਹਨੂੰ ਸੱਦਿਆ ਹੀ ਨਹੀਂ ਗਿਆ। ਕੁੜਮ ਕੀ ਸੋਚਦੇ ਹੋਣਗੇ। ਧਨਵੰਤੀ ਅੰਦਰ ਆਈ ਤਾਂ ਉਹਨਾਂ ਆਖਿਆ, ਭਾਗਵਾਨ ਨੇ ਨੂੰਹਾਂ ਪੁੱਤਰਾਂ 'ਚ ਤੂੰ ਇਹੋ ਜਿਹੀ ਰੁੱਝੀ ਏ ਕਿ ਵਿਚਾਰੀ ਧੀ ਦੀ ਉਗ ਸੁੱਗ ਵੀ ਨਹੀਂ ਲਈ। ਧਨਵੰਤੀ ਬੂਹਾ ਢੋ ਕੇ ਲੰਮੀ ਪੈ ਗਈ ਅਤੇ ਥੱਕੇਵੇਂ ਭਰੀ ਆਵਾਜ਼ ਨਾਲ ਬੋਲੀ, ਜਣਕੋ ਦੀ ਚਿੱਠੀ ਆਈ ਏ, ਵਿਸਾਖੀ 'ਤੇ ਮੁੰਡੇ ਦਾ ਮੁੰਡਨ ਏ। ਸੁਣ ਕੇ ਗੁਰਦਾਸ ਨੂੰ ਜਿਵੇਂ ਉਹਦੀ ਪਿਆਰੀ ਧੀ ਆ ਮਿਲੀ ਹੋਵੇ। ਲਾਡ ਨਾਲ ਆਖਿਆ, ਧਨਵੰਤੀ ਏ, ਭਗਵਾਨ ਦੀ ਦਇਆ ਨਾਲ ਉਹਨਾਂ ਦੇ ਘਰ ਦਾ ਪਹਿਲਾ ਦੋਤਰਾ ਜਣਕੋ ਦੀ ਝੋਲੀ ਪਿਆ ਏ, ਭੋਰਾ ਢੰਗ ਦਾ ਸਮਾਨ ਭੇਜੀ। ਸੋਚਾਂ 'ਚ ਗੋਤੇ ਖਾਂਦੀ ਧਨਵੰਤੀ ਉੱਠ ਕੇ ਬਹਿ ਗਈ। ਬਨਵਾਰੀ ਲਾਲ ਬੜਾ ਫਿਕਰਮੰਦ ਏ, ਮੰਡੀ ਦੀ ਰਕਮ ਹਫ਼ਤੇ ਖੰਡ 'ਚ ਨਾ ਤਾਰੀ ਤਾਂ ਗੁਰਦਾਸ ਦੇ ਮੁੱਖ ਤੋਂ ਚਾਹ ਭਰੀ ਮੁਸਕਾਨ ਬੱਦਲਾਂ ਦੀ ਛਾਂ ਵਾਂਗ ਗਾਇਬ ਹੋ ਗਈ। ਸਹਿਮੀ ਅੱਖਾਂ ਨਾਲ ਘਰ ਵਾਲੀ ਵੱਲ ਵੇਖਦੇ ਰਹੇ। ਫਿਰ ਜਿਵੇਂ ਆਪਣੇ ਆਪ ਨੂੰ ਤਸੱਲੀ ਦਿੰਦਿਆਂ ਆਖਿਆ, ਨਿੱਕੀ ਜਿਹੀ ਗੱਲ ਦਾ ਗਲੈੜ ਬਣਾਉਣਾ ਤੇਰੀ ਪੁਰਾਣੀ ਆਦਤ ਏ। ਜਿਹੜਾ ਮੰਡੀ 'ਚ ਵਪਾਰ ਕਰੇਗਾ ਉਹਦੇ ਸਿਰ ਦੇਣਾ ਲੈਣਾ ਵੀ ਚੜ੍ਹੇਗਾ ਅਤੇ ਫਿਰ ਉਹਦੇ ਆਸਰੇ ਉੱਤਰ ਵੀ ਜਾਏਗਾ। ਧਨਵੰਤੀ ਨੇ ਸਿਰ ਹਿਲਾਇਆ, ਨਾ ਨਾ, ਮੁੰਡੇ ਦਾ ਮੂੰਹ ਮੱਥਾ ਵੇਖ ਕੇ ਇਹ ਨਹੀਂ ਜੇ ਆਖਿਆ ਜਾ ਸਕਦਾ। ਮਾਰੇ ਫਿਕਰ ਦੇ ਉਹਦੀ ਤਾਂ ਭੁੱਖ ਪਿਆ ਸੀ ਮਰ ਗਈ। ਗੁਰਦਾਸ ਖੰਘਦੇ ਖੰਘਦੇ ਉੱਠ ਬੈਠੇ। ਬੁੜੇ ਪਿਓ ਨੇ ਮੰਜੀ ਕੀ ਫੜੀ, ਨਲਾਇਕਾਂ ਨੇ ਸਭ ਕੁਝ ਬਰਬਾਦ ਕਰਕੇ ਰੱਖ ਦਿੱਤਾ। ਧਨਵੰਤੀ ਨੇ ਹੱਥ ਦੀ ਸੈਣਤ ਨਾਲ ਡੱਕਿਆ, ਸ਼ੁਭ ਸ਼ੁਭ ਬੋਲੋ, ਇਹੋ ਜਿਹੀ ਗੱਲ ਤਾਂ ਮੂੰਹੋਂ ਨਾ ਕੱਢੋ। ਜੱਗ 'ਤੇ ਕਦੀ ਕੋਈ ਕਿਸੇ ਦਾ ਦੇਣਦਾਰ ਨਹੀਂ ਹੁੰਦਾ। ਗੁਰਦਾਸ ਖਿੱਝ ਗਏ। ਨਸੀਹਤਾਂ ਨਾ ਕਰ ਭਲੀਏ ਲੋਕੇ, ਮੁੰਡੇ ਨੂੰ ਹਾਕ ਮਾਰ, ਇਸ ਬੁੜੇ ਪਿਓ ਤੋਂ ਉਹਨਾਂ ਨੂੰ ਪੁੱਛਣ ਦੀ ਕੀ ਲੋੜ ਹੈ। ਧਨਵੰਤੀ ਪੁੱਤਰ ਨੂੰ ਸੱਦਣ ਗਈ ਤਾਂ ਲਗਭਗ ਘੰਟਾ ਭਰ ਨਾ ਪਰਤੀ। ਗੁਰਦਾਸ ਉਡੀਕਦੇ ਉਡੀਕਦੇ ਨੀਂਦਰ ਦੀ ਬੁੱਕਲ 'ਚ ਵਲੇਟੇ ਗਏ। ਸੁਹਾਗਵੰਤੀ ਦੇ ਸੱਦਣ ਪਰੋਂ ਬਨਵਾਰੀ ਲਾਲ ਚੌਂਕੇ 'ਚ ਆਇਆ ਤਾਂ ਚੌਂਕੀ 'ਤੇ ਬੈਠੀ ਧਨਵੰਤੀ ਰੋਟੀਆਂ ਸੇਕ ਰਹੀ ਸੀ। ਹਲਕੀ ਅੱਗ 'ਤੇ ਰੋਟੀ ਫੁਲਾ ਕੇ ਖੁੱਲ੍ਹਾ ਘਿਓ ਪਾਇਆ ਅਤੇ ਨੂੰਹ ਨੂੰ ਆਖਿਆ, ਮੁੰਡੇ ਨੂੰ ਕੋਈ ਖੰਡ ਸ਼ੱਕਰ ਦੇ। ਨਹੀਂ ਨਹੀਂ ਅੰਮਾ, ਅੱਜ ਘਿਓ ਸ਼ੱਕਰ ਨੂੰ ਜੀ ਨਹੀਂ ਕਰਦਾ। ਆਏ ਹਾਏ ਪੁੱਤਰ, ਇਹਨਾਂ ਨਿੱਕੇ ਮੋਟੇ ਫਿਕਰਾਂ ਪਾਰੋਂ ਫਾਕਾ ਕਰਨ ਲੱਗ ਪਿਆ ਏ। ਕਾਕਾ ਉੱਠ ਕੁੜੀਏ। ਘਿਓ ਸ਼ੱਕਰ ਵਾਲੀ ਬੁਰਕੀ ਬਨਵਾਰੀ ਨੇ ਮੂੰਹ 'ਚ ਪਾਈ ਤਾਂ ਮਿੱਠੀ ਸੁਆਦੀ ਖੁਸ਼ਬੂ ਨਾਲ ਭੁੱਖ ਖਿੜ ਪਈ। ਮੱਥੇ ਦੀਆਂ ਤਿਉੜੀਆਂ ਵੀ ਕੁਝ ਢਿੱਲੀਆਂ ਹੋ ਗਈਆਂ। ਰੋਟੀ ਦਾ ਸਵਾਦ ਲੈਂਦਿਆਂ ਆਖਿਆ, ਸੁਹਾਗਵੰਤੀ, ਇਹ ਮਿੱਠੀਆਂ ਰੋਟੀਆਂ ਤਾਂ ਬਸ ਆਪਣੀ ਅੰਮਾ ਦੇ ਹੱਥ ਦੀਆਂ। ਸੱਸ ਵੱਲ ਵੇਖ ਕੇ ਸੁਹਾਗਵੰਤੀ ਮੁਸਕਰਾਈ। ਸੱਚੀ ਗੱਲ ਹੈ, ਜਿਹੜੀ ਨਿੱਕੇ ਜਿਹੇ ਬਾਲ ਨੂੰ ਖਵਾ ਪਿਆ ਕੇ ਗੱਭਰੂ ਜਵਾਨ ਬਣਾ ਦੇਵੇ, ਉਸ ਮਾਂ ਦੇ ਹੱਥ ਦੀ ਪਕਾਈ ਰੋਟੀ ਦੀ ਕੋਈ ਵਡਿਆਈ ਹੈ। ਧਨਵੰਤੀ ਅੰਦਰੋਂ ਅੰਦਰ ਨਿਹਾਲ ਹੋ ਗਈ, ਪਰ ਝੂਠੇ ਮੁੱਠੇ ਗੁੱਸੇ ਨਾਲ ਬਨਵਾਰੀ ਵੱਲ ਵੇਖਿਆ। ਮੈਂ ਵਾਰੀ ਤੇਰੀ ਅਕਲ ਤੋਂ ਸੁਹਾਗਵੰਤੀ, ਅਤੇ ਮੇਰੇ ਹੀ ਪੁੱਤਰ ਨੂੰ ਨਜ਼ਰ ਲਾਉਣ ਲੱਗੀ। ਬਨਵਾਰੀ ਨੇ ਸ਼ਰਾਰਤੀ ਅੱਖਾਂ ਨਾਲ ਘਰ ਵਾਲੀ ਵੱਲ ਵੇਖਿਆ ਅਤੇ ਉੱਠਦਿਆਂ ਆਖਿਆ, ਸੁਹਾਗਵੰਤੀ, ਜ਼ਰਾ ਸਰਦਾਰੀ ਨੂੰ ਤਾਂ ਹਾਕ ਮਾਰੋ। ਸੁਹਾਗਵੰਤੀ ਦਿਓਰ ਦੇ ਬੂਹੇ ਅੱਗੇ ਆਈ ਤਾਂ ਦਰਾਣੀ ਨੂੰ ਬਣੇ ਸਮਰੇ ਵੇਖ ਕੰਬ ਗਈ। ਕਾਸ਼ਨੀ ਫੁੱਲ ਪੱਤਿਆਂ ਵਾਲਾ ਸ਼ੋਕ ਗੁਲਾਬੀ ਜੋੜਾ ਪਾਈ ਦਰਾਣੀ ਵਾਲਾਂ 'ਚ ਕੰਘੀ ਕਰ ਰਹੀ ਸੀ। ਮਿੱਤਰੋ ਨੇ ਪਰਤ ਕੇ ਉਸ ਵੱਲ ਵੇਖਿਆ ਅਤੇ ਘੂਰ ਕੇ ਆਖਿਆ, ਬਾਲ ਨਿਆਣਾ ਹਾਲੇ ਤੇਰੀ ਝੋਲੀ 'ਚ ਨਹੀਂ, ਪਰ ਹੋ ਗਈ ਹੈ ਤੂੰ ਸੱਸ ਨਾਲੋਂ ਵੀ ਅੱਬਲ। ਗਿੱਠਕ ਦਾ ਤੇਰਾ ਇਹ ਵਜੂਦ ਜਠਾਣੀ ਹੈ ਅਤੇ ਅਕਲ ਮੱਤ ਇਹੋ ਜਿਹੀ ਤਰੀਖੀ ਮਜਾਲ ਏ ਜੇ ਭੋਰਾ ਜੇ ਵੀ ਭੁੱਲ ਚੁੱਕ ਹੋ ਜਾਏ। ਫਿਰ ਨੱਕ ਨੂੰ ਮਰੋੜ ਕੇ ਆਖਿਆ, ਬਣ ਠਣ ਕੇ ਪ੍ਰੀਤਮ ਨੂੰ ਮਿਲਣ ਚੱਲੀ ਸਾਂ ਕਿ ਵਿਚਾਲੇ ਮਹਾਰਾਣੀਆਂ ਟਪਕੀ। ਭੈਣਾ, ਮੈਂ ਤਾਂ ਤੇਰੇ ਜੇਠ ਦੇ ਆਖੇ ਸਰਦਾਰੀ ਲਾਲ ਨੂੰ ਸੱਦਣ ਆਈ ਸਾਂ, ਦਿਓਰ ਅਜੇ ਆਇਆ ਨਹੀਂ। ਮਿੱਤਰੋ ਨੇ ਕਲੇਜੇ 'ਤੇ ਹੱਥ ਰੱਖ ਲਿਆ। ਹਨੇਰਾ ਲੱਥਦਿਆਂ ਜੇ ਤੇਰਾ ਦਿਓਰ ਘਰ ਆ ਜਾਏ ਤਾਂ ਸਮਝ ਲਈ ਜਠਾਣੀ ਹੈ, ਉਸ ਦਿਨ ਸੂਰਜ ਨਿਕਲੇਗਾ ਪੱਛਮ ਵੱਲੋਂ। ਤੂੰ ਕੀ ਸਮਝਦੀ ਹੈ ਤੇਰਾ ਦਿਓਰ ਇਸ ਝੋਲੀ 'ਚ ਬੈਠਾ ਲੋਰੀ ਸੁਣ ਰਿਹਾ ਹੋਏਗਾ? ਨਹੀਂ, ਮੇਰੀ ਇਹ ਸਿਆਣੀ ਹੈ ਜਠਾਣੀ ਹੈ, ਉਹ ਤਾਂ ਖੱਜਲ ਖੁਆਰ ਹੋ ਰਿਹਾ ਹੋਏਗਾ ਹਕੀਮਾਂ ਵੈਦਾਂ ਦੇ ਦਰਾਂ 'ਤੇ। ਸੁਹਾਗਵੰਤੀ ਨੇ ਝਿੜਕਿਆ, ਚੁੱਕਰ ਨਹੀਂ। ਮਿੱਤਰੋ ਨੇ ਖਲੋਤਿਆਂ ਖਲੋਤਿਆਂ ਚੀਰ ਕੱਢਿਆ, ਮੱਥੇ ਤੋਂ ਵਾਲਾਂ ਦੇ ਚਿੜੀਆਂ ਤੋਤੇ ਬਣਾਏ, ਪਰਾਂਦੀ ਨਾਲ ਗੁੱਤ ਬਣਾਈ, ਫਿਰ ਪਟਾਰੀ 'ਚੋਂ ਇਤਰ ਫਲੇਲ ਦੀ ਸ਼ੀਸ਼ੀ ਕੱਢ ਕੇ ਆਖਿਆ, ਕੁਝ ਨਰਮ ਗਰਮ ਹੈ ਤਾਂ ਦੱਸ ਜਠਾਣੀਏ, ਤੈਨੂੰ ਵੀ ਫੇਹੇ ਦਾ ਟੋਟਕਾ ਦੇ ਦਿਆਂ। ਸੁਹਾਗਵੰਤੀ ਨੇ ਮੱਥੇ 'ਤੇ ਹੱਥ ਮਾਰ ਕੇ ਆਖਿਆ, ਹਰ ਵੇਲੇ ਕੀ ਮਸ਼ਕਰੀ 'ਚ ਲਾਈ ਰੱਖਦੀ ਹੈ? ਤੇਰੇ ਜੇਠ ਨੇ ਪੂਰੀ ਗੱਲ ਤਾਂ ਨਹੀਂ ਦੱਸੀ, ਪਰ ਇੰਨਾ ਕੁ ਸੁਣ ਲੈ, ਇਹਨਾਂ ਭਰਾਵਾਂ ਦੇ ਸਿਰ ਮੰਡੀ ਦਾ ਵਾਹਵਾ ਦੇਣਾ ਚੜਿਆ ਹੋਇਆ। ਮਿੱਤਰੋ ਨੇ ਪਰਤ ਕੇ ਨਾ ਵੇਖਿਆ, ਬੇਪਰਵਾਹੀ ਨਾਲ ਹੱਥ ਹਿਲਾ ਕੇ ਆਖਿਆ, ਮੇਰੇ ਪਿਆਰੇ ਜੇਠ ਦੀ ਇਹ ਮਹਾਰਾਣੀਏ, ਜਿਹਦੇ ਉੱਤੇ ਜੋ ਚੜਿਆ ਏ ਚੜਿਆ ਰਹੇ, ਮੇਰੇ ਉੱਤੇ ਤਾਂ ਸਿੰਘਾਂ ਵਾਲਾ ਭੂਤ ਚੜਿਆ ਹੋਇਆ। ਜਾਂਦਿਆਂ ਜਾਂਦਿਆਂ ਸੁਹਾਗਵੰਤੀ ਨੇ ਸਿਰ ਹਿਲਾ ਕੇ ਆਖਿਆ, ਤੇਰੇ ਆਖੇ ਸੁਣੇ ਤਾਂ ਬੁਰਾ ਨਹੀਂ ਮਨਾਉਂਦੀ, ਪਰ ਮਨ 'ਚ ਦੁੱਖ ਬੜਾ ਹੁੰਦਾ ਹੈ ਕਿ ਦੇਣ ਵਾਲੇ ਨੇ ਕਿਹੋ ਜਿਹਾ ਦਿੱਤਾ ਹੈ ਰੂਪ ਅਤੇ ਕਿਹੋ ਜਿਹੀ ਮੱਤ। ਮਿੱਤਰੋ ਨੇ ਟੁਰੀ ਜਾਂਦੀ ਜਠਾਣੀ ਦਾ ਪੱਲਾ ਫੜ ਲਿਆ।
ਮਿੱਤਰੋਂ ਨੇ ਹੱਥ ਜੋੜ ਦਿੱਤੇ। ਬਸ ਹੁਣ ਭੋਰਾ ਕਿ ਦੱਸ ਕਿ ਮਰਦਾਂ 'ਤੇ ਕਿ ਭੀੜ ਬਣੀ ਹੈ। ਸੁਹਾਗਵੰਤੀ ਨੇ ਜਾਂਦਿਆਂ ਆਖਿਆ, ਜਿੰਨਾ ਕੁ ਜਾਣਦੀ ਸਨ ਦੱਸ ਦਿੱਤਾ, ਬਾਕੀ ਦਾ ਸਰਦਾਰੀ ਤੋਂ ਪੁੱਛ ਲਈ। ਜਠਾਣੀ ਦੇ ਟੁਰ ਜਾਣ ਪਿੱਛੋਂ ਮਿੱਤਰੋਂ ਕੁਝ ਪਲ ਖਲੋਤੀ ਸੋਚਦੀ ਰਹੀ, ਫਿਰ ਸ਼ੀਸ਼ੇ 'ਚ ਮੁੱਖ ਵੇਖਿਆ, ਸਿਰ ਤੋਂ ਚੁੰਨੀ ਲਾਹ, ਹੱਸਦਿਆਂ ਬਾਹਾਂ ਖਿਲਾਰਤੀਆਂ। ਅਵੱਲੀ ਰਹੀ ਅਤੇ ਇਸ ਦੇਹ ਤਨ ਦੀ ਬੂੰਦ ਪਵੇ ਤਾਂ ਥੋੜ੍ਹੀ, ਨਾ ਪਵੇ ਤਾਂ ਥੋੜ੍ਹੀ। ਅੱਜ ਭੜੂਆ ਬਨਵਾਰੀ ਇਹ ਸੱਜ ਧੱਜ ਵੇਖੇ, ਖਬਰੇ ਕਿਹੜੀਆਂ ਕਰਤੂਤਾਂ 'ਚ ਰੁੱਝਿਆ ਸ਼ਹਿਰ ਦੀ ਧੂੜ ਫੱਕ ਰਿਹਾ। ਮਨ 'ਚ ਮਿਥਲਿਆ, ਮਿੱਤਰੋਂ ਜੋੜਾ ਲਾਉਣ ਲੱਗੀ, ਪਰ ਜਿਵੇਂ ਕਿਸੇ ਨੇ ਹੱਥ ਫੜ ਲਿਆ। ਬਣੀ ਠਣੀ ਆ, ਕਿਸੇ ਦੇ ਚੋਰੀ ਕੀਤੀ ਹੈ। ਨਖਰੇ ਨਾਲ ਫਿਰ ਚੁੰਨੀ ਲੈ ਲਈ ਅਤੇ ਸਾਸੂ ਨਾਲ ਪੰਗਾ ਲੈਣ ਲਈ ਚੌਂਕੇ ਵੱਲ ਤੁਰ ਪਈ। ਫੁੱਲਾਵੰਤੀ ਦੇ ਬੂਹੇ ਅੱਗੋਂ ਲੰਘਣ ਲੱਗੀ ਤਾਂ ਉਹਨੂੰ ਛੇੜਖਾਨੀ ਸੁੱਝੀ। ਅੰਦਰ ਝਾਤ ਮਾਰਦਿਆਂ ਆਖਿਆ, ਫੁੱਲਾਵੰਤੀ, ਅੱਜ ਤਾਂ ਤੂੰ ਬੜੀਆਂ ਲਹਿਰਾਂ 'ਚ ਹੈ, ਤੇਰੀ ਸੱਜਰੀ ਸੱਜਰੀ ਇਲਾਇਚੀ ਦਾਣੇ ਵਾਲੀ ਮਾਲਾ ਘੜ ਕੇ ਆਈਏ। ਫੁੱਲਾਵੰਤੀ ਨੇ ਦੰਦਾਂ ਥੱਲੇ ਜੀਭ ਨੱਪ ਲਈ, ਵੈਰਨ ਨੂੰ ਕਿੱਥੋਂ ਸੋ ਮਿਲ ਗਈ ਹੈ। ਹੱਥ ਦਾ ਕਸ਼ੀਦਾ ਰੱਖ ਦਹਿਲੀਜ਼ ਉੱਤੇ ਆ ਖਲੋਤੀ। ਤੇਰੇ ਮੂੰਹ 'ਚ ਘਿਓ ਸ਼ੱਕਰ ਜਠਾਣੀਏ, ਇਲਾਇਚੀ ਦਾਣੇ ਦੀ ਕਿਹੜੀ ਗੱਲ ਹੈ, ਇਸ ਘਰੋਂ ਤਾਂ ਖੋਟਾ ਛਾਪ ਛੱਲਾ ਵੀ ਨਹੀਂ ਲੱਭਦਾ। ਮਿੱਤਰੋਂ ਲੱਕ ਨੂੰ ਹੁਲਾਰਾ ਦੇ ਕੇ ਹੱਸ ਪਈ, ਵਾਹ ਨਹੀਂ ਭੈਣ ਫਰੇਬਵੰਤੀਏ, ਇਸ ਕਲਯੁਗ ਵਿੱਚ ਤਾਂ ਪੂਜਾ ਹੀ ਝੂਠ ਫਰੇਬਦੀ ਹੈ, ਤੂੰ ਕਿਉਂ ਸੱਚ ਬੋਲੀ। ਮਾਲਾ ਤਾਂ ਤੇਰੀ ਚੋਰ ਪਟਾਰੀ ਵਿੱਚ ਅਤੇ ਸੱਸ ਜਠਾਣੀ ਨੂੰ ਚੱਕਵਾਂ। ਤੂੰ ਭਾਵੇਂ ਲੱਖ ਬਦੀਦੀ ਕਰਕੇ ਕਰਦੇ ਰਾਣੀਏ, ਪਰ ਜਨਾਨੀ ਦੀ ਜੂਨ ਜੰਮ ਕੇ ਟੂਮ ਛੱਲਾ ਸੰਭਾਲਣ ਦੀ ਵਿੱਦਿਆ ਕਿਹਨੂੰ ਨਹੀਂ ਆਉਂਦੀ। ਨਹੀਂ ਜਾਦੂ ਦੇ ਜ਼ੋਰ ਨਾਲ ਤਾਂ ਤੂੰ ਮਾਲਾ ਭਾਵੇਂ ਆਪਣੀ ਹਿੱਕ ਅੰਦਰ ਵੀ ਲੁਕਾ ਲਵੀਂ, ਨਾ ਤਾਂ ਫਿਰ ਵੀ ਇਹਨੂੰ ਵੇਖ ਲੈਣ ਦਾ ਮੰਤਰ ਇਸ ਮਿੱਤਰੋਂ ਨੂੰ ਆਉਂਦਾ। ਸੁਣ ਕੇ ਫੁੱਲਾਂ ਨੂੰ ਅੱਗਾ ਪਿੱਛਾ ਭੁੱਲ ਗਿਆ। ਫਿਰ ਇਸ ਡਰ ਤੋਂ ਕਿ ਜਠਾਣੀ ਇਹ ਨਾ ਸਮਝ ਲਵੇ ਵੀ ਮੈਂ ਸੱਚਮੁੱਚ ਮਾਤ ਖਾ ਗਈ ਹਾਂ, ਬਾਹਰ ਆ ਗਈ ਅਤੇ ਮਿੱਤਰੋਂ ਦੇ ਪਿੱਛੇ ਪਿੱਛੇ ਰਸੋਈ ਵੱਲ ਤੁਰ ਪਈ। ਮਿੱਤਰੋਂ ਚੌਂਕੇ 'ਚ ਜਾ ਬੈਠੀ, ਸੱਸ ਨੂੰ ਸੁਣਾ ਦਿਆਂ ਬੋਲੀ, ਮਾਂ ਜੀ, ਆਹ ਵਿਚਾਰੀ ਫੁੱਲਾਵੰਤੀ ਨਾਲ ਬੜਾ ਭੈੜਾ ਵਰਤ ਰਿਹਾ, ਚਾਈ ਚਾਈ ਟੂਮ ਛੱਲਾ ਕਢਵਾਇਆ, ਪਰ ਭਾਗਣ ਵੈਰੀਆਂ ਦੇ ਡਰ ਪਾਰੋਂ ਅੰਗ ਨਹੀਂ ਛੁਆ ਸਕਦੀ। ਧਨਵੰਤੀ ਜਿਹੜੀ ਪਹਿਲਾਂ ਹੀ ਗੁਲਜ਼ਾਰੀ ਲਾਲ ਅਤੇ ਉਹਦੀ ਘਰਵਾਲੀ ਤੋਂ ਤਪੀ ਬੈਠੀ ਸੀ, ਚੁੱਲ੍ਹੇ 'ਚ ਫੂਕ ਮਾਰ ਕੇ ਰੁੱਖੀ ਰੁੱਖੀ ਬੋਲੀ, ਨੂੰ ਰਾਣੀਏ, ਮੈਂ ਟੂਮ ਛੱਲੇ ਨੂੰ ਨਹੀਂ ਹਿਲਾਉਂਦੀ, ਪਰ ਜਿਹੜਾ ਘਰ ਵਾਲਿਆਂ ਨੂੰ ਵੈਰੀ ਸਮਝੇ, ਉਸ ਨਸੀਬਾਂ ਪਿੱਟੀ ਨੂੰ ਗਹਿਣਿਆਂ ਨੇ ਕੀ ਸੁੱਖ ਦੇਣਾ। ਫੁੱਲਾਵੰਤੀ ਹਾਜ਼ਰ ਜਵਾਬ ਜਠਾਣੀ ਤੋਂ ਜਰਕਦੀ ਸੀ, ਪਰ ਸੱਸ ਦੀ ਗੱਲ ਸੁਣ ਕੇ ਨਾ ਰਹਿ ਸਕੀ। ਤਿਉੜੀਆਂ ਚੜ੍ਹਾ ਕੇ ਬੋਲੇ, ਸੁੱਖ ਤਾਂ ਉਹ ਮਾਨਣ ਜਿਨ੍ਹਾਂ ਦਾ ਇਸ ਘਰ 'ਚ ਹੁਕਮ ਚੱਲਦਾ, ਸਾਡੇ ਅਰਗੇ ਜਿਨ੍ਹਾਂ ਦੇ ਭਾਗ ਹੀ ਖੁੱਟੇ ਹੋਣ, ਜਿਹੜੇ ਕਰਮਾਂ ਮਾਰੇ ਸਭ ਤੋਂ ਨਿੱਕੇ ਹੋਣ, ਉਹਨਾਂ ਦਾ ਤਾਂ ਪ੍ਰਭੂ ਹੀ ਵਾਲੀ ਹੈ। ਦਿਨ ਭਰ ਚੁੱਲ੍ਹਾ ਚੌਂਕਾ ਫੂਕਣਾ, ਰਾਤ ਨੂੰ ਬਚੀ ਖੁਚੀ ਰੋਟੀ, ਬਸ ਇੰਨਾ ਹੀ ਆ ਨਾ। ਧਨਵੰਤੀ ਨੇ ਹੱਥ ਮਲਦਿਆਂ ਆਖਿਆ, ਖੌਫ ਕਰ ਵਟੀਏ, ਕੋਈ ਉੱਤੇ ਵੀ ਵੇਖਣ ਵਾਲਾ ਹੈ ਵੇ। ਫਿਰ ਮਿੱਤਰੋਂ ਵੱਲ ਵਰਤ ਕੇ ਆਖਿਆ, ਨੂੰ ਰਾਣੀਏ, ਮੈਂ ਤਾਂ ਰਿਸ਼ਤੇ ਤੋਂ ਹੀ ਭੈੜੀਏ ਦੀ ਸੱਸ ਹੋਈ, ਪਰ ਤੂੰ ਮੇਰੀ ਸਹੁੰ ਖਾ ਕੇ ਦੱਸ, ਇਸ ਨਾਜ਼ੋ ਨੂੰ ਇਸ ਰਸੋਈ ਦਾ ਰਾਹ ਵੀ ਆਉਂਦਾ। ਮਿੱਤਰੋਂ ਨੇ ਹਾਂ ਛਾਂ ਰਲਾਈ, ਪਲੰਗ 'ਤੇ ਬੈਠੇ ਬਿਠਾਏ ਜਿਹਨੂੰ ਚੋਗਾ ਮਿਲ ਜਾਏ, ਮਾਂ ਜੀ, ਉਹ ਨਿਕਰਮੀ ਭਲਾ ਚੌਂਕੇ 'ਚ ਕਿਉਂ ਮੂੰਹ ਮਾਰਨ ਆਏਗੀ। ਫੁੱਲਾਵੰਤੀ ਸਿਰ 'ਤੇ ਦੁਹੱਥੜ ਮਾਰ ਕੇ ਟੱਪ ਖਲੋਤੀ, ਠੀਕ ਹੀ ਆਖਦੇ ਹੋ ਮਾਂ ਜੀ, ਠੀਕ ਹੀ, ਇਸ ਚੌਂਕੇ 'ਚ ਮੇਰੀ ਕੀ ਹੈਸੀਅਤ, ਹੱਕ ਹੈਸੀਅਤ ਅਤੇ ਉਹਨਾਂ ਦੀ ਜਿਨ੍ਹਾਂ ਦੇ ਖਸਮ ਮਿਹਨਤ ਦੀ ਕਮਾਈ ਕਰਦੇ ਨੇ, ਮਹੀਨੇ 'ਚ 10-12 ਗੱਫੇ ਲਿਆਉਂਦੇ ਨੇ। ਸੱਸ ਨੂੰ ਕੱਚਿਆਂ ਹੁੰਦਿਆਂ ਵੇਖ ਮਿੱਤਰੋਂ ਨੂੰ ਤਰਸ ਆ ਗਿਆ, ਬਾਂਹ ਤੋਂ ਖਿੱਚ ਕੇ ਫੁੱਲਾਵੰਤੀ ਨੂੰ ਕੋਲ ਬਿਠਾ ਲਿਆ ਅਤੇ ਠੋਡੀ ਨੂੰ ਹੱਥ ਲਾ ਕੇ ਆਖਿਆ, ਮੇਰੀ ਇਹ ਬੇਲਗਾਮ ਦਰਾਣੀਏ ਕਿਉਂ ਝੂਠ ਬੋਲਦੀਆਂ ਨੇ, ਮੈਂ ਭਲਾ ਬੇਲੀ ਸੁਨਿਆਰੇ ਨੂੰ ਨਹੀਂ ਜਾਣਦੀ, ਉਹਦੇ ਤੋਂ ਗਹਿਣੇ ਕਢਾ ਕਢਾ ਕੇ ਤੂੰ ਉਹਦੀ ਦੁਕਾਨ ਅੱਧੀ ਕਰਤੀ ਹੈ, ਪਰ ਇਹ ਤਾਂ ਦੱਸ ਭੋਲੀਏ ਫਰੇਬਣੇ, ਤੇਰਾ ਸਾਈਂ ਇੰਨਾ ਕਿੱਥੋਂ ਕਮਾ ਲਿਆਉਂਦਾ। ਗੱਲ ਸੁਣ ਕੇ ਫੁੱਲਾਂ ਦੀਆਂ ਅੱਖਾਂ 'ਚ ਭਾਂਬੜ ਮੱਚ ਗਿਆ, ਦਿਓਰ ਤੇਰਾ ਕਿਤੇ ਸੰਨ ਲਾਉਂਦਾ ਹੈ ਜਾਂ ਡਾਕੇ ਮਾਰਦਾ, ਉਹਦੇ ਆਪੇ ਜਨ ਅਤੇ ਭਰਾ ਭਰਜਾਈ। ਫਿਰ ਚੜ੍ਹੇ ਮੱਥੇ ਵਾਲੀ ਸੱਸ ਵੱਲ ਧਿਆਨ ਗਿਆ ਤਾਂ ਗੱਲ ਨੂੰ ਹੋਰ ਅਗਾਂਹ ਟੋਰਿਆ, ਰਹੀ ਗੱਲ ਟੂਮ ਛੱਲੇ ਦੀ, ਜੋ ਕੁਝ ਪੇਕਿਓ ਮਿਲਦਾ ਉਸੇ ਨੂੰ ਭੰਨ ਤੋੜ ਕੇ ਕਢਵਾ ਲੈਂਦੀ ਹਾਂ। ਮਿੱਤਰੋਂ ਕੁਝ ਆਖਣ ਹੀ ਲੱਗੀ ਸੀ ਕਿ ਘਰ ਵਾਲੇ ਨੂੰ ਚੌਂਕੇ ਤੋਂ ਬਾਹਰ ਖਲੋਤਾ ਵੇਖ ਮੁਸਕਰਾਈ ਅਤੇ ਫੁੱਲਾਵੰਤੀ ਦੀ ਚੁੰਨੀ ਮੱਥੇ ਤੋਂ ਨੀਵੀਂ ਖਿੱਚ ਕੇ ਆਖਿਆ, ਨਿੰਦ ਰਾਣੀਏ, ਕੁਝ ਹੋਸ਼ ਕਰ, ਜੇਠ ਖਲੋਤਾ ਹੈ, ਭਾਵੇਂ ਲੱਖ ਤੇਰੇ ਤੋਂ ਗੋਰੀ ਚਿੱਟੀਆਂ, ਪਰ ਤੇਰੇ ਸੁਰਮੇਦਾਨੀ ਨਾਲ ਦਿਲ ਦਾ ਕੀ ਭਰੋਸਾ, ਆਪਣੇ ਜੇਠ ਨਾਲ ਹੀ ਲਾ ਬੈਠੇ। ਸਰਦਾਰੀ ਨੇ ਸੁਣੀ ਅਣਸੁਣੀ ਕਰਕੇ ਕਰੜੀ ਆਵਾਜ਼ 'ਚ ਆਖਿਆ, ਅੰਮਾ, ਗੁਲਜ਼ਾਰੀ ਨੇ ਕਿਹੜਾ ਗੁਲ ਖੜਾਇਆ ਹੈ। ਫੁੱਲਾਂ ਦੇ ਕੰਨ ਖਲੋ ਗਏ। ਮਿੱਤਰੋਂ ਨੇ ਸ਼ਰਾਰਤ ਭਰੇ ਚਿੱਤ ਨਾਲ ਸਰਦਾਰੀ ਵੱਲ ਵੇਖਿਆ ਅਤੇ ਹੱਸਦਿਆਂ ਆਖਿਆ,
जद ताई मेरी फूला मंती दी गोदी च कोई फल नहीं खेड़दा तद ताई क्यों ना दे और गुलजारी फुल खड़ाए। धनवंती ने जिवें कुछ सुनिया ही नहीं डरी सहमी जी ने पुत्र नूं पुछया, पुत्र बुझारता ना पा ठीक ठीक दस। अम्मा तेरा निक्का पुत्र बनवारी दे ना मंडी चों उगराई करदा रहा है ते एक खोटा पैसा भी दुकान दे खाते च नहीं पाया। सुन के धनवंती दी अखां पाट गईं। मित्रों फूलों नूं कोई करारा बोल मारनी वाली सी कि उहदे बुसकण दी आवाज़ सुन के हैरान हो गई। की होया लाडू? फूला मंती मत्था पिट पिट रोण लग पई। असीं विचारे किसे नूं नहीं सुखाउंदे, इस घर च जे साडा कोई हिस्सा हक नहीं तां साडी छत वक्खरी कर दिओ, धक्के ठेडे खा के रुखी सुखी खाण दा प्रबंध कर ही लवांगे, जे ना होया तां मसाणा च जा सौवांगे। मित्रों ने पुचकारिया, ना रो फूला मंती ना रो, नहीं ये कोई ठाणा कचहरी नहीं, तेरा जेठ है जेठ। फूलावंती तड़फ उठी। ठाणा कचहरी गल पए उन्हां दे जिन्हां किसी की कमाई मारी होवे, कोई गुनाह किया होवे, आड़त विच जिहड़ा हक एक भरा दा उही दूसरे दा ते उही तीसरे दा। धनवंती तो सहन होया, चुप कर वटिए, जो मूँह चाहुंदा है बक दिनी है, किहदा की हक है की देना लैना है, इहो ही सिखा पढ़ा के उन्हां पापड़ गिरां इह कूड़ा मेरे मत्थे मढ़ता। ये जानदियां कि वड्डा जेठ ते जठाणी भी खलोते ने, फूलावंती ने आवाज़ वटाली ते हिचकियां लैंदी बोली, मेरे ते लख जुलम ढाओ, जो मन चाहुंदा आखो पर उहना राजियां मेरे पेकियां दा नां ना लो। धनवंती ने सिर हिला के आख्या, रहण दे नहीं रहण दे, जिन्हां अपने सके प्यो भरावां नूं राजा आखणी है उहनां नाल तां माशकी चंगे। बनवारी ने मां नूं अगे ना बोलण दिता, गांह वध के अपनी बांह च वलदिआं आख्या, चल आ अम्मा इस कल कल च अपना दिमाग क्यों खपानी, जिहड़ी भीड़ साढ़े ते आ पई है उहदे लई कोई सलाह मशवरा दे। मोढ़े ते रखी पुत्तर दी मजबूत बांह छोंदियां ही धनवंती दीआं अखां भर पईआं। पुत्तर इस भैड़ी मतलबी ते दे मूँह लग के मेरी भी अकल मत मारी गई है। पुत्तर मां नूं अंदर लै गया तां सुहागवंती ने चुल्हे तों भाजी दी कड़ाही ला के तवा रख दित्ता ते निक्की दराणी नूं आख्या, उठ फुलावंती मूँह हाथ धो के कुछ खा पी लै। फिर मित्रों नूं आख्या, देवर दी थाली परोस के लै जा भैणा। देवर ने सवेर दा मूँह झूठा नहीं कीता पर छत्ती तों भांडे ला के मित्रों ने सुहागवंती मूहरे रखे, पर फूलां नूं कुछ आखे बिना मन राजी ना होया। अखां तों दराणी दा हथ हटा उहनूं भैणा वांग जफ्फे च लै के लाड नाल आख्या, सुहाग तां तेरा वी वधिया ही रहा फूलावंती, पर सस माशके वाली चोट तैनूं करारी मार गई है। सुहागवंती मित्रों नूं मिठा जिहा झिड़कदा बोली, बस जाके देवर नूं खवा पिया। मित्रों ने बुल्लां च हस के जठाणी वल वेख्या ते नखरे नाल लक मटकाउंदी घर वाले लई रोटी लै के तुर गई। मंजी ते बैठे सरदारी दा ध्यान वटाउण लई मित्रों ने पैरां दा खड़ाक कीता, वंगां छणकाइयां, फिर भी फिकरां च डुब्बिया सस दा पुत्तर ना हिलिया। जुलिया तां मित्रों दा मन प्यार नाल उबल पिया। रोटी वाली थाली तली ते टका के पैर मंजी दी बाही ते रख्या ते अखां मटका के आ गया, लो महाराज बंदी हाजर है, मन चाहे तां मेरी ये चुपड़ी थिंदी सौकण नूं हड़प कर लो। सरदारी ने अपनी नंदीदियां अखां नाल इक झात मार अखां परता लईआं। मित्रों छेड़खानी करन लई होर मच्छरी, कन्नां दे झुमके हिलाए, अपने हथीं बुरकी तोड़ के सज्जन दे मूँह च पाई ते शोक अखां नाल घर वाले नूं घूर के आख्या, मौला जी मैं नहीं तां इह अग सेकियां सौंकणा ही सही। मित्रों दे हत्थों सरदारी चुप चाप रोटी खांदा रहा तां उहने अखां च अवली जी शोकी भर के नखरे नाल आख्या, हुक्म दी बंदी आ चन्न जी, इन्ने रुखे रुखे क्यों? इस वार सरदारी ने नज़र भर के वेख्या ते इक बुरकी होर खा गया। मित्रों ने भूरियां अखां नचाईयां, मैं करमा मारी की करां, मेरा ढोल तां मेरे नाल रुसिया बैठा है। कुछ पल सरदारी दीआं नज़रां मित्रों की चुन्नी ते टिकियां तां मित्रों अमरती बन गई। घर वाले दे गोड्यां उत्ते अरक टकाई ते उहदियां अखां च अखां गड्ड के बोली, रसालदार जी सदा ना रहणगे रसाले। सरदारी ने चाहिया कि उहनूं परां धक्क दवे पर भूरियां अखां ते वालां दे कुंडल वेख के पिंडे च कंबणी जी छिड़ पई। ठोडी नूं छोह के आख्या, नाटक करन च तां तूं पुतली जान तों वी वध है। बन ठण के अखां दे इशारियां नाल मर्दां नूं नचाउण वाली पुतली जान दा मर्तबा मिलदिआं मित्रों मन ही मन निहाल हो गई, पर उत्तों उत्तों गुस्सा विखाउंदी बोली, भोले जानी उस पान चबणी पटियारन नाल मेरा मेल, उस फत्तो दे ध्यान च मेरियां अनारां दीआं लड़ियां ही भुल गए।
ਹਿਣ ਕਰਦੀ ਮਿੱਤਰੋ ਨੇ ਘਰ ਵਾਲੇ ਦਾ ਮੂੰਹ ਚੁੰਮ ਲਿਆ ਅਤੇ ਮਟਕਦਿਆਂ ਬੋਲੀ, ਸੱਸੀ ਅਤੇ ਪੁੰਨੂ ਯਾਦ ਰੱਖ, ਖੰਡ ਦਾ ਪਤਾਸਾ ਅਤੇ ਲੂਣ ਦਾ ਡਲਾ ਖੁਰ ਕੇ ਹੀ ਰਹੇਗਾ। ਸਰਦਾਰੀ ਲਾਲ ਦੇ ਬੁੱਲਾਂ ਉੱਤੇ ਮੁਸਕਾਨ ਖਿੜਦੀਆਂ ਮੁਰਝਾ ਗਈ। ਮੱਥੇ ਦੀਆਂ ਤਿਉੜੀਆਂ ਫੇਰ ਉੱਭਰ ਆਈਆਂ। ਮਿੱਤਰੋ ਨੇ ਭਾਂਪਦੀਆਂ ਅੱਖਾਂ ਚਮਕਾਈਆਂ, ਮੈਰਮ ਮਾਨੀ ਮਨ 'ਚ ਕੋਈ ਰੋਗ ਪਾਲੀ ਬੈਠੇ ਹੋ? ਕੋਈ ਫਿਕਰ ਚਿੰਤਾ ਹੈ ਤਾਂ ਦੱਸੋ, ਇਹ ਬੰਦੀ ਵੀ ਕੁਝ ਵੰਡ ਵੰਡਾ ਲਏ। ਸਰਦਾਰੀ ਨੇ ਮਨ 'ਚ ਆਪਣੇ ਆਪ ਨੂੰ ਸੁਚੇਤ ਕੀਤਾ, ਪੱਕੀ ਫਿਰੇ ਬਣੇ, ਪਰ ਉੱਤੋਂ ਉੱਤੋਂ ਆਖਿਆ, ਕਿਉਂ ਮਗਜ਼ ਖਪਾਉਣ ਲੱਗੀ ਹੈ? ਮਰਦਾਂ ਦੇ ਫਿਕਰ ਮਰਦਾਂ ਲਈ ਹੁੰਦੇ ਨੇ। ਇਹ ਸੁਣ ਕੇ ਉਹਦਾ ਮਨ ਕੀਤਾ ਕਿ ਘਰ ਵਾਲੇ ਨੂੰ ਕਰਾਰੀਆਂ ਕਰਾਰੀਆਂ ਸੁਣਾ ਕੇ ਠੱਪ ਦਿਆਂ, ਪਰ ਜੀਵ ਨੂੰ ਕਾਬੂ 'ਚ ਰੱਖ ਮਿੱਤਰੋ ਨੇ ਆਖਿਆ, ਮਹਾਰਾਜ ਜੀ, ਨਾ ਥਾਲੀ ਵੰਡਦੇ ਹੋ, ਨਾ ਨੀਂਦਰ ਵੰਡਦੇ ਹੋ, ਦਿਲ ਦੇ ਦੁੱਖੜੇ ਹੀ ਵੰਡ ਲਓ। ਸਰਦਾਰੀ ਨੇ ਸਿਰ ਹਿਲਾ ਕੇ ਹੱਥ ਝਟਕਿਆ, ਤੇਰੇ ਵਾਸਤਾ ਨਹੀਂ। ਮਿੱਤਰੋ ਨੇ ਤਿਉੜੀਆਂ ਚੜ੍ਹਾ ਕੇ ਆਖਿਆ, ਮੇਰੇ ਵਾਸਤੇ ਮੇਰਾ ਬਾਂਕਾ ਢੋਲ ਨਹੀਂ, ਬਾਕੀ ਸਭ ਕੁਝ ਹੈ। ਸਰਦਾਰੀ ਨੇ ਮੱਥੇ 'ਤੇ ਹੱਥ ਮਾਰਿਆ ਅਤੇ ਇੱਕ ਡੂੰਘਾ ਸਾਹ ਭਰਦਿਆਂ ਆਖਿਆ, ਗੁਲਜ਼ਾਰੀ ਦੇ ਧੋਖੇ ਫਰੇਬ ਨੇ ਪਾਰਾ ਸਿਰ 'ਤੇ ਚੜ੍ਹਾ ਦਿੱਤਾ, ਉਸੇ ਦੀ ਫਿਕਰ ਹੈ ਮਿੱਤਰੋ। ਮਿੱਤਰੋ ਖਿੜਖਿੜਾ ਕੇ ਹੱਸ ਪਈ, ਹਾਏ ਨਹੀਂ, ਮੈਂ ਮਰ ਗਈ ਮਿੱਤਰੋ। ਮਹਾਰਾਜ ਜੀ, ਐਡੀ ਡੂੰਘੀ ਟੁੱਬੀ ਮਾਰੀ ਅਤੇ ਕੱਢ ਕੇ ਲਿਆਏ ਉੱਥੋਂ ਥੱਕ ਹੋਊਗਾ? ਇਹ ਤਾਂ ਦੱਸੋ ਸਈਆਂ, ਕਰਜ਼ਾ ਹੈ ਕਿੰਨਾ? ਸਰਦਾਰੀ ਲਾਲ ਚੁੱਪ ਰਿਹਾ, ਜਿਵੇਂ ਜਵਾਬ ਦੀ ਲੋੜ ਨਾ ਹੋਵੇ। ਮਿੱਤਰੋ ਨੇ ਨਾਲੇ ਪੱਲਿਓਂ ਕੁੰਜੀ ਖੋਲ੍ਹ ਕੇ ਗੇਂਦ ਵਾਂਗ ਉਛਾਲਦਿਆਂ ਆਖਿਆ, ਆਪਣੇ ਸਾਹਿਬ ਲਈ ਜਿਹੜਾ ਇੰਨਾ ਵੀ ਨਾ ਕਰ ਸਕੇ, ਉਹ ਮਿੱਤਰੋ ਤਾਂ ਨਾ ਹੋਈ, ਕੋਈ ਕੰਗਲੀ ਹੋਈ। ਸਰਦਾਰੀ ਨੇ ਭੋਰਾ ਨਰਮੀ ਨਾਲ ਆਖਿਆ, ਭਲੀਏ ਲੋਕੇ, ਤੇਰੇ ਵਸਦਾ ਨਹੀਂ, ਇਹ 100 ਸੈਂਕੜੇ ਦੀ ਗੱਲ ਨਹੀਂ, ਹਜ਼ਾਰਾਂ ਦੀ ਟੇਕ ਏ। ਮਿੱਤਰੋ ਨੇ ਅੱਖਾਂ ਨਾਲ ਮਸਤੀ ਕੀਤੀ, 1? ਸਰਦਾਰੀ ਨੇ ਸਿਰ ਲਾਇਆ, ਨਹੀਂ। 2? ਨਹੀਂ। 3? ਹਾਂ। ਮਿੱਤਰੋ ਨੇ ਅੱਡੀਆਂ ਚੁੱਕ, ਪੱਬਾਂ ਭਾਰ ਹੋ ਕੇ ਪਰਛੱਤੀ ਤੋਂ ਟੀਨ ਦੀ ਸੰਦੂਕੜੀ ਲੁਆਈ, ਕੁੰਜੀ ਨਾਲ ਜੰਦਰਾ ਖੋਲ੍ਹ, ਲਾਲ ਮਖਮਲ ਦੀ ਗੁੱਥਲੀ ਕੱਢ, ਘਰ ਵਾਲੇ ਦੇ ਮੂਹਰੇ ਰੱਖਤੀ। ਇਹ ਨਿੱਕੀ ਜਿਹੀ ਭੇਂਟ ਕਬੂਲ ਕਰੋ ਲਾਲ ਜੀ, ਕਿਹੜਾ ਇਸ ਨਾਵੇਂ ਬਿਨਾਂ ਮਿੱਤਰੋ ਦੀ ਧੀ ਕੁਆਰੀ ਰਹਿ ਜਾਏਗੀ। ਘਰ ਵਾਲੇ ਨੂੰ ਹੱਕਾ ਬੱਕਾ ਵੇਖ ਚੁੰਨੀ ਦਾ ਪੱਲਾ ਦੰਦਾਂ 'ਚ ਨੱਪ ਕੇ, ਪਹਿਲਾਂ ਤਾਂ ਮਿੱਤਰੋ ਹੱਸਦੀ ਰਹੀ, ਫਿਰ ਸਰਦਾਰੀ ਦੇ ਗਲ ਦੁਆਲੇ ਬਾਹਾਂ ਵਲੇਟ ਲਈਆਂ। ਮਿੱਤਰੋ ਦੇ ਸਿਰ ਦੀ ਸਹੁੰ, ਮਹਾਰਾਜ ਜੀ, ਜੇ ਤੁਸੀਂ ਇਹ ਗੁੱਥਲੀ ਕਬੂਲ ਨਾ ਕਰੋ। ਮਨ ਨੂੰ ਧੱਕਾ ਲੱਗਾ, ਹਰਕਤਾਂ ਤਾਂ ਇਹਦੀਆਂ ਭੈੜੀਆਂ ਨੇ, ਪਰ ਇਹਦੇ ਉੱਤੇ ਹੱਥ ਚੁੱਕਣਾ ਚੰਗਾ ਨਹੀਂ। ਸਰਦਾਰੀ ਲਾਲ ਮਿੱਤਰੋ ਨੂੰ ਵੇਖਦਾ ਰਿਹਾ, ਫਿਰ ਰੁੱਖੀ ਜਿਹੀ ਆਵਾਜ਼ 'ਚ ਪੁੱਛਿਆ, ਸੱਚੋ ਸੱਚ ਦੱਸੇਂਗੀ? ਮਿੱਤਰੋ ਨੇ ਅੱਖਾਂ ਨਚਾਈਆਂ, ਕਿਉਂ ਨਹੀਂ, ਪਹਿਲਾਂ ਮੇਰੀ ਸਹੁੰ ਖਾ। ਮਿੱਤਰੋ ਨੇ ਮੂੰਹ ਵਿੰਗਾ ਕੀਤਾ, ਨਾ ਨਾ, ਮੈਨੂੰ ਆਪਣੀ ਸਹੁੰ, ਆਪਣੀ ਮਾਂ ਦੀ ਸਹੁੰ, ਕਾਲੇ ਚੋਰ ਦੀ ਸਹੁੰ, ਪਰ ਲਾਲ ਜੀ, ਮੈਂ ਆਪਣੇ ਬੇਲੀ ਸਈਆਂ ਦੀ ਸਹੁੰ ਕਿਉਂ ਖਾਵਾਂ? ਫਿਰ ਇੱਕ ਉੱਤੇ ਹੱਥ ਰੱਖ ਕੇ ਆਖਿਆ, ਉਹ ਜਿਹੜੇ ਆਉਂਦੇ ਜਾਂਦੇ ਹਰ ਸਾਹ ਨਾਲ ਇਸ ਬੰਦ ਬਟੂਏ 'ਚ ਰਹਿੰਦਾ ਹੈ। ਸਰਦਾਰੀ ਨੇ ਜਿਵੇਂ ਸੁਣਿਆ ਹੀ ਨਹੀਂ, ਡੂੰਘੀਆਂ ਨਜ਼ਰਾਂ ਮਿੱਤਰੋ ਦੇ ਮੁੱਖ 'ਤੇ ਗੜਦਿਆਂ ਆਖਿਆ, ਇੱਧਰ ਉੱਧਰ ਕਿਉਂ ਨਹੀਂ? ਮਿੱਤਰੋ ਨੇ ਨੈਣ ਮਟਕਾਏ, ਨਹੀਂ ਜੀ, ਕਦੇ ਨਹੀਂ, ਤਾਂ ਇਹ ਨਾਵਾਂ ਕਿੱਥੋਂ ਇਕੱਠਾ ਕੀਤਾ? ਡਰਦਿਆਂ ਉਹਦੇ ਮਨ 'ਚ ਆਖਿਆ, ਜਲਾਦ ਕਿਸੇ ਥਾਂ ਦਾ, ਉੱਤੋਂ ਉੱਤੋਂ ਠੱਗਣਾ? ਹਾਸਾ ਹੱਸਦਿਆਂ ਆਖਿਆ, ਅੰਮਾ ਦੇ ਭੋਲੇ ਭੁਲੱਕੜ ਭੁੱਲ ਗਏ, ਆਪਣੀ ਮਾਲਦਾਰ ਮਾਂ ਦੀ ਮਾਂ ਇੱਕੋ ਇੱਕ ਧੀ ਆ। ਸਰਦਾਰੀ ਲਾਲ ਕੁਛ ਆਖਣ ਹੀ ਲੱਗਾ ਸੀ ਕਿ ਮਿੱਤਰੋ ਨੇ ਗਾਂਹ ਵੱਧ ਕੇ ਆਪਣੇ ਸ਼ਰਾਰਤੀ ਬੁੱਲਾਂ ਨਾਲ ਉਹਦੇ ਮੂੰਹ 'ਤੇ ਦੰਦੀ ਮਾਰ ਦਿੱਤੀ। ਮਿੱਠੀ ਆਵਾਜ਼ 'ਚ ਬੋਲੀ, ਦੁੱਖ ਦੀ ਗੁੱਥੀ ਸੁਲਝ ਗਈ ਦਿਲਬਰ ਸਿੰਘਾਂ, ਹੁਣ ਆਪਣੀ ਲੈਲਾ ਦੀ ਖਬਰ ਲਓ। ਅੰਗ 3। ਭਰਾਵਾਂ ਦੀ ਲਾਡਲੀ ਭੈਣ ਪੇਕੇ ਕੀ ਆਈ ਕਿ ਵਿਹੜੇ 'ਚ ਖੁਸ਼ੀਆਂ ਦਾ ਸੂਰਜ ਉੱਗ ਪਿਆ। ਧੀ ਦੇ ਸਿਰ 'ਤੇ ਪਿਆਰ ਦੇ ਕੇ ਗੁਰਦਾਸ ਨੇ ਦੋਹਤਰੇ ਨੂੰ ਕੁੱਛੜ ਚੁੱਕ ਲਿਆ ਅਤੇ ਬੜੇ ਧਿਆਨ ਨਾਲ ਨਵੇਂ ਪ੍ਰਾਹੁਣੇ ਦਾ ਸਿਰ ਪਲੋਸਣ ਲੱਗਾ। ਜਾਨਕੋ ਮਾਂ ਨੂੰ ਜੱਫੀ ਪਾ ਕੇ ਮਿਲੀ। ਲਾਡ ਪਿਆਰ ਨਾਲ ਧਨਵੰਤੀ ਦੀਆਂ ਅੱਖਾਂ ਭਰ ਆਈਆਂ। ਚਿਰਾਂ ਤਾਈਂ ਧੀ ਨੂੰ ਜੱਫੀ ਪਾਈ ਰੱਖੀ ਤਾਂ ਮਿੱਤਰੋ ਨੇ ਆਖਿਆ, ਥੋੜ੍ਹਾ ਜਿਹਾ ਪ੍ਰੇਮ ਪਿਆਰ ਅਸਾਂ ਭਰਜਾਈਆਂ ਲਈ ਵੀ ਛੱਡ ਦਿਓ ਮਾਂ ਜੀ। ਖਿੜਖਿੜਾ ਕੇ ਹੱਸਦੀ ਜਾਨਕੋ ਬਾਹਾਂ ਖਿਲਾਰ ਕੇ ਭਰਜਾਈਆਂ ਵੱਲ ਵੱਧ ਆਈ। ਨਿੱਕੀ ਭਰਜਾਈ ਨੂੰ ਨਾ ਵੇਖਦਿਆਂ ਪੁੱਛਿਆ, ਸੁੱਖ ਸ਼ਾਂਤ ਹੈ ਅੰਮਾ? ਨਾ ਨਿੱਕੀ ਭਰਜਾਈ ਵੇਖੀਏ, ਨਾ ਗੁਲਜ਼ਾਰੀ ਵੀਰ। ਧਨਵੰਤੀ ਨੇ ਨਿੱਕੀ ਨੂੰਹ ਨੂੰ ਹਾਕ ਮਾਰੀ, ਫੁੱਲਾਂ ਰਾਣੀ ਬਾਹਰ ਤਾਂ ਆ, ਧੀਏ ਤੇਰੀ ਨਨਾਣ ਆਈ ਏ। ਸੁਹਾਗਵੰਤੀ ਨੇ ਜਾਨਕੋ ਦੀ ਕੰਡ 'ਤੇ ਹੱਥ ਫੇਰਦਿਆਂ ਆਖਿਆ, ਨਹੀਂ ਮੁੰਨੀ, ਆਪਣੇ ਪੁਰਾਣੇ ਘਰ ਦਾ ਵਿਹੜਾ ਹੀ ਭੁੱਲ ਗਈ। ਮੰਜੀ 'ਤੇ ਬੈਠ ਕੇ ਜਾਨਕੋ ਨੇ ਚਾਰੇ ਪਾਸੇ ਝਾਤ ਮਾਰੀ, ਹੱਸਦਿਆਂ ਬੋਲੀ, ਜਿੱਥੇ ਤੁਹਾਡੇ ਵਰਗੀਆਂ ਭਰਜਾਈਆਂ ਹੋਣ ਉਹ ਪੇਕਾ ਭੁੱਲ ਸਕਦਾ ਭਲਾ? ਮਿੱਤਰੋ ਨੇ ਜਾਨਕੋ ਦੀਆਂ ਅੱਖਾਂ ਝਾਕਦਿਆਂ ਝੂਠੀ ਘੂਰੀ ਵੱਟ ਕੇ ਪੁੱਛਿਆ, ਨਹੀਂ, ਹਰ ਰੋਜ਼ ਘਰ ਵਾਲੇ ਦੇ, ਪਹਿਲਾਂ ਤਾਂ ਜਾਨਕੋ ਦੇ ਪੱਲੇ ਕੁਛ ਨਾ ਪਿਆ, ਫਿਰ ਸਮਝਦੀ ਹੱਥਾਂ 'ਚ ਮੂੰਹ ਲੁਕਾ ਲਿਆ।
ਫੁੱਲਾਂ ਵੰਤੀ ਜਨ ਬਾਹਰ ਆਈ ਤਾਂ ਝਾਟਾ ਖਿਲ ਰਿਹਾ ਹੋਇਆ, ਰੋ ਰੋ ਕੇ ਅੱਖਾਂ ਲਾਲ ਸੂਈਆਂ। ਜਨ ਕੋ ਉੱਠ ਕੇ ਉਹਦੀ ਜੱਫੀ ਪਾ ਕੇ ਮਿਲੀ ਅਤੇ ਖੇੜੇ ਮੁੱਕ ਪੁੱਛਿਆ, ਨਿੱਕੀ ਇਹ ਭਰਜਾਈਏ, ਮੈਂ ਤਾਂ ਕਿਸੇ ਚੰਗੀ ਖਬਰ ਦੀ ਰਾਹ ਤੱਕਦੀ ਰਹੀ ਹਾਂ। ਮਿੱਤਰੋ ਖਿੜਖਿੜਾ ਕੇ ਹੱਸ ਪਈ, ਇਹ ਵੀ ਭਲੀ ਪੁੱਛੀ ਨਣਦੇ, ਰਾਮ ਦਾ ਨਾਂ ਲੈ, ਇਹ ਝਗੜੇ ਫਸਾਦ ਦੀ ਪਟਾਰੀ ਕਿੱਥੋਂ ਲਿਆਏਗੀ ਚੰਗੀ ਖਬਰ। ਜਨ ਕੋ ਕੁਝ ਆਖਣੀ ਲੱਗੀ ਸੀ ਕਿ ਫੁੱਲਾਂ ਵੰਤੀ ਉੱਚੀ ਉੱਚੀ ਰੋਂਦੀ ਆਪਣੇ ਕਮਰੇ 'ਚ ਜਾ ਵੜੀ। ਹੈਰਾਨੀ ਨਾਲ ਜਨ ਕੋ ਨੇ ਵੱਡੀ ਭਰਜਾਈ ਵੱਲ ਵੇਖਿਆ। ਉਸ ਵੇਲੇ ਹੀ ਦੋਹਤੇ ਨੂੰ ਕੁੱਛੜ ਚੱਕੀ ਧਨਵੰਤੀ ਕਮਰਿਓਂ ਬਾਹਰ ਆਈ ਅਤੇ ਬਨਵਾਰੀ ਦੀ ਵਹੁਟੀ ਨੂੰ ਬੋਲੀ, ਕੁੜੀ ਲਈ ਕੁਝ ਖਾਣ ਪੀਣ ਦਾ ਆਹਰ ਕਰੋ, ਪੈਂਡਾ ਕਰਕੇ ਆਈ ਹੈ। ਮਿੱਤਰੋ ਨੇ ਨਨਾਣ ਨੂੰ ਅੱਖ ਮਾਰੀ, ਨਹੀਂ ਹੁਣ ਥਕੇਵਾਂ ਕਾਹਦਾ, ਤੇਰਾ ਜ਼ੁਲਮੀ ਤਾਂ ਕੋਹਾਂ ਦੂਰ ਬੈਠਾ। ਕਾਕੇ ਨੂੰ ਝੋਲੀ 'ਚ ਖਿਡਾਉਂਦੀ ਧਨਵੰਤੀ ਫਿਰ ਤੋਂ ਜਵਾਨ ਹੋ ਗਈ, ਸਿਰ ਹਿਲਾ ਕੇ ਮਿੱਤਰੋ ਵੱਲ ਵੇਖਿਆ ਅਤੇ ਹੱਸ ਕੇ ਬੋਲੀ, ਜਨਕੋ ਤੇਰੀ ਭਰਜਾਈ ਠੀਕ ਆਖਦੀ ਹੈ, ਜਵਾਈ ਦੇ ਜ਼ੁਲਮ ਦੀ ਨਿਸ਼ਾਨੀ ਤਾਂ ਇਹ ਹੈ। ਸਾਰੇ ਹੱਸਦੇ ਹੱਸਦੇ ਦੋਹਰੇ ਹੋ ਗਏ। ਆਵਾਜ਼ ਸੁਣ ਕੇ ਗੁਰਦਾਸ ਵੀ ਅੰਦਰੋਂ ਬਾਹਰ ਨਿਕਲ ਆਏ, ਖਿੜੇ ਖਿੜੇ ਚਿਹਰੇ ਨਾਲ ਉਹਨਾਂ ਦੇ ਕੋਲ ਆ ਕੇ ਖਲੋਤੇ ਤਾਂ ਦੋਨਾਂ ਨੂੰਹਾਂ ਨੇ ਮੱਥੇ ਤਾਂ ਚੁੰਨੀ ਨੀਵੀਂ ਕਰ ਲਈ। ਗੁਰਦਾਸ ਨੇ ਇੱਕ ਵਾਰ ਫਿਰ ਧੀ ਦੇ ਸਿਰ 'ਤੇ ਪਿਆਰ ਦਿੱਤਾ, ਧਨਵੰਤੀ ਤੋਂ ਦੋਹਤਰੇ ਨੂੰ ਫੜ ਕੇ ਹੱਥਾਂ 'ਚੋਂ ਉਛਾਲਣ ਲੱਗ ਪਏ। ਝੁਰੜੀਆਂ ਭਰੇ ਚਿਹਰੇ 'ਤੇ ਪਤਾ ਨਹੀਂ ਕਿੱਥੋਂ ਰੌਣਕ ਲਿਸ਼ਕ ਪਈ, ਬੱਗੀਆਂ ਮੁੱਛਾਂ ਥੱਲੇ ਲੁਕੇ ਬੁੱਲਾਂ 'ਤੇ ਕੁਝ ਇਹੋ ਜਿਹੀ ਮੁਸਕਾਨ ਖਿੰਡਦੀ ਗਈ ਜਿਵੇਂ ਦੂਰ ਦੂਰ ਤਾਈਂ ਕੋਈ ਫਿਕਰ ਫਾਕਾ ਹੀ ਨਾ ਹੋਵੇ। ਜਨਕੋ ਖਾ ਪੀ ਕੇ ਛੇਤੀ ਆਤੀਏ, ਤੇਰੇ ਸੱਸ ਸਹੁਰੇ ਅਤੇ ਉਹਨਾਂ ਦੇ ਛਬੀਲੇ ਮੁੰਡਿਆਂ ਦਾ ਹਾਲ ਚਾਲ ਤਾਂ ਪੁੱਛਿਆ ਹੀ ਨਹੀਂ। ਗੋਦੀ 'ਚ ਦੋਹਤਰੇ ਨੂੰ ਲਈ ਬੈਠੇ ਬਾਪੂ ਦੇ ਕੋਲ ਬੈਠੀ ਅੰਮਾ ਸੁਹਾਗਵੰਤੀ ਨੂੰ ਇੰਝ ਵਿਖਾਈ ਦਿੱਤੇ ਕਿ ਜਿਵੇਂ ਵਿਹੜੇ 'ਚ ਕੋਈ ਜਿਉਂਦੀ ਜਾਗਦੀ ਮੂਰਤ ਮੜੀ ਹੋਵੇ। ਸਹੁਰੇ ਮੂਹਰੇ ਭੋਰਾ ਕੋਟ ਕਰਕੇ ਸਾਸੂ ਨੂੰ ਆਖਿਆ, ਮਾਂ ਜੀ ਬਾਪੂ ਨੂੰ ਆਖੋ ਥੋੜ੍ਹੇ ਚਿਰ ਲਈ ਚੌਂਕੇ 'ਚ ਹੀ ਆ ਬੈਠਣ, ਰੌਣਕ ਲੱਗ ਜਾਏਗੀ। ਧਨਵੰਤੀ ਹੱਸ ਪਈ, ਭਲੀ ਆਖੀ ਉਸ ਸਿਆਣੀਏ ਨੂੰ, ਹੈ ਤੇਰੇ ਬੁੱਢੜੇ ਸੱਸ ਸਹੁਰੇ ਨਾਲ ਕੀ ਰੌਣਕ, ਰੌਣਕ ਤਾਂ ਬਾਲਾਂ ਨਾਲ ਹੁੰਦੀ ਹੈ। ਭਾਂਡੇ ਟਿੰਡਿਆਂ ਨਾਲ ਭਰੇ ਭਰਾਏ ਪੇਕਿਆਂ ਦੇ ਪੁਰਾਣੇ ਚੌਂਕੇ 'ਚ ਬੈਠੀ ਜਨਕੋ ਦਾ ਮਨ ਤਾਂਗ ਨਾਲ ਭਰ ਗਿਆ। ਜਿੱਥੇ ਜੰਮੀ ਪਲੀ ਉਹ ਘਰ ਹੁਣ ਪਰਾਇਆ ਹੋ ਗਿਆ। ਧੀ ਦਾ ਖਿੜਿਆ ਚਿਹਰਾ ਵੇਖ ਕੇ ਧਨਵੰਤੀ ਨਿਹਾਲ ਹੋ ਜਾਏ। ਜਨਕੋ ਇਹ ਦੱਸ ਮੇਰੀ ਕੁੜਮਣੀ ਦਾ ਕੀ ਰੰਗ ਢੰਗ ਏ, ਹਾਲੇ ਵੀ ਵਾਲਾਂ 'ਚ ਗਜਰੇ ਅਤੇ ਅੱਖਾਂ 'ਚ ਸੁਰਮੇ ਕੱਜਲ ਦੇ ਡੋਰੇ। ਜਨਕੋ ਨੇ ਮਾਂ ਨੂੰ ਨਿਹਾਰਿਆ, ਕਾਲਾ ਪੈਂਦਾ ਰੰਗ ਅਤੇ ਝੁਰੜੀਆਂ ਭਰਿਆ ਚਿਹਰਾ ਵੇਖ ਕਾਲਜੇ ਦਾ ਰੁੱਗ ਭਰਿਆ ਗਿਆ। ਕਿੱਥੇ ਸੇਬ ਵਰਗਾ ਭਖਦਾ ਸੱਸ ਦਾ ਮੁਖੜਾ ਅਤੇ ਕਿੱਥੇ ਫਿਕਰਾਂ 'ਚ ਡੁੱਬੀ ਅੰਮਾ। ਅੰਮਾ ਮੇਰੀ ਸੱਸ ਨੂੰ ਤਾਂ ਜਿਵੇਂ ਵਿਆਹ ਵੇਲੇ ਵੇਖਿਆ ਸੀ, ਹੂ ਬਹੂ ਉਵੇਂ ਹੀ ਹੁਣ ਵੀ ਵਿਖਾਈ ਦਿੰਦੀ ਹੈ। ਧਨਵੰਤੀ ਨੇ ਅੱਗੋਂ ਮਖੌਲ ਕੀਤਾ, ਇਸ ਉਮਰੇ ਵੀ ਜਿਹਨੂੰ ਖਾਣ ਪੀਣ 'ਤੇ ਸੱਜ ਬਹਿ ਬਣ ਕੇ ਰਹਿਣ ਦੀ ਰੀਝ ਹੋਵੇ ਉਹਨੂੰ ਰੰਗ ਰੂਪ ਦਾ ਕੀ ਘਾਟਾ। ਗੁਰਦਾਸ ਹੱਸ ਪਏ, ਕੁੜਮਣੀ ਦੇ ਪੋਤਰੇ ਦੇ ਸਿਰ 'ਤੇ ਹੱਥ ਫੇਰਦਿਆਂ ਕੁੜਮਣੀ ਉੱਤੇ ਵੀ ਪਿਆਰ ਆ ਗਿਆ। ਬਣ ਠਣ ਕੇ ਰਹਿਣਾ ਕੋਈ ਗੁਨਾਹ ਹੈ ਕਮਲੀਏ, ਸਾਰਾ ਜੱਗ ਕੋਈ ਤੇਰੇ ਜਿਹਾ ਤਾਂ ਨਹੀਂ, ਮਾਲਕ ਦਾ ਦਿੱਤਾ ਸਭ ਕੁਛ ਹੈ, ਪਰ ਦੁਨੀਆ ਜਹਾਨ ਦੇ ਫਿਕਰ ਪਰੇਸ਼ਾਨੀਆਂ ਤੇਰੇ ਪੱਲੇ। ਧਨਵੰਤੀ ਨੇ ਬੁਰਾ ਨਾ ਮਨਾਇਆ, ਝੂਠੀ ਮੁੱਠੀ ਘੂਰੀ ਵੱਟ ਕੇ ਖਾਵੰਦ ਵੱਲ ਵੇਖਿਆ ਅਤੇ ਅੱਖਾਂ ਅੱਖਾਂ 'ਚ ਆਖਿਆ, ਲਓ ਸੁਣ ਲਓ ਹੁਣ ਮੈਂ ਕਿਉਂ ਕਿਸੇ ਨੂੰ ਭਾਵਾਂਗੀ, ਤੇਰੇ ਸਹੁਰੇ ਦਾ ਤਾਂ ਦਿਲ ਹੀ ਰੀਝ ਗਿਆ ਆਪਣੀ ਕੁੜਮਣੀ 'ਤੇ। ਨੂੰਹਾਂ ਸਹੁਰੇ ਤੋਂ ਅੱਖ ਬਚਾ ਕੇ ਬੁੱਲਾਂ 'ਚ ਹੱਸਦੀਆਂ ਰਹੀਆਂ। ਵਿਹੜੇ 'ਚ ਪੈਰਾਂ ਦੀ ਬਿੜਕ ਸੁਣ ਕੇ ਜਨਕੋ ਉੱਠੀ ਅਤੇ ਬਨਵਾਰੀ ਨੂੰ ਜਾ ਕੇ ਜੱਫੀ ਪਾ ਲਈ। ਭਰਾ ਨੇ ਭੈਣ ਦਾ ਮੂੰਹ ਸਿਰ ਚੁੰਮਿਆ, ਪਿਆਰ ਕੀਤਾ, ਚੌਂਕੇ ਦੀ ਦਹਿਲੀਜ਼ 'ਤੇ ਆ ਕੇ ਖਲੋਂਦਿਆਂ ਪੁੱਛਿਆ, ਇਸ ਝੱਲੀ ਨੂੰ ਇਕੱਲਿਆਂ ਕਿਉਂ ਘਰ 'ਚ ਪੈਰ ਧਰਨ ਦਿੱਤਾ ਅੰਮਾ, ਪੂਰੇ ਇੱਕ ਸਾਲ ਬਾਅਦ ਸ਼ਕਲ ਵਿਖਾਈਏ ਅਤੇ ਆਪਣੇ ਲਾੜੇ ਨੂੰ ਘਰ ਦੀ ਰਖਵਾਲੀ ਲਈ ਛੱਡ ਆਈਏ। ਬਨਵਾਰੀ ਲਾਲ, ਇਹ ਤਾਨੇ ਮਿਹਣੇ ਤੁਸੀਂ ਭੈਣ ਭਰਾਵਾਂ ਦੇ ਆਪਣੇ ਥਾਂ, ਪਰ ਪੁੱਤਰ ਇਸ ਨਵੇਂ ਪ੍ਰਾਹੁਣੇ ਨੂੰ ਵੀ ਤਾਂ ਵੇਖ। ਬਨਵਾਰੀ ਨੇ ਭੈਣ ਨੂੰ ਛੱਡ ਕੇ ਭਾਣਜੇ ਨੂੰ ਚੁੱਕ ਲਿਆ, ਉਹਨੂੰ ਹੱਥਾਂ 'ਚ ਉਚਾਲ ਕੇ ਆਖਿਆ, ਬਰਖੁਰਦਾਰ ਸਾਡੇ ਜਵਾਈ ਦਾ ਤੂੰ ਪੁੱਤਰ ਹੈ, ਤੂੰ ਵੀ ਸਾਡੇ ਸਿਰ ਮੱਥੇ 'ਤੇ। ਧਨਵੰਤੀ ਨੂੰ ਅਚਨਚੇਤ ਖਿਆਲ ਆਇਆ, ਉਹਨੇ ਸਰਦਾਰੀ ਨੂੰ ਪੁੱਛਿਆ, ਪੁੱਤਰ ਗੁਲਜ਼ਾਰੀ ਲਾਲ ਅੱਜ ਵੀ ਪਰਤੇ ਆ ਕਿ ਨਹੀਂ। ਸਰਦਾਰੀ ਨੇ ਮਾਂ ਨਾਲ ਅੱਖ ਨਾ ਮਿਲਾਈ, ਸਿਰ ਨਾ ਝਲਾਤਾ। ਗੁਰਦਾਸ ਜਿਵੇਂ ਇਸ ਘੜੀ ਸਭ ਫਿਕਰ ਪਰੇਸ਼ਾਨੀਆਂ ਭੁੱਲ ਜਾਣਾ ਚਾਹੁੰਦੇ ਸੀ। ਬਨਵਾਰੀ ਲਾਲ, ਭੈਣ ਤੁਹਾਡੀ ਸਭ ਤੋਂ ਨਿੱਕੀ ਹੈ, ਪਰ ਸਭ ਤੋਂ ਪਹਿਲਾਂ ਗ੍ਰਸਤਨ ਬਣ ਗਈ ਹੈ। ਧਨਵੰਤੀ ਨੇ ਇਹੋ ਜਿਹੀ ਨਜ਼ਰ ਨਾਲ ਨੂੰਹਾਂ ਵੱਲ ਵੇਖਿਆ, ਚੰਗੀਆਂ ਭਲੀਆਂ ਤੰਦਰੁਸਤ ਅਤੇ ਸੋਹਣੀਆਂ ਨੇ, ਪਰ ਹਾਲੇ ਤਾਈਂ ਇਹਨਾਂ ਦੀਆਂ ਝੋਲੀਆਂ ਸੱਖਣੀਆਂ। ਦੁਪਹਿਰੀ ਜਨਕੋ ਸਮਾਨ ਖੋਲ੍ਹ ਬੈਠੀ, ਭਰਾ ਭਰਜਾਈਆਂ ਲਈ ਨਿੱਕੀਆਂ ਮੋਟੀਆਂ ਸੁਗਾਤਾਂ ਕੱਢੀਆਂ ਤਾਂ ਧਨਵੰਤੀ ਬੋਲਣੋਂ ਨਾ ਰਹੀ, ਲਵੇਖ ਇਸ ਨਾਂ ਸਮਝੀ ਨੂੰ, ਧੀਏ ਤੇਰੇ ਵੱਡੇ ਭਰਾ ਭਰਜਾਈਆਂ ਤੇਰੇ ਘਰ ਦੀ ਕੋਈ ਚੀਜ਼ ਵਾਸਤੇ ਲੈਣਗੇ। ਜਨਕੋ ਨੇ ਮਿੱਠੀ ਜਿਹੀ ਨਜ਼ਰ ਨਾਲ ਮਾਂ ਵੱਲ ਵੇਖਿਆ ਅਤੇ ਸਿਆਣਪ ਨਾਲ ਆਖਿਆ,
ਅੰਮਾ, ਸਾਸੂ ਜੀ ਤਾਂ ਬਾਰ ਬਾਰ ਆਖਦੇ ਸੀ ਬਹੂ ਖਾਲੀ ਹੱਥ ਨਹੀਂ ਤੋਰਾਂਗੀ, ਤੇਰੇ ਭਤੀਜੇ ਭਤੀਜੀਆਂ ਹੁੰਦੇ ਤਾਂ 100 ਲਾਡ ਲਡਾਉਂਦੀ। ਗੁਰਦਾਸ ਕਾਕੇ ਨੂੰ ਆਪਣੀ ਗੋਦ ਵਿੱਚ ਲਈ ਬੈਠੇ ਸਨ, ਕੂਹਣੀਆਂ ਦਾ ਆਸਰਾ ਲਈ। ਉਹਨਾਂ ਆਖਿਆ, ਧਨਵੰਤੀ ਨਨਾਣ ਭਰਜਾਈਆਂ ਨੂੰ ਖੁਸ਼ੀਆਂ ਮਨਾਉਣ ਦੇ, ਧੀ ਜਦੋਂ ਟੋਰੇਂਗੀ ਮੁੱਠ 'ਚ ਪੈਸੇ ਫੜਾ ਦੇ, ਬਸ ਇੰਨਾ ਹੀ ਆ ਨਾ। ਵਿਹੜੇ 'ਚ ਬੈਠੀਆਂ ਸੁਹਾਗਵੰਤੀ ਅਤੇ ਮਿੱਤਰੋ ਜਨਕੋ ਨੂੰ ਉਹਦੇ ਸਹੁਰਿਆਂ ਦਾ ਹਾਲ ਚਾਲ ਅਤੇ ਸੁੱਖ ਸਾਂਦ ਪੁੱਛਦੀਆਂ ਰਹੀਆਂ। ਮਿੱਤਰੋ ਭਰਜਾਈ ਜਿੰਨੀ ਵਾਰ ਕੁਝ ਕਹਿੰਦੀ, ਜਨਕੋ ਉੱਨੀ ਵਾਰ ਹੀ ਹੱਸਦੀ ਅਤੇ ਸ਼ਰਮਾਉਂਦੀ। ਅੜੀਏ ਤੇਰਾ ਸਿੱਧ ਜੋਗੀ ਤੇਰੇ ਸਿਰਾਣੀਆਂ ਧੂਣੀ ਰਮਾਉਂਦਾ ਏ। ਜਨਕੋ ਨੇ ਹਾਂ 'ਚ ਸਿਰ ਹਿਲਾਇਆ। ਫਿਰ ਤੇਰੇ 'ਤੇ ਜਾਦੂ ਦੀ ਸੋਟੀ ਫੇਰਦਾ ਏ। ਸ਼ੋਕ ਅੱਖਾਂ ਨਾਲ ਜਨਕੋ ਨੇ ਫਿਰ ਸਿਰ ਹਿਲਾਇਆ। ਫਿਰ ਚਲਾਕੀ ਹੁਸ਼ਿਆਰੀ ਨਾਲ ਨੀਂਦਰ ਦਾ ਮੰਤਰ ਪੜ੍ਹਦਾ ਏ। ਲਾਜ ਦੀ ਮਾਰੀ ਜਨਕੋ ਨੇ ਵੱਡੀ ਭਰਜਾਈ ਵੱਲ ਮੂੰਹ ਫੇਰ ਲਿਆ। ਆਪਣੀ ਗੋਰੀ ਚਿੱਟੀ ਸੋਹਣੀ ਨਨਾਣ ਨੂੰ ਸ਼ਰਮਾਉਂਦਿਆਂ ਵੇਖ ਸੁਹਾਗਵੰਤੀ ਪਹਿਲਾਂ ਮੁਸਕਰਾਈ, ਫਿਰ ਅਚਨਚੇਤ ਦਰਾਣੀ ਵੱਲ ਵੇਖਿਆ ਤਾਂ ਸ਼ੋਖੀ ਨਾਲ ਫੜਕਦੀਆਂ ਅੱਖਾਂ ਵੇਖਦਿਆਂ ਹੀ ਤਨ ਮਨ ਭਖਣ ਲੱਗਾ। ਇੱਕੋ ਨਜ਼ਰ 'ਚ ਮਿੱਤਰੋ ਨੇ ਜਠਾਣੀ ਦੇ ਮਨ ਵਿਚਲੀ ਤਾੜ ਲਈ ਅਤੇ ਮਸਤ ਅੱਖਾਂ ਹੋਰ ਮਸਤ ਬਣਾ ਕੇ ਆਖਿਆ, ਇਸ ਭੋਲੇ ਮੁੱਖੜੇ 'ਤੇ ਮੈਂ ਵੀ ਕੁਰਬਾਨ ਹਾਂ ਅਤੇ ਉਸ ਆਦਮ ਦੇ ਪੁੱਤਰ ਬਾਰੇ ਕੀ ਆਖੀਏ। ਸੁਹਾਗਵੰਤੀ ਨੇ ਜਨਕੋ ਨੂੰ ਹੁਕਮ ਦਿੱਤਾ, ਬਥੇਰਾ ਹੋ ਗਿਆ ਮਖੌਲ ਠੱਠਾ, ਜਨਕੋ ਜਾ ਮਾਂ ਕੋਲ ਜਾ ਕੇ ਬੈਠ। ਉਦਾਸ ਸੀ ਜਨਕੋ ਮਾਂ ਕੋਲ ਜਾ ਬੈਠੀ ਤਾਂ ਭਖਦੀਆਂ ਨਜ਼ਰਾਂ ਨਾਲ ਮਿੱਤਰੋ ਨੇ ਜਠਾਣੀ ਦਾ ਨਾਪ ਤੋਲ ਕਰਦਿਆਂ ਸਿਰ ਹਿਲਾ ਕੇ ਆਖਿਆ, ਮੈਂ ਇਸੇ ਲਈ ਨਹੀਂ ਸੁਹਾਉਂਦੀ ਨਾ ਕਿ ਅੰਗ ਸੰਗ 'ਚ ਬੂਰੀ ਹਾਂ। ਤੂੰ ਸੱਤ ਪੱਤਣਾਂ ਦੀ ਤਾਰੂ ਹੈ ਭੈਣਾ, ਪਰ ਹੱਥ ਜੋੜ ਕੇ ਮੇਰੀ ਤੇਰੇ ਅੱਗੇ ਬਸ ਇੰਨੀ ਕੁ ਬੇਨਤੀ ਹੈ ਕਿ ਗਊ ਵਰਗੀ ਸਿੱਧੜ ਇਸ ਪਰਾਈ ਘਰ ਦੀ ਨੂੰਹ ਨੂੰ ਆਪਣੇ ਪੁੱਠੇ ਸਿੱਧੇ ਸਬਕ ਨਾ ਪੜ੍ਹਾ। ਭਲੀ ਆਖੀ ਜਠਾਣੀਏ, ਇਹ ਗਊ ਵਰਗੀ ਸਿੱਧੜ ਮੇਰੀ ਨਨਾਣ ਮੇਰੇ ਸਬਕਾਂ ਬਿਨਾਂ ਹੀ ਮੁੰਡਾ ਜੰਮ ਲਿਆ ਹੀ ਹੈ। ਅੜੀਏ ਜਿਹੜੇ ਰਾਹ ਕੁੜੀ ਕੁੱਖ ਵਿੱਚ ਆਉਂਦੀ ਹੈ ਨਾ, ਇਸੇ ਰਾਹ ਸਭ ਕੁਝ ਸਿੱਖ ਵੀ ਜਾਂਦੀ ਹੈ। ਸੁਹਾਗਵੰਤੀ ਨੇ ਕੰਨਾਂ 'ਤੇ ਹੱਥ ਧਰ ਲਏ। ਗੱਲ ਕਰਕੇ ਮੈਂ ਹੀ ਗੁਨਾਹ ਕੀਤਾ ਹੈ ਭੈਣਾ, ਮੈਨੂੰ ਬਖਸ਼ ਦੇ। ਜਠਾਣੀ ਦੇ ਜਾਂਦਿਆਂ ਮਿੱਤਰੋ ਨੇ ਪਰਤ ਕੇ ਮੂੰਹ ਫੁੱਲਾਂ ਦੇ ਬੂਹੇ ਵੱਲ ਕਰ ਲਿਆ ਅਤੇ ਖੜਕਾਉਂਦਿਆਂ ਆਖਿਆ, ਬਥੇਰਾ ਹੋ ਗਿਆ ਗੁੱਸਾ ਗਿਲਾ ਫੁੱਲਾਵੰਤੀ, ਹੁਣ ਸੋਗ ਭਵਨ 'ਚੋਂ ਬਾਹਰ ਨਿਕਲਾ। ਸ਼ਾਹਮੁਖੀ ਤੋਂ ਗੁਰਮੁਖੀ ਰੂਪ ਦਿੱਤਾ ਹੈ ਜਾਵੇਦ ਬੂਟਾ ਨੇ। ਚੌਥਾ ਅੰਕ। ਅਚਨਚੇਤ ਬਾਹਰ ਗਲੀ 'ਚ ਦਿਓਰ ਦੇ ਨਾਲ ਫੁੱਲਾਵੰਤੀ ਦੇ ਭਰਾਵਾਂ ਨੂੰ ਵੇਖ ਕੇ ਮਿੱਤਰੋ ਖਿੜ ਗਈ। ਕੁੰਡੀ ਖੋਲ੍ਹਦੇ ਨਹੀਂ ਫੁੱਲਾਂ ਪਿਆਰੀ, ਗੁਲਜ਼ਾਰੀ ਲਾਲ ਤੇਰੇ ਭਰਾਵਾਂ ਦਾ ਲਸ਼ਕਰ ਲੈ ਕੇ ਆਇਆ ਹੈ। ਫੜਾਕ ਕਰਕੇ ਬੂਆ ਖੁੱਲ੍ਹਿਆ ਅਤੇ ਮੈਲੇ ਕੁਚੈਲੇ ਕੱਪੜਿਆਂ 'ਚ ਫੁੱਲਾਵਤੀ ਬਾਹਰ ਆ ਖਲੋਤੀ। ਮਿੱਤਰੋ ਨੇ ਟਿਚਕਰ ਕੀਤੀ, ਨੀ ਪਟਰਾਣੀਏ, ਕੀ ਸੌਂਕਣ ਜਾਏ ਦੇ ਜੰਮੇ ਨੂੰ ਰਾਜਪਾਠ ਮਿਲਣਾ ਹੈ ਜਿਹੜਾ ਇਹ ਕਕਈ ਬਣੀ ਬੈਠੀ ਹੈ। ਆਪਣੇ ਭਰਾਵਾਂ ਨੂੰ ਵੇਖ ਕੇ ਫੁੱਲਾਂ ਦੀ ਹਿੰਮਤ ਵਧੀ, ਘੂਰੀਆਂ ਵੱਟ ਕੇ ਆਖਿਆ, ਖਬਰਦਾਰ ਜਠਾਣੀਏ ਜੇ ਮੇਰੇ ਭਰਾਵਾਂ ਨੂੰ ਲਸ਼ਕਰ ਆਖਿਆ। ਮਿੱਤਰੋ ਨੇ ਹੀ ਹੀ ਕਰਦਿਆਂ ਸਿਰ ਹਿਲਾਇਆ, ਹੌਸਲਾ ਰੱਖ ਦਰਾਣੀਏ, ਤੇਰੀ ਮਾਂ ਨੇ ਤਾਂ ਪੰਜ ਪੰਜ ਜੰਮ ਰੱਖੇ ਨੇ। ਫੁੱਲਾਂ ਦੇ ਕੁਝ ਆਖਣ ਤੋਂ ਪਹਿਲਾਂ ਕਿਸ਼ਨਾ ਬਿਸ਼ਨਾ ਸਤੀ ਅਤੇ ਪਿੱਛੇ ਪਿੱਛੇ ਸਿਰ ਨਵਾਏ ਗੁਲਜ਼ਾਰੀ ਲਾਲ ਆ ਖਲੋਤੇ। ਮਿੱਤਰੋ ਨੇ ਸਭ ਖੱਟਾ ਮਿੱਠਾ ਘੋਲ ਪੁਰਾਣਿਆਂ 'ਤੇ ਛਿੜਕਿਆ, ਪਾਪੜ ਵੜੀਆਂ ਦੇ ਵੱਡੇ ਸੌਦਾਗਰੋ, ਲੱਖ ਲੱਖ ਜੀ ਆਇਆਂ ਨੂੰ, ਭੈਣ ਦੇ ਘਰ ਕੀ ਖਾਤਰ ਕਰੀਏ ਲਾਲਾ। ਫੁੱਲਾਂ ਨੇ ਝੱਬਦੇ ਘੁੰਡ ਕੱਢ ਲਿਆ ਅਤੇ ਰੋ ਰੋ ਕੇ ਆਖਿਆ, ਮੈਨੂੰ ਇਸ ਨਰਕ 'ਚੋਂ ਕੱਢੋ ਮੇਰੇ ਭਰਾਓ, ਤੁਹਾਡੀ ਅਭਾਗੀ ਭੈਣ ਇਹਨਾਂ ਜ਼ਾਲਮਾਂ ਹੱਥੋਂ ਬੜੀ ਡਾਢੀ ਦੁਖੀ ਹੈ। ਸਤੀ ਨੇ ਹੱਥ ਦੀ ਕੱਸੀ ਮੁੱਠੀ ਹਵਾ 'ਚੋਂ ਲਾਰੀ, ਸਾਡੀ ਭੈਣ ਦਾ ਇਹ ਹਾਲ ਕਰਨ ਵਾਲਾ ਕਿਹੜਾ ਜੰਮਿਆ। ਮਿੱਤਰੋ ਨੇ ਅੱਖਾਂ ਦੇ ਤੀਰ 'ਚ ਲਾਏ, ਅਵੱਲੀ ਭੈਣ ਦੇ ਭਰਾਓ, ਮੈਨੂੰ ਕੀ ਪਤਾ ਇਹ ਤਾਂ ਗਲੀ ਮਹੱਲੇ ਦੀ ਦਾਈ ਜਾਣੇ ਜਾਂ ਫਿਰ। ਬਿਸ਼ਨੇ ਨੇ ਸ਼ੋਧੀਆਂ ਨਜ਼ਰਾਂ ਨਾਲ ਮਿੱਤਰੋ ਨੂੰ ਘੂਰਿਆ, ਫਿਰ ਬੇਪਰਵਾਹੀ ਨਾਲ ਆਖਿਆ, ਤੇਰੇ ਨਾਲ ਤਾਂ ਬਾਅਦ 'ਚ ਨਿਬੜਾਂਗਾ ਭੈਣ ਮਿੱਤਰੋ, ਪਹਿਲਾਂ ਆਪਣੇ ਬੁੜੇ ਸਹੁਰੇ ਨੂੰ ਤਾਂ ਬਾਹਰ ਕੱਢ। ਮਿੱਤਰੋ ਨੇ ਢਾਕਾਂ 'ਤੇ ਹੱਥ ਟਕਾ ਸਿਰ ਹਿਲਾ ਕੇ ਆਖਿਆ, ਇੰਨਾ ਘਮੰਡ ਨਾ ਕਰ ਲਾਲਾ, ਪਿਓ ਤੁਹਾਡਾ ਵਾਲ ਰੰਗ ਰੰਗ ਭਾਵੇਂ ਜਵਾਨ ਰੁਸਤਮ ਬਣੇ, ਪਰ ਚੇਤੇ ਰੱਖੀ ਮਿੱਤਰੋ ਦੀ ਗੱਲ, ਇੱਕ ਦਿਨ ਉਹ ਵੀ ਪਾਪੜ ਬਣ ਕੇ ਭੁਰ ਜਾਏਗਾ। ਫੁੱਲਾਵਤੀ ਸਿਰ ਪਿੱਟ ਪਿੱਟ ਕੇ ਵੈਣ ਪਾਉਣ ਲੱਗ ਪਈ, ਕਿਹੜੇ ਭੈਣ ਉਹਨਾਂ ਨੂੰ ਜਿਹੜਾ ਮੇਰੇ ਪਿਓ ਭਰਾਵਾਂ ਨੂੰ ਨਿੰਦਣ। ਗੁਲਜ਼ਾਰੀ ਨੇ ਇੱਕ ਵਾਰ ਘਰ ਵਾਲੀ ਵੱਲ ਵੇਖਿਆ, ਕੋਲ ਖਲੋਤੇ ਸਾਲਿਆਂ ਵੱਲ, ਅਤੇ ਫਿਰ ਕੁਝ ਕਹਿੰਦਾ ਕਹਿੰਦਾ ਰਹਿ ਗਿਆ। ਮਿੱਤਰੋ ਨੇ ਦਿਓਰ ਦੇ ਨੇੜੇ ਜਾ ਕੇ ਉਹਨੂੰ ਚੋਬ ਲਾਈ, ਦਿਓਰਾ ਤੂੰ ਮਰਦ ਤੋਂ ਜਨਾਨੀ ਬਣ ਗਿਆ ਅਤੇ ਭਰਜਾਈ ਤੇਰੀ ਨੂੰ ਖਬਰ ਹੀ ਨਹੀਂ। ਰੌਲਾ ਰੱਪਾ ਸੁਣ ਕੇ ਗੁਰਦਾਸ ਅਤੇ ਧਨਵੰਤੀ ਬਾਹਰ ਨਿਕਲ ਆਏ ਅਤੇ ਫੁੱਲਾਵਤੀ ਦੇ ਭਰਾਵਾਂ ਦਾ ਭੀੜ ਭੜੱਕਾ ਵੇਖ ਕੇ ਸਹਿਮ ਗਏ। ਗੰਭੀਰਤਾ ਨਾਲ ਪੁੱਛਿਆ, ਬਰਖੁਰਦਾਰ ਖੈਰ ਤਾਂ ਹੈ? ਸਭ ਤੋਂ ਵੱਡਾ ਕਿਸ਼ਨਾ ਨੇੜੇ ਆ ਗਿਆ ਅਤੇ ਰੁੱਖੀ ਆਵਾਜ਼ 'ਚ ਬੋਲਿਆ,
ਫੁੱਲਾਂ ਦੇ ਮਾਂ ਪਿਓ ਭਰਾ ਭਰਜਾਈਆਂ ਜਿਉਂਦੇ ਨੇ, ਮੈਂ ਇਹ ਦੱਸਣ ਆਇਆ ਲਾਲਾ ਜੀ। ਧਨਵੰਤੀ ਨੇ ਸਿਰ ਹਿਲਾ ਕੇ ਆਖਿਆ, ਚੰਗਾ ਚੰਗਾ ਬੋਲ ਪੁੱਤਰ, ਵੱਡੀਆਂ ਉਮਰਾਂ ਹੋਣ। ਬਿਸ਼ਨੇ ਨੇ ਧਨਵੰਤੀ ਵੱਲ ਘੂਰੀ ਵੱਟੀ, ਭੈਣ ਸਾਡੀ ਦੁੱਖਾਂ ਪਾਰੋਂ ਘੁਲ ਘੁਲ ਕੇ ਅੱਧੀ ਹੋ ਗਈ ਹੈ। ਧਨਵੰਤੀ ਉਸੇ ਪਲ ਸਮਝ ਗਈ, ਹੱਥ ਨਾਲ ਵਰਜਦਿਆਂ ਆਖਿਆ, ਬਿਸ਼ਨ ਲਾਲ ਮੈਂ ਤੇਰੇ ਨਾਲ ਨਹੀਂ ਆਪਣੇ ਪੁੱਤਰ ਨਾਲ ਗੱਲ ਕਰਾਂਗੀ। ਫਿਰ ਗੁਲਜ਼ਾਰੀ ਵੱਲ ਪਰਤਦਿਆਂ ਬੋਲੀ, ਸਾਫ਼ ਸਾਫ਼ ਦੱਸ ਗੁਲਜ਼ਾਰੀ ਲਾਲ, ਤੂੰ ਇਹਨਾਂ ਹਮੈਤੀਆਂ ਨੂੰ ਕਿਹੜੇ ਮਤਲਬ ਪਾਰੋਂ ਨਾਲ ਲੈ ਕੇ ਆਇਆ? ਫੁੱਲਾਂ ਨੇ ਵਿੱਚੋਂ ਹੀ ਘਰ ਵਾਲੇ ਦੇ ਪੱਖ 'ਚ ਸੰਗ ਟੱਡ ਲਿਆ। ਅਸਾਂ ਕਰਮਾਂ ਮਾਰਿਆਂ ਨਾਲ ਬੇਇਨਸਾਫ਼ੀ ਹੋਵੇ ਅਤੇ ਅਸੀਂ ਕੂਕ ਪੁਕਾਰ ਵੀ ਨਾ ਕਰੀਏ। ਧਨਵੰਤੀ ਨੇ ਕਰੜੀ ਆਵਾਜ਼ 'ਚ ਨੂੰਹ ਨੂੰ ਝਿੜਕਿਆ, ਆਪਣੀਆਂ ਟੈਂਟਾਂ ਬੰਦ ਕਰ ਕੁੜੀਏ, ਗੁਲਜ਼ਾਰੀ ਲਾਲ ਜੋ ਕੁਝ ਵੀ ਆਖਣਾ ਹੀ ਆਪਣੇ ਬਾਪੂ ਨੂੰ ਆਖ। ਗੁਲਜ਼ਾਰੀ ਨੇ ਖੰਘੂਰਾ ਮਾਰ ਕੇ ਸੰਗ ਸਾਫ਼ ਕੀਤਾ, ਕੁਝ ਆਖਣ ਦਾ ਯਤਨ ਵੀ ਕੀਤਾ ਪਰ ਅੱਖਾਂ ਉੱਚੀਆਂ ਨਾ ਕਰ ਸਕਿਆ। ਧਨਵੰਤੀ ਨੇ ਆਸ ਦੀ ਡੋਰ ਹੱਥੋਂ ਨਾ ਛੱਡਦਿਆਂ ਪੁੱਤਰ ਨੂੰ ਹੌਸਲਾ ਦਿੱਤਾ, ਪੁੱਤਰ ਜਦ ਪਰਾਏ ਜ਼ਾਤੀ ਮਾਮਲੇ 'ਚ ਆ ਪੈਣ ਫਿਰ ਆਪਣਿਆਂ ਤੋਂ ਕੀ ਓਹਲਾ? ਗੁਲਜ਼ਾਰੀ ਨੇ ਹੋਰ ਸਿਰ ਨੀਵਾਂ ਕਰ ਲਿਆ। ਪੁੱਤਰ ਦੀ ਬੇਵਸੀ ਵੇਖ ਕੇ ਅਚਨਚੇਤ ਧਨਵੰਤੀ ਨੂੰ ਇੰਝ ਜਾਪਿਆ ਜਿਵੇਂ ਉਹ ਮਾਂ ਨਹੀਂ ਕੋਈ ਜਲਾਦ ਹੋਵੇ ਜਿਹੜੀ ਹੱਥ 'ਚ ਤਲਵਾਰ ਫੜੀ ਪੁੱਤਰ ਨੂੰ ਵਾਰ ਵਾਰ ਵੰਗਾਰ ਰਹੀ ਹੋਵੇ। ਆਪਣੇ ਸਭ ਤੋਂ ਲਾਡਲੇ ਪੁੱਤਰ ਦੇ ਦੁੱਖ ਭਾਰੋਂ ਮਨ ਉਬਲ ਪਿਆ, ਭਰੀ ਆਵਾਜ਼ ਨਾਲ ਪੁਚਕਾਰ ਕੇ ਆਖਿਆ, ਗੁਲ ਪੁੱਤਰ ਇਸ ਬੁੱਢੜੀ ਦਾ ਖਿਆਲ ਨਾ ਕਰ, ਜਿਹਦੇ 'ਚ ਤੇਰੀ ਘਰਵਾਲੀ ਨੂੰ ਸੁੱਖ ਮਿਲਦਾ ਹੈ ਤੂੰ ਉਹ ਕਰ। ਮਾਂ ਦਾ ਰੋਣ ਹੱਕਾ ਉਲਾਂਭਾ ਸੁਣ ਕੇ ਗੁਲਜ਼ਾਰੀ ਦੀਆਂ ਅੱਖਾਂ ਭਰ ਗਈਆਂ, ਡੂੰਘਾ ਸਾਹ ਖਿੱਚ ਕੇ ਸਿਰ ਨਿਵਾਏ ਨਿਵਾਏ ਆਖਿਆ, ਅੰਮਾ ਤੇਰੀ ਨੂੰਹ ਦਾ ਗੁਜ਼ਾਰਾ ਹੁਣ ਇਸ ਘਰ 'ਚ ਨਹੀਂ। ਧਨਵੰਤੀ ਨੂੰ ਪੁੱਛਣ ਦੱਸਣ ਲਈ ਕੁਛ ਨਾ ਔੜਿਆ, ਫੱਟੜ ਅੱਖਾਂ ਨਾਲ ਮਦਦ ਲਈ ਘਰ ਵਾਲੇ ਵੱਲ ਦੇਖਿਆ। ਗੁੱਸੇ ਅਤੇ ਅਪਮਾਨ ਪਾਰੋਂ ਗੁਰਦਾਸ ਪਲ ਭਰ ਸਿਰ ਹਿਲਾਉਂਦੇ ਰਹੇ, ਫਿਰ ਕੰਬਦੀ ਆਵਾਜ਼ 'ਚ ਬੋਲੇ, ਧਨਵੰਤੀ ਇਹ ਕਚਹਿਰੀ 'ਚ ਕੋਈ ਹੋਰ ਨਹੀਂ, ਅਸੀਂ ਦੋਵੇਂ ਮੁਜਰਮ ਹਾਂ। ਅੰਗ 5 ਕਮਰੇ ਨੂੰ ਝਾੜ ਪੂੰਜ ਕੇ ਫੁੱਲਾਂ ਬੱਤੀ ਨੇ ਮੰਜੇ 'ਤੇ ਫੁੱਲਾਂ ਵਾਲਾ ਪਲੰਘ ਪੋਸ਼ ਵਿਛਾਇਆ, ਘਰ ਵਾਲੇ ਦਾ ਪਜਾਮਾ ਕੁੜਤਾ ਕਿੱਲੀ 'ਤੇ ਟੰਗਿਆ, ਕੁੰਜੀਆਂ ਦਾ ਗੁੱਛਾ ਪੱਲੇ ਨਾਲੋਂ ਖੋਲ੍ਹ ਕੇ ਮੋਤੀਆਂ ਵਾਲੀ ਪੜਛੱਤੀ 'ਤੇ ਰੱਖ ਦਿੱਤਾ। ਬਾਰੀ ਵਿੱਚੋਂ ਅੰਦਰ ਆਉਂਦੀ ਧੁੱਪ ਵੇਖ ਕੇ ਮਨ 'ਚ ਇਹੋ ਜਿਹੀ ਠੰਡ ਪਈ ਕਿ ਕੁਝ ਆਖੇ ਬਿਨਾਂ ਨਾ ਰਹਿ ਸਕੀ। ਸਹੁਰਿਆਂ ਦੀ ਕੈਦ 'ਚੋਂ ਨਿਕਲ ਕੇ ਜਿਵੇਂ ਫਿਰ ਕਿਸੇ ਨਵੀਂ ਦੁਨੀਆਂ 'ਚ ਆ ਗਈ ਹੋਵੇ। ਪਹਿਨਣ ਲਈ ਨਵਾਂ ਜੋੜਾ ਕੱਢਿਆ, ਸਾਬਣ ਦੀ ਟਿੱਕੀ ਕੱਢ ਕੇ ਧਨਵੰਤੀ ਦੀ ਸਭ ਤੋਂ ਨਿੱਕੀ ਨੂੰ ਖੁਸ਼ੀ ਖੁਸ਼ੀ ਪੇਕੇ ਘਰ ਦੇ ਗੁਸਲਖਾਨੇ 'ਚ ਵੜ ਗਈ। ਮਲ ਮਲ ਕੇ ਮੂੰਹ ਹੱਥ ਧੋਤਾ, ਗੁਰਮੰਤਰ ਬਾਰ ਬਾਰ ਪੜ੍ਹਿਆ ਅਤੇ ਲੀੜੇ ਪਹਿਨ ਕੇ ਧੁੱਪੇ ਆ ਖਲੋਤੀ। ਵਾਲਾਂ 'ਚ ਕੰਘੀ ਕਰਕੇ ਗੁੱਤ ਕੀਤੀ ਅਤੇ ਹਲਕੀ ਫੁਲਕੀ ਹੋ ਕੇ ਮੰਜੀ 'ਤੇ ਪਸਰ ਗਈ। ਜੈ ਬੰਸੀ ਵਾਲੇ ਦੀ, ਜਿਹਨੇ ਸੰਘ 'ਚੋਂ ਇਹ ਕੰਡਾ ਕੱਢਿਆ ਹੈ, ਹੁਣ ਵੇਖੋ ਨਾ ਸੱਸ ਆ ਕੇ ਛਾਤੀ ਉੱਤੇ ਮੂੰਗ ਨਾ ਦਲੇ ਅਤੇ ਮੇਰਾ ਨਾਂ ਨਹੀਂ। ਮਾਇਆਵੰਤੀ ਆਪਣੀ ਲਾਡੋ ਕੋਲ ਆ ਕੇ ਬੈਠੀ ਅਤੇ ਖਿੜ ਕੇ ਆਖਿਆ, ਕਿਉਂ ਨਹੀਂ ਹੁਣ ਆਇਆ ਹੈ ਕਿ ਨਹੀਂ ਤੇਰਾ ਲੱਲੂ ਰਾਹ ਉੱਤੇ? ਫੁੱਲਾਂ ਨੇ ਅੱਖਾਂ ਮਟਕਾਈਆਂ, ਭਾਬੋ ਜਵਾਈ ਤੇਰਾ ਅਤੇ ਪੂਰਾ ਸਿੱਧੜ ਗਣੇਸ਼ ਹੀ, ਨਾ ਕਿਸੇ ਦੀ ਚੰਗੀ ਨਾ ਕਿਸੇ ਦੀ ਮੰਦੀ, ਫਸਾਦ ਦੀ ਜੜ੍ਹ ਤਾਂ ਕੋਈ ਦੂਸਰੀ ਸੀ। ਮਾਇਆਵੰਤੀ ਦੇ ਮੱਥੇ 'ਤੇ ਦੋ ਵੱਡੀਆਂ ਵੱਡੀਆਂ ਤਿਉੜੀਆਂ ਉੱਭਰ ਆਈਆਂ, ਮੁੰਨੀ ਆਉਣ ਲੱਗਿਆਂ ਤਾਂ ਤੇਰੀ ਸੱਸ ਨੇ ਲਾਜ਼ਮੀ ਬਖੇੜਾ ਪਾਇਆ ਹੋਣਾ। ਫੁੱਲਾਂ ਨੇ ਬੜੇ ਘਮੰਡ ਨਾਲ ਮਾਂ ਵੱਲ ਵੇਖਿਆ, ਕੁਝ ਕਹਿਣ ਸੁਣਨ ਵਾਲਾ ਬੂਥਾ ਹੈ ਵੀ ਸੀ ਉਹਦਾ, ਆਪਣੇ ਘਰ ਵਾਲਿਆਂ ਦੀਆਂ ਕਰਤੂਤਾਂ ਪੁੱਤਰ ਵੀ ਜਾਣਦਾ ਹੈ। ਮਾਇਆਵੰਤੀ ਧੀ ਤੋਂ ਪੂਰੀ ਪੂਰੀ ਵਾਰਦਾਤ ਸੁਣਨਾ ਚਾਹੁੰਦੀ ਸੀ। ਫੁੱਲਾਂ ਤੇਰੀ ਸੱਸ ਇੰਨੀ ਵੀ ਤਾਂ ਸਿੱਧੜ ਨਹੀਂ। ਫੁੱਲਾਂ ਨੇ ਵੀ ਰੱਜ ਕੇ ਮਿਰਚ ਮਸਾਲਾ ਛਿੜਕਿਆ, ਰੋ ਰੋ ਹਾਲੋ ਬੇਹਾਲ ਹੁੰਦੀ ਰਹੀ, ਪਰ ਇਹ ਵੇਖ ਕੇ ਕਿ ਜਵਾਈ ਤੇਰਾ ਟਸ ਤੋਂ ਮਸ ਨਾ ਹੋਇਆ, ਨਹੀਂ ਤਾਂ ਉਹ ਬੁੱਢੜਾ ਸਹੁਰਾ ਤੇਰਾ। ਫੁੱਲਾਵੰਤੀ ਨੇ ਇਸ ਰਾਤ ਦਾ ਪੂਰਾ ਨਾਟਕ ਦੁਹਰਾਇਆ ਤਾਂ ਉਹਦੇ ਬੁੱਲਾਂ ਉੱਤੇ ਮੁਸਕਾਨ ਉੱਭਰ ਆਈ। ਭਾਬੋ ਉਸ ਨਿਮਾਣੇ ਦੀ ਕੌਣ ਸੁਣਦਾ ਹੈ, ਬੁੜਬੁੜਾਉਂਦਾ ਰਿਹਾ ਅਤੇ ਖੰਘਦਾ ਰਿਹਾ ਅਤੇ ਹਫਦਾ ਰਿਹਾ। ਮਾਇਆਵੰਤੀ ਨੂੰ ਧੀ ਅਤੇ ਰੱਜਵਾਂ ਲਾਡ ਚੜ ਆਇਆ, ਫਿਰ ਚਿੰਤਾ ਭਰੀ ਆਵਾਜ਼ 'ਚ ਬੋਲੀ, ਫੁੱਲਾਂ ਨਹੀਂ ਕੁਝ ਸੋਚਿਆ ਹੀ? ਸਾਕ ਸੰਬੰਧੀ ਸ਼ਰੀਕ ਭੈਣਾਂ ਭਰਾ 100 ਗੱਲਾਂ ਕਰਨਗੇ, 100 ਮੀਨ ਮੇਕ ਕੱਢਣਗੇ। ਫੁੱਲਾਂ ਨੇ ਗੱਲ ਸਮਝਦਿਆਂ ਢਾਰਸ ਦਿੱਤੀ, ਭਾਬੋ ਇਹਦੀ ਚਿੰਤਾ ਤਾਂ ਤਦ ਹੋਵੇ ਜੇ ਆਪਣੇ ਵੱਲੋਂ ਕੋਈ ਭੈੜੀ ਚੰਗੀ ਹੋਈ ਹੋਵੇ। ਮਾਇਆਵੰਤੀ ਨੇ ਆਪਣੇ ਮਨ 'ਚ ਵਹੀ ਖਾਤਾ ਲਿਖ ਕੇ ਤਿਆਰ ਕਰ ਲਿਆ, ਗੜਕਦਿਆਂ ਆਖਿਆ, ਨਹੀਂ ਅੜੀਏ ਉਹਨਾਂ ਨਾਸ ਪੱਟੀਆਂ ਨੇ ਤੇਰੇ 'ਤੇ ਇੰਨੇ ਜ਼ੁਲਮ ਢਾਏ ਅਤੇ ਤੂੰ ਹਾਲੇ ਵੀ ਭੈੜੀ ਚੰਗੀ ਦੀ ਗੱਲ ਕਰਨੀ ਹੈ? ਫੁੱਲਾਂ ਮਾਂ ਦੀ ਅਕਲ ਮੱਤ ਉੱਤੋਂ ਵਾਰੀ ਵਾਰੀ ਹੋ ਗਈ, ਤਿੱਖੀਆਂ ਨਜ਼ਰਾਂ ਨਾਲ ਭਾਬੀਆਂ ਦੇ ਚੁਬਾਰੇ ਵੱਲ ਝਾਤ ਮਾਰੀ, ਹੌਲੀ ਜਿਹੀ ਮਾਂ ਦੇ ਕੰਨ 'ਚ ਆਖਿਆ, ਭਾਬੋ ਇਹਨਾਂ ਦੋਨਾਂ ਕੰਨ ਕੁਤਰੀਆਂ ਨਾਲ ਤੂੰ ਹੀ ਨਿਬੜੀ, ਮੇਰੇ ਵਾਸਤਾ ਨਹੀਂ ਇਹਨਾਂ ਨਾਲ ਸਾਹਵੇਂ ਆਉਣਾ। ਦੁਪਹਿਰੀ ਦੋਵੇਂ ਮਾਵਾਂ ਧੀਆਂ ਖਾ ਪੀ ਕੇ ਧੁੱਪ ਸੇਕਣ ਬੈਠੀਆਂ ਤਾਂ ਮਾਇਆਵੰਤੀ ਨੂੰ ਨੇ ਨੂੰਹਾਂ ਨੂੰ ਹਾਕ ਮਾਰੀ, ਕੁੜੀਓ ਧੀਓ ਇੱਧਰ ਆ ਬੈਠੋ, ਕੋਈ ਗੱਲਬਾਤ ਕਰਕੇ ਨਣਦ ਦਾ ਜੀ ਪਰਚਾਓ,
ਇਹ ਸਿਰਫਿਰੀ ਤਾਂ ਕੱਲ੍ਹ ਦੀ ਰੋ ਰੋ ਝੱਲੀ ਹੋ ਗਈ ਹੈ। ਮਹੀਨਿਆਂ ਬਾਅਦ ਸੱਸ ਦੀ ਇਹ ਚਾਹ ਭਰੀ ਆਵਾਜ਼ ਸੁਣ ਕੇ ਨੂੰਹਾਂ ਬੁੱਲਾਂ 'ਚ ਮੁਸਕਾਈਆਂ ਅਤੇ ਇੱਕ ਦੂਜੀ ਨੂੰ ਸਹਿਣਤ ਕਰ ਆਪਣੀ ਆਪਣੀ ਪੀੜ੍ਹੀ ਚੁੱਕ ਸੱਸ ਕੋਲਾ ਬੈਠੀਆਂ। ਮਾਇਆਵੰਤੀ ਨੇ ਵੱਡੀ ਨੂੰਹ 'ਤੇ ਉੱਪਰੀ ਜਿਹੀ ਝਾਤ ਮਾਰ ਕੇ ਲਾਡ ਨਾਲ ਆਖਿਆ, ਵੇਖ ਨਹੀਂ ਸੋਮਾ, ਕੁੜੀ ਦਾ ਰੰਗ ਪੀਲਾ ਫੱਕ ਹੋ ਗਿਆ। ਫਿਰ ਧੀ ਵੱਲ ਪਰਤ ਕੇ ਪੁੱਛਿਆ, ਕਿਉਂ ਨਹੀਂ ਮੁੰਨੀ, ਉੱਥੇ ਕੁਝ ਖਾਂਦੀ ਪੀਂਦੀ ਨਹੀਂ ਸੀ? ਫੁੱਲਾਂ ਨੇ ਡਾਢੀਆਂ ਮਾਸੂਮ ਨਜ਼ਰਾਂ ਨਾਲ ਭਾਬੀਆਂ ਵੱਲ ਵੇਖਿਆ ਅਤੇ ਡੂੰਘਾ ਸਾਹ ਖਿੱਚ ਕੇ ਅੱਖਾਂ ਨੀਵੀਆਂ ਕਰ ਲਈਆਂ। ਮਾਇਆਵੰਤੀ ਨੇ ਘੂਰੀ ਵੱਟ ਕੇ ਭੋਰਾ ਕਰੜੀ ਆਵਾਜ਼ 'ਚ ਪੁੱਛਿਆ, ਮੁੰਨੀ ਬੋਲਦੀ ਕਿਉਂ ਨਹੀਂ? ਫੁੱਲਾਂ ਨੇ ਇਸ ਵਾਰ ਨਜ਼ਰਾਂ ਉਤਾਂਹ ਕੀਤੀਆਂ ਤਾਂ ਛਮ ਛਮ ਅੱਥਰੂ ਵਗਣ ਲੱਗ ਪਏ। ਸੋਮਾ ਅਤੇ ਰਾਣੀ ਇਹ ਰੰਗ ਢੰਗ ਵੇਖ ਮਨ 'ਚ ਹੱਸ ਪਈਆਂ ਅਤੇ ਅੱਖਾਂ 'ਚ ਝੂਠ ਮੂਠ ਹੈਰਾਨੀ ਭਰ ਕੇ ਸੱਸ ਵੱਲ ਵੇਖਣ ਲੱਗ ਪਈਆਂ। ਚੁੰਨੀ ਦੇ ਪੱਲੇ ਨਾਲ ਮਾਇਆਵੰਤੀ ਨੇ ਕੁੜੀ ਦੇ ਅੱਥਰੂ ਪੂੰਝੇ ਅਤੇ ਤਸੱਲੀ ਦਿੰਦਿਆਂ ਆਖਿਆ, ਧੀਏ ਉਹਨਾਂ ਕੰਜਰਾਂ 'ਤੇ ਤੂੰ ਭਾਵੇਂ ਲੱਖ ਪਰਦੇ ਪਾ, ਪਰ ਵੈਰੀਆਂ ਜਿਹੜੇ ਜ਼ੁਲਮ ਤੇਰੇ 'ਤੇ ਢਾਏ ਨੇ, ਉਹ ਤੇਰੀ ਮਾਂ ਹੀ ਨਹੀਂ ਗੁਰੂ ਦੀ ਸਾਰੀ ਨਗਰੀ ਜਾਣਦੀ ਹੈ। ਨਿੱਕੀ ਰਾਣੀ ਨੇ ਚੁੱਪ ਅੱਖਾਂ ਮਟਕਾ ਸਹਿਣਤ ਨਾਲ ਜਠਾਣੀ ਦੀ ਸਲਾਹ ਲਈ ਅਤੇ ਸਿਰ ਹਿਲਾ ਕੇ ਪੁੱਛਿਆ, ਭਾਬੂ ਜੀ, ਸਾਡੀ ਫੁੱਲਾਵੰਤੀ ਜੀ ਸਿੱਧੀ ਤਾਂ ਲੱਭਿਆ ਵੀ ਨਾ ਲੱਭੇ, ਪਰ ਗਰਕ ਜਾਣੇ ਇਹਦੇ ਸਹੁਰੇ ਇਹਦੇ ਵੈਰ ਕਿਉਂ ਪੈ ਗਏ? ਮਾਇਆਵੰਤੀ ਦੇ ਕੰਨ ਖੜ੍ਹੇ ਹੋ ਗਏ। ਪੈਂਤੜਾ ਬਦਲਣ ਤੋਂ ਪਹਿਲਾਂ ਉਹਨੇ ਨੂੰਹ ਨੂੰ ਵੇਖਿਆ, ਤੋਲਿਆ ਚਲਾਕੂ ਕਿਸੇ ਥਾਂ ਦੀ, ਫਿਰ ਆਵਾਜ਼ 'ਚ ਨਰਮੀ ਭਰ ਕੇ ਆਖਿਆ, ਬਹੂ ਲਾਲਚ ਦਾ ਕੀ ਇਲਾਜ, ਲੜਾਕੀ ਸੱਸ ਰਾਤ ਦਿਨ ਕੁੜੀ ਨੂੰ ਹੁੱਜਾ ਮਾਰਦੀ ਰਹੇ, ਪੇਕਿਓਂ ਇਹ ਲੈ ਕੇ ਆ ਉਹ ਲੈ ਕੇ ਆ, ਅਤੇ ਭਲੇ ਘਰ ਦੀ ਕੁੜੀ ਵਿਚਾਰੀ ਕੀ ਕਰੇ, ਫਾਹੇ ਲੱਗ ਜਾਏ। ਦਰਾਣੀ ਦਾ ਤੀਰ ਨਿਸ਼ਾਨੇ 'ਤੇ ਬੈਠਾ ਵੇਖ ਕੇ ਸੋਮਾ ਨਿਹਾਲ ਹੋ ਗਈ। ਰਾਣੀ ਵੱਲ ਘੂਰ ਕੇ ਵੇਖਿਆ ਅਤੇ ਸੱਸ ਦੀ ਹਾਂ 'ਚ ਹਾਂ ਰਲਾਉਂਦਿਆਂ ਆਖਿਆ, ਸੱਚ ਆਖਦੀ ਹੈ ਭਾਬੋ, ਜਿਨ੍ਹਾਂ ਦੀ ਅੱਖ ਲੈਣ ਦੇਣ 'ਤੇ ਹੋਵੇ ਉਹਨਾਂ ਨੂੰ ਇਸ ਸੁੱਗੜ ਕੁੜੀ ਦੀ ਕੀ ਸਮਝ। ਰਾਣੀ ਜਿਵੇਂ ਆਪਣੀ ਭੁੱਲ 'ਤੇ ਪਛਤਾਈ ਹੋਵੇ ਅੱਖਾਂ ਅੱਡ ਕੇ ਆਖਿਆ, ਹਾਏ ਹਾਏ ਫੁੱਲਾਂ ਬੀਬੀ, ਉਹਨਾਂ ਦੀਆਂ ਕਰਤੂਤਾਂ ਦੀ ਸਾਨੂੰ ਕੀ ਖਬਰ, ਇਹੋ ਜਿਹੇ ਖੋਟੇ ਨਿਕਲਣਗੇ, ਸਾਨੂੰ ਤਾਂ ਕੋਈ ਉੱਗ ਸੁੱਗੀ ਨਹੀਂ ਸੀ। ਮਾਇਆਵੰਤੀ ਨੇ ਆਪਣੇ ਇਸ ਤੇਜ਼ ਤਰਾਰ ਨੂੰ ਵੱਲ ਘੂਰੀ ਵੱਟ ਕੇ ਵੇਖਿਆ ਤਾਂ ਰਾਣੀ ਨੇ ਝੱਟ ਪੈਂਤੜਾ ਬਦਲ ਲਿਆ। ਅੱਖਾਂ 'ਚ ਹਮਦਰਦੀ ਦੀ ਲਿਸ਼ਕ ਵਿਖਾਉਂਦਿਆਂ ਨਨਾਣ ਨੂੰ ਪੁੱਛਿਆ, ਬੀਬੀ ਆਪਣਾ ਟੂਮ ਛੱਲਾ ਤਾਂ ਖੈਰ ਨਾਲ ਸੰਭਾਲ ਕੇ ਲੈ ਆਈ ਹੈ ਨਾ? ਮਾਇਆਵੰਤੀ ਜਿਹੜੀ ਗਲੀ ਮੁਹੱਲੇ ਵਾਲਿਆਂ ਦੇ ਅੰਗ ਸਾਕਾਂ ਤੋਂ ਪਹਿਲਾਂ ਆਪਣੀਆਂ ਨੂੰਹਾਂ 'ਤੇ ਕਾਠੀ ਪਾ ਲੈਣਾ ਚਾਹੁੰਦੀ ਸੀ, ਇਹੋ ਜਿਹੀ ਮੂੰਹ ਫੱਟ ਗੱਲ ਸੁਣ ਕੇ ਸੜ ਭੁੱਜ ਗਈ। ਘੁਰਕੀ 'ਚ ਭੋਰਾ ਕੋ ਦੁੱਖ ਦਾ ਰਲਾ ਕਰਕੇ ਆਖਿਆ, ਗਹਿਣਿਆਂ ਦੀ ਗੱਲ ਨਾ ਛੇੜ ਬਹੂ, ਧੀ ਸੁੱਖ ਨਾਲ ਸਹੀ ਸਲਾਮਤ ਆ ਗਈ ਹੈ, ਕੋਈ ਨਿੱਕੀ ਜਿਹੀ ਗੱਲ ਹੈ? ਇਹਦੇ ਭਰਾ ਉੱਥੇ ਨਾ ਪੜਦੇ ਤਾਂ ਖਬਰੇ ਉਹ ਕੰਗਲੇ ਰਾਕਸ਼ਸ ਕੁੜੀ ਦਾ ਕੀ ਹਾਲ ਕਰਦੇ। ਰਾਣੀ ਨੇ ਸੱਸ ਨੂੰ ਚੁਣੌਤੀ ਦਾ ਜਵਾਬ ਦਿੱਤਾ, ਹਾਏ ਮੈਂ ਮਰ ਗਈ ਭਾਬੂ, ਬੀਬੀ ਆਪਣੇ ਕੰਗਣ ਹਾਰ ਛਾਪਾਂ ਚੱਲੇ ਉੱਥੇ ਛੱਡ ਆਈ ਅਤੇ ਭੋਲੇ ਭਾਲੇ ਸਿੱਧੇ ਸਾਦੇ ਭਰਾ ਆਪਣੀ ਭੈਣ ਨੂੰ ਨੰਗਿਆਂ ਬੁੱਝਿਆ ਹੀ ਨਾਲ ਲੈ। ਸੋਮਾ ਨੇ ਮੈਦਾਨ ਸੰਭਾਲਿਆ, ਬੀਬੀ ਭੋਰਾ ਸਮਝਦਾਰੀ ਤੋਂ ਕੰਮ ਲਿਆ ਹੁੰਦਾ, ਹੋਰ ਨਹੀਂ ਤਾਂ ਦੋ ਚਾਰ ਪੇਕਿਆਂ ਵਾਲੇ ਗੋਖੜੂ ਚੂੜੇ ਹੀ ਨਾਲ ਚੁੱਕ ਲਿਆਉਂਦੀ। ਮਾਇਆਵੰਤੀ ਨੇ ਕੱਚਿਆਂ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਨੂੰਹਾਂ ਨੂੰ ਘੂਰਿਆ ਅਤੇ ਹੱਥ ਖਿਲਾਰ ਕੇ ਖੁੜਮਾਂ ਨੂੰ ਲਾਹਨਤਾਂ ਫਟਕਾਰਾਂ ਦਿੱਤੀਆਂ, ਜਿਹੜੇ ਗਰਕ ਜਾਣਿਆ ਮੇਰੀ ਧੀ ਦੀ ਚੀਜ਼ ਵਸਤ ਰੱਖੀਏ, ਭਗਵਾਨ ਕਰੇ ਉਹਨਾਂ ਨੂੰ ਬਿਨ ਆਈ ਮੌਤ ਆਵੇ। ਨਿੱਕੀ ਨੂੰਹ ਨੇ ਭਰਵੀਆਂ ਨਜ਼ਰਾਂ ਨਾਲ ਸੱਸ ਦੀਆਂ ਅੱਖਾਂ 'ਚ ਅੱਖਾਂ ਗੱਡੀਆਂ, ਭੋਲੀ ਭਾਲੀ ਫਰਮਾ ਬਰਦਾਰ ਨੂੰ ਅੰਗ ਪੋਲੇ ਜੇ ਮੂੰਹ ਨਾਲ ਆਖਿਆ, ਕਿਉਂ ਨਹੀਂ ਭਾਬੋ, ਜਿਹੜਾ ਧੋਖਾ ਠੱਗੀ ਕਰੇਗਾ ਉਹੀ ਮਰੇਗਾ, ਕੋਈ ਹੋਰ ਨਹੀਂ। ਡਾਢੀ ਟਿਕਾਣੇ ਸੁੱਟਣ ਬਾਅਦ ਵੱਡੀ ਨੂੰਹ ਨੇ ਭੋਰਾ ਸੇਕ ਕਰਦਿਆਂ ਆਖਿਆ, ਸ਼ੁਕਰ ਕਰ ਭਾਬੋ, ਉਹਨਾਂ ਕਸਾਈਆਂ ਹੱਥੋਂ ਸਾਡੀ ਬੀਬੀ ਜਿਉਂਦੀ ਜਾਗਦੀ ਪਰਤ ਆਈ ਹੈ। ਟੂਮ ਛੱਲੇ ਦੀ ਕਿਹੜੀ ਗੱਲ ਹੈ, ਜਿੰਦੇ ਤਾਂ ਜਹਾਨ ਹੀ ਹੋਰ ਬਣ ਜਾਏਗਾ। ਮਾਂ ਦੇ ਸਾਰੇ ਪੱਤੇ ਪੁੱਠੇ ਪੈਂਦੇ ਵੇਖ ਫੁੱਲਾਂ ਨੇ ਬੜੀ ਵੱਡੀ ਭਰਜਾਈ ਦੀ ਝੋਲੀ 'ਚ ਮੂੰਹ ਲੁਕਾ ਲਿਆ ਅਤੇ ਹਿਚਕੀਆਂ ਲੈ ਲੈ ਉੱਚੀ ਉੱਚੀ ਰੋਣ ਲੱਗ ਪਈ। ਅੰਗ 6 ਧਨਵੰਤੀ ਇੱਕ ਦਿਨ ਸਵੇਰੇ ਸੌਂ ਕੇ ਉੱਠੀ ਤਾਂ ਇੱਕ ਮਿੱਠੀ ਖਬਰ ਸੁਣ ਕੇ ਮਨ ਵਿਚਲੇ ਸਾਰੇ ਦੁੱਖ ਫਿਕਰ ਭੁੱਲ ਭੁਲਾ ਗਏ। ਨਹਾ ਧੋ ਤੁਲਸੀ ਨੂੰ ਪਾਣੀ ਦੇ ਕੇ ਚੌਂਕੇ 'ਚ ਆਈ, ਸੁਹਾਗਵੰਤੀ ਦੀ ਥਾਂ ਮਿੱਤਰੋ ਨੂੰ ਚੁੱਲ੍ਹਾ ਬਾਲਦਿਆਂ ਵੇਖਿਆ ਤਾਂ ਹੈਰਾਨ ਹੋ ਗਈ। ਦਹਿਲੀਜ਼ 'ਤੇ ਖਲੋਤਿਆਂ ਪੁੱਛਿਆ, ਸੁਮਿੱਤਰਾਵੰਤੀ ਧੀਏ, ਜਠਾਣੀ ਦੀ ਥਾਂ ਤੂੰ, ਜਠਾਣੀ ਤੇਰੀ ਵੱਲ ਤਾਂ ਹੈ? ਮੱਥੇ ਉੱਤੇ ਘੂਰੀ ਵੱਟ ਕੇ ਕਾਣੀ ਅੱਖੀਂ ਸੱਸ ਵੱਲ ਵੇਖਿਆ, ਅੰਮਾ ਤੇਰੀ ਲਾਡਲੀ ਫੁੱਲਾਂ ਪੇਕੇ ਕੀ ਜਾ ਬੈਠੀ ਕਿ ਉਹਦੇ ਉਦਰੇਵੇਂ ਪਾਰੋਂ ਘਰ ਬਾਰ ਦੀ ਸੁੱਧ ਬੁੱਧੀ ਕੋਈ ਨਹੀਂ ਤੈਨੂੰ? ਤੜਕੇ ਤੜਕੇ ਬੁਝਾਰਤਾ ਨਾ ਪਾ ਮਿੱਤਰੋ, ਜਠਾਣੀ ਤੇਰੀ ਬਿਮਾਰ ਤਾਂ ਨਹੀਂ? ਮਿੱਤਰੋ ਨੇ ਕਾਣੀ ਅੱਖੇ ਸੱਸ ਵੱਲ ਵੇਖਿਆ, ਇੰਨੇ ਵੀ ਭੋਲੇ ਨਾ ਬਣੋ ਮਾਂ ਜੀ, ਨੂੰਹਾਂ ਧੀਆਂ ਵਾਲੇ ਘਰ ਹੋਰ ਕੀ ਹੋਏਗਾ, ਕੋਈ ਕੰਤ ਨਾਲ ਆਨੰਦ ਮਾਣ ਕੇ 9 ਮਹੀਨੇ ਪਛਤਾਏਗੀ, ਕੋਈ ਦਾਦੀ ਲਈ ਪੋਤਰਾ ਜਾਣ ਲਿਆਏਗੀ, ਨਹੀਂ ਅੜੀਏ ਸੱਚ? ਸੱਸ ਦੇ ਮੂੰਹ 'ਤੇ ਰੱਤੇ ਬਦਲਾਂ ਦੀ ਛਾਂ ਵੇਖ ਕੇ ਮਿੱਤਰੋ ਨੇ ਛੇੜਖਾਨੀ ਕੀਤੀ, ਅੰਮਾ ਪੂਰਾ ਹੌਸਲਾ ਰੱਖ,
ਇਹ ਕੋਈ ਝਟਪਟ ਵਾਲੀ ਗੱਲ ਨਹੀਂ ਵੀ ਰਾਤੋਂ ਰਾਤ ਖਡਾਉਣਾ ਬੋਲਣ ਲੱਗ ਪਵੇ। ਧਨਵੰਤੀ ਦੀਆਂ ਨਿਮਾਣੀਆਂ ਅੱਖਾਂ 'ਚ ਲਿਸ਼ਕ ਉੱਭਰੀ ਅਤੇ ਅੰਦਰੋਂ ਦੋ ਮੋਤੀ ਬਾਹਰ ਨੂੰ ਲਿਸ਼ਕ ਆਏ। ਤੇਰਾ ਮੂੰਹ ਮੁਬਾਰਕ ਹੋਵੇ ਸੁਮਿੱਤਰਾ ਵੰਤੀਏ, ਤੇਰੇ ਮੂੰਹ ਵਿੱਚ ਘਿਓ ਸ਼ੱਕਰ। ਚਾਓ ਚਾਈ ਅੰਮਾ ਬਾਪੂ ਨੂੰ ਖਬਰ ਸੁਣਾਉਣ ਤੁਰ ਪਈ ਤਾਂ ਮਿੱਤਰੂ ਬੁੱਲਾਂ 'ਚ ਮੁਸਕਾਈ। ਜੰਮਣ ਜਮਾਉਣ ਦਾ ਵੀ ਇਹ ਅਵੱਲਾ ਵਿਹਾਰ ਏ, ਆਪਣੇ ਪੁੱਤਰ ਵੀ ਪਾਵਣ ਦਾ ਪੁੰਨ, ਜੇ ਦੂਸਰੇ ਪਾਵਣ ਤਾਂ ਪਾਪ। ਗੁਰਦਾਸ ਦੀ ਅੱਖ ਲੱਗੀ ਵੇਖ ਧਨਵੰਤੀ ਉਹਨੀ ਪੈਰੀਂ ਪਰਤ ਆਈ ਅਤੇ ਚੌਂਕੀ ਖਿੱਚ ਕੇ ਨੂੰਹ ਦੇ ਕੋਲ ਆ ਬੈਠੀ। ਕੜਾਹੀ 'ਚ ਦੁੱਧ ਫੈਂਟਦੀ ਮਿੱਤਰੂ ਨੂੰ ਡਾਢੇ ਪਿਆਰ ਨਾਲ ਵੇਖਦਿਆਂ ਆਖਿਆ, ਸੁਮਿੱਤਰਾ ਰਾਣੀ, ਮੇਰੀ ਤਾਂ ਅਕਲ ਮਾਤੀ ਟਿਕਾਣੇ ਨੇ, ਕੱਲ੍ਹ ਦਿਨ ਭਰ ਸੁਹਾਗਵੰਤੀ ਤੋਂ ਝਾੜ ਪੂੰਜ ਕਰਾਉਂਦੀ ਰਹੀ। ਹਾਏ ਹਾਏ, ਤੇਰੀ ਜਠਾਣੀ ਕੀ ਸੋਚਦੀ ਹੋਏਗੀ? ਉਹ ਕੀ ਸੋਚੇਗੀ ਅੰਮਾ, ਉਹ ਤਾਂ ਪਿਛਲੇ ਜਨਮ ਦੀ ਤੇਰੀ ਚਾਕਰ ਏ, ਆਖੇਗੀ ਬਹਿ ਜਾ ਤਾਂ ਬਹਿ ਜਾਏਗੀ, ਆਖੇਗੀ ਖਲੋ ਜਾ ਤਾਂ ਖਲੋ ਜਾਏਗੀ। ਧਨਵੰਤੀ ਦੇ ਮਨ 'ਚ ਸੁਹਾਗਵੰਤੀ ਲਈ ਮਣਾ ਮੋਈ ਲਾਡ ਉਬਾਲੇ ਮਾਰਨ ਲੱਗ ਪਿਆ। ਜਿਉਂਦੀ ਰਹੇ, ਸੱਤ ਪੁੱਤਰੀ ਹੋਵੇ ਸੁਮਿੱਤਰਾਵੰਤੀ, ਸ਼ੁਕਰ ਏ ਉਸ ਦਾਤੇ ਦਾ ਜੀ ਦੀ ਦਰਗਾਹ 'ਚ ਦੇਰ ਏ ਹਨੇਰ ਨਹੀਂ। ਮਿੱਤਰੋ ਨੇ ਸੱਸ ਨਾਲ ਮਸ਼ਕਰੀ ਕੀਤੀ, ਅੰਮਾ ਜਿਹੜੇ ਦਾਤਾ ਦਾ ਤੂੰ ਨਾਂ ਲੈਂਦੀ ਹੈ ਉਹਨੂੰ ਕਿਸੇ ਅੱਖੀਂ ਡਿੱਠਾ ਹੈ? ਅਸਲੀ ਪੈਗੰਬਰ ਤਾਂ ਤੇਰੇ ਪੁੱਤਰ ਹੋਏ ਜਦੋਂ ਚਾਹੁਣ ਪਨੀਰੀ ਲਾ ਦੇਣ। ਧਨਵੰਤੀ ਨੇ ਕੰਨਾਂ 'ਤੇ ਹੱਥ ਰੱਖ ਲਏ। ਹਰੇ ਰਾਮ, ਮੇਰੇ ਸਿਰ ਪਾਪ ਨਾ ਚਾੜ ਬਹੂ ਰਾਣੀਏ, ਮੈਂ ਨਿਮਾਣੀ ਤਾਂ ਉਹਦੀ ਦਇਆ ਦੀ ਡਾਢੀ ਭੁੱਖੀ ਹਾਂ। ਮਿੱਤਰੋ ਨੇ ਹੱਸਦਿਆਂ ਹੱਸਦਿਆਂ ਚੌਕੀ 'ਤੇ ਬੈਠੇ ਹੀ ਬਾਂਹ ਵਧਾ ਕੇ ਪਰਾਤ ਚੁੱਕੀ ਤਾਂ ਨੂੰਹ ਦੇ ਪਿੰਡੇ 'ਤੇ ਪਹਿਲੀ ਵਾਰ ਢਿੱਲੀ ਜਿਹੀ ਕੁੜਤੀ ਵੇਖ ਕੇ ਸੱਸ ਦੇ ਮਨ 'ਚ ਕੁਝ ਖੁੜਕਿਆ। ਚੰਗੀ ਭਲੀ ਕਸੀ ਕਸਾਈ ਥਿੰਦੀ ਦੇਹ ਸੀ ਬਹੂ ਦੀ, ਅਚਨਚੇ ਅਤੇ ਇੰਨੀ ਲਿੱਸੀ ਹੋ ਗਈ। ਕਈ ਪਲ ਬਿਟ ਬਿਟ ਨੂੰਹ ਵੱਲ ਵੇਖਦੀ ਰਹੀ, ਅਗਾਂਹ ਮੂੰਹ ਧਾ ਕੇ ਕੁਝ ਆਖਣ ਲੱਗੀ ਪਰ ਨਜ਼ਰ ਮਿੱਤਰੋ ਦੀਆਂ ਮੋਟੀਆਂ ਮੋਟੀਆਂ ਅੱਖਾਂ 'ਤੇ ਆ ਕੇ ਅਟਕ ਗਈ। ਮਿੱਤਰੋ ਦਾ ਧਿਆਨ ਪਿਆ ਤਾਂ ਉਹਦੇ ਤੋਂ ਰਹਿ ਨਾ ਹੋਇਆ, ਭੱਜ ਕੇ ਪੈ ਗਈ। ਵੇਖ ਤਾਂ ਇੰਝ ਰਹੀ ਅੰਮਾ ਜਿਵੇਂ ਝਪੱਟਾ ਮਾਰ ਕੇ ਕਿਸੇ ਨੂੰ ਦਬੋਚਣਾ ਹੋਵੇ। ਕੁਝ ਪੁੱਛਣਾ ਹੈ ਤਾਂ ਪੁੱਛ ਲੈ ਨਾ ਸਿੱਧੀ ਤਰ੍ਹਾਂ। ਨੂੰਹ ਦੀ ਤੱਕਣੀ ਪਾਰੋਂ ਧਨਵੰਤੀ ਕੱਚੀ ਪੈ ਗਈ, ਸਿਰ ਹਿਲਾ ਕੇ ਅੜਕ ਅੜਕ ਕੇ ਆਖਿਆ, ਸੱਸ ਦੇ ਆਖੇ ਦਾ ਬੁਰਾ ਨਾ ਮਨਾਈਂਦੀ ਏ, ਪਰ ਤੂੰ ਲਿੱਸੀ ਕਿਉਂ ਹੁੰਦੀ ਜਾ ਰਹੀ ਹੈ? ਸੁਮਿੱਤਰਾਵੰਤੀ ਨੇ ਮੱਥੇ ਤਿਉੜੀਆਂ ਚਾੜ ਆਪਣੀਆਂ ਭਖਦੀਆਂ ਅੱਖਾਂ ਨਾਲ ਧਨਵੰਤੀ ਨੂੰ ਘੂਰਿਆ ਅਤੇ ਕੜਾਹੀ 'ਚ ਉਬਲਦੇ ਦੁੱਧ ਅਤੇ ਪਾਣੀ ਦਾ ਛੱਟਾ ਦੇ ਮਾਰਿਆ। ਤ੍ਰਿਖਾ ਸਾਹ ਲੈਂਦਿਆਂ ਚੁੰਨੀ ਥੱਲੇ ਮਿੱਤਰੋ ਦੀ ਹੇਕਿੰਜ ਤਾਂ ਠਾਂ ਹੋ ਰਹੀ ਸੀ ਜਿਵੇਂ ਧੌਂਕਣੀ ਚੱਲ ਰਹੀ ਹੋਵੇ। ਨੂੰਹ ਨੂੰ ਹੁਣ ਵੀ ਚੁੱਪ ਚਾਪ ਵੇਖ ਕੇ ਧਨਵੰਤੀ ਨੂੰ ਚੰਬਾ ਹੋਇਆ। ਛੇੜਛਾੜ ਟਾਕ ਪਟਾਕ ਤਾੜ ਫਾੜ ਵਿੱਚ ਮਾਹਰ ਸੁਮਿੱਤਰੋ ਇੰਨੀ ਸਿਦਕ ਵਾਲੀ ਕਦੋਂ ਤੋਂ ਹੋ ਗਈ? ਮਿੱਤਰੋ ਨੇ ਹਾਲੇ ਵੀ ਮੂੰਹ ਨਾ ਖੋਲਿਆ ਤਾਂ ਧਨਵੰਤੀ ਨੇ ਬੇਨਤੀ ਭਰੀ ਆਵਾਜ਼ 'ਚ ਆਖਿਆ, ਬਹੂ। ਮਿੱਤਰੋ ਨੇ ਬੁੱਲਾਂ ਨੂੰ ਮਰੋੜੇ ਦਿੰਦਿਆਂ ਸੱਸ ਵੱਲ ਵੇਖਿਆ, ਫਿਰ ਸਿਰ ਨੂੰ ਝਟਕਿਆ ਅਤੇ ਚੁੱਲ੍ਹੇ 'ਚ ਫੂਕਾਂ ਮਾਰਨ ਲੱਗ ਪਈ। ਦਰਿਆ ਸਮੁੰਦਰ ਵਾਂਗ ਖੁੱਲ੍ਹੀ ਡੁੱਲੀ ਨੂੰ ਅੱਜ ਕਾਲ ਕੋਠੜੀ ਵਾਂਗ ਗੁੰਮਸੁੰਮ ਕਿਉਂ? ਧਨਵੰਤੀ ਦਾ ਧਿਆਨ ਸਰਦਾਰੀ ਲਾਲ ਵੱਲ ਤਿਲਕਿਆ ਤਾਂ ਚਨਚੇਤ ਸਭ ਕੁਝ ਸਮਝ 'ਚ ਆ ਗਿਆ। ਲਾਜ਼ਮੀ ਕੁਝ ਬਕਵਾਸ ਕਰਕੇ ਇਸ ਮੁੰਡੇ ਨੇ ਇਹਨੂੰ ਸਤਾਇਆ ਹੋਣਾ ਹੈ। ਸਵਾਲ ਜਵਾਬ ਵਿਚਾਰੀ ਲਈ ਆਏ ਦਿਨ ਦਾ ਅਜ਼ਾਬ ਹੋ ਗਿਆ। ਨਰਮ ਨਰਮ ਮਿੱਠੀ ਜਿਹੀ ਆਵਾਜ਼ 'ਚ ਆਖਿਆ, ਧੀਏ ਮੈਂ ਸਮਝਣੀ ਹਾਂ, ਸਾਰਾ ਦੋਸ਼ ਇਸ ਬੇਅਕਲ ਮੁੰਡੇ ਦਾ ਹੀ ਹੈ, ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਭਿੜ ਪੈਂਦਾ। ਸੁਣ ਕੇ ਮਿੱਤਰੋ ਨੇ ਜਿਵੇਂ ਖੂਨ ਖਾਰ ਸ਼ੇਰਨੀ ਵਾਂਗ ਝਪਟਣ ਲਈ ਸਿਰ ਚੁੱਕਿਆ। ਫੱਟਾਂ ਉੱਤੇ ਲੂਣ ਛਿੜਕਣ ਨਾਲ ਕੁਛ ਨਹੀਂ ਹੋਏਗਾ ਅੰਮਾ, ਮਾਂ ਪੁੱਤਰ ਰਲ ਕੇ ਮਿੱਤਰੋ ਦੇ ਡੱਕਰੇ ਕਰਕੇ ਅਚਾਰ ਕਿਉਂ ਨਹੀਂ ਪਾ ਲੈਂਦੇ? ਹੱਕੀ ਬੱਕੀ ਧਨਵੰਤੀ ਦਾ ਉਤਲਾ ਸਾਹ ਉੱਤੇ ਥੱਲੇ ਦਾ ਥੱਲੇ ਡੱਕਿਆ ਰਹਿ ਗਿਆ। ਸੱਸ ਦੇ ਮੂੰਹ ਕਾਲਖ ਲਿਪਣ ਲਈ ਕੀ ਇਹ ਫੁੱਲਾਂ ਘੱਟ ਸੀ ਜੋ ਦੂਸਰੀ ਵੀ ਉਸੇ ਰਾਹ ਤੁਰ ਪਈ ਹੈ? ਪਿਆਰ ਨਾਲ ਸਮਝਾਉਂਦਿਆਂ ਆਖਿਆ, ਬਹੂ ਮੇਰਾ ਸਰਦਾਰੀ ਸੁਭਾਅ ਦਾ ਕੌੜਾ ਪਰ ਮਨ ਦਾ ਭੈੜਾ ਨਹੀਂ। ਮਾਲਕ ਕਰੇ ਤੇਰੀ ਗੋਦੀ ਵੀ ਬਾਲ ਨਿਆਣਾ ਖੇਡੇ ਤਾਂ ਮੁੰਡਾ ਆਪੇ ਰਾਸੇ ਪੈ ਜਾਏਗਾ। ਮਿੱਤਰੋ ਨੇ ਸੱਸ ਵੱਲ ਵੇਖਿਆ ਅਤੇ ਵੇਖਦੀ ਰਹਿ ਗਈ, ਅੱਖਾਂ 'ਚ ਜਿਵੇਂ ਅੱਗ ਦੇ ਭਾਂਬੜ ਮੱਚ ਰਹੇ ਹੋਣ ਅਤੇ ਜੀਵ ਦੋ ਧਾਰੀ ਦਾਤਰੀ। ਸੁਰਖਰੂ ਹੋ ਬੈਠ ਅੰਮਾ, ਤੇਰੇ ਪੁੱਤਰ ਦੇ ਘਰ ਕੁਝ ਹੋਇਆ ਨਾ ਤਾਂ ਮਿੱਤਰੋ ਕਿਸੇ ਚੰਡਾਲਿਨੀ ਦੇ ਪੈਰ ਧੋ ਕੇ ਉਹਦਾ ਪਾਣੀ ਪੀ ਕੇ ਆਪਣਾ ਜਨਮ ਸਫਲ ਕਰ ਲਏਗੀ। ਸੱਸ ਦੀ ਹਿੱਕ 'ਚ ਬਿਨਾਂ ਹਥੌੜੀ ਦੇ ਮਿੱਤਰੋ ਨੇ ਕਿੱਲ ਠੋਕ ਦਿੱਤਾ। ਫੜਕ ਦੀ ਹਿੱਕ ਵਿਲਕ ਵਿਲਕ ਦੁਹਾਈ ਦੇਣ ਲੱਗ ਪਈ। ਇੱਕ ਵਾਰ ਤਾਂ ਧਨਵੰਤੀ ਦਾ ਮਨ 'ਚ ਆਇਆ ਆਖਣ ਵਾਲੀ ਦਾ ਮੂੰਹ ਖੁਰਚ ਦੇਵੇ, ਪਰ ਢਿੱਡ 'ਚ ਆਂਦਰਾਂ ਨੂੰ ਰੁੱਗ ਭਰਦੇ ਮਰੋੜ ਪਾਰੋਂ ਸੰਭਲ ਗਈ ਕਿ ਕਰਮਾ ਮਾਰੀ ਬਹੂ ਜੋ ਕੁਝ ਮੂੰਹ ਪਾੜ ਕੇ ਆਖਦੀ ਏ ਖਬਰੇ ਸੱਚ ਹੀ ਹੋਵੇ। ਧਨਵੰਤੀ ਦੀ ਨਾ ਤਾਂ ਆਵਾਜ਼ ਨਿਕਲੀ ਨਾ ਹੀ ਅੱਖਾਂ 'ਚ ਨਵੀਂ ਆਈ। ਸੋਚਾਂ 'ਚ ਡੁੱਬੀ ਨੂੰ ਨਾ ਵੇਲੇ ਦੀ ਖਬਰ ਰਹੀ ਨਾ ਥਾਂ ਟਿਕਾਣੇ ਦੀ। ਜਿੱਥੇ ਬੈਠੀ ਸੀ ਬੈਠੀ ਰਹੀ। ਅੰਮਾ, ਉਹਨੇ ਮੂੰਹ ਚੁੱਕ ਕੇ ਵੇਖਿਆ, ਉੱਥੇ ਸੁਮਿੱਤਰਾ ਦੀ ਥਾਂ ਸੁਹਾਗਵੰਤੀ ਬੈਠੀ ਹੋਈ ਸੀ, ਸ਼ਰਮਾਉਂਦੀ ਹੋਈ, ਪਛਤਾਉਂਦੀ ਹੋਈ। ਪਿਛਲੇ ਪਹਿਰ ਇਹੋ ਜਿਹੀ ਅੱਖ ਲੱਗੀ ਕਿ ਰੋਜ਼ ਦਿਹਾੜੇ ਦੇ ਕੰਮ ਹੀ ਭੁੱਲ ਗਈ। ਮੈਨੂੰ ਹਾਕ ਮਾਰ ਲੈਣੀ ਸੀ ਅੰਮਾ,
ਧਨਵੰਤੀ ਕੁਛ ਨਾ ਬੋਲੀ। ਗੁਆਚੀਆਂ ਜਿਹੀਆਂ ਨਜ਼ਰਾਂ ਨਾਲ ਖਬਰੇ ਕਿੱਥੇ ਵੇਖ ਰਹੀ ਸੀ। ਫਿਰ ਅਚਨਚੇਤ ਬਾਂਹ ਵਧਾ ਕੇ ਸੁਹਾਗਵੰਤੀ ਨਾਲ ਜਾ ਲੱਗੀ। ਮੇਰੇ ਜੀਵਨ ਦਾ ਕੋਈ ਵਸੀਲਾ ਨਹੀਂ, ਮੇਰੇ ਲਈ ਤਾਂ ਹੁਣ ਮਰ ਜਾਣਾ ਹੀ ਚੰਗਾ। ਉਹਨੇ ਸੋਚਿਆ ਅੰਮਾ ਦਾ ਧਿਆਨ ਫਿਰ ਫੁੱਲਾਂ ਦੇ ਗੁਲਜ਼ਾਰੀ ਦੇ ਨਦੀਦਪੁਣੇ ਵੱਲ ਖੱਜਲ ਹੋ ਰਿਹਾ। ਸੁਹਾਗਵੰਤੀ ਨੇ ਪਿਆਰ ਨਾਲ ਝਿੜਕਿਆ, ਸੁਮਿਤਰਾਵੰਤੀ ਝੂਠ ਨਹੀਂ ਕਹਿੰਦੀ ਕਿ ਅੰਮਾ ਫੁੱਲਾਂ ਅਤੇ ਗੁਲਜ਼ਾਰੀ ਵਰਗਾ ਕਿਸੇ ਹੋਰ ਨੂੰ ਨਹੀਂ ਗਿਣਦੀ। ਧਨਵੰਤੀ ਨੇ ਸਿਰ ਹਿਲਾਇਆ, ਨਹੀਂ ਨਹੀਂ ਬਹੂ, ਇਹ ਗੱਲ ਨਹੀਂ। ਸੁਹਾਗਵੰਤੀ ਨੇ ਉਲਾਂਭਾ ਦਿੱਤਾ, ਇਹੋ ਹੀ ਗੱਲ ਹੈ ਅੰਮਾ, ਨਹੀਂ ਤਾਂ ਤੇਰੇ ਜਿਹੀ ਸਿਆਣੀ ਬੈਣੀ ਨੂੰ ਕਿਹੜਾ ਸਮਝਾਏ ਕਿ ਜਿਹੜਾ ਭੋਲਾ ਘਰ ਵਾਲੀ ਦੇ ਆਖੇ ਸਹੁਰੇ ਜਾ ਬੈਠਾ ਹੈ ਉਹ ਇੱਕ ਦਿਨ ਲਾਜ਼ਮੀ ਪਰਤ ਕੇ ਮਾਂ ਕੋਲ ਆਏਗਾ। ਸੱਸ ਦੇ ਮੱਥੇ 'ਤੇ ਹੈਰਾਨੀ ਵੇਖ ਕੇ ਸੁਹਾਗਵੰਤੀ ਨੇ ਮਿੰਨਤ ਕਰਦਿਆਂ ਆਖਿਆ, ਅੰਮਾ ਤੈਨੂੰ ਮੇਰੀ ਸਹੁੰ, ਜੇ ਉਹਨਾਂ ਬੇਅਕਲਾਂ ਲਈ ਆਪਣੇ ਆਪ ਨੂੰ ਹੋਰ ਕਲਪਾਇਆ। ਧਨਵੰਤੀ ਦੇ ਸੱਜਰੇ ਫੱਟ 'ਤੇ ਜਿਵੇਂ ਮੱਲਮ ਲੱਗ ਗਈ ਹੋਵੇ, ਅੱਥਰੂ ਪੂੰਝ ਕੇ ਨੂੰਹ ਦੀਆਂ ਅੱਖਾਂ 'ਚ ਅੱਖਾਂ ਗੱਢ ਕੇ ਹੱਸ ਪਈ। ਸੁਹਾਗਵੰਤੀ, ਇਹ ਤੇਰੀ ਦਰਾਣੀ ਜੋ ਕਹਿੰਦੀ ਹੈ ਉਹ ਸੱਚ ਹੈ? ਸੁਹਾਗਵੰਤੀ ਨੇ ਸਮਝਦਿਆਂ ਅੱਖਾਂ ਨੀਵੀਆਂ ਕਰ ਲਈਆਂ। ਚੰਗੀ ਭਲੀਆਂ, ਹੁਣ ਤੂੰ ਹੀ ਉਹਦੀ ਚਿੰਤਾ ਦੀ ਕੀ ਲੋੜ ਹੈ? ਧਨਵੰਤੀ ਨੇ ਅੱਖਾਂ ਪੂੰਝ ਦਿਲ 'ਚ ਆਖਿਆ, ਸਿਰਜਣਹਾਰ ਤੇਰੀ ਦਿਆ ਹੈ, ਨਹੀਂ ਤਾਂ ਮੇਰੇ ਜਿਹੀ ਕਰਮਾਂ ਸੜੀ ਦੇ ਇਹੋ ਜਿਹੇ ਭਾਗ ਕਿੱਥੋਂ ਕਿ ਸੁਹਾਗਵੰਤੀ ਵਰਗੀ ਸੁੱਘੜ ਨੂੰ ਲੱਭਦੀ। ਸੁਹਾਗਵੰਤੀ ਨੇ ਸੱਸ ਅੱਗੇ ਚਾਹ ਰੱਖ ਕੇ ਤਵੇ 'ਤੇ ਪਰਾਂਠਾ ਪਾਇਆ ਅਤੇ ਸਿਆਣਿਆਂ ਨੂੰ ਸਮਝਾਉਂਦਿਆਂ ਬੋਲੀ, ਅੰਮਾ ਇੰਝ ਦਿਲ ਛੱਡੀਦਾ ਹੁੰਦਾ। ਨਹੀਂ ਨਹੀਂ ਬਹੂ, ਜਾ ਪਹਿਲਾਂ ਆਪਣੇ ਬਾਪੂ ਨੂੰ ਖਵਾ ਪਿਆ, ਮੈਨੂੰ ਤਾਂ ਅਜੇ ਰੱਤੀ ਭਰ ਵੀ ਭੁੱਖ ਨਹੀਂ। ਸੁਹਾਗਵੰਤੀ ਨੇ ਤਵੇ 'ਤੇ ਪਰੌਂਠਾ ਚੁੱਕ ਚੰਗੇਰ 'ਚ ਰੱਖ ਦਿੱਤਾ ਅਤੇ ਗੁੱਸੇ ਨਾਲ ਆਖਿਆ, ਬਾਪੂ ਤਾਂ ਅਜੇ ਦਾਤਣ ਕਰਨਗੇ, ਮੂੰਹ ਹੱਥ ਧੋਣਗੇ, ਅੰਮਾ ਜੇ ਤੁਸੀਂ ਨਹੀਂ ਖਾਓਗੇ ਤਾਂ ਮੈਂ ਵੀ ਭੁੱਖੀ ਰਹਾਂਗੀ। ਧਨਵੰਤੀ ਨੇ ਬੁਰਕੀ ਤੋੜੀ ਤਾਂ ਅੱਖਾਂ 'ਚ ਸੌਣ ਭਾਦੋਂ ਦੀ ਝੜੀ ਲੱਗ ਗਈ। ਪਰਾਈ ਧੀ ਇਸ ਭਾਗਣ ਦਾ ਇੰਨਾ ਧਿਆਨ ਰੱਖਦੀ ਹੈ। ਸੁਹਾਗਵੰਤੀ ਨੇ ਸੱਸ ਦਾ ਧਿਆਨ ਵਟਾਉਣ ਲਈ ਸਿਆਣਤ ਨਾਲ ਆਖਿਆ, ਅੰਮਾ ਹਾਲੇ ਬਾਪੂ ਨੂੰ ਕੁਛ ਨਾ ਦੱਸੀ। ਧਨਵੰਤੀ ਦੇ ਤਨ ਮਨ 'ਚ ਇੱਕ ਨਵਾਂ ਉਬਾਲ ਉੱਠਿਆ, ਹੱਸਦਿਆਂ ਆਖਣ ਲੱਗੀ, ਲੈ ਸੁਣ ਲੈ ਇਸ ਕੁੜੀ ਦੀਆਂ ਗੱਲਾਂ। ਸੁਹਾਗਵੰਤੀ, ਇਹ ਸਹੁਰਾ ਤੇਰਾ ਤਾਂ ਇਸ ਦਿਨ ਲਈ ਸਹਿਕ ਰਿਹਾ, ਉਹਦੇ ਤੋਂ ਇਹ ਖੁਸ਼ੀ ਝੱਲ ਨਹੀਂ ਹੋਣੀ ਧੀਏ। ਮਿੱਤਰੋ ਦੀ ਕਹੀ ਤੱਤੀ ਕੌੜੀ ਬਕਵਾਸ ਵਿਸਾਰ ਕੇ ਖਾਵੰਦ ਕੋਲ ਆਈ ਤਾਂ ਉਹਦੇ ਪੈਰ ਜਿਵੇਂ ਧਰਤੀ ਨੇ 'ਤੇ ਨਾ ਟਿਕ ਰਹੇ ਹੋਣ। ਰਜ਼ਾਈ 'ਚ ਸੁੰਗੜ ਕੇ ਲੰਮੇ ਪਏ ਗੁਰਦਾਸ ਨੇ ਖੰਘਦਿਆਂ ਧਨਵੰਤੀ ਨੂੰ ਚੇਤਾ ਕਰਾਇਆ ਕਿ ਨਿੱਤ ਸਵੇਰ ਦੇ ਕੰਮਾਂ ਤੋਂ ਵਿਹਲੇ ਹੋਈ ਬੈਠੇ ਨੇ। ਬੇਸਬਰੀ ਨਾਲ ਪੁੱਛਿਆ, ਚਾਹ ਪਾਣੀ ਹੁਣ ਦੁਪਹਿਰ ਨੂੰ ਮਿਲੇਗਾ? ਧਨਵੰਤੀ ਨੇ ਮੰਜੀ 'ਤੇ ਬੈਠ ਕੇ ਨੂੰਹ ਨੂੰ ਹਾਕ ਮਾਰੀ, ਸੁਹਾਗਵੰਤੀ ਇਹ ਬਾਪੂ ਲਈ ਨਾਸ਼ਤਾ ਲੈ ਆ। ਗੁਰਦਾਸ ਉੱਠ ਕੇ ਬਹਿ ਗਏ ਅਤੇ ਘਰ ਵਾਲੀ ਨੂੰ ਖਬਰਦਾਰ ਕਰਦਿਆਂ ਆਖਿਆ, ਵੇਖ ਭਾਗਵਾਨ ਨੇ ਮੇਰੀ ਇਹ ਗੱਲ ਪੱਲੇ ਬੰਨ ਲੈ, ਬੈਠੀ ਬੈਠੀ ਹੁਕਮ ਚਲਾਉਂਦੀ ਰਹੀ ਤਾਂ ਇਹ ਨੂੰਹ ਵੀ ਵੱਖਰੀ ਹੋ ਜਾਏਗੀ। ਧਨਵੰਤੀ ਖਿੱਚ ਗਈ, ਫੁੱਲਾਵੰਤੀ ਕੀ ਵੱਖਰੀ ਹੋਈ ਕਿ ਮੈਂ ਬੁੱਢੇ ਬਾਰੇ ਬਦਨਾਮ ਹੋ ਗਈ? ਬਨਵਾਰੀ ਦੇ ਬਾਪੂ ਇਸ ਉਮਰੇ ਘੱਟੋ ਘੱਟ ਤੂੰ ਤਾਂ ਮੇਰਾ ਸਾਥ ਦਿਆ ਕਰ। ਗੁਰਦਾਸ ਹੱਸ ਪਏ, ਜੇ ਤੈਨੂੰ ਮੇਰੀ ਸ਼ਹਿ ਮਿਲ ਜਾਂਦੀ ਭਾਗਵਾਨ ਨੇ ਤਾਂ ਹੁਣ ਤਾਂ ਇਹ ਘਰ 'ਚ ਦੋ ਚੁੱਲ੍ਹੇ ਹੋਰ ਹੁੰਦੇ। ਖਾਵਨ ਦੇ ਇਸ ਵਿਅੰਗ ਤੋਂ ਧਨਵੰਤੀ ਤਪ ਖਲੋਤੀ, ਘੂਰੀ ਵੱਟ ਕੇ ਆਖਿਆ, ਆਨੇ ਬਹਾਨੇ ਮੈਨੂੰ ਦੋਸ਼ੀ ਕਹਿੰਦੇ ਹੋ ਤਾਂ ਸਾਫ਼ ਸਾਫ਼ ਕਿਉਂ ਨਹੀਂ ਆਖਦੇ ਕਿ ਫੁੱਲਾਵੰਤੀ ਵਿਚਾਰੀ ਤਾਂ ਦੁੱਧ ਧੋਤੀ ਸੀ ਅਤੇ ਮੈਂ ਹੱਥ 'ਚ ਪਰਸਾ ਫੜੀ ਪੱਕੀ ਜਲਾਦ? ਗੁਰਦਾਸ ਹੋਰ ਉੱਚੀ ਹੱਸ ਪਏ, ਮੈਨੂੰ ਕਿਉਂ ਸੁਣਾਉਣੀ ਹੈ ਬੰਤੀ, ਇਹ ਫੇਰਿਆਂ ਬਾਅਦ ਤਾਂ ਤੇਰੇ ਔਗਣਾਂ ਵੱਲ ਧਿਆਨ ਹੀ ਨਹੀਂ ਦਿੱਤਾ। ਧਨਵੰਤੀ ਸਮਝ ਗਏ, ਮੁੰਡਿਆਂ ਨੇ ਦੇ ਪਿਓ ਨੇ ਚੰਗੀ ਡੂੰਘੀ ਨੀਂਦਰ ਦਾ ਸੁੱਖ ਮਾਣਿਆ, ਇਸ ਲਈ ਹੁਣ ਮੁਸ਼ਕਰੀਆਂ ਸੁੱਝ ਰਹੀਆਂ ਨੇ। ਸੁਹਾਗਵੰਤੀ ਨੇ ਆ ਕੇ ਚਾਹ ਦਾ ਗਲਾਸ ਪਰੌਂਠਾ ਸਹੁਰੇ ਅੱਗੇ ਰੱਖਿਆ ਤਾਂ ਧਨਵੰਤੀ ਨੇ ਭੋਰਾ ਛੇੜਛਾੜ ਕੀਤੀ, ਸੁਹਾਗ ਪੁੱਤਰ ਸੱਸ ਦਾ ਲਿਹਾਜ਼ ਨਾ ਕਰੀ, ਨਿਧੜਕ ਹੋ ਕੇ ਆਪਣੇ ਬਾਪੂ ਨੂੰ ਦੱਸਦੀ ਜਾ ਕਿ ਤੇਰੀ ਅੰਮਾ ਕਿੰਨੀ ਵੱਡੀ ਜ਼ਾਲਮ ਹੈ। ਸੁਹਾਗਵੰਤੀ ਨੇ ਬੁੱਲਾਂ 'ਚ ਹੱਸਦਿਆਂ ਨਿੱਕੇ ਜਿਹੇ ਘੁੰਡ 'ਚੋਂ ਘੂਰੀ ਵੱਟ ਕੇ ਵੇਖਿਆ ਅਤੇ ਬਾਹਰ ਟੁਰ ਗਈ। ਧਨਵੰਤੀ ਹੱਸ ਪਈ, ਬਹੂ ਦੇ ਮਨ 'ਚ ਕੋਈ ਸ਼ਿਕਵਾ ਕੋਈ ਉਲਾਂਭਾ ਵੇਖਿਆ ਮਹਾਰਾਜ? ਫਿਰ ਅਚਨਚੇਤ ਗੰਭੀਰ ਹੋ ਗਈ, ਮਨ 'ਚ ਕੋਈ ਖੁਸ਼ੀ ਦੀ ਖਬਰ ਸੁਣਨ ਦੀ ਹਿਰਸ ਹੈ ਤਾਂ ਸੁਣਾਵਾਂ? ਚਾਹ ਦਾ ਘੁੱਟ ਭਰਦਿਆਂ ਗੁਰਦਾਸ ਰੁੱਕ ਗਿਆ, ਧਨਵੰਤੀ ਬੁੱਢੇ ਬਾਰੇ ਬੰਦਾ ਕਿਹੜੀ ਭਲੀ ਖਬਰ ਦੀ ਆਸ ਕਰੇਗਾ, ਪਿਆਂ ਪਿਆਂ ਜਿਹੜਾ ਪਹਾੜ ਜਿੱਡਾ ਦਿਨ ਲੰਘ ਜਾਏ ਸੋਈ ਆਪਣਾ। ਖਾਵਨ ਦੀ ਗੱਲ ਸੁਣ ਕੇ ਧਨਵੰਤੀ ਦਾ ਆਪਣਾ ਮਨ ਉਦਾਸ ਹੋ ਗਿਆ, ਪਿਆਰ ਭਰੀ ਘੁਰਕੀ ਦੇ ਕੇ ਆਖਿਆ, ਇੰਨਾ ਗਿਆਨ ਨਾ ਝਾੜੋ ਮਹਾਤਮਾ ਜੀ, ਖਬਰ ਸੁਣਾਈ ਨਾ ਅਤੇ ਫਿਰ ਤੁਸੀਂ ਗ੍ਰਸਤੀ ਹੋ ਜਾਓਗੇ। ਅੱਧ ਮਿੱਟੀਆਂ ਜਿਹੀਆਂ ਅੱਖਾਂ ਨਾਲ ਗੁਰਦਾਸ ਨੇ ਘਰ ਵਾਲੀ ਵੱਲ ਵੇਖਿਆ ਤਾਂ ਆਪ ਹੀ ਸਭ ਕੁਝ ਸਮਝ ਗਏ। ਧਨਵੰਤੀ ਸਦਾ ਤੋਂ ਹੀ ਇਹੋ ਜਿਹੀ ਸੱਚੀ ਅਤੇ ਮਿੱਠੀ ਨਜ਼ਰ ਨਾਲ ਆਉਣ ਵਾਲੇ ਬਾਲ ਬੱਚੇ ਦੀ ਖਬਰ ਦਿੰਦੀ ਰਹੀ ਸੀ। ਅੰਗ 7 ਬਹੂ ਲਈ ਝੁਮਕੇ ਬਣਵਾਉਣੇ ਨੇ ਪੁੱਤਰ, ਮਾਂ ਨੇ ਜਿੰਨੇ ਗੂੜੇ ਮੂੰਹ ਨਾਲ ਆਖਿਆ ਪੁੱਤਰ ਨੇ ਉਨੇ ਗੂੜੇ ਮੂੰਹ ਨਾਲ ਵੇਖਿਆ। ਬਨਵਾਰੀ ਲਾਲ, ਇਸ ਘੜੀ ਤੈਨੂੰ ਕਾਰੋਬਾਰ ਦੀ ਜਿੰਨੀ ਮਰਜ਼ੀ ਔਕੜ ਹੋਵੇ ਪੁੱਤਰਾ, ਨਾ ਨਾ ਕਰੇ।
ਮਾਂ ਦੀ ਆਵਾਜ਼ ਵਿੱਚੋਂ ਵਿੱਚ ਇਹੋ ਜਿਹੀ ਲਾਚਾਰੀ ਵੇਖ ਕੇ ਬਨਵਾਰੀ ਲਾਲ ਮਨ 'ਚ ਹੱਸ ਪਿਆ। ਸੁਹਾਗਵੰਤੀ ਦੇ ਦਿਨ ਕੀ ਚੜ੍ਹੇ ਨੇ ਕਿ ਅੰਮਾ ਆਏ ਦਿਨ ਨਵੀਂ ਤੋਂ ਨਵੀਂ ਸ਼ੈ ਦੀ ਫਰਮਾਇਸ਼ ਕਰਨ ਲੱਗ ਪਈ ਹੈ। ਉਹਨੇ ਹੱਸਦਿਆਂ ਆਖਿਆ, ਅੰਮਾ ਸੁਹਾਗ ਭਾਵੇਂ ਤੇਰੀ ਮਨ ਭਾਵੀ ਨੂੰਹ ਏ, ਪਰ ਮੈਂ ਤਾਂ ਉਹਨੂੰ ਵਿਗਾੜਨ ਤੋਂ ਰਿਹਾ। ਧਨਵੰਤੀ ਖਿੜ ਪਈ, ਪੁੱਤਰਾ ਨੂੰਹ ਤਾਂ ਮੇਰੀ ਲੱਖਾਂ 'ਚੋਂ ਇੱਕ ਹੈ, ਇਹਨੂੰ ਅਸੀਂ ਮਾਂ ਪੁੱਤਰਾਂ ਕੀ ਵਿਗਾੜਨਾ ਹੈ। ਸੱਚ ਪੁੱਛੇ ਤਾਂ ਇਸ ਹੀਰੇ ਵਰਗੀ ਕੁੜੀ ਮੂਹਰੇ ਸੋਨੇ ਚਾਂਦੀ ਦੀ ਲਿਸ਼ਕ ਵੀ ਕੀ ਏ, ਇਹਦੀ ਸ਼ੋਭਾ ਕਿਸੇ ਗਹਿਣੇ ਜਾਂ ਸ਼ਿੰਗਾਰ ਦੀ ਮੁਥਾਜ ਨਹੀਂ। ਬਨਵਾਰੀ ਲਾਲ ਨੇ ਲੰਮੇ ਪਿਆਈ ਮਾਂ ਵੱਲ ਵੇਖਿਆ ਅਤੇ ਮਾਣ ਭਰੀ ਆਵਾਜ਼ 'ਚ ਆਖਿਆ, ਮਾਂ ਮਨ 'ਚ ਕੁਛ ਵੀ ਹੈ, ਖੁੱਲ੍ਹ ਕੇ ਦੱਸ ਦੇ, ਤੇਰੇ ਹੁਕਮ 'ਚ ਦੇਰ ਕਾਹਦੀ। ਪੁੱਤਰ ਦੇ ਇਸ ਮਾਣ ਪਾਰੋਂ ਧਨਵੰਤੀ ਦਾ ਤਨ ਮਨ ਆਤਮਾ ਨਿਹਾਲ ਹੋ ਗਈ। ਬਨਵਾਰੀ ਲਾਲ, ਜਿਹੜੀ ਅੰਬੜੀ ਦੇ ਤੁਸੀਂ ਦੋਵੇਂ ਨੂੰਹ ਪੁੱਤਰ ਹੋਵੋ, ਉਹ ਤਾਂ ਬਿਨਾਂ ਰਾਜਪਾਟ ਦੀ ਮਲਕਾ ਮਹਾਰਾਣੀ। ਪਰ ਨਿੰਮੀ ਆਵਾਜ਼ 'ਚ ਬੋਲੀ, ਪੁੱਤਰ ਝੁਮਕੇ ਤਾਂ ਸਰਦਾਰੀ ਦੀ ਵੋਟੀ ਲਈ ਵੀ ਕਢਵਾਵਾਂਗੀ। ਬਨਵਾਰੀ ਲਾਲ ਕੁਝ ਹੋਰ ਵੀ ਸੁਣਨ ਲਈ ਮਾਂ ਦੇ ਚਿਹਰੇ ਵੱਲ ਵੇਖਦਾ ਰਿਹਾ। ਧਨਵੰਤੀ ਪੁੱਤਰ ਕੋਲ ਆ ਬੈਠੀ ਅਤੇ ਬੁਸਕਦਿਆਂ ਬੋਲੀ, ਪੁੱਤਰ ਉਸ ਦਿਨ ਜਦ ਮਿੱਤਰੋ ਨੇ ਵੱਡੀ ਬਹੂ ਦੀ ਖੁਸ਼ੀ ਵਾਲੀ ਖਬਰ ਮੈਨੂੰ ਸੁਣਾਈ ਤਾਂ ਚੰਗੀ ਭਲੀ ਸੀ। ਹੱਸ ਹੱਸ ਕੇ ਜਠਾਣੀ ਦੀ ਗੱਲ ਸੁਣਾਉਂਦੀ ਰਹੀ ਅਤੇ ਖੁਸ਼ ਹੁੰਦੀ ਰਹੀ। ਫਿਰ ਅਚਨਚੇਤ ਖਬਰੇ ਕੀ ਹੋਇਆ ਕਿ ਉਹਦੇ ਸਿਰ ਭੂਤ ਸਵਾਰ ਹੋ ਗਿਆ। ਉਸਲ ਵੱਟ ਲੈਂਦੀ ਫੂੰਕਾਰਦੀ ਹੋਈ ਗੁੱਸੇ ਨਾਲ ਕੰਬਣ ਲੱਗ ਪਈ, ਪੁੱਤਰਾ ਕੀ ਦੱਸਾਂ, ਇਸ ਕੁੜੀ ਦਾ ਭੇਤ ਕਿਸੇ ਨਹੀਂ ਪਾਇਆ। ਚੰਗੀ ਹੁੰਦੀ ਏ ਤਾਂ ਚੰਗਿਆਂ ਤੋਂ ਚੰਗੀ, ਭੈੜੀ ਹੋਵੇ ਤਾਂ ਭੈੜੀਆਂ ਤੋਂ ਭੈੜੀ, ਰੌਂਚ ਹੋਵੇ ਤਾਂ ਸਖੀਆਂ ਵਾਂਗ ਆਪਣਾ ਜੋੜਿਆ ਸਾਂਭਿਆ ਸਭ ਕੁਝ ਵਾਰ ਦੇਵੇ, ਅਤੇ ਜੇ ਰੌਂ ਆਏ ਤਾਂ ਇਹੋ ਜਿਹੀ ਬੇਗੈਰਤੀ ਕਿ ਘਰ ਵਾਲੇ ਦੀ ਲਾਹ ਕੇ ਹੱਥ ਫੜਾ ਦੇਵੇ। ਧਨਵੰਤੀ ਨੇ ਅੱਖਾਂ ਨੀਵੀਆਂ ਕਰ ਲਈਆਂ, ਕੀ ਦੱਸਾਂ ਬਨਵਾਰੀ ਲਾਲਾ, ਮੂੰਹੋਂ ਗੱਲ ਕੱਢਦਿਆਂ ਸ਼ਰਮ ਆਉਂਦੀ ਏ। ਫਿਰ ਅਟਕ ਅਟਕ ਕੇ ਆਖਿਆ, ਬਹੂ ਤਾਂ ਭਰਾ ਤੇਰੇ ਨੂੰ ਗਾਲਾਂ ਕੱਢਦੀ ਏ, ਤੇਰੇ ਤੋਂ ਪੁੱਛਣੀ ਆ ਪੁੱਤਰਾ, ਭਰਾ ਤੇਰਾ ਸੰਗ ਸਿਹਤ ਵਿੱਚ ਤਾਂ ਪੂਰਾ ਹੈ? ਬਨਵਾਰੀ ਨੇ ਮਾਂ ਨਾਲ ਅੱਖ ਨਾ ਮਿਲਾਈ, ਫਿਰ ਖੰਘ ਕੇ ਸੰਗ ਸਾਫ਼ ਕਰਦਿਆਂ ਆਖਿਆ, ਸਰਦਾਰੀ ਦਾ ਕੋਈ ਦੋਸ਼ ਨਹੀਂ ਅੰਮਾ, ਇਹ ਜਰਨੈਲੀ ਨਾਰ ਮਾੜੇ ਧੀੜੇ ਮਰਦ ਦੇ ਵੱਸ ਦੀ ਗੱਲ ਨਹੀਂ। ਧਨਵੰਤੀ ਘੜੀ ਪਲ ਚੁੱਪ ਬੈਠੀ ਰਹੀ, ਫਿਰ ਠੋਡੀ 'ਤੇ ਹੱਥ ਰੱਖ ਕੇ ਬੋਲੀ, ਪੁੱਤਰੇ ਆਪਣੇ ਪਰਾਏ ਜਿਹੜੀਆਂ ਗੱਲਾਂ ਬਹੂ ਬਾਰੇ ਕਰਦੇ ਫਿਰਦੇ ਨੇ, ਇਹਨਾਂ 'ਚ ਕੋਈ ਸੱਚਾਈ ਵੀ ਹੈ? ਸੱਚ ਝੂਠ ਦਾ ਨਿਤਾਰਾ ਕਰਨ ਵਾਲਾ ਤਾਂ ਅੰਮਾ ਕੋਈ ਹੋਰ ਹੀ ਹੈ, ਪਰ ਸਰਦਾਰੀ ਦੀ ਘਰਵਾਲੀ ਦੇ ਲੱਛਣ ਚੰਗੇ ਨੇ। ਧਨਵੰਤੀ ਦਾ ਸਾਹ ਅਟ ਗਿਆ, ਪੁੱਤਰਾ ਅੰਮਾ, ਇੱਕ ਬਾਲੋ ਭੀਆ ਭੂਆ ਦੇ ਮੁੰਡੇ ਨਿਹਾਲੇ ਨੂੰ ਤੂੰ ਜਾਣਦੀ ਹੈ ਨਾ, ਮੰਡੀ 'ਚ ਭਰੇ ਬਾਜ਼ਾਰ 'ਚ ਆਪਣੀ ਹੱਟੀ 'ਤੇ ਬੈਠਾ ਆਵਾਜ਼ਾਂ ਕੱਸਦਾ ਹੈ, ਭਾਉ ਭਾਬੀ ਦੇ ਕੋਲ ਬੈਠਾ ਹੋਵੇ ਤਾਂ ਆਖੀ, ਨਿਹਾਲਾ ਯਾਦ ਕਰਦਾ ਸੀ। ਧਨਵੰਤੀ ਤੋਂ ਸੁਣਿਆ ਨਾ ਗਿਆ, ਕੰਨਾਂ ਉੱਤੇ ਹੱਥ ਧਰ ਲਏ, ਨਾ ਨਾ ਬਨਵਾਰੀ ਪੁੱਤਰਾ, ਇਸ ਗੱਲ ਦਾ ਕੋਈ ਸਿਰ ਪੈਰ ਨਹੀਂ, ਸਹੁੰ ਠਾਕਰਾਂ ਦੀ, ਮੇਰੇ ਹੁੰਦਿਆਂ ਮੇਰੇ ਘਰ ਪਰਾਏ ਮਰਦ ਦਾ ਪਰਛਾਵਾਂ ਵੀ ਨਹੀਂ ਆਊਗਾ। ਬਨਵਾਰੀ ਦੇ ਮੱਥੇ ਦੀਆਂ ਤਿਊੜੀਆਂ ਹੋਰ ਡੂੰਘੀਆਂ ਹੋ ਗਈਆਂ। ਘੜੀ ਪਲ ਮਨ 'ਚ ਦਲੀਲਾਂ ਕਰਦਾ ਰਿਹਾ, ਫਿਰ ਰੋਬਦਾਰ ਆਵਾਜ਼ 'ਚ ਬੋਲਿਆ, ਅੰਮਾ ਘੱਟਾ ਪਾਉਣ ਦੇ ਹਜ਼ਾਰ ਢੰਗ ਨੇ। ਧਨਵੰਤੀ ਦਾ ਚਿਹਰਾ ਪੀਲਾ ਫੱਕ ਹੋ ਗਿਆ, ਬੜੇ ਔਖੇ ਹੋ ਕੇ ਇੰਨਾ ਕੋਈ ਆਖ ਸਕੀ, ਭਰੀ ਭਰਾਈ ਗ੍ਰਸਤੀ ਇਹ ਪੁੱਤਰ, ਨੇਰ ਪੈ ਗਿਆ ਕੋਈ? ਬਨਵਾਰੀ ਨੇ ਡੂੰਘਾ ਸਾਹ ਖਿੱਚ ਕੇ ਸਿਰ 'ਤੇ ਹੱਥ ਫੇਰਿਆ, ਕੀ ਆਖਾਂ ਅੰਮਾ, ਇਹ ਤੇਰੇ ਮਨ ਦੇ ਹੀ ਭੁਲੇਖੇ ਨੇ, ਸੱਚ ਪੁੱਛੇ ਤਾਂ ਇਸ ਘਰ ਦੀ ਹੁਣ ਕੋਈ ਇੱਜ਼ਤ ਆਵਰੂ ਨਹੀਂ ਰਹੀ। ਵਾਰੀ ਵਾਰੀ ਹੱਥ ਦੀਆਂ ਉਂਗਲਾਂ ਦੇ ਕੜਾਕੇ ਕੱਢਦਿਆਂ ਮਾਂ ਨੂੰ ਭੇਤ ਦੀ ਗੱਲ ਸਮਝਾਈ, ਆ 10-12 ਅੱਖਾਂ ਮਿੱਤਰੋ ਦੇ ਪਾਜੇ ਇਸ ਘਰ ਨੂੰ ਤਾੜਦੀਆਂ ਰਹਿੰਦੀਆਂ ਨੇ। ਅੰਮਾ ਇਹ ਕੋਈ ਚੰਗੀ ਗੱਲ ਨਹੀਂ, ਪਿਆਰ ਮੁਹੱਬਤ ਨਾਲ ਕੋਈ ਇਹੋ ਜਿਹਾ ਜੁਗਾੜ ਕਰੋ ਵੀ 2-4 ਮਹੀਨੇ ਆਪਣੀ ਮਾਂ ਵੱਲ ਰਹਿ ਆਏ। ਧਨਵੰਤੀ ਦੀਆਂ ਅੱਖਾਂ ਮੂਹਰੇ ਆਪਣੀ ਕੁੜਮਣੀ ਬਾਲੋ ਦਾ ਚਿਹਰਾ ਨਿੱਤਰ ਆਇਆ, ਉਹ ਸਾਫਰੀ ਹੋਈ ਮਾਂ ਕੋਲ ਜਾ ਕੇ ਤਾਂ ਹੋਰ ਚੌੜ ਚਾਨਣ ਹੋ ਜਾਊਗੀ। ਪੁੱਤਰ ਬਨਵਾਰੀ ਲਾਲਾ, ਇਹ ਸਾਡੇ ਪੱਲੇ ਪੈਣੀ ਸੀ, ਜੇ ਕਿਤੇ ਪਹਿਲਾਂ ਤਾਂ ਮਾਂ ਧੀ ਦੇ ਕਸਬਾਂ ਦੀ ਸਾਨੂੰ ਭੋਰਾ ਵੀ 100 ਮਿਲ ਜਾਂਦੀ, ਪਰ ਨਸੀਬਾਂ ਅੱਗੇ ਕਾਹਦਾ ਜ਼ੋਰ। ਅੰਮਾ, ਸੁਹਾਗਵੰਤੀ ਨੇ ਦਹਿਲੀਜ਼ 'ਚ ਆ ਕੇ ਪੁੱਛਿਆ, ਅੰਮਾ ਦੁੱਧ ਨੂੰ ਜਾਗ ਲਾ ਦਿਆਂ ਨਾ? ਧਿਆਨ ਦਿੱਤੇ ਬਿਨਾਂ ਧਨਵੰਤੀ ਨੇ ਸਿਰ ਹਿਲਾਇਆ, ਹਾਂ ਵੋਟੀਏ। ਸੁਹਾਗਵੰਤੀ ਦੇ ਪਰਤ ਜਾਣ ਬਾਅਦ ਮਾਂ ਨੇ ਆਖਿਆ, ਪੁੱਤਰਾ ਸਿਰ ਉੱਤੇ ਜਿਹੜੀ ਆ ਪਈ ਹੈ ਨਾ, ਨਿਭਾਉਣੀ ਤਾਂ ਪਏਗੀ, ਪਰ ਵੋਟੀ ਨਾਲ ਚਿੰਤਾ ਫਿਕਰ ਵਾਲੀ ਕੋਈ ਗੱਲ ਨਾ ਕਰੀ, ਹਾਂ ਉਹ ਸਰਦਾਰੀ ਹਾਲੇ ਤਾਂ ਪਰਤਿਆ ਨਹੀਂ, ਖੇੜੇ ਵਿੱਚ ਹਿਸਾਬ ਕਿਤਾਬ ਕਰਨਾ ਸੀ ਅੰਮਾ, ਉਹ ਸ਼ਾਮ ਤੋਂ ਪਹਿਲਾਂ ਕੀ ਪਰਤੇਗਾ? ਦਹਿਲੀਜ਼ ਤਾਈਂ ਅੱਪੜ ਕੇ ਧਨਵੰਤੀ ਨੇ ਪਰਤ ਕੇ ਪੁੱਛਿਆ, ਪੁੱਤਰਾ ਗੁਲਜ਼ਾਰੀ ਨਾਲ ਤਾਂ ਟਾਕਰਾ ਨਹੀਂ ਹੋਇਆ ਹੋਣਾ? ਮਾਂ ਵੱਲ ਵੇਖ ਕੇ ਬਨਵਾਰੀ ਹੱਸ ਪਿਆ, ਹਾਲੇ ਲਾਲੇ ਨੂੰ ਸਹੁਰਿਆਂ ਦੀਆਂ ਚੁਪੜੀਆਂ ਖਾਣ ਦੇ ਅੰਮਾ, ਲਾਲਾ ਆਪੇ ਰਾਹ 'ਤੇ ਪਰਤ ਆਏਗਾ। ਧਨਵੰਤੀ ਬਾਹਰ ਆ ਗਈ, ਮਿੱਤਰੋ ਦਾ ਬੂਹਾ ਬੰਦ ਵੇਖਿਆ ਤਾਂ ਅਗਾਂਹ ਪੈਰ ਨਾ ਪੁੱਟਿਆ ਗਿਆ।
ਹੱਥ ਨਾਲ ਖੜਕਾਇਆ ਵੀ ਤੇ ਹਾਕ ਵੀ ਮਾਰੀ, ਸੁਮਿੱਤਰਾ ਧੀਏ ਅਜੇ ਨਹੀਂ ਛੇਤੀ ਸੌਂ ਗਈ। ਮਿੱਤਰੋ ਨੇ ਬੂਹਾ ਖੋਲ੍ਹਣ ਤੋਂ ਪਹਿਲਾਂ ਹੀ ਸੱਸ ਦਾ ਸਤਿਕਾਰ ਕੀਤਾ। ਸੁਮਿੱਤਰਾ ਬੰਤੀ ਸੁੱਤੀ ਪਈ ਨੂੰ ਵੀ ਚੈਨ ਨਾ ਲੈਣ ਦੇਣਾ। ਮਿੱਤਰੋ ਨਾ ਹੋਈ ਘਰ ਦੀ ਜੋੜੀ 'ਚ ਲਮਕਦੀ ਹੋਈ ਕੋਈ ਮੋਤੀਆਂ ਦੀ ਝਾਲਰ ਹੋਈ, ਜਿਹਨੂੰ ਹੁਣੇ ਚੋਰ ਪਏ ਕੇ ਡਾਕੂ। ਦਰਵਾਜ਼ਾ ਖੁੱਲ੍ਹਣ ਤੋਂ ਪਹਿਲਾਂ ਧਨਵੰਤੀ ਨੇ ਖਬਰੇ ਕੀ ਸੋਚ ਮਾਰਿਆ। 100 ਕੁ ਵਾਰ ਉਹਦਾ ਜਿਗਰ ਫੜਕਿਆ। ਸਰਦਾਰੀ ਤਾਂ ਅੱਜ ਘਰ ਨਹੀਂ, ਕੋਈ ਹੋਰ ਹੀ ਚੰਨ ਤਾਂ ਨਹੀਂ ਚਾੜੀ ਬੈਠੀ। ਹੋੜੇ ਦੀ ਆਵਾਜ਼ ਦੇ ਨਾਲ ਬੂਹਾ ਵੀ ਖੁੱਲ੍ਹਿਆ ਅਤੇ ਭੂਰੀਆਂ ਅੱਖਾਂ ਨਾਲ ਮਿੱਤਰੋ ਨੇ ਘੂਰ ਕੇ ਧਨਵੰਤੀ ਵੱਲ ਵੇਖਿਆ। ਸਾਸੂ ਜੀ, ਮੇਰੇ ਗੋਚਰਾ ਕਿਹੜਾ ਇਹੋ ਜਿਹਾ ਕੰਮ ਆ ਪਿਆ ਹੈ ਵੀ ਸੁੱਤੀ ਪਈ ਨੂੰ ਜਗਾ ਦਿੱਤਾ? ਫਿਰ ਅੱਖਾਂ ਨੂੰ ਨਚਾ ਕੇ ਪੁੱਛਿਆ। ਨਾ ਕੀ ਕੋਈ ਦੁੱਧ ਮਲਾਈ ਪਿਆਉਣ ਆਏ ਹੋ ਮਾਂ ਜੀ? ਧਨਵੰਤੀ ਅੰਦਰ ਜਾ ਵੜੇ। ਧੀਏ, ਤੇਰੇ ਨਾਲੋਂ ਕੋਈ ਮਲਾਈ ਦੁੱਧ ਚੰਗਾ ਹੈ, ਤੂੰ ਆਖੇ ਤਾਂ ਨਿੱਤ ਦਿਹਾੜੇ ਹਾਜ਼ਰ ਕਰਦੇ ਹਾਂ। ਆਖ ਕੇ ਧਨਵੰਤੀ ਹੱਸ ਪਈ। ਆਪਣੀ ਬੁੱਢੜੀ ਸੱਸ ਨੂੰ ਬੋਲੀ, ਮਾਰ ਲੈ ਪੁੱਤਰ, ਮੈਂ ਕੋਈ ਬੁਰਾ ਮਨਾਉਣਾ? ਮਿੱਤਰੋ ਨੇ ਸੱਸ ਨੂੰ ਨਾਪਿਆ ਤੋਲਿਆ ਅਤੇ ਭਵਾਂ ਤਾਂ ਖਿੱਚ ਕੇ ਆਖਿਆ, ਅੰਮਾ ਇਹ ਦਿਖਾਵੇ ਮੇਰੇ ਕਿਸ ਕੰਮ ਦੇ? ਜਿਹੜੇ ਕੰਮ ਆਈ ਆ ਉਹ ਗੱਲ ਕਰ। ਧਨਵੰਤੀ, ਜਿਵੇਂ ਪਹਿਲੀ ਵਾਰ ਨੂੰਹ ਲਈ ਸੱਸ ਬਣੀ ਹੋਵੇ, 100-100 ਭਾਗ ਲੱਗਣ ਤੈਨੂੰ ਧੀਏ। ਮੈਂ ਤਾਂ ਤੇਰੇ ਜੇਠ ਨੂੰ ਤੇਰੇ ਲਈ ਝੁਮਕੇ ਕਢਵਾਉਣ ਦਾ ਆਖਣ ਗਈ ਸੀ। ਮਿੱਤਰੋ ਦੇ ਬੁੱਲਾਂ 'ਤੇ ਮਿੱਠੀ ਜਿਹੀ ਮੁਸਕਾਨ ਖਿੰਡ ਗਈ। ਠੁਮਕਦਿਆਂ ਆਖਿਆ, ਮੇਰੇ ਤਾਂ ਇਹ ਮਿਹਰ ਕਿਉਂ ਮਾਂ ਜੀ? ਮਿੱਤਰੋ ਕਿਹੜਾ ਤੁਹਾਡੇ ਲਈ ਪੁੱਤਰ ਪੋਤਰੇ ਜੰਮਣ ਲੱਗੀ ਹੈ? ਸੱਸ ਝੁਮਕੇ ਤਾਂ ਕਢਵਾਊ ਆਪਣੀ ਉਸ ਭਾਗ ਭਰੀ ਨੂੰਹ ਲਈ ਜਿਹੜੀ ਕੁੱਖ ਖੁੱਲ੍ਹਣ ਵਾਲੀ ਹੈ। ਧਨਵੰਤੀ ਨੇ ਭੈੜਾ ਨਾ ਮਨਾਇਆ, ਪਰਤ ਕੇ ਸਮਝਾਉਂਦਿਆਂ ਆਖਿਆ, ਵਿਸਰ ਗਈਆਂ ਗੱਲਾਂ ਸੁਮਿੱਤਰਾ ਬੰਤੀ, ਨਹੀਂ ਤੇਰੀ ਜਠਾਣੀ ਦਾ ਕੋਈ ਅਨੋਖਾ ਪੈਰ ਭਾਰਾ ਹੋਇਆ, ਤੂੰ ਖੁੱਲ੍ਹੇਗੀ ਤਾਂ ਇੱਕ ਨਹੀਂ, ਇਸ ਵਿਹੜੇ 'ਚ 5-7 ਖੇਡਣਗੇ। ਮਿੱਤਰੋ ਪਹਿਲਾਂ ਤਾਂ ਸੱਸ ਨੂੰ ਘੂਰਦੀ ਰਹੀ, ਫਿਰ ਪਥੱਲਾ ਮਾਰ ਕੇ ਭੁੰਜੇ ਬਹਿ ਗਈ। ਸਿਰ ਹਿਲਾ ਹਿਲਾ ਕੇ ਆਖਿਆ, ਭਿਉਂ ਭਿਉਂ ਕੇ ਹੋਰ ਮਾਰ ਅੰਮਾ, 5-7 ਤਾਂ ਕੀ, ਮੇਰੇ ਤਾਂ 150 ਹੋਣਗੇ। ਕਹਿੰਦਿਆਂ ਮਿੱਤਰੋ ਦੇ ਚਿਹਰੇ 'ਤੇ ਚੋਪ ਭਰੀ ਮੁਸਕਾਨ ਫੈਲ ਗਈ। ਅੱਖਾਂ ਮਟਕਾ ਕੇ ਆਖਿਆ, ਮੇਰੇ ਵੱਸ 'ਚ ਹੋਵੇ ਤਾਂ ਗਿਣ ਕੇ ਪੂਰੇ 100 ਨਿਆਣੇ ਜੰਮ ਸੁੱਟਾਂ, ਪਰ ਅੰਮਾ ਆਪਣੇ ਲਾਡਲੇ ਪੁੱਤਰ ਦਾ ਵੀ ਕੋਈ ਔੜ ਤੌੜ ਕਰ, ਮੇਰੇ ਨਕਰਮੇ ਪੱਥਰ ਦੇ ਬੁੱਤ ਵਿੱਚ ਵੀ ਤਾਂ ਕੋਈ ਹਿਲਜਲ ਹੋਵੇ। ਧਨਵੰਤੀ ਦੇ ਪਿੰਡੇ 'ਤੇ ਜਿਵੇਂ ਕੰਡੇ ਉੱਗ ਪਏ ਹੋਣ। ਤੋਬਾ ਤੋਬਾ ਵੋਟੀਏ, ਇਹੋ ਜਿਹੇ ਬੋਲ ਕਬੋਲ ਮੂੰਹੋਂ ਨਹੀਂ ਕੱਢੀ ਦੇ। ਫਿਰ ਬਨਵਾਰੀ ਲਾਲ ਦੀ ਗੱਲ ਵੱਲ ਧਿਆਨ ਕਰਕੇ ਆਖਿਆ, ਧੀਏ ਇੰਜ ਢੇਰੀ ਢਾਉਣ ਵਾਲੀ ਕਿਹੜੀ ਗੱਲ ਹੈ? ਸੌਤ ਵੀ ਧਾਗੇ ਟੂਣੇ ਟੁੱਟ ਕੇ, ਫਿਰ ਜਦ ਮੇਰੀ ਨੂੰਹ ਦੀ ਹੱਟੀ ਕੱਟੀ ਹੈ ਤੰਦਰੁਸਤ ਹੈ। ਮਿੱਤਰੋ ਹੀ ਹੀ ਕਰਕੇ ਹੱਸਣ ਲੱਗ ਪਈ। ਅੰਮਾ ਮੈਂ ਤਾਂ ਇਹੋ ਜਿਹੀ ਦੇਵੀ ਹਾਂ ਕਿ ਛੂਹਣ ਤੋਂ ਪਹਿਲਾਂ ਹੀ ਆਸਣ ਵਿਰਾਜ ਜਾਵਾਂ, ਪਰ ਭਗਤ ਵਿਚਾਰਾ ਤਾਂ। ਧਨਵੰਤੀ ਨੇ ਨੂੰਹ ਦੇ ਮੂੰਹ 'ਤੇ ਹੱਥ ਰੱਖਤਾ, ਬਸ ਵਟੀਏ। ਫਿਰ ਇੱਕੋ ਸਾਹੇ ਗੁੱਸੇ ਨੂੰ ਡੀਕ ਲਿਆ ਅਤੇ ਲਾਡ ਨਾਲ ਨੂੰਹ ਨੂੰ ਆਖਿਆ, ਇੱਕ ਆਖਾ ਮੇਰਾ ਵੀ ਮੰਨ ਲੈ, ਵੇਖ ਲੈ ਮਿੱਤਰੋ ਰਾਣੀਏ। ਮਿੱਤਰੋ ਨੂੰ ਸੱਚਮੁੱਚ ਮੂੰਹ ਚੁੱਕ ਕੇ ਆਸਬੰਦੀ ਨਾਲ ਵੇਖਦਿਆਂ ਧਨਵੰਤੀ ਨੇ ਪੱਤਾ ਸੁੱਟਿਆ, ਨੂੰਹ ਰਾਣੀਏ, ਜੇ ਤੂੰ ਮੇਰਾ ਆਖਾ ਮੰਨੇ ਤਾਂ ਮਹੀਨਾ 2 ਮਾਂ ਵੱਲ ਰਹਿ ਕੇ ਵਰਤ ਰੱਖ, ਇੱਥੇ ਸਭ ਮੈਂ ਸੰਭਾਲ ਲੂੰਗੀ। ਬਹੂ ਰਾਣੀਏ ਉੱਥੋਂ ਪਰਤ ਕੇ ਆਏਂਗੀ ਤਾਂ ਹਰ ਸ਼ੈ ਮਨ ਭਾਉਂਦੀ ਮਿਲੂਗੀ। ਮਿੱਤਰੋ ਨੂੰ ਬਿਨ ਮੰਗਿਆਂ ਹੀ ਮਨ ਦੀ ਮੁਰਾਦ ਮਿਲ ਗਈ। ਮਨ ਹੀ ਮਨ ਖਬਰੇ ਕਿਹੜੇ ਕਿਹੜੇ ਮਿੱਤਰ ਪਿਆਰਿਆਂ ਨੂੰ ਚਿਤਾਰਿਆ ਅਤੇ ਮਨ 'ਚ ਆਏ ਹੜ੍ਹ ਪਾਰੋਂ ਬੜੇ ਨਖਰੇ ਨਾਲ ਸੱਸ ਨੂੰ ਮੱਥਾ ਟੇਕਦਿਆਂ ਆਖਿਆ, ਵੱਡੀ ਸਰਕਾਰ ਤੁਹਾਡਾ ਆਖਿਆ ਸਿਰ ਮੱਥੇ, ਜੋ ਆਖੋ ਜਿਵੇਂ ਆਖੋ ਉਵੇਂ ਹੀ ਕਰਾਂਗੇ। ਆਪਣੇ ਕੰਤ ਤੋਂ ਖੁਸ਼ੀਆਂ ਕਮਾਉਣ ਲਈ ਮਹੀਨਾ ਤੱਕ ਹੀ ਮੈਂ ਪੂਰੇ 24 ਪੱਖ ਭੁੱਖੀ ਰਹਿ ਲਵਾਂਗੀ। ਅੰਗ 8 ਮਾਂ ਨੇ ਕੁੜੀ ਵੱਲ ਵੇਖਿਆ, ਕੁੜੀ ਨੇ ਭਰਾਵਾਂ ਵੱਲ। ਕੋਈ ਤਾਂ ਗੱਲ ਛੋਏ ਕਿ ਗੁਲਜ਼ਾਰੀ ਲਾਲ ਪੌੜੀਆਂ ਚੜ੍ਹ ਕੇ ਉੱਤੇ ਆ ਗਿਆ। ਮਾਇਆਵੰਤੀ ਨੇ ਘੂਰ ਕੇ ਫੁੱਲਾਂ ਵੱਲ ਵੇਖਿਆ ਅਤੇ ਹੱਥ ਮਲਦਿਆਂ ਆਖਿਆ, ਵੇਖ ਲਿਆ ਨਾ ਆਪਣੇ ਗੱਭਰੂ ਦਾ ਨਖਰਾ, ਤੜਕੇ ਦਾ ਘਰੋਂ ਨਿਕਲਿਆ, ਨਵਾਬ ਹੁਣ ਪਰਤਿਆ ਅਤੇ ਘਰ ਵਾਲਿਆਂ ਨਾਲ ਨਾ ਸਲਾਮ ਨਾ ਕਲਾਮ, ਇਸ ਗੂੰਗੇ ਨੂੰ ਤੂੰ ਸਿੱਧਾ ਨਾ ਸਮਝ, ਬੜਾ ਵੱਡਾ ਘੁੰਨਾ ਹੈ ਘੁੰਨਾ। ਚੌਕੀ ਤੋਂ ਉੱਠਦਿਆਂ ਸੱਤੀ ਨੇ ਡਕਾਰ ਮਾਰਿਆ ਅਤੇ ਹੱਥਾਂ ਨੂੰ ਨਚਾ ਕੇ ਆਖਿਆ, ਅੰਮਾ ਖਰੀ ਖਰੀ ਗੱਲ ਕਰ, ਇੱਥੇ ਕੋਈ ਲੰਗਰ ਨਹੀਂ ਲੱਗਾ ਹੋਇਆ ਕਿ ਲਾਲਾ ਬੈਠਾ ਬੈਠਾ ਰੋਟੀਆਂ ਤੋੜਦਾ ਰਹੇ, ਅਤੇ ਜੇ ਕੋਈ ਭੋਰਾ ਜਿਹਾ ਕੰਮ ਆਖੋ ਤਾਂ ਕਾਸ਼ੀ ਜਾ ਲੁਕੇ। ਮਾਇਆਵੰਤੀ ਨੇ ਚੌਕਸ ਹੋ ਕੇ ਇੱਧਰ ਉੱਧਰ ਵੇਖਿਆ ਅਤੇ ਕੁੜੀ ਨੂੰ ਬੈਠੇ ਰਹਿਣ ਦੀ ਸਹਿਣਤ ਕਰਕੇ ਨੂੰਹ ਨੂੰ ਹਾਕ ਮਾਰੀ, ਧੀਏ ਆ ਗੁਲਜ਼ਾਰੀ ਲਾਲ ਥੱਕਿਆ ਟੁੱਟਿਆ ਘਰ ਆਇਆ, ਉਹਦੇ ਲਈ ਥਾਲੀ ਤਾਂ ਪਰੋਸ ਦੇ। ਗੁੱਸੇ 'ਚ ਸੜਦੀ ਭੁੱਜਦੀ ਫੁੱਲਾਂ 'ਚ ਬਾਰੇ ਦੀਆਂ ਪੌੜੀਆਂ ਚੜ੍ਹ ਗਈ। ਚਿੱਕ ਚੁੱਕ ਕੇ ਅੰਦਰ ਆਈ ਤਾਂ ਗੁਲਜ਼ਾਰੀ ਨੂੰ ਮੰਜੇ 'ਤੇ ਪਿਆ ਲੰਮਾ ਪਿਆ ਵੇਖ ਜਵਾਬ ਸਵਾਲ ਕਰਨ ਲਈ ਤਿਆਰ ਹੋ ਗਈ। ਅੱਜ ਫੌਜਾਂ ਨੇ ਕਿੱਥੇ ਜਾ ਕੇ ਡੇਰੇ ਲਾਏ ਸੀ, ਮੈਂ ਵੀ ਤਾਂ ਸੁਣਾ। ਗੁਲਜ਼ਾਰੀ ਨੇ ਨਾ ਤਾਂ ਉਹਦੇ ਵੱਲ ਵੇਖਿਆ ਅਤੇ ਨਾ ਹੀ ਕੁਝ ਬੋਲਿਆ। ਫੁੱਲਾਂ ਹੋਰ ਤੜਫੀ, ਭਾਬੋ ਵਿਚਾਰੀ ਕਦੋਂ ਦੀ ਰੋਟੀ ਲਈ ਬੈਠੀ ਏ,
जा पहला डफ लै फिर जो मन आए करी। गुलजारी कुछ ना बोलिया, अखा मीट के मूँह ते तुस्सा खिंच लिया। घरवाली की रुखाई वेख फूलों नू अग लग गई। चुप करके भोएं ते पैर मारिया ते गांह वध के घरवाले दे मूँह तो लोई खिंच ली। मैं भैड़ी लगन लग पी हाँ तो मैनू चूंडी भर सेंखिया लिया दे, मेरे घर वालिया मूहरे तो मेरी इज्जत पत्त रहन दे। गुलजारी ने कोपरी जी निगाह फूलों ते मारी ते फिर मूँह ढक लिया। फूलों वत्ती सकते च आ गई। सच आखदी है भाबो, सच आखदी है, लाजमी अपनी माँ के बूहे मत्था टेक के आया। फूलावती ने झट चुन्नी के पल्ले नाल नक पूंजिया, अखा चो पानी वगन लग पिया। दो को पल भी ना बीते कि हिचकिया की तार बज गई। गुलजारी ने कंध वाल पासा परत लिया तो फूलों ने मत्थे ते दुहत्थड़ मारी। ना रहन वो मौत पैने जिहड़े जादू टूने करके मेरे वालों तेरा मन खट्टा करते ने, ना रहन वो जिहड़े तैनू पुट्ठी सीधी पट्टी पढ़ाते ने। रौला सुन के मायावंती बच बचा कराने लई उत्ते आ गई। हाथ च थाली फड़ी दहलीज च खलोतियां धी नूं झिड़किया, कुछ ध्यान कर नहीं फुल्ला, मुंडा काम धंधे तो थकिया टुटिया परतिया, आउंदियां ही कल कल छोह दित्ती सो। पुत्र गुलजारी लाल उठ कुछ खा पी लै, मूँह जूठा कर। गुलजारी ने साह घुट के घेस वट लई। पुत्र तुसा दोनों ने दे गुस्से गिले तां प्रेम प्यार ने, उठ के रोटी खा लै, मैं बुढ़ड़ी भी चुल्हे चौंके तो वेली होवां। फूलावंती ने असमान सिर ते चुक लिया, भुख किवें होएगी वड्डे सौदागर नूं, चुगलियां दा रज मार के जो आया अम्मा दे घरों। मायावंती ने झूठी मुठी धी नूं धमकाया, चुप करनी कुड़िए। फिर जवाई वल परत के आख्या, पुत्र गुलजारी इस शुदैन की गल वल ध्यान ना करी, सच पुछे तेरे लिए तो यह कुड़ी झली हुई फिरदी है। शामा वेले तो तेरा राह तकदिया एक घुट पानी का भी संघो नहीं लंघिया, ये तू कुछ खा पी लै तो यह भी कुछ खाण वाली बने। इस तो पहला कि गुलजारी कुछ आखदा जा उठदा, फूलावती नूं दंदड़ पै गई। खड़ी खड़ोती दियां अखां पत्थर हो गईयां, एक पासे ढिलके शरीर सिर नालों कंध नाल जा लगी। हाय हाय नहीं मैं मर गई, वे कोई पानी लियाओ नहीं कोई। मायावंती ने झट अगे वध के धी नूं झोली च लम्मियां पा लिया ते घूरी वट के जवाई नूं आख्या, पत्थर दा कलेजा तां ना कर लै गुलजारी लाला, उठ के संभाल अपनी फूलां नूं। सस दा उलांभा सुन के भी जवाई घेस वट्टी लम्मा पिया रहा तो मायावंती का तन मन भख उठाया, संघ पाड़ पाड़ दुआई पाउण लग पई। सत्ती किशने पुत्तर उत्ते आओ, आपो अपनिया घरवालिया तो इजाजत लैके सत्ती ते किशना झटपट दन दनाउंदे उत्ते आए तो मायावंती रो रो सिर पुट्टण लग पई। पुत्तर पणवईये की करतूत बाद च वेखना, पहला भैण वल ध्यान करो। सत्ती ने छुरे अरगियां नज़रां नाल गुलजारी वल वेख्या ते भैण दे मूँह ते पानी दे छिट्टे मारन लग पिया। मायावंती ने चमचे नाल मूँह च पानी पाया तो वरांछा विचों बाहर डुल गया। चंचेत कुड़ी का पैर झटके नाल हिलिया ते बुल लंबे, भाबो कोई काली चिट्टी डैण मेरा कलेजा चीरदी पई है। मायावंती ने नक फुला के गुलजारी वल वेख्या, फिर धी दे सिर उत्ते हाथ फेर आख्या, डैण बूथा सड़ी अपनी रात आप पीएगी, धीए तू होश कर, अखां खोल वेख, यह है तेरी भाबो। मुन्नी दियां अखां भोरा को खुल के बंद हो गई। कुड़ी फिर भी होशी च बोलन लग पई, हरी दे पत्तन जाके जोगण बन जावांगी, मेरे सिर ते किसी वैरन दा परछावा है, मेरा साई मैथों मुख मोड़ गया है। दोनों अखां च अथरुआं दियां लड़ियां लमकर आईयां। मायावंती ने बार बार अपनी चुन्नी नाल धी दियां अखां पूंजियां, कन्न दे कोल मूँह करके आख्या, परछावा पवे तेरे वैरियां ते। भोरा अखां तां खोल धीए मेरीए, जवाब च फूलां फिर बुड़बुड़ाण लग पई, भाबो मैं मर गई तो अपने जवाई नूं कुछ ना आखना, तेरे जवाई नूं माल पूड़े बड़े पसंद ने। मायावंती ने अखां अखां च जवाई नूं फटकारिया, कन्न खोल के सुन लै जो कुड़ी पी आखदी है। गुलजारी नूं तां जिवें किसी सौं दित्ती होवे, ना कुछ बोलण दी ना कुछ आखण दी। सस ते साले पुछ पुछ हार गए, पर गुलजारी दा ना मूँह खुल्लिया ना जीभ हिली। तां भरावां ने भैण नूं चुकिया ते मां दे पलंग ते जा लम्मा पाया। ननाण लई दुध बदाम रोगन की दौड़ भज विच फूलों की निक्की भरजाई ने पंज छे गेड़े उत्ते थले मारे। मौका मिलदे अंदर झात मारी ते गुलजारी नूं हुण भी मंजी ते लम्मा पिया वेख, उहदे निक्के निक्के बुल्लां ते वड्डी सारी मुस्कान खिंड गई। मन खिचवें नखरे नाल अखां मटका के पोले पैरी नेड़े आके बोली, मन गई नंदोईया जी मन गई, इन्हां मावां धीआं दीआं चलाकियां ते मकारियां एक दिन तूं लाजमी पछाण लएंगा, ये मैनू पहले दिन तो ही पता लग गया सी। अंग नौवां।
ਮਿੱਤਰੋ ਪੇਕੇ ਕੀ ਜਾਣ ਲੱਗੀ ਕਿ ਜਨਕੋ ਦੀ ਵਿਦਾਈ ਪਿੱਛੋਂ ਇੱਕ ਵਾਰ ਫਿਰ ਘਰ 'ਚ ਰੌਣਕ ਲੱਗ ਗਈ। ਧਨਵੰਤੀ ਨੇ ਨੂੰਹ ਲਈ ਨਵਾਂ ਜੋੜਾ ਮੰਗਵਾਇਆ। ਪਨਵਾਰੀ ਨੇ ਮਾਂ ਦੀ ਹਿਦਾਇਤ ਮੁਜਬ ਭਰਜਾਈ ਲਈ ਝੁਮਕੇ ਕਢਵਾ ਦਿੱਤੇ। ਸੁਹਾਗਵੰਤੀ ਨੇ ਦਰਾਣੀ ਲਈ ਦੋ ਰੰਗੀ ਚੁੰਨੀ ਅਤੇ ਗੋਟਾ ਲਾਇਆ। ਖੁਸ਼ੀ 'ਚ ਝੂਮਦੀ ਮਟਕਦੀ ਮਿੱਤਰੋ ਜਠਾਣੀ ਦੇ ਵਾਰੇ ਵਾਰੇ ਜਾਵੇ। ਇਹ ਤਾਂ ਪੁੱਠਾ ਕੰਮ ਹੋ ਗਿਆ ਜਠਾਣੀਏ, ਲੋਕ ਤਾਂ ਗੱਜ ਵੱਜ ਕੇ ਸਹੁਰੇ ਆਉਂਦੇ ਨੇ ਅਤੇ ਮੈਂ ਮੁਕਲਾਵਾ ਲੈ ਕੇ ਜਾ ਰਹੀ ਹਾਂ ਪੇਕੇ। ਸੁਹਾਗਵੰਤੀ ਨੇ ਹੱਸ ਕੇ ਆਖਿਆ, ਦਰਾਣੀਏ ਅੰਮਾ ਤੈਨੂੰ ਟੋਰਨ ਲਈ ਇਸ ਲਈ ਰਾਜ਼ੀ ਹੋਈ ਹੈ ਕਿ ਪਰਤਦਿਆਂ ਤੋਂ ਖੁਸ਼ੀਆਂ ਦੀ ਪੋਟਲੀ ਆਪਣੇ ਨਾਲ ਬੰਨ੍ਹ ਲਿਆਈ। ਮਿੱਤਰੋ ਲਿਸ਼ਕ ਪਈ, ਭਲੀ ਆਖੀ ਮੇਰੇ ਪੇਕੇ ਕੋਈ ਖੁਸ਼ੀਆਂ ਦੀ ਪਨੀਰੀ ਲੱਗੀ ਹੋਈ ਹੈ। ਸੁਹਾਗਵੰਤੀ ਨੇ ਵੀ ਹੱਸ ਕੇ ਦਰਾਣੀ ਵੱਲ ਵੇਖਿਆ, ਖੈਰ ਆਖਿਆ ਤਾਂ ਤੂੰ ਸੱਚ ਹੀ ਦਰਾਣੀਏ, ਖੁਸ਼ੀਆਂ ਕਿਧਰੇ ਉੱਗਦੀਆਂ ਵਿਕਦੀਆਂ ਨੇ, ਅੜੀਏ ਤਾਂ ਬੰਦੇ ਦੇ ਮਨ 'ਚ ਪੁੰਗਰਦੀਆਂ ਨੇ। ਲੈ ਹੋਰ ਸੁਣ ਲੈ, ਮਨ ਦੇ ਗਿਆਨ ਧਿਆਨ ਦੀ ਗੱਲਬਾਤ ਕਰਦਿਆਂ ਕਰਦਿਆਂ ਮੇਰੀ ਜਠਾਣੀ ਇੱਕ ਦਿਨ ਲਾਜ਼ਮੀ ਸੰਤਣੀ ਬਣ ਜਾਏਗੀ। ਅੜੀਏ ਖਾ ਪੀ ਮੌਜ ਕਰ, ਇਸ ਬੁਲਬਲੇ ਦਾ ਕੀ ਭਰੋਸਾ, ਅੱਜ ਹੈ ਭਲਕੇ ਨਹੀਂ। ਸੁਹਾਗਵੰਤੀ ਨੇ ਗੱਲ ਪਰਤਾਈ, ਭੈਣਾ ਤੈਨੂੰ ਕਦੋਂ ਤਾਈਂ ਦੀ ਛੁੱਟੀ? ਮਿੱਤਰੋ ਨੇ ਅੱਖਾਂ ਮਟਕਾਈਆਂ, ਆਉਂਦਿਆਂ ਜਾਂਦਿਆਂ 2 ਮਹੀਨੇ ਬਸ। ਸੁਹਾਗਵੰਤੀ ਹੱਸ ਪਈ, ਸਰਦਾਰੀ ਦਿਓਰ ਨੂੰ ਤਾਂ ਕੋਈ ਸੰਤ ਮਹਾਤਮਾ ਸਮਝ ਲਿਆ ਏ ਦਰਾਣੀਏ, ਜਿਸ ਘੜੀ ਤੇਰੀ ਯਾਦ ਆਈ ਉਸੇ ਘੜੀ ਆਪਣੀ ਸੋਹਣੀ ਮਨਮੋਹਣੀ ਨੂੰ ਲੈ ਆਏਗਾ। ਮਿੱਤਰੋ ਨੇ ਜਠਾਣੀ ਦੀਆਂ ਅੱਖਾਂ 'ਚ ਅੱਖਾਂ ਗੱਡ ਕੇ ਆਖਿਆ, ਨਾ ਆਈ ਤਾਂ ਕਿਵੇਂ ਨਹੀਂ ਆਏਗੀ ਭੈਣਾ, ਜਿੱਥੇ ਹੋਵਣ ਸ਼ਿਵ ਜੀ ਉੱਥੇ ਉਹਨਾਂ ਦੀ ਪਾਰਵਤੀ। ਮਿੱਤਰੋ ਜਠਾਣੀ 'ਤੇ ਰੀਝ ਗਈ, ਸੁਹਾਗਵੰਤੀ ਦੀ ਠੋਡੀ ਛੋਹ ਕੇ ਆਖਿਆ, ਹੋਇਆ ਕੌਲ ਕਰਾਰ ਜਠਾਣੀਏ, ਜਿਸ ਦਿਨ ਪਰਤਾਂਗੀ ਤੇਰੇ ਅਤੇ ਤੇਰੇ ਮਹਾਂਦੇਵ ਲਈ ਹਲਵਾ ਪੂੜੀ ਆਪਣੇ ਹੱਥੀਂ ਬਣਾਵਾਂਗੀ। ਸੁਹਾਗਵੰਤੀ ਨੂੰ ਮਿੱਠਾ ਮਿੱਠਾ ਹੱਸਦਿਆਂ ਵੇਖ ਕੇ ਮਿੱਤਰੋ ਨੇ ਛੇੜਖਾਨੀ ਕੀਤੀ, ਸੱਚੋ ਸੱਚ ਦੱਸ ਜਠਾਣੀਏ, ਜੇ ਤੂੰ ਜੇਠ ਨੂੰ ਛੱਡ ਕੇ ਜਾਵੇਂ ਤਾਂ ਕਿੰਨਿਆਂ ਦਿਨਾਂ ਬਾਅਦ ਤੂੰ ਪਰਤੇਂਗੀ? ਸੁਹਾਗਵੰਤੀ ਭੋਰਾ ਕੋਈ ਸ਼ਰਮਾਈ, ਫਿਰ ਮੁਸਕਾ ਕੇ ਆਖਿਆ, ਇੱਕ ਨਹੀਂ ਤਾਂ ਦੋ, ਦੋ ਨਹੀਂ ਤਾਂ ਚਾਰ, ਚਾਰ ਨਹੀਂ ਤਾਂ ਛੇ, ਛੇ ਨਹੀਂ ਤਾਂ ਹਫ਼ਤਾ, ਦਸ, ਦਸ ਹੋਰ ਕਿੰਨੇ ਕੁ? ਜਠਾਣੀ ਦੇ ਮੂੰਹ ਇਹੋ ਜਿਹਾ ਹਿਸਾਬ ਸੁਣ ਕੇ ਮਿੱਤਰੋ ਦਾ ਜਿਵੇਂ ਅੰਗ ਅੰਗ ਨਸ਼ੇ ਆ ਗਿਆ। ਸਵਾਦ ਲੈ ਲੈ ਬੁੱਲਾਂ 'ਤੇ ਜੀ ਫੇਰਦਿਆਂ ਅੱਖਾਂ ਮਟਕਾਉਂਦਿਆਂ ਆਖਿਆ, ਕਲਯੁੱਗ ਜਠਾਣੀਏ ਘੋਰ ਕਲਯੁੱਗ, ਤੇਰੇ ਜੀ ਭੋਲੀ ਨਾਰ ਦੇ ਮਨ 'ਚ ਇਹੋ ਜਿਹੀ ਲਹਿਰ। ਸੁਹਾਗਵੰਤੀ ਕਈ ਪਲ ਦਰਾਣੀ ਵੱਲ ਵੇਖਦੀ ਰਹੀ, ਫਿਰ ਹੌਲੀ ਜਿਹੀ ਪੁੱਛਿਆ, ਮਿੱਤਰੋ ਭੈਣ ਅੰਮਾ ਨੇ ਤਾਂ ਜਾਣ ਲਈ ਆਖਤਾ, ਉਹ ਤਾਂ ਠੀਕ ਹੀ, ਪਰ ਕੀ ਮੇਰੇ ਦਿਓਰ ਦੀ ਰਜ਼ਾਮੰਦੀ ਨਾਲ ਜਾ ਰਹੀ ਹੈ? ਮਿੱਤਰੋ ਦੀਆਂ ਅੱਖਾਂ ਨੇ ਪਾਰੇ ਅਰਗੀ ਲਿਸ਼ਕ ਮਾਰੀ ਅਤੇ ਗਾਇਬ ਹੋ ਗਈ। ਮੂੰਹ ਚਿੱਬਾ ਕਰਕੇ ਆਖਿਆ, ਮੈਂ ਇਹੋ ਜਿਹੇ ਗੱਭਰੂ ਮਰਦ ਦੀ ਹੁਕਮਬੰਦ ਲਾਉਂਦੀ ਹਾਂ? ਰਾਤ ਨੂੰ ਤਾਂ ਮੇਰੇ ਨਾਲ ਅੱਖ ਨਹੀਂ ਮਿਲਾਉਂਦਾ, ਭਾਵੇਂ ਮੈਂ ਉਹਦੇ ਤਹਿਮਤ ਦੇ ਲੜ ਖਿੱਚਦੀ ਰਹਾਂ। ਉਂਗਲੀ ਨਾਲ ਚੁੱਪ ਰਹਿਣ ਦੀ ਸਹਿਣਤ ਕਰਕੇ ਸੁਹਾਗਵੰਤੀ ਨੇ ਦਰਾਣੀ ਨੂੰ ਕੌੜੀਆਂ ਨਜ਼ਰਾਂ ਨਾਲ ਘੂਰਿਆ। ਸਰਦਾਰੀ ਦਿਓਰ ਤਾਂ ਦੇਵਤਾ ਬੰਦਾ ਹੈ ਦਰਾਣੀਏ, ਇਹੋ ਜਿਹੇ ਮਾਲਕ ਨਾਲ ਝੂਠ ਮੂਠ ਦਾ ਵਿਹਾਰ ਤੂੰ ਕਦੋਂ ਤਾਈਂ ਕਰੇਂਗੀ? ਇਹ ਰਾਹ ਕੁਰਾਹ ਛੱਡ ਦੇ ਭੈਣਾ, ਇੱਕ ਦਿਨ ਸਾਰਿਆਂ ਨੇ ਉਸ ਨਿਆਂ ਕਰਨ ਵਾਲੇ ਦੇ ਦਰਬਾਰ 'ਚ ਹਾਜ਼ਰ ਹੋਣਾ। ਮਿੱਤਰੋ ਨੇ ਹਮੇਸ਼ਾ ਵਾਂਗ ਅੱਖਾਂ ਮਟਕਾਈਆਂ, ਡਰ ਕਾਹਦਾ, ਜਿਸ ਵੱਡੇ ਦਰਬਾਰ ਵਾਲੇ ਦਾ ਦਰਬਾਰ ਲੱਗਾ ਹੋਏਗਾ ਉਹ ਮੁਨਸਫ ਗੱਭਰੂ ਮਰਦ ਨਹੀਂ ਹੋਏਗਾ? ਤੇਰੀ ਦਰਾਣੀ ਨੂੰ ਵੀ ਹਾਕ ਪੈ ਗਈ ਤਾਂ ਜੱਗ ਜਹਾਨ ਦਾ ਅਲਬੇਲਾ ਘਮੰਡੀ, ਇੱਕ ਝਾਤ ਤਾਂ ਮਿੱਤਰੋ ਉੱਤੇ ਵੀ ਪਾਏਗਾ ਹੀ। ਮਿੱਤਰੋ ਨੂੰ ਦੰਦੀਆਂ ਕੱਢਦੀਆਂ ਵੇਖ ਕੇ ਸੁਹਾਗਵੰਤੀ ਨੇ ਹੱਥ ਨਾਲ ਧੱਫਾ ਜਿਹਾ ਮਾਰ ਕੇ ਦਰਾਣੀ ਦਾ ਸਿਰ ਨੀਵਾਂ ਕਰਤਾ। ਹਰੀ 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 ਹਰ ਹਰੀ ਹਰ, ਮੇਰੇ ਜੇ ਜਿਸ ਪਾਪਣ ਨੇ ਗੱਲਾਂ ਸੁਣੀਆਂ ਉਹ ਵੀ ਗੁਨਾਹਗਾਰ। ਭੈਣਾ ਨੱਕ ਰਗੜ, ਲਕੀਰਾਂ ਕੱਢ। ਮਿੱਤਰੋ ਨੇ ਪਰਵਾਹ ਨਾ ਕੀਤੀ, ਹੱਸਦੀ ਹੋਈ ਉੱਠ ਖਲੋਤੀ। ਫਿਰ ਜਠਾਣੀ ਨੂੰ ਚੜਾਉਣ ਲਈ ਮੱਥੇ 'ਤੇ ਕਮਾਨ ਵਰਗੀਆਂ 2 ਤਿਊੜੀਆਂ ਚਾੜ੍ਹ ਕੇ ਠੁੱਠ ਵਿਖਾਉਂਦਿਆਂ ਆਖਿਆ, ਬਸ ਰਹਿਣ ਦੇ ਜਠਾਣੀਏ, ਆਪਣੇ ਡਰਾਵੇ ਖੌਫ ਧਮਕੀਆਂ ਆਪਣੇ ਕੋਲ ਹੀ ਰੱਖ। ਉਹ ਮਰਨ ਜੀਵਨ ਦਾ ਹਿਸਾਬੀ ਸਿਆਣਾ ਬਾਦਸ਼ਾਹ ਤੇਰਾ ਹੀ ਸਕਾ ਸੰਬੰਧੀ ਨਹੀਂ, ਮਿੱਤਰੋ ਦਾ ਵੀ ਕੁਝ ਲੱਗਦਾ। ਅੰਗ ਦੱਸਵਾਂ, ਧਨਵੰਤੀ ਨੇ ਚੁੱਲ੍ਹਾ ਚੌਂਕਾ ਸਾਂਭਿਆ, ਦੁੱਧ ਫੈਂਟਿਆ, ਝੱਗ ਮਾਰੀ, ਨੂੰਹ ਲਈ ਵੱਡਾ ਕੰਗਣੀ ਵਾਲਾ ਗਲਾਸ ਭਰਿਆ, ਚੁੰਨੀ ਨਾਲ ਢੱਕਿਆ ਅਤੇ ਸੁਹਾਗਵੰਤੀ ਦੇ ਕਮਰੇ ਵੱਲ ਤੁਰ ਪਈ। ਨੂੰਹ ਪੁੱਤਰ ਦੇ ਕਮਰੇ ਦੇ ਭੀੜੇ ਬੂਹੇ ਦੀਆਂ ਵਿਰਲਾਂ 'ਚੋਂ ਛਣ ਛਣ ਕੇ ਆਉਂਦਾ ਚਾਨਣ ਵੇਖ ਮਾਂ ਦੀਆਂ ਅੱਖਾਂ 'ਚ ਸੁੱਖ ਨਾਲ ਠੰਡ ਪੈ ਗਈ। ਭੀੜਿਆ ਬੂਹਾ ਖੁੱਲ੍ਹਿਆ, ਅੰਦਰ ਆਈ, ਨੂੰਹ ਨੂੰ ਮੰਜੀ 'ਤੇ ਲੰਮਾ ਪਿਆ ਵੇਖ ਕੇ ਸਿਰ ਤੋਂ ਪੈਰਾਂ ਤਾਈਂ ਨਿਹਾਲ ਹੋ ਗਈ। ਨੂੰਹ ਦੇ ਚਿਹਰੇ ਦੀ ਆਭਾ ਵੇਖ ਕੇ ਸੱਸ ਦੇ ਮੂੰਹ ਅਸੀਸ ਨਿਕਲੀ, ਮੇਰ ਦੀ ਨਜ਼ਰ ਰਵੇ ਪ੍ਰਭੂ ਤੇਰੀ, ਬਨਵਾਰੀ ਦੀ ਵਹੁਟੀ ਇੰਝ ਵਿਖਾਈ ਦਿੰਦੀ ਹੈ ਜਿਵੇਂ ਕੋਈ ਰਾਣੀ ਮਹਾਰਾਣੀ ਹੋਵੇ। ਸੁਹਾਗਵੰਤੀਏ, ਸੱਸ ਦੀ ਮਿੱਠੀ ਆਵਾਜ਼ ਸੁਣ ਕੇ ਥੱਕੀ ਜਿਹੀ ਸੁਹਾਗਵੰਤੀ ਉੱਠ ਬੈਠੀ ਅਤੇ ਝੁਕਦਿਆਂ ਆਖਿਆ,
ਅੰਮਾ ਮੈਨੂੰ ਹੀ ਹਾਕ ਮਾਰ ਦਿੰਦੀ। ਧਨਵੰਤੀ ਨੇ ਚੁੰਨੀ ਦੇ ਪੱਲੇ ਦੀ ਗੰਢ ਖੋਲ੍ਹ ਕੇ ਔਲਿਆਂ ਦੀ ਪੱਕੀ ਨੂੰਹ ਦੀ ਤਲੀ 'ਤੇ ਉਲੱਦ ਦਿੱਤੀ। ਫੱਕ ਲੈ ਪੁੱਤਰ, ਉੱਤੋਂ ਤੱਤੇ ਤੱਤੇ ਦੁੱਧ 'ਤੇ ਦੋ ਘੁੱਟ ਭਰੇਂਗੀ ਤਾਂ ਅੰਦਰ ਟਕੋਰ ਹੋਏਗੀ। ਦੁੱਧ ਪੀ ਕੇ ਸੁਹਾਗਵੰਤੀ ਨੇ ਗਲਾਸ ਥੱਲੇ ਰੱਖ ਦਿੱਤਾ ਤਾਂ ਧਨਵੰਤੀ ਨੇ ਹੱਥ ਵਧਾ ਕੇ ਨੂੰਹ ਨੂੰ ਸਿੱਧਾ ਲੰਮਾ ਪਾ ਦਿੱਤਾ ਅਤੇ ਪੋਲੇ ਪੋਲੇ ਦੀਆਂ ਬਾਹਾਂ ਅਤੇ ਮੋਹਰਾਂ ਘੁੱਟਣ ਲੱਗ ਪਈ। ਸੁਹਾਗਵੰਤੀ ਪਹਿਲਾਂ ਤਾਂ ਝੁਕੀ ਸ਼ਰਮਾਈ, ਫਿਰ ਸੁੱਖ ਮਾਣਦਿਆਂ ਲੰਮੀ ਪਈ ਸੱਸ ਵੱਲ ਵੇਖਦੀ ਰਹੀ। ਅੰਮਾ, ਮਿੱਤਰੋ ਦੇ ਅੱਪੜਨ ਦੀ ਕੋਈ ਖਬਰ ਨਹੀਂ? ਦਿਓਰ ਨੂੰ ਤਾਂ ਸ਼ਾਮਾਂ ਤਾਈਂ ਪਰਤ ਆਉਣਾ ਚਾਹੀਦਾ ਸੀ। ਦੋ ਇੱਕ ਦਿਨਾਂ ਲਈ ਸਹੁਰਿਆਂ ਰੋਕ ਲਿਆ ਹੋਏਗਾ ਪੁੱਤਰ, ਅੱਗੇ ਕਿਹੜਾ ਤੇਰਾ ਦਿਓਰ ਨਿੱਤ ਦਿਹਾੜੇ ਸਹੁਰਿਆਂ ਦੇ ਜਾਂਦਾ ਰਹਿੰਦਾ। ਘੜੀ ਪਲ ਧਨਵੰਤੀ ਦਲੀਲੀ ਪਈ ਰਹੀ। ਫਿਰ ਸੁਹਾਗਵੰਤੀ ਨੂੰ ਪੁੱਛਿਆ, ਸੁਹਾਗਵੰਤੀ ਤੂੰ ਵੀ ਦਰਾਣੀ ਨੂੰ ਇੱਕ ਦੋ ਸਾਲ ਵੇਖਿਆ ਭਾਲਿਆ, ਸੱਚੋ ਸੱਚ ਦੱਸ, ਦੁਨੀਆਂ ਜੋ ਊਲ ਜਲੂਲ ਬਹੂ ਬਾਰੇ ਬਕਦੀ ਉਹ ਤੈਨੂੰ ਸੱਚ ਜਾਪਦਾ? ਸੁਹਾਗਵੰਤੀ ਉੱਠ ਬੈਠੀ, ਲੰਮਾ ਸਾਹ ਖਿੱਚ ਕੇ ਸੱਸ ਵੱਲ ਵੇਖਿਆ ਅਤੇ ਧੀਮੀ ਆਵਾਜ਼ 'ਚ ਬੋਲੀ, ਅਸੀਂ ਹੇਠਲੇ ਮੇਲ ਦੇ ਲੋਕ ਆਪਣੀ ਭੋਰਾ ਜਿੰਨੀ ਅਕਲਮਤ ਨਾਲ ਦੂਸਰਿਆਂ ਦੇ ਝੱਲ ਫਰੇਬ ਅਤੇ ਸੋਚ ਵਿਚਾਰਾਂ ਦੀ ਕੀ ਪੜਤਾਲ ਕਰੀਏ ਅੰਮਾ। ਖੁੱਲ੍ਹ ਦਿਲੀ ਦਰਾਣੀ ਪਲ 'ਚ ਤੋਲਾ ਪਲ 'ਚ ਮਾਸਾ, ਉਹਦੇ ਮਨ 'ਚ ਕੀ ਏ ਉਹੀ ਜਾਣੇ, ਪਰ ਸਰੀਰ ਉਹਦੇ 'ਚ ਇਹੋ ਜਿਹੀ ਡਾਢੀ ਤਰੇ ਕਿ 100 ਘਾਟ ਵੀ ਥੋੜ੍ਹੇ। ਵਟੀਏ ਉਹ ਤੇਰੇ ਦਿਓਰ ਨੂੰ ਜੋ ਕੁਝ ਕਹਿੰਦੀ ਸਹਿੰਦੀ ਏ, ਸੋਚ ਸੋਚ ਕੇ ਮੇਰਾ ਸਰੀਰ ਬੜਨ ਲੱਗ ਪੈਂਦਾ। ਸਭ ਕੁਝ ਸਮਝਦਿਆਂ ਸੁਹਾਗਵੰਤੀ ਨੇ ਸੱਸ ਨੂੰ ਤਸੱਲੀ ਦਿੱਤੀ, ਅੰਮਾ ਤੇਰੇ ਅੱਗੇ ਹੁਣ ਕੀ ਮੂੰਹ ਖੋਲ੍ਹਾਂ। ਪਹਿਲਾਂ ਤਾਂ ਧਨਵੰਤੀ ਦਾ ਮੂੰਹ ਰੱਤਾ ਹੋ ਗਿਆ, ਫਿਰ ਲੰਮਾ ਸਾਹ ਖਿੱਚ ਕੇ ਬੋਲੀ, ਸੁਹਾਗਵੰਤੀ ਉੱਠਦਿਆਂ ਬਹਿੰਦਿਆਂ ਮਾਲਕ ਤੋਂ ਇਹੋ ਹੀ ਮੰਗਦੀ ਹਾਂ ਕਿ ਹੇ ਸਿਰਜਣਹਾਰ, ਇਹਦਾ ਭੈੜਾ ਚੰਗਾ ਸਹਿਣ ਲਈ ਮੇਰੇ ਪੁੱਤਰ ਨੂੰ ਸਿਦਕ ਦੇਵੇ ਅਤੇ ਇਸ ਨੱਕ ਚੜ੍ਹੀ ਦੇ ਮਨ 'ਚ ਕੋਈ ਇਹੋ ਜਿਹਾ ਮੰਤਰ ਫੂਕ ਕੇ ਨੂੰਹ ਬਣ ਕੇ ਪੁਰਖਾਂ ਦੇ ਕੁੱਲ ਕਬੀਲੇ ਦੀ ਲਾਜਪਤ ਤਾਂ ਰੱਖੇ। ਨੂੰਹ ਨੂੰ ਉਬਾਸੀ ਲੈਂਦਿਆਂ ਵੇਖ ਕੇ ਧਨਵੰਤੀ ਉੱਠ ਖਲੋਤੀ, ਨੂੰਹ ਨੂੰ ਕੱਪੜੇ ਨਾਲ ਚੰਗੀ ਤਰ੍ਹਾਂ ਢੱਕਿਆ ਅਤੇ ਜਾਂਦਿਆਂ ਜਾਂਦਿਆਂ ਆਖਿਆ, ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਬੇਫਿਕਰ ਹੋ ਕੇ ਆਰਾਮ ਨਾਲ ਸੌਂ ਜਾ ਸੁਹਾਗਵੰਤੀ, ਜਾ ਕੇ ਬਨਵਾਰੀ ਨੂੰ ਉਠਾਉਣੀ ਆ, ਤੇਰੇ ਬਾਪੂ ਨਾਲ ਖਬਰੇ ਕਿਹੜੇ ਕਿਸੇ ਕਹਾਣੀਆਂ 'ਚ ਰੁੱਝਿਆ ਬੈਠਾ। ਧਨਵੰਤੀ ਦਹਿਲੀਜ਼ ਤਾਂ ਹੀ ਅੱਪੜੀ ਸੀ ਕਿ ਪਿੱਛੋਂ ਨੂੰਹ ਨੇ ਹਾਕ ਮਾਰੀ, ਅੰਮਾ। ਧਨਵੰਤੀ ਮੁੜੀ ਅਤੇ ਨੂੰਹ ਕੋਲ ਆ ਕੇ ਪੁੱਛਿਆ, ਪੁੱਤਰ ਕੁਛ ਚਾਹੀਦਾ? ਸੁਹਾਗਵੰਤੀ ਨੇ ਨਾਂ 'ਚ ਸਿਰ ਹਿਲਾਇਆ, ਨਹੀਂ ਨਹੀਂ ਮਾਂ ਜੀ, ਫਿਰ ਅਟਕ ਕੇ ਆਖਿਆ, ਆਖਣ ਨੂੰ ਤਾਂ ਆਖ ਬੈਠੀ ਹਾਂ ਪਰ ਇੱਕ ਗੱਲ ਮੇਰੇ ਦਿਮਾਗ 'ਚ ਆਈ ਹੈ ਅੰਮਾ, ਮਿੱਤਰੋ ਨੂੰ ਤੋਲਣ ਪਰਖਣ ਵਾਲੀ ਮੈਂ ਕੌਣ ਆ? ਧਨਵੰਤੀ ਖਲੋਤੀ ਖਲੋਤੀ ਆਪਣੇ ਭਲੇ ਮਨ ਵਾਲੀ ਨੂੰਹ ਵੱਲ ਵੇਖਦੀ ਰਹੀ। ਵੇਖਦਿਆਂ ਵੇਖਦਿਆਂ ਮਨ 'ਚ ਮੋਹ ਦੀ ਇਹੋ ਜਿਹੀ ਛੱਲ ਆਈ ਕਿ ਅੱਖਾਂ ਛਲਕ ਪਈਆਂ। ਪਿਆਰ ਨਾਲ ਉਹਦੇ ਸਿਰ 'ਤੇ ਹੱਥ ਫੇਰਿਆ, ਤੇਰੇ ਮਨ 'ਚ ਕੋਈ ਖੋਟ ਮੈਲ ਨਹੀਂ ਸੁਹਾਗਵੰਤੀ, ਮਾਲਕ ਤੈਨੂੰ ਬੜੇ ਭਾਗ ਲਾਏ। ਬਾਹਰ ਆ ਕੇ ਧਨਵੰਤੀ ਨੇ ਵਿਹੜੇ 'ਚੋਂ ਹੀ ਹਾਕ ਮਾਰੀ, ਬਨਵਾਰੀ ਲਾਲ ਪੁੱਤਰ ਕੋਈ ਰਾਹ ਢੰਗ, ਦੁਨੀਆ ਭਰ ਦੀ ਚੰਗੀ ਭੈੜੀ ਅੱਜ ਹੀ ਨਿਬੇੜਨੀ ਹੈ, ਤੇਰੇ ਬਾਪੂ ਲਈ ਤਾਂ ਕੋਈ ਦੇਰ ਸਵੇਰ ਨਹੀਂ, ਪਰ ਉੱਧਰ ਮੇਰੀ ਨੂੰਹ ਇਕੱਲੀ ਬੈਠੀ ਹੈ। ਬਨਵਾਰੀ ਨੂੰ ਉੱਠਦਿਆਂ ਵੇਖ ਕੇ ਗੁਰਦਾਸ ਹੱਸ ਪਏ, ਕਰੜ ਬਰੜੀਆਂ ਮੁੱਛਾਂ ਹੇਠਾਂ ਹੌਲਾ ਜਿਹਾ ਹਾਸਾ ਖਿੰਡ ਗਿਆ। ਦੁਨੀਆ ਜਹਾਨ ਬਦਲ ਜਾਏ ਬਨਵਾਰੀ ਲਾਲਾ, ਤੇਰੀ ਅੰਮਾ ਦੇ ਤੀਰ ਤਰਕਸ਼ ਨਹੀਂ ਬਦਲੇ। ਧੁੱਸੇ ਦੀ ਬੁੱਕਲ ਮਾਰ ਕੇ ਜਾਂਦਿਆਂ ਜਾਂਦਿਆਂ ਮਾਂ ਵੱਲ ਹੱਸਦਿਆਂ ਵੇਖ ਕੇ ਬੋਲਿਆ, ਬਾਪੂ ਇਹਨਾਂ ਤੀਰਾਂ ਦਾ ਮੀਂਹ ਜਿਹੜਾ ਗੱਭਰੂ ਝੱਲ ਲਏ ਤਾਂ ਫਿਰ ਅੰਮਾ ਦੇ ਛੱਜ ਵਰਗੇ ਦਿਲ 'ਚ ਉਹਦੇ ਲਈ ਸੋਨਾ ਹੀ ਸੋਨਾ ਹੈ। ਧਨਵੰਤੀ ਦਾ ਮਨ ਪੁੱਤਰ ਦੇ ਨਿਹਾਲ ਹੋ ਗਿਆ, ਲਾਡ ਨਾਲ ਪੁੱਤਰ ਦੀ ਕੰਢ ਥਾਪੜਦਿਆਂ ਆਖਿਆ, ਸ਼ਾਬਾਸ਼ੇ ਸ਼ਾਬਾਸ਼ੇ, ਪਿਓ ਪੁੱਤਰ ਨੂੰ ਮੇਰੇ ਨਾਲ ਹੀ ਮਸ਼ਕਰੀਆਂ ਸੂਝਦੀਆਂ ਨੇ। ਬਨਵਾਰੀ ਲਾਲ ਲੰਮੇ ਕਦਮੀ ਆਪਣੇ ਕਮਰੇ ਵੱਲ ਤੁਰਿਆ ਤਾਂ ਦਹਿਲੀਜ਼ਾਂ 'ਚ ਖਲੋਤੀ ਧਨਵੰਤੀ ਉਹਨੂੰ ਇੰਝ ਨਿਹਾਰਦੀ ਰਹੀ ਜਿਵੇਂ ਵਿਹੜਾ ਪਾਰ ਕਰਦਾ ਉਹਦਾ ਆਪਣਾ ਪੁੱਤਰ ਨਾ ਹੋਵੇ, ਕੋਈ ਰਾਜਕੁਮਾਰ ਹੋਵੇ। ਪੁੱਤਰ ਨੂੰ ਕਮਰੇ ਦਾ ਬੂਹਾ ਭੇੜਦਿਆਂ ਵੇਖਿਆ ਤਾਂ ਅੱਖਾਂ ਮੂਹਰੇ ਆਪਣਾ ਕੋਈ ਭੁੱਲਿਆ ਵਿਸਰਿਆ ਵੇਲਾ ਲਿਸ਼ਕ ਮਾਰ ਗਿਆ। ਕਿਸੇ ਸੁਲੱਖਣੇ ਦਿਹਾੜੇ ਇਹ ਲਾਲ ਮੇਰੀ ਕੁੱਖ 'ਚ ਆਇਆ ਸੀ। ਚਿਤਾਰ ਦੀਆਂ ਧਨਵੰਤੀ ਦੀਆਂ ਅੱਖਾਂ 'ਚ ਮੋਤੀਆਂ ਦੀ ਲੜੀਆਂ ਲਮਕਣ ਲੱਗ ਪਈਆਂ। ਧਨਵੰਤੀ ਦੇ ਬੁੱਲਾਂ 'ਤੇ ਮੁਸਕਾਨ ਖਿੰਡ ਗਈ, ਚੇਤਾ ਤਾਂ ਇੰਝ ਖਿੜਿਆ ਜਿਵੇਂ ਕੱਲ੍ਹ ਦੀ ਗੱਲ ਹੋਵੇ। ਕਰਮਾਂ ਵਾਲੇ 30 ਵਰੇ ਵੇਖਦਿਆਂ ਵੇਖਦਿਆਂ ਹੱਥੋਂ ਤਿਲਕ ਗਏ, ਕੀ ਅੱਲੜ ਉਮਰ ਸੀ, ਨਾ ਉੱਠਣ ਬੈਠਣ ਦੀ ਸਮਝ, ਨਾ ਜ਼ਮਾਨੇ ਦੀ ਸੁੱਧ ਬੁੱਧ, ਇੱਕ ਤੜਕੇ ਕੁਝ ਵੀ ਖਾਵਾਂ ਪੀਆਂ ਸੰਘੋ ਨਾ ਲੱਥੇ ਤਾਂ ਲਾੜੇ ਮੇਰੇ ਨੇ ਸਾਰਾ ਘਰ ਸਿਰ 'ਤੇ ਚੁੱਕ ਲਿਆ। ਲਾਜ਼ਮੀ ਕੋਈ ਸਖ਼ਤ ਸ਼ੈ ਖਾਧੀ ਹੋਏਗੀ ਬੰਤੀਏ, ਤੂੰ ਜਾ ਜਾ ਅੰਮਾ ਤੋਂ ਕੋਈ ਫੱਕੀ ਅਜਵੈਣ ਚੂਰਨ ਲੈ ਕੇ ਖਾ। ਅੰਮਾ ਨੇ ਕੋਲ ਬਿਠਾ ਕੇ ਪੁੱਛ ਪ੍ਰਤੀਤੀ ਕੀਤੀ ਤਾਂ ਹੱਸ ਕੇ ਆਖਿਆ, ਬਸ ਬਸ ਗੁਰਦਾਸ, ਹੁਣ ਆਪਣੀ ਹਕੀਮੀ ਆਪਣੇ ਕੋਲ ਹੀ ਰੱਖ, ਤੇਰੇ ਤੋਂ ਜੋ ਹੋਣਾ ਸੀ ਹੋ ਗਿਆ।
ਦਹਿਲੀਜ਼ਾਂ 'ਚ ਬੁੱਤ ਬਣੀ ਖਲੋਤੀ ਧਨਵੰਤੀ ਨੂੰ ਵੇਖ ਗੁਰਦਾਸ ਨੇ ਹਾਕ ਮਾਰੀ। ਕਦੋਂ ਤਾਈ ਖਲੋਤੀ ਖਲੋਤੀ ਵਿਹੜਾ ਝਾਕਦੀ ਰਹੇਂਗੀ? ਸੱਚ ਪੁੱਛੇ ਤਾਂ ਇਸ ਘਰ ਦੀ ਰੌਣਕਤਾ ਵਿਚਕਾਰ ਲਈ ਬਹੂ ਹੈ। ਭਾਵੇਂ ਬੋਲ ਚਾਲ 'ਚ ਤੇਜ਼ ਤਰਾ ਰਹੇ ਪਰ ਉੱਠਦਿਆਂ ਬਹਿੰਦਿਆਂ ਚਹਿਕਦੀ ਗੁਟਕਦੀ ਤਾਂ ਰਹਿੰਦੀ ਹੈ। ਧਨਵੰਤੀ ਨੇ ਨਹੁੰ ਦੀ ਵਡਿਆਈ ਨੂੰ ਮਨ 'ਚ ਇੱਕ ਗੁੱਠੇ ਸਰਕਾ ਕੇ ਬੂਹਾ ਭੇੜਦਾ। ਬੱਤੀ ਬੁਝਾ ਕੇ ਮੰਜੀ 'ਤੇ ਲੰਮੀ ਪਈ ਤਾਂ ਉਦਾਸ ਜੀ ਆਵਾਜ਼ 'ਚ ਆਖਿਆ, ਨੂੰਹਾਂ ਦੀ ਗੱਲ, ਇੱਕ ਪਾਸੇ ਘਰ ਬੇਰੌਣਕਾਂ ਨਹੀਂ ਹੋ ਗਿਆ? ਲੈ ਦੇ ਕੇ ਤਿੰਨ ਪੁੱਤਰ ਅਤੇ ਉਹਨਾਂ ਵਿੱਚੋਂ ਵੀ ਇੱਕ ਵੱਖ ਹੋ ਬੈਠਾ। ਗੁਰਦਾਸ ਗੁਲਜ਼ਾਰੀ ਦੀ ਗੱਲ ਨਹੀਂ ਛੇੜਨਾ ਚਾਹੁੰਦੇ ਸੀ। ਇੱਕ ਵਾਰੀ ਜੇ ਬੰਤੀ ਨੇ ਮਹਾਂਭਾਰਤ ਛੇੜੀ ਤਾਂ ਫਿਰ ਅਗਲੀਆਂ ਪਿਛਲੀਆਂ ਦੀ ਭੀੜ ਲੱਗ ਜਾਏਗੀ। ਗੱਲ ਵਟਾ ਕੇ ਆਖਿਆ, ਜੇ ਨੀਂਦਰ ਨਹੀਂ ਆ ਰਹੀ ਤਾਂ ਭਾਗਵਾਨ ਨੇ ਘੜੀ ਪਲ ਮੇਰੇ ਕੋਲ ਹੀ ਆ ਬੈਠ। ਧਨਵੰਤੀ ਉੱਠ ਕੇ ਖਾਵੰਦ ਕੋਲ ਆ ਬੈਠੀ ਅਤੇ ਲੇਖ ਦਾ ਪੱਲਾ ਚੁੱਕ ਕੇ ਪੋਲੇ ਪੋਲੇ ਉਹਦੇ ਪੈਰ ਘੁੱਟਣ ਨੱਪਣ ਲੱਗ ਪਈ। ਅਚਨਚੇਤ ਹੌਲੀ ਫੁੱਲ ਹੋ ਕੇ ਬੋਲੀ, ਤੁਹਾਨੂੰ ਚੇਤਾ ਹੈ ਨਾ ਜੀ, ਤੁਹਾਡੇ ਬਨਵਾਰੀ ਦੇ ਜੰਮਣ 'ਤੇ ਮਾਂ ਜੀ ਨੇ ਪੂਰੇ ਮਨ ਭਰ ਲੱਡੂ ਬਣਵਾਏ ਸੀ। ਵਹੁਟੀ ਦਾ ਧਿਆਨ ਵਟਿਆ ਵੇਖ ਕੇ ਗੁਰਦਾਸ ਹੱਸ ਪਿਆ। ਸਮਝ ਗਿਆ ਧਨਵੰਤੀ, ਸਮਝ ਗਿਆ, ਤੇਰੇ ਦਾ ਪੇਚ ਤੇਰੇ ਆਪਣੇ ਪੋਤਰੇ ਲਈ ਹੀ ਨੇ। ਭਾਗਵਾਨ ਨੇ ਜੇ ਤੇਰੇ ਮਨ ਦੀ ਖੁਸ਼ੀ ਇਹਦੇ ਵਿੱਚ ਹੀ ਆ ਤਾਂ ਦੋ ਮਨ ਬਣਵਾ ਲਏ। ਸੁਣ ਕੇ ਧਨਵੰਤੀ ਦਾ ਲੂੰ ਲੂੰ ਨਿਹਾਲ ਹੋ ਗਿਆ। ਉਹਨੂੰ ਇਹੋ ਜਿਹਾ ਸੁੱਖ ਮਿਲਿਆ ਕਿ ਜਿਵੇਂ ਜਨਮ ਹੀ ਸਫਲ ਹੋ ਗਿਆ ਹੋਵੇ। ਦੇਵਤੇ ਵਰਗੇ ਮੇਰੇ ਸਾਈਂ ਸੁੱਚੇ ਦੇ ਮੂੰਹ ਜੋ ਕੁਝ ਸਿੱਧੇ ਸੁਭਾਈ ਨਿਕਲਿਆ ਹੈ ਲਾਜ਼ਮੀ ਪੂਰਾ ਹੋ ਕੇ ਰਹੇਗਾ। ਫਿਰ ਅਚਨਚੇਤ ਆਪਣੇ ਆਪ ਨੂੰ ਸਮਝਾ ਕੇ ਡੱਕ ਦਿੱਤਾ, ਸਬਰ ਨਾਲ ਧਨਵੰਤੀ, ਸਬਰ ਨਾਲ, ਇਹਨਾਂ ਇੰਨੀ ਖੁਸ਼ੀ ਪਹੁੰਚਾਏਗੀ ਕਿਵੇਂ? ਅੱਖਾਂ ਨੀਵੀਆਂ ਕਰਕੇ ਕੁਝ ਆਖਣ ਲੱਗੀ ਤਾਂ ਮੁੰਡਿਆਂ ਦੇ ਪਿਓ ਦੀ ਅੱਖ ਲੱਗ ਗਈ। ਅਡੋਲ ਹੱਥ ਖਿੱਚ ਕੇ ਲੇਪ ਸਿੱਧਾ ਪੱਧਰਾ ਕਰਕੇ ਉੱਠਣੀ ਲੱਗੀ ਸੀ ਕਿ ਗੁਰਦਾਸ ਅੱਖਾਂ ਖੋਲ੍ਹ ਕੇ ਇੰਜ ਵੇਖਣ ਲੱਗ ਪਿਆ ਜਿਵੇਂ ਸੁੱਤੇ ਹੀ ਨਾ ਹੋਣ। ਪਿਛਲੀ ਗੱਲ ਦਾ ਸਿਰਾ ਫੜਦਿਆਂ ਆਖਿਆ, ਧਨਵੰਤੀਏ, ਇਹ ਘਰ ਗ੍ਰਿਸਤੀ ਤਾਂ ਮੋਹ ਮਾਇਆ ਦੀ ਬਗੀਚੀ ਹੈ। ਇੱਕ ਵਾਰ ਖਿੜੀ ਤਾਂ ਨਾ ਸ਼ੁਕਰਾ ਮਨੁੱਖ ਵਾਰ ਵਾਰ ਹੱਥ ਪਸਾਰ ਕੇ ਦਾਤਾ ਤੋਂ ਕੁਝ ਨਾ ਕੁਝ ਮੰਗਦਾ ਹੀ ਰਹਿੰਦਾ। ਮੇਰੀ ਇੱਕ ਨਿੱਕੀ ਜਿਹੀ ਗੱਲ ਪੱਲੇ ਬੰਨ ਲੈ ਭਾਗਵਾਨ ਨੇ, ਜਿਹੜਾ ਥੋੜ੍ਹਾ ਬਹੁਤ ਦਾਨ ਪੁੰਨ ਧਰਮ ਕਰਮ ਇਸ ਟੁਰ ਦੇ ਭੰਡਾਰ 'ਚੋਂ ਨਿਕਲ ਜਾਏ ਸੋ ਹੀ ਸਫਲ। ਅੰਗ 11 ਕਸੰਬੀ ਜੋੜੇ ਅਤੇ ਲਹਿਰੀਏ ਦੀ ਚੁੰਨੀ ਲਈ ਮਿੱਤਰੋ ਸਰਦਾਰੀ ਲਾਲ ਦੇ ਨਾਲ ਤਾਂਗੇ 'ਚ ਉਤਰੀ ਤਾਂ ਨੂਰ ਮਹਿਲ ਦੇ ਅੱਡੇ 'ਤੇ ਕੋਈ ਅਵੱਲੀ ਇਸ ਚਰਜ ਭਰੀ ਹੜਬੜੀ ਮੱਚ ਗਈ ਅਤੇ ਮੰਜਲੀ ਹਵੇਲੀ ਵਾਲੀ ਬਾਲੋ ਦੀ ਗੋਰੀ ਚਿੱਟੀ ਜਾਈ ਮਟਕਦੀ ਮੁਸਕਰਾਉਂਦੀ ਆਪਣੀ ਵਿਆਹੇ ਪਰਨਾਏ ਖਸਮ ਨਾਲ ਪੇਕੇ ਆਈ ਹੈ। ਬਾਜ਼ਾਰ ਦੇ ਖੱਬੇ ਸੱਜੇ ਹਟਵਾਣੀਆਂ ਦੇ ਤੱਕੜੀਆਂ ਵੱਟੇ ਹੱਥਾਂ 'ਚ ਹੀ ਫੜੇ ਰਹਿ ਗਏ। ਕਿਸੇ ਦਾ ਦਿਲ ਮੁਸ਼ਕਿਆ, ਕਿਸੇ ਨੇ ਠੰਡਾ ਹੌਕਾ ਭਰਿਆ, ਕਿਸੇ ਦਾ ਕਲੇਜਾ ਫੜਕਿਆ, ਕੋਈ ਬਾਲੋ ਦੀ ਧੀ ਜਵਾਈ ਵੱਲ ਵੇਖਦਾ ਅੱਖਾਂ ਸੇਕਦਾ ਰਿਹਾ। ਅਵਤਾਰ ਨੇ ਨਾਪ ਵਾਲਾ ਗਜ ਹੱਥ 'ਚ ਫੜਿਆ ਰਵੇਲ ਸਿੰਘ ਨੂੰ ਹਾਕ ਮਾਰੀ, ਉਹ ਯਾਰ ਰਵੇਲ ਸਿਆਂ, ਆਈ ਬਸੰਤ ਪਾਲਾ ਉੜੰਤ। ਰਵੇਲ ਸਿੰਘ ਨੇ ਅੱਖ ਮਾਰ ਕੇ ਫਟਕਾਰਿਆ, ਪਿੱਟੇ ਮੂੰਹ, ਇਹ ਅਵਤਾਰ ਚੰਦਾ, ਉਹ ਪਾਲਾ ਕੱਕਰ ਤੈਨੂੰ ਪਹਿਲਾਂ ਹੀ ਮਾਰ ਗਿਆ ਹੈ। ਮੇਰੇ ਯਾਰ, ਚੁੱਲ੍ਹਾ ਬਾਲ ਅਤੇ ਸੇਕ ਲੈ ਆਪਣੇ ਹੱਡ ਪੈਰ, ਨਹੀਂ ਤਾਂ ਕੱਲ੍ਹ ਅਖਾੜੇ ਕਿਵੇਂ ਵੜੇਗਾ? ਮਿੱਤਰੋ ਤੋਂ ਹੱਥ ਭਰ ਉੱਚੇ ਸਰਦਾਰੀ ਲਾਲ ਨੇ ਸੁਣਿਆ ਤਾਂ ਉਹਦੇ ਕੰਨ ਖੜ੍ਹੇ ਹੋ ਗਏ। ਅੱਖਾਂ ਨੀਵੀਆਂ ਕਰਕੇ ਸਹੁਰਿਆਂ ਦੀ ਗਲੀ 'ਚ ਟੁਰਦਾ ਕਚੀਚੀਆਂ ਵੱਟ ਕੇ ਲੰਘਦਾ ਰਿਹਾ। ਬੇਲੀ ਹਲਵਾਈ ਨੇ ਜਲੇਬੀਆਂ ਦਾ ਸੱਜਰਾ ਪੂਰ ਕੱਢਦਿਆਂ ਬੋਲੀ ਮਾਰੀ, ਸੌ ਝਰੋਖਿਆਂ ਵਾਲੀ ਇੱਕ ਹੋਰ ਬੈਠਕ ਨੂਰ ਮਹਿਲ 'ਚ ਯਾਰੋ, ਪਰ ਬੇਲੀ ਰਾਮ ਨੂੰ ਕੀ ਗਮ, ਉਹਦੀ ਕੜਾਈ 'ਚੋਂ ਤਾਂ ਡੂਨੇ ਭਰ ਜਾਣਗੇ। ਨੁੱਕਰ ਵਾਲੇ ਲੇਖੀ ਸੁਨਿਆਰੇ ਨੇ ਸ਼ੋਧੇ ਮੱਦੀ ਨੂੰ ਆਵਾਜ਼ ਮਾਰੀ, ਓਏ ਮੱਦੀ, ਓਏ ਆਪਣੇ ਪੇਚ ਪੁਰਜੇ ਕੱਸ ਲੈ, ਬੜਾ ਡਾਢਾ ਮੈਦਾਨ ਏ। ਚੁੱਪ ਚੁਪੀਤੇ ਬੁੱਲਾਂ 'ਚ ਹੱਸਦੀ ਮਿੱਤਰੋ ਆਪਣੇ ਸਈਆਂ ਦੇ ਨਾਲ ਨਾਲ ਇੰਜ ਪੈਰ ਨਾਲ ਪੈਰ ਜੋੜ ਕੇ ਤੁਰਦੀ ਰਹੀ ਜਿਵੇਂ ਪੈਰਾਂ ਥੱਲੇ ਕੋਈ ਗੰਦੀ ਭੈੜੀ ਗਲੀ ਨਹੀਂ ਉੱਚੀ ਅਟਾਰੀ ਦੀ ਬਾਰਾਂਦਰੀ ਹੋਵੇ। ਘਰ ਦੀ ਡਿਉੜੀ ਵੜਦੀਆਂ ਧੀ ਜਵਾਈ ਦੀ ਜੈ ਸਤਿਕਾਰ ਆਖਦਿਆਂ ਮਿੱਤਰੋ ਦੀ ਜਾਣੀ ਪੌੜੀਆਂ ਲੈ ਕੇ ਥੱਲੇ ਆਈ ਤਾਂ ਗਾਂਹ ਵੱਧ ਕੇ ਮਿੱਤਰੋ ਨੇ ਮਾਂ ਨੂੰ ਕੱਸ ਕੇ ਜੱਫਾ ਮਾਰ ਲਿਆ। ਖੱਬੇ ਪਾਸੇ ਫਿਰ ਸੱਜੇ ਪਾਸੇ ਫਿਰ ਮਾਂ ਦੀ ਠੋਡੀ ਨੂੰ ਛੋਹ ਕੇ ਆਖਿਆ, ਆਏ ਹਾਏ, ਸੋਨੇ ਦੀਆਂ ਹਸਲੀਆਂ ਵਾਲੀ ਮੇਰੀ ਵਜ਼ੀਰਨੀ ਮਾਂ ਤਖ਼ਤ ਤਾਜ ਵਾਲੀ ਕਦੋਂ ਦੀ ਹੋ ਗਈ? ਮਰਦਾਂ ਵਰਗੇ ਮੋਟੇ ਬੁੱਲਾਂ ਨਾਲ ਬਾਲੋ ਨੇ ਧੀ ਦਾ ਮੱਥਾ ਇੰਜ ਚੁੰਮਿਆ ਜਿਵੇਂ ਮਿਸ਼ਰੀ ਦਾ ਕੁੱਜਾ ਹੋਵੇ। ਮੈਂ ਵਾਰੀ, ਮੈਂ ਸਦਕੇ, ਮੇਰੀ ਮੱਖਣੀ, ਮੇਰੇ। ਫਿਰ ਜਵਾਈ ਵੱਲ ਵੇਖ ਧੀ ਨੂੰ ਥਾਪੜਿਆ, ਨਹੀਂ ਜਾਦੂਗਰਨੀ ਹੈ, ਮੈਨੂੰ ਆਪਣੇ ਪੁੱਤਰ ਨਾਲ ਵੀ ਮਿਲਣ ਦੇ। ਸਰਦਾਰੀ ਲਾਲ ਨੇ ਸੱਸ ਦੇ ਪੈਰੀਂ ਹੱਥ ਲਾਇਆ ਤਾਂ ਬਾਲੋ ਨੇ ਅਸੀਸਾਂ ਦਾ ਮੀਂਹ ਵਰ੍ਹਾ ਦਿੱਤਾ। ਸੌ ਸੌ ਜਵਾਨੀਆਂ ਮਾਣ ਸਰਦਾਰੀ ਲਾਲਾ। ਚੋਲਾਂ ਕਰਦੀਆਂ ਮਾਵਾਂ ਧੀਆਂ ਪੌੜੀਆਂ ਚੜ੍ਹਨ ਲੱਗੀਆਂ ਤਾਂ ਬਾਲੋ ਦੀ ਹਵੇਲੀ ਵਿੱਚ ਜਿਵੇਂ ਬਹਾਰ ਦੀਆਂ ਕਲੀਆਂ ਖਿੜਨ ਲੱਗ ਪਈਆਂ ਹਨ। ਕਦੇ ਮਾਂ ਹੀ ਹੀ ਕਰਦੀ, ਕਦੇ ਧੀ ਖਿੜਖਿੜਾ ਕੇ ਹੱਸ ਪੈਂਦੀ।
ਬਾਹਾਂ ਖਿਲਾਰ ਕੇ ਮਿੱਤਰੋ ਨੇ ਇੱਕ ਅੱਲੜ ਆਕੜ ਲਈ ਅਤੇ ਮਾਂ ਨੂੰ ਇੰਝ ਨਿਹਾਰਿਆ ਜਿਵੇਂ ਨਿੱਕੇ ਹੁੰਦਿਆਂ ਦੀ ਕੋਈ ਸਖੀ ਸਹੇਲੀ ਹੋਵੇ ਅਤੇ ਹੱਸ ਹੱਸ ਕੇ ਬੋਲੀ, ਆਪਣੇ ਕਬੂਤਰ ਜੇ ਦਿਲ ਨੂੰ ਕਿਹੜੀ ਕੈਦ 'ਚ ਰੱਖੇਂਗੀ ਬੀਬੋ, ਇਹ ਤਾਂ ਨਿੱਤ ਨਵਾਂ ਚੋਗਾ ਮੰਗੇਗਾ। ਬਾਲੂ ਨੇ ਧੀ ਦੀ ਚੁੰਨੀ ਥੱਲੇ ਉਭਰੇ ਜੋਬਨ ਵੇਖੇ, ਬੁੱਲਾਂ 'ਤੇ ਮਿੱਠੀ ਜਿਹੀ ਮੁਸਕਾਨ ਖਿਲਾਰਦਿਆਂ ਆਖਿਆ, ਤੇਰੀਆਂ ਮਿੱਠੀਆਂ ਗੱਲਾਂ ਸੁਣਨ ਲਈ ਮੈਂ ਤਰਸ ਗਈ ਸੀ ਮਿੱਤਰੋ। ਅੰਗ 12 ਜਵਾਈ ਦੀ ਖਾਤਰ ਦਾਰੀ ਲਈ ਰਾਤ ਬਾਲੋ ਨੇ ਘਰ 'ਚ ਇਹੋ ਜਿਹੀਆਂ ਸ਼ੈਵਾਂ ਪਕਵਾਈਆਂ ਕਿ ਮਿੱਠੀ ਮਿੱਠੀ ਖੁਸ਼ਬੂ ਹਵਾਵਾਂ 'ਚ ਤੁਰਦੀ ਗੁਆਂਢੀਆਂ ਦੇ ਘਰਾਂ 'ਚ ਹੀ ਅੱਪੜ ਗਈ। ਸ਼ੋਕ ਧਾਨੀ ਜੋੜੇ ਅਤੇ ਬੋਸਕੀ ਦੀ ਚਾਦਰ ਲਈ ਬਾਲੋ ਜਵਾਈ ਨੂੰ ਖੁਸ਼ ਕਰਨ ਲਈ ਬੈਠੀ ਤਾਂ ਸਰਦਾਰੀ ਲਾਲ ਨੂੰ ਮਿੱਤਰੋ ਦੀ ਮਾਂ ਆਪਣੀ ਸੱਸ ਵਰਗੀ ਨਾ ਜਾਪੀ। ਉਹਨੂੰ ਇੰਝ ਜਾਪਿਆ ਜਿਵੇਂ ਕੋਈ ਕਾਰੋਬਾਰਨ ਧੰਦੇ ਵਾਲੀ ਵਪਾਰਨ ਹੋਵੇ। ਕਾਲੀਆਂ ਜਿਹੀਆਂ ਤਗੜੀਆਂ ਬਾਹਾਂ 'ਚ ਕੁਲਫਾਂ ਵਾਲੇ ਚੂੜੇ ਅਤੇ ਕੰਨਾਂ 'ਚ ਹੁਲਾਰੇ ਲੈਂਦੇ ਵੱਡੇ ਅਤੇ ਲੰਮੇ ਬੁੰਦੇ। ਜਵਾਈ ਦੇ ਨਾਲ ਜੁੜ ਕੇ ਬੈਠੀ ਆਪਣੀ ਜਾਈ ਨੂੰ ਵੇਖ ਕੇ ਇੱਕ ਵਾਰ ਤਾਂ ਉਹਦੇ ਪਿੰਡੇ 'ਤੇ ਜਿਵੇਂ ਕਿਸੇ ਸੱਪਣੀ ਦੀ ਸਰਸਰਾਹਟ ਲਹਿਰਾ ਗਈ। ਇੱਕ ਨਹੀਂ ਬਾਲੋ ਨੇ 100-100 ਮਰਦ ਨਚਾਏ ਅਤੇ ਆਪਣੇ ਇਸ਼ਾਰਿਆਂ ਉੱਤੇ। ਬਸ ਇੱਕ ਖਸਮ ਦਾ ਸੁੱਖ ਨਹੀਂ ਸੀ ਇਸ ਭਾਗੀ ਦੇ ਭਾਗ 'ਚ। ਮਨ ਦਾ ਖੋਟ ਲੁਕਾਉਂਦਿਆਂ ਧੀ ਨੂੰ ਆਖਿਆ, ਨਹੀਂ ਮਿੱਤਰੋ, ਕਦੋਂ ਤੋਂ ਇਹ ਪੰਡਤਾਂ ਵਾਲੇ ਢੰਗ ਆਪਣੇ ਸਾਈਂ ਸੰਗ ਇੱਕੋ ਥਾਲੀ 'ਚ ਨਾ ਖਾਏਂਗੀ ਤਾਂ ਕੀ। ਮਿੱਤਰੋ ਨੇ ਜਿਵੇਂ ਮਾਂ ਦੇ ਦਿਲ ਦਾ ਪੂਰਾ ਪੰਨਾ ਪੜ ਲਿਆ ਹੋਵੇ ਭਵਾਂ ਨਚਾ ਕੇ ਛੇੜਿਆ, ਤੇਰੇ ਜਵਾਈ ਨਾਲ ਦੁੱਖ ਸੁੱਖ ਚੰਗੇ ਭੈੜੇ ਦੀ ਸਾਂਝ ਤਾਂ ਮੇਰਾ ਠੇਕਾ ਏ, ਪਰ ਅੱਜ ਤੂੰ ਹੀ ਆਪਣਾ ਰਾਂਝਾ ਰਾਜ਼ੀ ਕਰ ਲੈ। ਸਰਦਾਰੀ ਲਾਲ ਸੁਣ ਕੇ ਸ਼ਰਮ ਨਾਲ ਮੁੜਕੋ ਮੁੜਕੀ ਹੋ ਗਿਆ। ਇੱਕ ਦੂਜੇ ਨੂੰ ਚਿੱਤ ਕਰਦੀਆਂ ਮਾਤ ਦਿੰਦੀਆਂ ਇਹ ਕਿਹੋ ਜਿਹੀਆਂ ਮਾਵਾਂ ਧੀਆਂ ਨੇ। ਰੱਜ ਪੁੱਜ ਕੇ ਸਰਦਾਰੀ ਨੇ ਹੱਥ ਡੱਕ ਲਿਆ ਤਾਂ ਮਿੱਤਰੋ ਨੇ ਆਪਣੀਆਂ ਭੂਰੀਆਂ ਅੱਖਾਂ ਮਟਕਾ ਦੁੱਧ ਮਲਾਈ ਜੀ ਬਣ ਕੇ ਆਖਿਆ, ਹੁਣ ਤੁਸੀਂ ਆਪਣੇ ਬਿਸਤਰੇ 'ਤੇ ਜਾ ਕੇ ਆਰਾਮ ਕਰੋ ਅਤੇ ਮਿੱਤਰੋ ਆਪਣੇ ਇਸ ਪਾਪੀ ਢਿੱਡ ਨੂੰ ਰਜਾ ਪੁਜਾ ਕੇ ਹੁਣੇ ਹਾਜ਼ਰ ਹੋਈ। ਬਾਹਰ ਜਾਂਦੇ ਸਰਦਾਰੀ ਲਾਲ ਦਾ ਸ਼ੋਕ ਲਾਚਾ ਵੇਖ ਬਾਲੂ ਦੇ ਮਨ ਵਿੱਚ ਮਰੋੜ ਉੱਠਿਆ ਤਾਂ ਮਿੱਤਰੋ ਨੇ ਤਾੜ ਲਿਆ। ਆਪਣੇ ਹੱਥ ਨਾਲ ਬੁਰਕੀ ਤੋੜ ਨਖਰੇ ਨਾਲ ਮਾਂ ਦੇ ਮੂੰਹ 'ਚ ਪਾਈ ਅਤੇ ਗੇਂਦੇ ਦੇ ਫੁੱਲ ਵਾਂਗ ਘੁੱਟੀ ਘੁੱਟੀ ਬੋਲੀ, ਬੀਬੋ ਮੇਰੀ ਗਰੀਬਣੀ ਨਾਲ ਕੀ ਮੁਕਾਬਲਾ, ਤੇਰੇ ਲਈ ਤਾਂ ਨਿੱਤ ਨਵੇਂ ਰਾਸ ਰੰਗ ਅਤੇ ਮਿੱਤਰੋ ਵਿਚਾਰੀ ਹਰ ਦਿਹਾੜੇ ਆਪਣੇ ਇਸ ਇੱਕੋ ਨਿਕੰਮੇ ਦੇ ਨਾਲ। ਖਸਮ ਅਤੇ ਘਮੰਡ ਕਰਨ ਵਾਲੀ ਦੀ ਗੱਲ ਸੁਣ ਕੇ ਬਾਲੂ ਦੀਆਂ ਅੱਖਾਂ ਸੜਨ ਲੱਗ ਪਈਆਂ, ਪਰ ਉੱਤੋਂ ਲਾਡ ਦਾ ਫਣ ਖਿਲਾਰ ਕੇ ਆਖਿਆ, ਮੇਰੀ ਭੋਲੀ ਮਿੱਤਰੋ, ਮੈਨੂੰ ਤਾਂ ਤੇਰਾ ਅੰਗ ਅੰਗ ਧਰਿਆਇਆ ਜਾਪਦਾ। ਫਿਰ ਖਰਾਂਟ ਤਮਾਸ਼ਬੀਨ ਖਿਡਾਰੀ ਵਾਂਗ ਅੱਖਾਂ ਫੇਰ ਕੇ ਪੱਤਾ ਸੁੱਟਿਆ, ਨਹੀਂ ਕੋਈ ਉਲੇਲ ਹੈ ਤਾਂ ਸੱਦਾਂ ਤੇਰੀ ਬਗੀਚੀ ਲਈ ਕੋਈ ਮਾਲੀ। ਮਿੱਤਰੋ ਦਾ ਮੂੰਹ ਪਾਣੀਓਂ ਪਾਣੀ ਹੋ ਗਿਆ, ਘਰ ਵਾਲੇ ਦਾ ਸਾਰਾ ਆਦਰ ਮਾਣ ਉੱਡ ਪੁੱਡ ਗਿਆ। ਸੱਜਰੇ ਆਲੇ ਦੁਆਲੇ ਪਾਰੋਂ ਅੱਖਾਂ ਲਿਸ਼ਕ ਪਈਆਂ, ਚੁੰਨੀ ਥੱਲੇ ਦੋ ਪੰਖੇਰੂ ਫੜਕਣ ਲੱਗ ਪਏ। ਮਾਂ 'ਤੇ ਅੱਖਾਂ ਗੱਡ ਕੇ ਹੌਲੀ ਜਿਹੀ ਆਖਿਆ, ਆਏ ਹੈ ਬੀਬੋ ਤੇਰੇ ਮੂੰਹ 'ਚ ਘਿਓ ਸ਼ੱਕਰ, ਪਰ ਇਹ ਘੋੜੇ ਜੇ ਲਿੱਦੜ ਤੇਰੇ ਇਸ ਜਵਾਈ ਦਾ ਕੀ ਕਰਾਂ। ਬਾਲੂ ਨੇ ਸਹੇਲੀਆਂ ਵਾਂਗ ਧੀ ਨੂੰ ਚੁੰਡੀ ਵੱਢੀ, ਇਹ ਬਖੇੜਾ ਤੂੰ ਛੱਡ ਮੇਰੇ 'ਤੇ ਅੜੀਏ, ਤੇਰੀ ਇਸ ਖਿਡਾਰਨ ਮਾਂ ਨੇ ਬੜੇ ਬੜੇ ਸ਼ੀਨ ਵਾ ਦਿੱਤੇ। ਅੰਗ 13 ਪਹਿਲੇ ਪੈਰ ਮਿੱਤਰੋ ਬਣ ਠਣ ਪਿਆਜ਼ੀ ਰੰਗ ਦੀ ਚੁੰਨੀ ਲੈ ਘਰ ਵਾਲੇ ਦੀ ਸੇਵਾ 'ਚ ਹਾਜ਼ਰ ਹੋਈ ਤਾਂ ਸ਼ਿੰਗਾਰ ਵੇਖ ਇੱਕ ਵਾਰ ਤਾਂ ਚੰਬੇ ਨਾਲ ਸਰਦਾਰੀ ਲਾਲ ਬਿਟ ਬਿਟ ਵੇਖਦਾ ਰਿਹਾ। ਮਟਕ ਮਟਕ ਟੁਰਦੀ ਹੱਥ 'ਚ ਪਿੱਤਲ ਦੀ ਸੁਰਾਹੀ ਫੜੀ ਮਿੱਤਰੋ ਅੰਦਰ ਆਈ ਤਾਂ ਸਰਦਾਰੀ ਲਾਲ ਨੂੰ ਜਾਪਿਆ ਜਿਵੇਂ ਬਸਰੇ ਦੀ ਹੂਰ ਹੋਵੇ। ਲੱਕ ਨੂੰ ਹੁਲਾਰੇ ਦਿੰਦੀ ਇਹਨੇ ਸੁਰਾਹੀ ਚੌਂਕੀ 'ਤੇ ਲਿਆ ਰੱਖੀ, ਫਿਰ ਖਲੋਤਿਆਂ ਖਲੋਤਿਆਂ ਨਸ਼ੀਲੀਆਂ ਅੱਖਾਂ ਨਾਲ ਘਰ ਵਾਲੇ ਨੂੰ ਘੂਰਦਿਆਂ ਛੇੜਿਆ, ਭੋਲੇ ਬਲਮਾ ਬੁੱਟਰ ਬੁੱਟਰ ਕੀ ਵੇਖਦਿਆਂ ਆਪਣੇ ਮਿੱਤਰੋ ਨੂੰ ਨਹੀਂ ਪਛਾਣਿਆ। ਸਰਦਾਰੀ ਲਾਲ ਨੇ ਨੱਕ ਰਾਹੀਂ ਇਤਰ ਫਲੇਲ ਦੀ ਤਿੱਖੀ ਖੁਸ਼ਬੂ ਅੰਦਰ ਖਿੱਚੀ ਅਤੇ ਤਿਉੜੀਆਂ ਚਾੜ ਆਕੜ ਕੇ ਬਚਿਆ, ਇਹ ਕੰਜਰੀਆਂ ਵਾਲਾ ਤੇਰਾ ਕੀ ਭੇਸ ਹੈ। ਮਿੱਤਰੋ ਹੱਸੀ ਜਿਵੇਂ ਟੱਲੀਆਂ ਖੜਕੀਆਂ ਹੋਣ, ਫਿਰ ਗੁੱਸਾ ਜਿਹਾ ਵਿਖਾ ਕੇ ਬੋਲੀ, ਆਪਣਾ ਘਰ ਨਹੀਂ ਢੋਲ ਜਾਨੀ, ਤੇਰੀ ਇਹ ਤਿੜ ਫਿੜ ਮੇਰੀ ਮਾਂ ਦੇ ਕੰਨਾਂ 'ਚ ਅੱਪੜ ਗਈ ਤਾਂ। ਸਰਦਾਰੀ ਲਾਲ ਅੱਖਾਂ ਚੜ੍ਹਾ ਕੇ ਕਿੰਨਾ ਚਿਰ ਰੋਬ ਨਾਲ ਮਿੱਤਰੋ ਨੂੰ ਘੂਰਦਾ ਰਿਹਾ, ਫਿਰ ਟੋਹ ਕੇ ਬੋਲਿਆ, ਮਾਂ ਤੇਰੀ ਤਾਂ ਇਹ ਇੱਕ ਨੰਬਰ ਕਸਬੀ, ਉਹਦੇ ਤੋਂ ਕਾਹਦਾ ਡਰ। ਮਿੱਤਰੋ ਨੇ ਘਰ ਵਾਲੇ ਦੀ ਤ੍ਰਿੱਖੀ ਨਜ਼ਰ ਪਛਾਣਦਿਆਂ ਸਰਦਾਰੀ ਲਾਲ ਦੀ ਹਿੱਕ ਨਾਲ ਕੰਨ ਲਾ ਤਾ, ਪਤਾ ਲੱਗ ਗਿਆ, ਪੱਕਾ ਪੱਕਾ ਪਤਾ, ਮੇਰੇ ਮਹਿਰਮ ਦਾ ਦਿਲ ਆਖਦਾ ਹੈ ਲਾਲ ਸ਼ਰਬਤ ਲਿਆ, ਲਾਲ ਪਾਣੀ ਲਿਆ। ਫਿਰ ਉਹ ਫੁਰ ਕਰਕੇ ਉੱਠੀ, ਚੌਂਕੀ ਤੋਂ ਸੁਰਾਈ ਚੁੱਕੀ, ਪਿਆਲਾ ਭਰਿਆ, ਬੁੱਲਾਂ ਨਾਲ ਛੁਆ ਕੇ ਜੂਠਾ ਕੀਤਾ, ਸਾਹਿਬ ਜੀ ਅੱਜ ਤਾਂ ਮਿੱਤਰੋ ਦੇ ਹੱਥੋਂ ਪ੍ਰਸ਼ਾਦੀ ਲੈਣੀ ਪਏਗੀ। ਸਰਦਾਰੀ ਦੇ ਮਨ ਕੁਤਕਤਾਰੀਆਂ ਹੋਣ ਲੱਗ ਪਈਆਂ, ਪਰ ਆਕੜ ਵਿਖਾਉਂਦਿਆਂ ਆਖਿਆ, ਉਹ ਇਹ ਕਿਉਂ।
ਮਿੱਤਰੋਂ ਨੇ ਦੁੱਗਣੀ ਸ਼ੌਕੀ ਨਾਲ ਆਖਿਆ, ਮਨੁੱਖੀ ਚੋਲਾ ਕਿਤੇ ਵਾਰ ਵਾਰ ਮਿਲਦਾ ਮਾਈਆ, ਅੱਜ ਦੀ ਰਾਤ ਵਿਸਾਰ ਦੇ ਕਿ ਮਿੱਤਰੋ ਤੇਰੀ ਵਿਆਹੀ ਪਰਨਾਈ ਏ। ਫਿਰ ਅੱਖਾਂ ਮਟਕਾਉਂਦੀ ਨੇ ਘਰ ਵਾਲੇ ਦੇ ਨੱਕ ਨਾਲ ਨੱਕ ਰਗੜੀ, ਬਸ ਅੱਜ ਤਾਂ ਇਹ ਸਮਝ ਲਿਆ ਮਿੱਤਰੋ ਸੰਗਰੂਰ ਵਾਲੀ ਲਾਲੀ ਬਾਈ ਏ। ਮਿੱਤਰੋ ਦੇ ਇਸ ਬੇਹਿਆ ਵੱਲੇ ਨਖਰੇ 'ਤੇ ਸਰਦਾਰੀ ਲਾਲ ਦਾ ਤਨ ਮਨ ਵਾਰਿਆ ਗਿਆ। ਕੋਲ ਬੈਠੀ ਮਿੱਤਰੋ ਨੂੰ ਇੰਝ ਵੇਖਿਆ ਜਿਵੇਂ ਮਿੱਤਰੋ ਨੂੰ ਹੀ ਗੱਟ ਗੱਟ ਪੀ ਜਾਵੇ। ਬਾਹਾਂ ਖਿਲਾਰ ਕੇ ਆਖਿਆ, ਤਾਂ ਫਿਰ ਇੱਧਰ ਆ ਲਾਲੀ ਬਾਈ, ਤੈਨੂੰ ਵੀ ਅੱਜ ਵੇਖ ਲਵਾਂ। ਮਿੱਤਰੋ ਦੇ ਬੁੱਲਾਂ 'ਤੇ ਹਾਸਾ ਨੱਚਣ ਲੱਗ ਪਿਆ। ਚੁੰਨੀ ਮੋਢਿਆਂ 'ਤੇ ਸੁੱਟ, ਅੱਖਾਂ ਵਾਰ ਵਾਰ ਮਟਕਾ ਕੇ ਮਿੱਤਰੋ ਨੇ ਘਰ ਵਾਲੇ ਦੇ ਗਲ 'ਚ ਆਪਣੀਆਂ ਬਾਹਾਂ ਤਾਂ ਹਾਰ ਪਾਤਾ ਅਤੇ ਪਿਆਲਾ ਮੂੰਹ ਨਾਲ ਲਾਉਂਦਿਆਂ ਬੋਲੀ, ਢੋਲ ਜਾਨੀ, ਇਸ ਚੜ੍ਹੀ ਨਦੀ 'ਚ ਤਾਂ ਬੜੇ ਬੜੇ ਤਾਰੂ ਡੁੱਬਦੇ ਰਹੇ। ਸਰਦਾਰੀ ਨੇ ਸਾਹ ਲੈ ਲੈ ਘੁੱਟ ਭਰੇ, ਇੱਕ ਦੋ ਤਿੰਨ, ਅਤੇ ਫਿਰ ਘਟਾ ਘੱਟ ਪਿਆਲਾ ਖਾਲੀ ਕਰਤਾ। ਹੋਰ ਦੇ ਲਾਲੀ ਬਾਈ, ਹੋਰ ਸ਼ੋਕ ਮਿੱਤਰੋ ਨੇ ਹੋਰ ਲੱਦੀ। ਸਰਦਾਰੀ ਲਾਲ ਵੱਡੇ ਵੱਡੇ ਘੁੱਟ ਭਰ ਕੇ ਡੀਕ ਗਿਆ। ਫਿਰ ਮਿੱਤਰੋ ਦੇ ਚਿਹਰੇ 'ਤੇ ਨਜ਼ਰਾਂ ਗੱਢ ਕੇ ਸਰੂਰ ਨਾਲ ਹੱਸਿਆ, ਪਿਆਉਣ ਵਾਲੀ ਤਾਂ ਸੱਚਮੁੱਚ ਲਾਲੀ ਬਾਈ, ਪਰ ਇਹ ਵੀ ਤਾਂ ਦੱਸ ਗੁਲਬਦਨ, ਮੈਂ ਪੀਣ ਵਾਲਾ ਕਿਹੜਾ? ਮਿੱਤਰੋ ਨੇ ਸਰਦਾਰੀ ਲਾਲ ਦੇ ਖਸਖਾਸੀ ਵਾਲਾਂ 'ਤੇ ਚੂੜੀਆਂ 'ਤੇ ਛਾਪਾਂ ਵਾਲਾ ਹੱਥ ਫੇਰਿਆ। ਮੇਰੇ ਮੋਹਣੇ ਰਾਂਝਣ, ਜੇ ਮੈਂ ਲਾਲੀ ਬਾਈ ਤਾਂ ਤੂੰ ਲਾਲੀ ਬਾਈ ਦੇ ਕਮਰ ਕਨ੍ਹਈਆ। ਸਿਰ ਹਿਲਾ ਸਰਦਾਰੀ ਕੁਝ ਆਖਣ ਹੀ ਲੱਗਾ ਤਾਂ ਲਗਭਗ ਸੰਘ ਸੜਨ ਲੱਗਾ। ਉਹਨੇ ਹੱਥ ਦੀ ਸੈਣਤ ਨਾਲ ਹੋਰ ਮੰਗ ਕੀਤੀ। ਮਿੱਤਰੋ ਮੰਗ ਪੂਰੀ ਕਰਦਿਆਂ ਹੋਰ ਦਿੰਦੀ ਗਈ, ਫਿਰ ਸੁਰਾਹੀ ਖਾਲੀ ਕਰਦਿਆਂ ਅਖੀਰੀ ਪਿਆਲਾ ਮੂੰਹ ਨਾਲ ਛੁਆਉਂਦਿਆਂ ਆਖਿਆ, ਹੁਣ ਹੋਰ ਕੋਈ ਨਹੀਂ, ਇਹ ਪੀ ਕੇ ਸੌਂ ਜਾ ਮੇਰੇ ਛੰਨੇ ਮੰਨੇ। ਸਰਦਾਰੀ ਲਾਲ ਨੇ ਬੰਦ ਹੁੰਦੀਆਂ ਅੱਖਾਂ ਨਾਲ ਵੇਖਦਿਆਂ ਬੁੜਬੁੜ ਕੀਤੀ, ਸ਼ਰਬਤ ਤੂੰ ਕੋਈ ਅੱਗ ਘੋਲ ਦਿੱਤੀ ਅੱਗ? ਨਿਡਾਲ ਹੋ ਕੇ ਸਰਦਾਰੀ ਬਿਸਤਰੇ 'ਤੇ ਡਿੱਗ ਪਿਆ ਤਾਂ ਮਿੱਤਰੋ ਨੇ ਸੁੱਖ ਦਾ ਸਾਹ ਲਿਆ। ਆਕੜ ਹੀ ਲੈਂਦਿਆਂ ਬੜੇ ਪ੍ਰੇਮ ਨਾਲ ਆਪਣੇ ਗੱਭਰੂ ਵੱਲ ਵੇਖਿਆ ਅਤੇ ਆਖਿਆ, ਓਏ ਬੇਲੀ, ਤੂੰ ਤਾਂ ਏ ਸੱਚਾ ਸੁੱਚਾ ਮਰਦ, ਪਰ ਅੱਗ ਤਾਂ ਲੱਗੀ ਏ ਇਸ ਅਵਾਰਾ ਦੇ ਮਨ 'ਚ। ਬੂਹੇ ਵੱਲ ਟੁਰਦਿਆਂ ਉਹਨੇ ਪੈਰ ਪੁੱਟਿਆ ਹੀ ਸੀ ਕਿ ਲੁਕ ਛਿਪ ਕੇ ਵੇਖਦੀ ਬਾਲੋ ਅੰਦਰ ਆ ਗਈ। ਇੱਕ ਝਾਤ ਬੇਸੁੱਧ ਜਵਾਈ 'ਤੇ ਮਾਰ, ਧੀ ਦੀ ਗੱਲ 'ਤੇ ਲਾਡ ਨਾਲ ਧੱਪਾ ਜੜ ਕੇ ਪੁੱਛਿਆ, ਕਿਉਂ ਨਹੀਂ ਹੋ ਗਿਆ ਨਾ ਚਿੱਤ ਤੇਰਾ ਗੁਲੇਲਾ? ਤਿਉੜੀਆਂ ਚਾੜ ਬੁੱਲਾਂ ਨੂੰ ਮਰੋੜਾ ਦੇ ਕੇ ਮਿੱਤਰੋ ਨੇ ਭਬਕ ਕੇ ਜਵਾਬ ਦਿੱਤਾ, ਗੁਲੇਲਾ ਨਹੀਂ ਸ਼ੇਰ ਕਹੋ, ਗੁਰਿਆਣੀ ਸ਼ੇਰ। ਇਹੋ ਜਿਹਾ ਘਮੰਡ ਸੱਟ ਸਹਿੰਦਿਆਂ ਮਨ 'ਚ ਮਾਂ ਬੋਲੀ, ਦੋ ਚਾਰ ਰਾਤਾਂ ਦੀ ਮਾਰ ਹੈ, ਤੂੰ ਵੀ ਡਸ਼ਕੀਏ, ਫਿਰ ਕੌਣ ਤੂੰ ਅਤੇ ਕਿਹੜਾ ਤੇਰਾ ਭੜੂਆ ਖਸਮ ਅਤੇ ਕਿਹਦੀ ਤੂੰ ਤ੍ਰੇਮਤ? ਜ਼ਹਿਰ ਭਰੀਆਂ ਨਜ਼ਰਾਂ ਨਾਲ ਬਾਲੋ ਲਾਡ ਵਿਖਾਉਂਦੀ ਧੀ ਦੁਆਲੇ ਬਾਂਹ ਲਪੇਟ ਕੇ ਉਹਨੂੰ ਬਾਹਰ ਲੈ ਟੁਰੀ। ਤੇਰਾ ਸ਼ੇਰ ਤਾਂ ਬੜੇ ਆਰਾਮ ਨਾਲ ਖੱਡ 'ਚ ਸੁੱਤਾ ਪਿਆ, ਹੁਣ ਜਾ ਕੇ ਭੋਰਾ ਬੱਬਰ ਸ਼ੇਰ ਨਾਲ ਵੀ ਦੋ ਦੋ ਹੱਥ ਕਰ ਲੈ। ਖੁਸ਼ੀ ਦੇ ਨਸ਼ੇ 'ਚ ਵੱਡੀਆਂ ਵੱਡੀਆਂ ਸਿੱਲੀਆਂ ਅੱਖਾਂ ਨਾਲ ਮਿੱਤਰੋ ਨੇ ਮਾਂ ਨੂੰ ਘੂਰਿਆ ਅਤੇ ਚੋਹ ਬੁਲਾ ਕੇ ਆਖਿਆ, ਬੀਬੋ ਡਿਪਟੀ ਲੱਕੜ ਬੱਗਾ ਤਾਂ ਤੂੰ ਵੀ ਟੋਟ ਆ ਕੇ ਵੇਖਿਆ ਹੀ ਹੋਏਗਾ। ਮੂੰਹ ਫੱਟ ਕੁੜੀ ਤੋਂ ਅੱਖਾਂ ਉੱਲੇ ਕਰਕੇ ਬਾਲੋ ਹੱਸ ਪਈ, ਤੇਰੀ ਮਾਂ ਦੀ ਜਾਣਕਾਰੀ ਮੁਜਬ ਤਾਂ ਇਹ ਹੱਡਾਂ ਪੈਰਾਂ ਦਾ ਪੂਰਾ ਹੀ ਹੈ। ਮਾਵਾਂ ਧੀਆਂ ਉਸਾਰ ਲੰਘ ਕੇ ਪ੍ਰਾਹੁਣੇ ਵਾਲੀ ਬੈਠਕ ਦੇ ਥੱਲੇ ਅੱਪੜੀਆਂ ਤਾਂ ਮਸਤੀ 'ਚ ਮਿੱਤਰੋ ਨੇ ਪੈਰ ਇੰਝ ਚੁੱਕ ਚੁੱਕ ਕੇ ਰੱਖੇ ਜਿਵੇਂ ਬਸੰਤੀ ਰੁੱਤੇ ਸੱਜਰੇ ਪੱਤਰ ਹੁਲਾਰੇ ਲੈਂਦੇ ਹੋਣ। ਲਲਕ ਨਾਲ ਉਬਲਦੀ ਹਿੱਕ 'ਤੇ ਹੱਥ ਰੱਖ ਕੇ ਇੱਕ ਝਾਤ ਪੌੜੀਆਂ 'ਤੇ ਮਾਰੀ, ਪਰਤ ਕੇ ਸਰਦਾਰੀ ਲਾਲ ਦੇ ਬੰਦ ਬੂਹੇ ਵੱਲ ਵੇਖ ਕੇ ਮਾਂ ਨੂੰ ਹੁੱਜ ਮਾਰੀ, ਬੀਬੋ ਜੇ ਤੇਰਾ ਜਵਾਈ ਉੱਠ ਬੈਠਾ ਤਾਂ ਮਿੱਤਰੋ ਦੀ ਖੈਰ ਨਹੀਂ। ਬਾਲੋ ਦੇ ਮਨ 'ਚ ਆਇਆ ਕਿ ਆਖ ਦੇਵੇ, ਨਹੀਂ ਤੇਰਾ ਖਸਮ ਵੀ ਕੋਈ ਐਡਾ ਗੱਭਰੂ ਨਹੀਂ, ਪਰ ਤਸੱਲੀ ਦਿੰਦੇ ਆਖਿਆ, ਉਹ ਤਾਂ ਘੂਕ ਸੁੱਤਾ ਪਿਆ ਹੈ ਮੇਰੀ ਗੁੱਡੀ, ਫਿਰ ਵੀ ਜੇ ਤੂੰ ਆਖੇ ਤਾਂ ਸਿਰਾਣੇ ਬੈਠ ਪਹਿਰਾ ਦਿੰਦੀ ਰਹੋ। ਮਿੱਤਰੋ ਮਾਂ ਦਾ ਮਖੌਲ ਸਹਿ ਗਈ, ਮਾਂ ਨੂੰ ਛੇੜਦਿਆਂ ਆਖਿਆ, ਇਹ ਜ਼ੁਲਮ ਨਾ ਕਰੀ ਬੀਬੋ, ਮੈਂ ਆਪਣਾ ਗੱਭਰੂ ਹੱਥੋਂ ਗੁਆ ਬੈਠਾਂਗੀ, ਚੁੱਪ ਨਹੀਂ ਲੱਕੜ ਬੱਗੋ, ਮਾਂ ਨਾਲ ਇਹੋ ਜਿਹੀ ਮਸ਼ਕਰੀ? ਮਿੱਤਰੋ ਮਾਂ 'ਤੇ ਨਿਹਾਲ ਹੋ ਗਈ, ਜਵਾਈ ਦੇ ਜਾਗਣ ਤੋਂ ਪਹਿਲਾਂ ਆਪਣੀ ਇਸ ਬਛੇਰੀ ਨੂੰ ਉਠਾ ਦੇਵੇਂਗੀ ਨਾ? ਬਾਲੋ ਨੇ ਧੀ ਦੇ ਕੰਨ 'ਚ ਕੁਝ ਆਖ ਕੇ ਪਿਆਰ ਕੀਤਾ, ਖੈਰ ਹੋਵੇ ਤੇਰੀ, ਜਾ ਆਨੰਦ ਮਾਣ ਮੌਜਾਂ ਲੁੱਟ। ਨੱਕ ਮੂੰਹ ਵੱਟ ਕੇ ਮਾਂ ਨੂੰ ਛੇੜਦਿਆਂ ਮਿੱਤਰੋ ਚੁਬਾਰੇ ਵਾਲੀਆਂ ਪੌੜੀਆਂ ਵੱਲ ਪ੍ਰਾਹੁਣੇ ਨੂੰ ਮਿਲਣ ਤੁਰੀ ਤਾਂ ਉਸਾਰ 'ਚ ਖਲੋਤੀ ਬਾਲੋ ਦੇ ਕਲੇਜੇ 'ਤੇ ਜਿਵੇਂ ਸੁਹਾਗਾ ਫਿਰ ਗਿਆ। ਇਹੋ ਜਿਹੀ ਹੂਕ ਨਿਕਲੀ, ਇਹੋ ਜਿਹੀ ਤਰਾਟ ਉੱਠੀ ਕਿ ਬਾਲੋ ਦਾ ਪਿੰਡਾ ਜਿਵੇਂ ਅੱਗ 'ਚ ਸੜਨ ਲੱਗ ਪਿਆ। ਨਹੀਂ ਖੱਪ ਜਾਣੀਏ ਬਾਲੋ, ਇਹ ਡਿਪਟੀ ਜਿਹੜਾ ਕਦੀ ਸੌ ਸੌ ਨਖਰੇ ਚੁੱਕਦਾ ਸੀ ਤੇਰੇ ਪੈਰੀਂ ਆ ਕੇ ਬੈਠਦਾ ਸੀ, ਅੱਜ ਇਸ ਮੁਟਿਆਰ ਨਾਲ ਮੌਜਾਂ ਮਾਣੇਗਾ। ਥੂ ਨਹੀਂ ਬਾਲੋ, ਮਨ 'ਚ ਇਹੋ ਜਿਹੀ ਧੂਹ ਪਈ ਕਿ ਅੱਖਾਂ ਦੇ ਕੋਇਆਂ 'ਚੋਂ ਪਾਣੀ ਦੀਆਂ ਧਾਰਾਂ ਵਹਿ ਨਿਕਲੀਆਂ। ਸਹਿ ਨਾ ਹੋਇਆ ਤਾਂ ਭਾਰਾ ਇਹ ਸੰਘ ਨਾਲ ਹੀ ਧੀ ਨੂੰ ਹਾਕਾ ਮਾਰਨ ਲੱਗ ਪਈ, ਮਿੱਤਰੋ ਨਹੀਂ ਮਿੱਤਰੋ। ਪ੍ਰਾਹੁਣੇ ਦੇ ਕਮਰੇ ਦੇ ਅੱਧ ਭੀੜੇ ਬੂਹੇ 'ਤੇ ਰੱਖਿਆ ਮਿੱਤਰੋ ਦਾ ਹੱਥ ਥੱਲੇ ਲਟਕ ਗਿਆ, ਅੰਦਰ ਵੜਨ ਦੇ ਚਾਹ ਦੀ ਧੜਕਣ ਪਾਰੋਂ ਪੈਰ ਡੋਲ ਗਿਆ। ਕੋਈ ਕੰਬਦੀ ਲਹਿਰ ਹਿੱਕ ਚਾਹ ਤੁਸੀਂ ਵੈਰਨ, ਮਾਂ ਨੇ
ਇਸ ਘੜੀ ਹਾਕ ਕਿਉਂ ਮਾਰੀ? ਮੁੜਾ ਮਿੱਤੀਏ, ਬਾਲੂ ਨੇ ਰੋਂਦਿਆਂ ਰੋਂਦਿਆਂ ਜਿਵੇਂ ਚੀਕ ਮਾਰੀ। ਹੜਬੜਾ ਕੇ ਪ੍ਰਾਹੁਣੇ ਦੀ ਬੈਠਕ ਵੱਲ ਕੰਢ ਮੋੜ ਕੇ ਮਿੱਤਰੋ ਨੇ ਪਹਿਲੀ ਪੌੜੀ 'ਤੇ ਪੈਰ ਰੱਖਿਆ। ਓਏ ਮਿੱਤਰੋ ਦੇ ਰੱਬਾ, ਤੂੰ ਐਸੀ ਮਿੱਟੀ ਦੀ ਦੇਹ ਰਸਤਾ ਤਲਾ ਕਿਉਂ ਰਿੜਕ ਦਿੱਤਾ? ਮਿੱਤਰੋ ਉੱਤਰ ਕੇ ਥੱਲੇ ਉਸਾਰੇ 'ਚ ਆ ਗਈ। ਘੁੱਪ ਹਨੇਰੇ, ਮਾਂ ਦੀਆਂ ਘੂਰ ਦੀਆਂ ਅੱਖਾਂ ਤੋਂ ਬਿਨਾਂ ਉਹਨੂੰ ਕੁਛ ਵੀ ਵਿਖਾਈ ਨਾ ਦਿੱਤਾ। ਨੇੜੇ ਆ ਕੇ ਰੁੱਖੀ ਆਵਾਜ਼ 'ਚ ਪੁੱਛਿਆ, ਬੀਬੋ ਖੈਰ ਤਾਂ ਹੈ? ਦਲੀਜ਼ ਤਾਂ ਹੀ ਅੱਪੜਦੇ ਹੀ ਹਾਕ ਮਾਰਤੀ। ਚੁੰਨੀ 'ਚ ਮੂੰਹ ਸਿਰ ਲਪੇਟੀ ਮਿੱਤਰੋ ਦੀ ਮਾਂ ਬੈਠੀ ਬੈਠੀ ਹੌਕੇ ਭਰਨ ਲੱਗ ਪਈ। ਕੁਛ ਤਾਂ ਬੋਲ ਬੀਬੋ। ਹਿਚਕੀਆਂ ਲੈ ਲੈ, ਬਾਲੂ ਦੇ ਸੰਘ ਨੂੰ ਖਰਖਰੀ ਲੱਗ ਗਈ। ਧੀ ਦਾ ਮਨ ਘਾਬਰ ਗਿਆ। ਚੁੰਨੀ ਦਾ ਪੱਲਾ ਖਿੱਚ ਕੇ ਮਿੰਨਤਾਂ ਤਰਲੇ ਕੀਤੇ, ਕੁਛ ਤਾਂ ਦੱਸ ਬੀਬੋ। ਹੁਣੇ ਹੁਣੇ ਤਾਂ ਆਪਣੇ ਮਿੱਤਰੋ ਨੂੰ ਹੱਸਦਿਆਂ ਖੇਡਦਿਆਂ ਉੱਤੇ ਤੋਂ ਰਿਹਾ ਸੀ। ਕੁਝ ਆਖਣ ਲਈ ਬਾਲੂ ਨੇ ਮੂੰਹ ਖੋਲਿਆ, ਪਰ ਰੋਣ ਪਾਰੋਂ ਕੰਬਦੇ ਬੁੱਲਾਂ ਨਾਲ ਕੁਝ ਨਾ ਆਖ ਸਕੀ। ਕਲਾਵੇ 'ਚ ਲੈ ਕੇ ਮਿੱਤਰੋ ਨੇ ਤਸੱਲੀ ਦਿੱਤੀ, ਬੀਬੋ ਉਮਰ ਬੀਬੋ ਉੱਪਰ ਵੱਡਾ ਡਿਪਟੀ, ਤੇਰਾ ਇੰਨਾ ਹੀ ਮਿੱਤਰ ਪਿਆਰਾ ਹੈ, ਤਾਂ ਇਸ ਘੁੱਗੀ ਨੂੰ ਕਿਉਂ ਉਹਦੇ ਨਾਲ ਉਹਦੇ ਕੋਲ ਤੋਰਿਆ? ਬਾਲੂ ਨੇ ਸਿਰ ਹਿਲਾ ਹਿਲਾ ਕੇ ਧੀ ਨੂੰ ਕੁਛ ਆਖਣਾ ਚਾਹਿਆ, ਫਿਰ ਅਚਨਚੇਤ ਹੌਕਾ ਭਰਦਿਆਂ ਮਿੱਤਰੋ ਨੂੰ ਜੱਫੀ 'ਚ ਕੱਸ ਲਿਆ। ਹਿਚਕੀਆਂ ਲੈਂਦਿਆਂ ਆਖਿਆ, ਤੇਰੀ ਮਾਂ ਦੇ ਵੇਲੇ ਲੰਘ ਗਏ ਨਹੀਂ ਮਿੱਤਰੋ, ਹੁਣ ਕਿਹੜਾ ਉਹਦਾ ਮਿੱਤਰ ਪਿਆਰਾ, ਕਿਹੜਾ ਉਹਦਾ ਸੰਗੀ ਸਾਥੀ? ਬੀਬੋ ਬੌਂਦਲੀ ਮਿੱਤਰੋ ਤੋਂ ਕੁਝ ਆਖਿਆ ਬੋਲਿਆ ਨਾ ਗਿਆ। ਮਾਂ ਦੇ ਮੋਢੇ ਫੜੇ, ਉਹਦੀਆਂ ਕਾਲੀਆਂ ਭੂਰੀਆਂ ਅੱਖਾਂ 'ਚੋਂ ਵਗਦੇ ਪਰਨਾਲੇ ਵੇਖ ਅਟਕ ਅਟਕ ਕੇ ਬੋਲੀ, ਤੇਰੇ ਦਿਲਦਾਰਾਂ ਦੀ ਗਿਣਤੀ ਤਾਂ ਸੈਂਕੜਿਆਂ 'ਚ ਸੀ ਬੀਬੋ। ਧੀ ਦੀ ਗੱਲ ਸੁਣ ਕੇ ਬਾਲੂ ਦੀ ਭੁੱਬ ਨਿਕਲ ਗਈ। ਧੀ ਦਾ ਹੱਥ ਫੜ ਕੇ ਰੋਂਦਿਆਂ ਆਖਣ ਲੱਗੀ, ਨਹੀਂ ਨਹੀਂ ਅੜੀਏ, ਹੁਣ ਮੇਰਾ ਕੋਈ ਵਾਲੀ ਵਾਰਸ ਨਹੀਂ, ਕਿਸੇ ਮੋਏ ਮਨੁੱਖ ਦਾ ਨਾਂ ਵੀ ਨਹੀਂ। ਦੁਖਿਆਰੀ ਮਾਂ ਨੂੰ ਗਲਵੱਕੜੀ 'ਚ ਲੈ ਕੇ ਮਿੱਤਰੋ ਨੇ ਮਾਂ ਨੂੰ ਢਾਰਸ ਦਿੱਤੀ, ਮੇਰੀ ਸਹੁੰ ਬੀਬੋ, ਦੁਖੀ ਹੋਣ ਦੀ ਕੋਈ ਲੋੜ ਨਹੀਂ। ਬਾਲੂ ਨੇ ਵਾਸਤੇ ਪਾਉਂਦਿਆਂ ਆਖਿਆ, ਤੇਰੀ ਇਸ ਇਕੱਲੀ ਮਾਂ ਨੂੰ ਇਹ ਘਰ ਹੁਣ ਵੱਢਣ ਨੂੰ ਪੈਂਦਾ ਹੈ ਨਹੀਂ? ਅਚਨਚੇਤ ਕਿਸੇ ਅਣਡਿੱਠੇ ਡਰ ਖੌਫ ਪਾਰੋਂ ਮਿੱਤਰੋ ਦਾ ਕਲੇਜਾ ਕੰਬ ਗਿਆ। ਹਨੇਰੇ 'ਚ ਮੂੰਹ ਅੱਡੀ ਉੱਜੜੇ ਬੂਹੇ ਵੱਲ ਵੇਖਿਆ ਤਾਂ ਅੱਖਾਂ ਮੂਹਰੇ ਬਿਜਲੀ ਨੇ ਲਿਸ਼ਕ ਮਾਰੀ। ਮਸਾਣਾ ਵਾਂਗ ਸੁੰਨਾ ਭੌਂ ਭੌਂ ਕਰਦਾ ਘਰ ਭੂਤਾਂ ਦਾ ਡੇਰਾ ਜਾਪਿਆ, ਅਤੇ ਕਲਪਦੀ ਹੋਈ ਮਾਂ ਕੋਈ ਭੁੱਖੀ ਤ੍ਰਿਹਾਈ ਡੈਣ। ਬਾਲੂ ਨੇ ਧੀ ਨੂੰ ਆਪਣੇ ਵੱਲ ਖਿੱਚ ਕੇ ਆਖਿਆ, ਧੀਏ ਮੈਨੂੰ ਹੁਣ ਇਕੱਲਿਆਂ ਛੱਡ ਕੇ ਨਾ ਜਾਈ, ਮੈਂ ਸਰਦਾਰੀ ਲਾਲ ਨੂੰ ਮਨਾ ਲਵਾਂਗੀ। ਹਨੇਰੇ 'ਚ ਲਿਸ਼ਕਦੇ ਨੀਲੇ ਪਪੋਟਿਆਂ ਵਾਲੇ ਮਾਂ ਦੇ ਕਾਲੇ ਚਿਹਰੇ ਅਤੇ ਦੋ ਚੀਲ ਵਰਗੀਆਂ ਅੱਖਾਂ ਵੇਖਦਿਆਂ ਡਰਦੇ ਮਾਰੇ ਚੀਕ ਮਾਰ ਕੇ ਮਿੱਤਰੋ ਪਰਾਂ ਜਾ ਡਿੱਗੀ। ਕਿਉਂ, ਕੀ ਹੋਇਆ ਇਹ ਨਹੀਂ? ਲੰਮਾ ਅਤੇ ਡੂੰਘਾ ਸਾਹ ਲੈਂਦਿਆਂ ਮਾਂ ਨੂੰ ਆਪਣੇ ਵੱਲ ਆਉਂਦਿਆਂ ਵੇਖਿਆ ਤਾਂ ਮਿੱਤਰੋ ਦੀ ਘਿੱਗੀ ਵੱਜ ਗਈ। ਫਿਰ ਡਾਢੀ ਹਿੰਮਤ ਕਰਕੇ ਆਪਣੇ ਆਪ ਨੂੰ ਸੰਭਾਲਿਆ ਅਤੇ ਤੜਫ ਕੇ ਚੀਕੀ, ਤੂੰ ਸਿੱਧ ਭੈਰੋਂ ਦੀ ਚੇਲੀ, ਹੁਣ ਤੂੰ ਆਪਣੀ ਖਾਲੀ ਕੜਾਹੀ 'ਚ ਮੈਨੂੰ ਅਤੇ ਮੇਰੇ ਖਸਮ ਨੂੰ ਮੱਛੀ ਵਾਂਗ ਤਲੇਂਗੀ? ਇਹ ਨਹੀਂ ਹੋਏਗਾ ਬੀਬੋ, ਤੈਨੂੰ ਦੱਸਦਿਆਂ ਮੈਂ। ਫਿਰ ਹਿਰਨੀ ਵਾਂਗ ਛਾਲ ਮਾਰ ਮਾਂ ਦੇ ਡੱਕਦਿਆਂ ਡੱਕਦਿਆਂ ਉਸਾਰੇ ਵਿੱਚੋਂ ਨਿਕਲ ਕੇ ਸਰਦਾਰੀ ਲਾਲ ਦੀ ਕੋਠੜੀ 'ਚ ਵੜ ਕੇ ਅੰਦਰੋਂ ਕੁੰਡੀ ਚਾੜ ਲਈ। ਅਖੀਰ ਲਾਂਗ ਚੜ੍ਹੇ ਦਿਨ ਸਰਦਾਰੀ ਨੇ ਉਸ ਸਲਵੱਟੇ 'ਤੇ ਆਕੜੀਆਂ ਲੈ ਕੇ ਜਦੋਂ ਅੱਖ ਖੋਲ੍ਹੀ ਤਾਂ ਨਾਲ ਲੰਮੀ ਪਈ ਮਿੱਤਰੋ ਨੇ ਆਪਣੇ ਸਾਈਆਂ ਦੇ ਮੂੰਹ ਵੱਲ ਵੇਖਿਆ, ਫਿਰ ਅੱਖਾਂ ਮਟਕਾ ਕੇ ਪੁੱਛਿਆ, ਗੁਰਦੌਰ ਜੀ ਪਿਛਲੀ ਰਾਤ ਕਿੱਥੋਂ ਕਿੱਥੋਂ ਦੇ ਦੌਰੇ ਕੀਤੇ, ਕਿੱਥੇ ਕਿੱਥੇ ਪੜਾ ਕੀਤਾ, ਮੈਂ ਵੀ ਤਾਂ ਸੁਣਾ। ਨਿੰਦਰਾਈਆਂ ਅੱਖਾਂ ਨਾਲ ਸਰਦਾਰੀ ਨੇ ਘਰਵਾਲੀ ਨੂੰ ਘੂਰਿਆ ਅਤੇ ਸਿਰ ਉੱਤੇ ਪੋਲਾ ਜਿਹਾ ਧੱਪਾ ਮਾਰ ਕੇ ਆਖਿਆ, ਰਾਤੀ ਨਾ ਤਾਂ ਕੋਈ ਢੁਕਾ ਹੋਇਆ, ਨਾ ਹੀ ਕੀਤਾ ਕਿਧਰੇ ਪੜਾ, ਬਸ ਹਵਾ ਦੇ ਘੋੜੇ 'ਤੇ ਬੈਠ ਪਤਾ ਨਹੀਂ ਕਿੱਧਰ ਦਾ ਕਿੱਧਰ ਨਿਕਲ ਗਿਆ। ਮਿੱਤਰੋ ਨੇ ਘਰ ਵਾਲੇ ਦੀ ਹਿੱਕ 'ਚ ਮੂੰਹ ਲੁਕਾ ਲਿਆ, ਮੇਰੇ ਹਰਫਨ ਮੌਲਾ ਇਹੋ ਹੀ ਕਿੱਸਾ ਬੀਤਿਆ ਹੈ ਤੇਰੀ ਮਿੱਤਰੋ ਦੇ ਨਾਲ। ਫਿਰ ਬਾਹਾਂ ਖੋਲ੍ਹ ਕੇ ਆਕੜ ਲਈ, ਉਂਗਲਾਂ ਦੇ ਕੜਾਕੇ ਕੱਢਦਿਆਂ ਉੱਠ ਬੈਠੀ, ਸਈਆਂ ਦੇ ਹੱਥ ਪੈਰ ਘੁੱਟੇ, ਫਿਰ ਤਲੀ ਬੁੱਲਾਂ ਨਾਲ ਛੁਆ ਕੇ ਝੂਠੀ ਮੁੱਠੀ ਥੂਹ ਕਰਕੇ ਬੋਲੀ, ਕਿਧਰੇ ਮੇਰੇ ਸਾਹਿਬ ਜੀ ਨੂੰ ਨਜ਼ਰ ਨਾ ਲੱਗ ਜਾਏ ਇਸ ਮਿੱਤਰੋ ਮਰ ਜਾਣੀ ਦੀ। ਧੰਨਵਾਦ। ਸਮਾਪਤ।